ਖਾਲਸਾ ਵਾਹਿਗੁਰੂ ਜੀ ਫਤਿਹ। ਅਸੀਂ ਹਲੇ ਬਣ ਚੁੱਕੇ ਹਾਂ ਅਤੇ ਇੰਡੀਅਨ ਜਿਹੜੀ ਆ ਕਾਰ ਰੈਡ ਜਿਹੜੀ ਆ ਸੜਕਾਂ ਦੇ ਅਧੀਨ ਦੇਖ ਰਹੇ ਹਾਂ। ਇੰਡੀਅਨ ਹਾਈ ਕਮਿਸ਼ਨਰ ਦੇ ਜਿਹੜਾ ਕੋਲ ਮਤਲਬ ਕੋਈ ਰਸਤਾ ਨਹੀਂ ਆ, ਇੰਨੀ ਦੁਨੀਆ ਆ ਚੁੱਕੀ ਆ ਕਾਰਾਂ ਦੇ ਵਿੱਚ। ਆ ਤੁਸੀਂ ਦੇਖ ਰਹੇ ਹੋ ਗੀਤ ਲੱਗੇ ਹੋਏ ਆ ਅਤੇ ਗੀਤ ਵੀ ਸੁਣ ਰਹੇ ਹਾਂ ਅਤੇ ਤੁਰ ਕੇ ਵੀ ਦੁਨੀਆ ਬਹੁਤ ਆ ਅਤੇ ਗੱਡੀਆਂ 'ਚ ਵੀ ਬਹੁਤ ਆ। ਸਾਰੀਆਂ ਜਿਹੜੀਆਂ ਸੜਕਾਂ ਭਰੀਆਂ ਪਈਆਂ ਨੇ ਟ੍ਰੈਫਿਕ ਦੇ ਨਾਲ। ਤੁਸੀਂ ਦੇਖਦੇ ਹਾਂ ਬਈ ਹਾਂਜੀ ਬੋਲੋ ਭਾਈ ਸਾਹਿਬ ਆਪਣਾ ਨਾਂ ਦੱਸੋ। ਹਾਂਜੀ ਇੰਦਰਜੀਤ ਸਿੰਘ ਬਰਾੜ ਜੀ। ਹਾਂਜੀ ਆ ਇੱਧਰ ਆ ਜਾਓ ਇੱਧਰ। ਅੱਜ ਜਿਹੜਾ ਆਹ ਨਜ਼ਾਰਾ ਆ ਰਿਹਾ ਦੇਖ ਕੇ, ਹਾਂਜੀ ਤੇ ਜਿਹੜੇ ਕਹਿੰਦੇ 2% ਇਹ ਸਿੱਖ ਆ ਤੇ ਅੱਜ ਇਹਨਾਂ ਨੇ ਆਹ ਦਿਖਾਤਾ ਤੇ ਇਸੇ ਮੈਂ ਇੱਕ ਗੱਲ ਨੂੰ ਇੱਕ ਹੋਰ ਕਹਿਣੀ ਚਾਹੁੰਦਾ ਵੀ ਜਿੰਨਾ ਚਿਰ ਅਸੀਂ ਖਾਲਿਸਤਾਨ ਦੀ ਮੰਗ ਨਹੀਂ ਨਾ ਕਰਦੇ, ਖਾਲਿਸਤਾਨ ਤੋਂ ਬਗੈਰ ਦਾ ਕੋਈ ਹੱਲ ਨਹੀਂ, ਏਦਾਂ ਸਾਨੂੰ ਰੈਲੀਆਂ ਕਰਨੀਆਂ ਪੈਣੀਆਂ ਤੇ ਖਾਲਿਸਤਾਨ ਬਣਾਉਣਾ ਪੈਣਾ ਇੱਕ ਦਿਨ। ਹੁਣ ਅੱਜ ਟ੍ਰੈਫਿਕ ਜਾਮ ਕਰਤੀ ਆ ਲੰਡਨ ਦੀ। ਹਾਂਜੀ ਹਾਂਜੀ ਰਸਤਾ ਹੀ ਨਹੀਂ ਗਾ ਕੋਈ ਵੀ ਲੱਗਦਾ। ਕਿ ਤੁਸੀਂ ਕਿੱਥੋਂ ਆਏ? ਅਸੀਂ ਸਲਾਹ ਤੋਂ ਆਏ ਹਾਂ ਜੀ। ਕੋਚ ਵੀ ਕੋਚ ਲੈ ਕੇ ਆਏ? ਹਾਂਜੀ ਕੋਚ ਲੈ ਕੇ ਆਏ ਸਲਾਹ ਤੋਂ। ਹਾਂਜੀ ਜਾਣਾ ਚਾਹੁੰਦੇ ਹਾਂ ਜਿੱਦਾਂ ਉੱਥੇ ਗੱਲਬਾਤ ਚੱਲ ਰਹੀ ਸਰਕਾਰ ਨਾਲ, ਸਰਕਾਰ ਹਾਲੇ ਕੋਈ ਜਿਹਨੇ 84 ਸਾਡੇ ਤੇ ਅਟੈਕ ਕੀਤਾ ਸੀਗਾ ਤੇ ਇਹ ਉਹੀ ਸਰਕਾਰ, ਇਹਨੇ ਕੁਛ ਨਹੀਂ ਸੁਣਨਾ ਗਾ, ਸਾਨੂੰ ਆਪਦੇ ਹੱਕ ਲੈਣੇ ਪੈਣੇ ਆ। ਹਾਂ ਉਹ ਜਿੰਨੀਆਂ ਜਥੇਬੰਦੀਆਂ ਕਿਸਾਨ ਯੂਨੀਅਨਾਂ ਹੈਗੀਆਂ ਉਹਨਾਂ ਦੇ ਇੱਜ਼ਤ ਮੱਤ ਕਰਦੇ ਹਾਂ ਅਸੀਂ, ਪਰ ਉਹਨਾਂ 'ਚ ਕਈ ਬੰਦੇ ਹੈਗੇ ਆ ਵੀ ਜਿਹੜੇ ਕਹਿੰਦੇ ਵੀ ਖਾਲਿਸਤਾਨ ਦਾ ਨਾਰਾ ਨਾ ਲਾਓ, ਖਾਲਿਸਤਾਨ ਦੇ ਨਾਰੇ ਤੋਂ ਬਗੈਰ ਕੋਈ ਗੱਲ ਨਹੀਂ ਬਣਨੀ। ਮੁੰਡਾ ਨੌਜਵਾਨ ਦੀ ਜਿੱਦਾਂ ਕਈ ਕਹਿੰਦੇ ਨਾ ਵੀ ਪਹਿਲਾਂ ਇੱਕ ਜਿਹੜਾ ਟੌਪਿਕ ਜੇ ਤੇ ਲੜਾਈ ਲੜ ਰਹੇ ਉਹ ਤੇ ਲੜ ਲਓ ਇਕੱਠੇ ਹੋ ਕੇ, ਉਸ ਤੋਂ ਬਾਅਦ ਜਿਹੜੀ ਗੱਲ ਕਰਨੀ। ਹਾਂਜੀ ਟੌਪਿਕ ਸਾਡਾ ਮੁੱਢ ਖਾਲਿਸਤਾਨ ਆ, ਖਾਲਿਸਤਾਨ ਦਾ ਮੁੱਢ ਖੁੜਾ ਸ਼ੁਰੂ ਕਰ ਲਿਆ ਤਾਂ ਸਾਡੇ ਵਾਸਤੇ ਕੁਛ ਨਹੀਂ ਗਾ। ਓਕੇ ਧੰਨਵਾਦ ਜੀ। ਹਾਂਜੀ ਦਰਸ਼ਕੋ ਇਹ ਸਾਨੂੰ ਦਲਜੀਤ ਸਿੰਘ ਜੀ ਆ, ਤੁਸੀਂ ਦੇਖਦੇ ਹਾਂ ਗੱਡੀਆਂ ਦੇ ਉੱਪਰ ਬਈ ਗੱਡੀਆਂ ਪਾਰਕ ਵੀ ਹੋਈਆਂ ਸਾਈਡ ਤੇ ਤੇ ਲੋਕ ਹੋਰਨ ਮਾਰ ਰਹੇ ਆ। ਪੂਰਾ ਲੰਡਨ ਬਲੋਕ ਹੋ ਗਿਆ, ਬਲੋਕ ਬਿਲਕੁਲ ਬਲੋਕ ਹੋ ਗਿਆ ਆ ਲੰਡਨ। ਸੋ ਜਿਹੜੇ ਲੀਡਰ ਆ ਜਾਂ ਹੋਰ ਆ ਉਹ ਵੀ ਸਾਰੇ ਪਹੁੰਚ ਰਹੇ ਆ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਕਿਹੜੀ ਜਗ੍ਹਾ ਤੋਂ ਆਏ? ਅੱਛਾ ਕਿਵੇਂ ਕਿੱਦਾਂ ਸੋਚਦੇ ਹਾਂ? ਅੱਛਾ ਸਪੋਰਟ ਕਰਨੀ ਚਾਹੀਦੀ ਹੈ ਸਾਨੂੰ, ਠੀਕ। ਓਕੇ ਧੰਨਵਾਦ ਜੀ। ਬਾਰਾਂ ਜਿੱਥੇ ਲੋਕ ਬੈਠੇ ਆ ਜਾਓ ਸਾਹਮਣੇ। ਹਾਂਜੀ ਠੀਕ ਠਾਕ ਹੋ? ਹਾਂਜੀ ਸਤਿ ਸ਼੍ਰੀ ਅਕਾਲ ਜੀ। ਕਿਹੜੀ ਜਗ੍ਹਾ ਤੋਂ ਆਏ? ਅੱਛਾ ਕਿੱਦਾਂ ਲੱਗਦਾ ਤੁਹਾਨੂੰ ਅੱਜ? ਠੀਕ ਸਪੋਰਟ ਕਰਦੇ ਹਾਂ ਕਿਸਾਨ ਮੋਰਚੇ ਦੀ? ਪੂਰੀ ਕਿਸਾਨ ਦੀ ਸਪੋਰਟ ਪੂਰੀ ਕਰ ਰਿਹਾ ਵੋ ਜੀ। ਅੱਛਾ ਜੀ ਧੰਨਵਾਦ ਜੀ। ਬੀਬੀ ਤੁਸੀਂ ਕਹਿਣਾ ਚਾਹੁੰਦੇ ਕੀ? ਹਾਂਜੀ ਅਸੀਂ ਵੀ ਕਿਸਾਨ ਫੈਮਿਲੀ ਤੋਂ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹ ਬਹੁਤ ਗਲਤ ਕਾਨੂੰਨ ਬਣਾਏ ਆ, ਇਹਨਾਂ ਨੂੰ ਵਾਪਸ ਲਿਆ ਜਾਵੇ, ਕਿਉਂਕਿ ਕਿਸਾਨੀ ਤੇ ਸਾਰਾ ਕੁਛ ਨਿਰਭਰ ਆ, ਆਪਣਾ ਫੂਡ ਤੱਕ ਸਾਰਾ ਕੁਛ ਉਹਦੇ ਨਾਲ ਰਿਲੇਟਡ ਆ। ਓਕੇ ਥੈਂਕ ਯੂ ਜੀ, ਥੈਂਕ ਯੂ।
ਜਾਂਦਾ ਬਾਹਰ ਔਰ ਹੀ ਜਾਂਦਾ ਇੱਥੇ ਆਓ ਇੱਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਲਾ ਲਓ ਫੜ ਅੱਜ ਭਾਈ ਜੀ ਸਿੰਘ ਜੀ ਛੋਟਾ ਰੱਖਿਆ ਪਰ ਲੰਡਨ ਬੰਦ ਹੋਇਆ ਪਿਆ ਹਾਂਜੀ ਹਾਂਜੀ ਦੇਖੋ ਸਿੰਘ ਜੀ ਇੱਕ ਇਹ ਮਿਸਾਲ ਆ ਇੱਕ ਮਿਸਾਲ ਆ ਤੇ ਇੱਕ ਮਿਸਾਲ ਆ ਕਿ ਸੰਸਾਰ ਪੱਧਰ 'ਤੇ ਹਰ ਪ੍ਰਾਣੀ ਜਿਹੜਾ ਆ ਉਹ ਕਿਸਾਨਾਂ ਦੇ ਨਾਲ ਖੜ੍ਹਾ ਦੁਨੀਆ ਦੇ ਕਿਸੇ ਕੋਨੇ 'ਤੇ ਵੀ ਤੁਸੀਂ ਦੇਖ ਲਓ ਅੱਜ ਸਾਰੀ ਲੰਡਨ ਸਟੈਂਡ ਸਟਿਲ ਕਰਤੀ ਪ੍ਰੋਟੈਸਟ ਹਾਲਾਂਕਿ ਕੋਈ ਐਡਵਰਟਾਈਜ਼ ਨਹੀਂ ਸੀ ਐਡੀ ਵੱਡੀ ਤੁਸੀਂ ਇਹ ਵੀ ਦੇਖਿਆ ਲੇਕਿਨ ਲੋਕਾਂ ਦਾ ਜਜ਼ਬਾ ਦੇਖੋ ਕਿੰਨੇ ਕਿੰਨੀਆਂ ਬੀਕਾਂ ਕਈ ਵਾਰੀ ਐਡਵਰਟਾਈਜ਼ ਹੁੰਦੀਆਂ ਰਹਿੰਦੀਆਂ ਅਤੇ ਬੰਦੇ ਦੇਖਣ ਨੂੰ ਨਹੀਂ ਹੁੰਦੇ ਜਦੋਂ ਜਦੋਂ ਮਸਲਾ ਲੋਕਾਂ ਨਾਲ ਸੰਬੰਧਿਤ ਹੁੰਦਾ ਨਾ ਫਿਰ ਲੋਕਾਂ ਨੂੰ ਐਡਵਰਟਾਈਜ਼ ਦੀ ਲੋੜ ਨਹੀਂ ਲੋਕ ਆਪ ਮਾਰੇ ਆ ਜਾਂਦੇ ਆ ਅੱਜ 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 ਤੁਸੀਂ ਦੇਖ ਲਿਆ ਸੰਸਾਰ ਪੱਧਰ 'ਤੇ ਇਹ ਗੱਲ ਲੰਡਨ ਰਣਵੀਰ ਸਿੰਘ ਜੀ ਲੰਡਨ ਦੀ ਗੱਲ ਨਹੀਂ ਤੁਸੀਂ ਨਿਊਯਾਰਕ ਵੀ ਦੇਖਿਆ ਤੁਸੀਂ ਟੋਰਾਂਟੋ ਦੇਖੀ ਵੈਨਕੂਵਰ ਦੇਖਿਆ ਇੱਕ ਮਿਸਾਲ ਕਾਇਮ ਹੋ ਗਈ ਆ ਇਸ ਪੱਧਰ 'ਤੇ ਅਤੇ ਲੰਡਨ ਤਾਂ ਕਮਾਲ ਹੀ ਕਰਤੀ ਅੱਜ ਭਾਰਤ ਸਰਕਾਰ ਨੂੰ ਮੈਂ ਬੇਨਤੀ ਹੁਣੇ ਕਰਕੇ ਹਟਿਆ ਕੋਈ ਹੋਰ ਜਦੋਂ ਆਪਾਂ ਬਿੱਲ ਬਣਾਉਣੇ ਰਣਵੀਰ ਸਿੰਘ ਜੀ ਆਪਾਂ ਲੋਕਾਂ ਦੇ ਭਲੇ ਲਈ ਬਣਾਉਂਦੇ ਹਾਂ ਅਤੇ ਜੇ ਲੋਕ ਐਡੀ ਵੱਡੀ ਪੱਧਰ 'ਤੇ 90% ਲੋਕ ਨਹੀਂ ਚਾਹੁੰਦੇ ਆਪਾਂ ਉਹ ਬਿੱਲ ਜਿਹੜੇ ਹੈਗੇ ਕਿਉਂ ਲਾਗੂ ਕਰ ਰਹੇ ਹਾਂ ਇਹਦਾ ਮਤਲਬ ਡਿਕਟੇਟਰਸ਼ਿਪ ਆ ਲੋਕਾਂ ਦਾ ਬਣਾਇਆ ਕਾਨੂੰਨ ਨਹੀਂ ਮੇਰੀ ਬੇਨਤੀ ਆ ਵੀ ਜਿੰਨੀ ਛੇਤੀ ਹੋ ਜਾਂਦਾ ਪਾਰਲੀਮੈਂਟ ਬੁਲਾ ਕੇ ਐਮਰਜੈਂਸੀ ਸੈਸ਼ਨ ਬੁਲਾ ਕੇ ਉਹਨਾਂ ਬਿੱਲਾਂ ਨੂੰ ਛੇਤੀ ਰਿਪੀਲ ਕੀਤਾ ਜਾਵੇ ਲੋਕ ਕਰੋ ਕਰੀ ਆਪਣੇ ਕੰਮ ਕਰ ਹਜ਼ਾਰਾਂ ਲੱਖਾਂ ਲੋਕ ਜਿਹੜੇ ਆ ਸੜਕਾਂ 'ਤੇ ਬੈਠੇ ਆ ਦੁਨੀਆ ਪੱਧਰ 'ਤੇ ਹਾਂ ਇਹ ਬਿਲਕੁਲ ਸਹੀ ਆ ਕੱਲ੍ਹ ਮੈਂ ਜੀ ਜੀ ਬੀ ਸਿੰਘ ਦੀ ਇੰਟਰਵਿਊ ਸੁਣਦਾ ਸੀ ਰਣਵੀਰ ਸਿੰਘ ਜੀ ਉਹ ਕਹਿੰਦਾ ਮੈਂ ਤਿਆਰ ਬੈਠਾ ਕਹਿੰਦਾ ਸਾਨੂੰ ਸਹੂਲਤ ਨਹੀਂ ਇੱਥੋਂ ਹਜ਼ਾਰਾਂ ਲੋਕ ਤਿਆਰ ਬੈਠੇ ਆ ਜਿਹੜੇ ਜਾਣ ਲਈ ਤਿਆਰ ਬੈਠੇ ਵੀ ਅਸੀਂ ਉੱਥੇ ਜਾਣ ਲਈ ਲੇਕਿਨ ਉੱਥੇ ਸਾਰਾ ਪੰਜਾਬ ਦਿੱਲੀ ਨੂੰ ਘੇਰ ਕੇ ਖੜਾ ਉਹਨਾਂ ਦੇ ਰਣਵੀਰ ਸਿੰਘ ਜੀ ਹਾਲੇ ਵੀ ਕਿਉਂ ਸਾਰਾ ਭਾਰਤ ਹੁਣ ਤੁਸੀਂ ਹਰਿਆਣੇ ਤੋਂ ਇੱਕ ਵੀਰ ਦੀ ਗੱਲ ਸੁਣੀ ਸੀਗੀ ਉਹ ਸੁਣੀਓ ਕਿੰਨੇ ਜਜ਼ਬੇ ਨਾਲ ਕਿਹਾ ਕਹਿੰਦੇ ਸਾਨੂੰ ਸ਼ਰਮ ਆਉਂਦੀ ਘਰਾਂ 'ਚ ਬੈਠਿਆਂ ਨੂੰ ਸਾਡੇ ਵੱਡੇ ਭਰਾ ਸੜਕਾਂ ਦੇ ਉੱਤੇ ਆ ਅਤੇ ਅਸੀਂ ਘਰੀਂ ਬੈਠੇ ਹਾਂ ਔਰ ਲੜ ਲਿਆ ਸਾਡੇ ਲਈ ਆ ਸਾਰੇ ਲੋਕ ਸਾਡੇ ਲਈ ਲੜ ਲਏ ਆ ਅਤੇ ਇਸ ਕਰਕੇ ਬਹੁਤ ਵੱਡਾ ਕਿਸਾਨੀ ਦੇ ਉੱਤੇ ਜਿਹੜਾ ਹੈਗਾ ਉਹਨੇ ਹਮਲਾ ਕੀਤਾ ਔਰ ਜੋ ਕੁਛ ਅੱਜ ਲੰਡਨ ਦੇ ਵਿੱਚ ਤੁਸੀਂ ਕਰਕੇ ਦਿਖਾਤਾ ਇਹ ਮਿਸਾਲ ਆ ਬਈ ਇਹ ਕਿਸਾਨੀ 'ਤੇ ਕਿਸੇ ਪ੍ਰਕਾਰ ਦਾ ਵੀ ਹਮਲਾ ਲੋਕ ਬਰਦਾਸ਼ਤ ਨਹੀਂ ਕਰਨਗੇ ਜਿੰਨੀ ਛੇਤੀ ਹੋ ਸਕਦਾ ਮੇਰੀ ਤਾਂ ਬੇਨਤੀ ਉਹਨਾਂ ਨੂੰ ਇਹ ਮੋਦੀ ਸਰਕਾਰ ਨੂੰ ਇਹਨਾਂ ਬਿੱਲਾਂ ਨੂੰ ਵਾਪਸ ਲਿਆ ਜਾਵੇ ਤਾਂ ਕਿ ਜਿਹੜੀ ਸ਼ਾਂਤੀ ਉਹ ਬਹਾਲ ਹੋ ਸਕੇ ਜੀ ਹਾਲੇ ਕਰੋਨਾ ਕਹਿੰਦੇ ਚੱਲ ਰਿਹਾ ਕੋਵਿਡ-19 ਕਰਕੇ ਤੇ ਦੁਨੀਆ ਤਾਂ ਦੇਖੋ ਕਰੋਨਾ ਜ਼ਰੂਰ ਹੈਗਾ ਪਰ ਜਦੋਂ ਤੁਹਾਡੀ ਸਾਹ ਨੂੰ ਹੱਥ ਪਾ ਲਿਆ ਜਾਵੇ ਮੌਤ ਤਾਂ ਉੱਦਾਂ ਵੀ ਹੈਗੀ ਆ ਫਿਰ ਬੰਦਾ ਕਹਿੰਦਾ ਉੱਦਾਂ ਵੀ ਤਾਂ ਨਹੀਂ ਮਾਰ ਹੀ ਦੇਣਾ ਸਾਨੂੰ ਸਾਡੀਆਂ ਜੜ੍ਹਾਂ ਹੀ ਖਤਮ ਕਰਤੀਆਂ ਉਹ ਦਿਨ ਉੱਦਾਂ ਮਰਨਾ ਚੰਗਾ ਫਿਰ ਲੋਕ ਮੌਤ ਦੀ ਪਰਵਾਹ ਨਹੀਂ ਕਰਦੇ ਹੁੰਦੇ ਨਾਲੇ ਆਪਣੀ ਕੌਮ ਤਾਂ ਤੁਹਾਨੂੰ ਪਤਾ ਹੀ ਆ ਮੌਤ ਦੀ ਮਤਲਬ ਕਦੀ ਪਰਵਾਹ ਕਰਨੀ ਕੌਮ ਹੈ ਹੀ ਨਹੀਂ ਸੋ ਇਸ ਕਰਕੇ ਮਹਾਰਾਜ ਦੀ ਕਿਰਪਾ ਆ ਅੱਜ ਸੰਸਾਰ ਪੱਧਰ 'ਤੇ ਸਿੱਖ ਜਿਹੜਾ ਸੜਕਾਂ ਦੇ ਉੱਤਰ ਪਿਆ ਜੀ ਹਾਂਜੀ ਉਹਦੇ ਵਿੱਚ ਜਿਹੜਾ ਹੈਗਾ ਸਿਰਫ ਇਹੀ ਆ ਸਰਕਾਰ ਨੂੰ ਸੁਨੇਹਾ ਇਹ ਦੇਣ ਆਏ ਆ ਵੀ ਤੁਸੀਂ ਚਾਹੁੰਦੇ ਆ ਵੀ ਲੋਕ ਜਿਹੜੇ ਹੈਗੇ ਆ ਇਹ ਖਰਾਬਾ ਕਰਦੇ ਪਰ ਅਸੀਂ ਤੁਹਾਨੂੰ ਪੀਸਫੁੱਲ ਢੰਗ ਨਾਲ ਪੰਜਾਬ ਦੇ ਵਿੱਚ ਜਿੱਥੇ ਕਰੋੜਾਂ ਲੋਕ ਬੈਠਾ ਉੱਥੇ ਵੀ ਪੀਸਫੁੱਲ ਸਿੱਖਾਂ ਨੇ ਸਾਬਤ ਕਰਤਾ ਔਰ ਸਿਕਿਉਰਿਟੀ ਵਾਲਿਆਂ ਨੂੰ ਸੱਦ ਖੱਦ ਕੇ ਜਿਹੜੇ ਲੋਕ ਉਹਨਾਂ ਦੇ ਡਾਂਗਾ ਮਾਰ ਰਹੇ ਰਣਵੀਰ ਸਿੰਘ ਜੀ ਉਹਨਾਂ ਨੂੰ ਲੰਗਰ ਛਕਾ ਰਹੇ ਆਓ ਕਹਿੰਦੇ ਲੰਗਰ ਛਕੋ ਆਓ ਤੁਸੀਂ ਸਾਡੇ ਭਰਾ ਆ ਇਹ ਇੱਦਾਂ ਦੀ ਕੌਮ ਆ ਇਹਦੇ ਨਾਲ ਪੰਗਾ ਨਾ ਪਾਓ ਜਿਨ ਵੀ ਪਾਇਆ ਉਹਨੂੰ ਮਹਿੰਗਾ ਪਿਆ ਇਸ ਕਰਕੇ ਸਿੱਖਾਂ ਨੂੰ ਮੈਂ ਕਹਿੰਦਾ ਸਾਰੇ ਕਿਸਾਨ ਸਾਰੇ ਭਾਰਤ ਦੇ ਕਿਸਾਨਾਂ ਨੂੰ ਜੋ ਬਿੱਲ ਉਹ ਨਹੀਂ ਚਾਹੁੰਦੇ ਉਹਨਾਂ ਨੂੰ ਵਾਪਸ ਲਿਆ ਜਾਵੇ ਅੱਜ ਦਾ ਸੁਨੇਹਾ ਵੀ ਜਿਹੜਾ FS ਵੱਲੋਂ ਵੀ ਆ ਉਹ ਵੀ ਇਹੀ ਸੁਨੇਹਾ ਆ ਉਹਦੇ ਕਰਕੇ ਅਸੀਂ ਉਹਨਾਂ ਦੇ ਜਿਹੜੇ ਕੰਨ ਜਿਹੜੇ ਬੰਦ ਆ ਅਤੇ ਅੱਖਾਂ ਬੰਦ ਆ ਉਹਨਾਂ ਨੂੰ ਉਹ ਖੋਲ੍ਹਣ ਲਈ ਤਾਂ ਕਿ ਆ ਰੌਲਾ ਜਿਹੜਾ ਨੌਜਵਾਨ ਪਰ ਉਹਨਾਂ ਦੀਆਂ ਅੱਖਾਂ ਦੇ ਕੰਨ ਖੋਲ੍ਹਣ ਲਈ ਆ ਇਹ ਨਹੀਂ ਵੀ ਜਿੱਦਾਂ ਮਤਲਬ ਸਾਡੇ ਸਿਰ 'ਚ ਨੁਕਸ ਆ ਉਹਨਾਂ ਦੇ ਕੰਨ ਜਿਹੜੇ ਬੰਦ ਆ ਉਹਨਾਂ ਦੀਆਂ ਅੱਖਾਂ ਬੰਦ ਆ ਅੱਖਾਂ ਮੀਟੀਆਂ ਅਤੇ ਕੰਨਾਂ 'ਚ ਤੂੰਬੇ ਦਿੱਤੇ ਹੋ ਆ ਉਹ ਖੋਲ੍ਹਣ ਲਈ ਆ ਵੀ ਤੁਸੀਂ ਗੱਲ ਸੁਣੋ ਲੋਕ ਕੀ ਚਾਹੁੰਦੇ ਆ ਉਹ ਕਰੋ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਰਸ਼ਕੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਹੜੇ ਲੋਕ ਆ ਗੱਡੀਆਂ ਦੇ ਵਿੱਚ ਕਿਸ ਤਰ੍ਹਾਂ ਮਤਲਬ ਭਰੀਆਂ ਪਈਆਂ ਝੰਡੇ ਲੱਗੇ ਹੋਏ ਆ ਕਿਸਾਨਾਂ ਦੀ ਪੂਰੀ ਹਮਾਇਤ 'ਤੇ ਜਿਹੜੀ ਉਹ ਗੱਲਬਾਤ ਕਰ ਰਹੇ ਹਰ ਕਾਰ ਦੇ ਉੱਪਰ ਦੇਖ ਲਿਓ ਤੁਸੀਂ ਦੇਖ ਸਕਦੇ ਹਾਂ ਤਾਂ ਟ੍ਰੈਫਿਕ ਇੰਨੀ ਆ ਕਿ ਜਿਹੜਾ ਇੱਥੇ ਦਾ ਪ੍ਰਸ਼ਾਸਨ ਆ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਆ
ਵੀ ਇਹ ਲੋਕ ਇੰਨੇ ਆ ਕਿੱਥੋਂ ਗਏ ਆ। ਸੋ ਮਤਲਬ ਇਹਦੇ 'ਚ ਇੱਦਾਂ ਨਹੀਂ ਗਾ ਵੀ ਇਕੱਲੇ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜੇ ਸਿੱਖ ਸਰਦਾਰ ਹੀ ਆ ਸਾਰੇ ਹੀ ਪੰਜਾਬੀ ਆ, ਹਰ ਤਰ੍ਹਾਂ ਦਾ ਪੰਜਾਬੀ ਇਹਦੇ 'ਚ ਸ਼ਾਮਿਲ ਆ। ਹਾਂਜੀ ਅਤੇ ਆਹ ਦੇਖੋ ਜੀ ਬੁਝ ਸਪੋਰਟ ਦੇ ਕਿਸਾਨ, ਬਸ ਖਾਲਸਾ ਫਤਿਹ ਜੀ, ਕੀ ਹਾਲ ਚਾਲ? ਠੀਕ ਕਿਸਾਨ ਯੂਨੀਅਨ ਜਿੰਦਾਬਾਦ ਜੀ, ਕਿਸਾਨ ਏਕਤਾ ਜਿੰਦਾਬਾਦ। ਕੀ ਕਹਿਣਾ ਚਾਹੁੰਦੇ ਆ? ਅਸੀਂ ਕਹਿਣਾ ਚਾਹੁੰਦੇ ਹਾਂ ਜੀ ਮੋਦੀ ਨੂੰ ਜਲਦੀ ਤੋਂ ਜਲਦੀ ਇਹ ਮੰਨ ਲੈਣਾ ਚਾਹੀਦਾ ਹੈ ਕਿ ਇਹ ਕਿਸਾਨਾਂ ਦੀ ਬਹੁਤ ਜ਼ਰੂਰੀ ਮੰਗ ਹੈ। ਠੀਕ ਹੈ, ਅਤੇ ਇਹਨੂੰ ਜਾਣੀ ਜਿਹੜੇ ਉਹਨੇ ਪਾਸ ਕੀਤੇ ਆ ਉਹ ਸਾਰੇ ਵਾਪਸ ਲੈਣੇ ਚਾਹੀਦੇ ਆ ਜਲਦੀ ਤੋਂ ਜਲਦੀ। ਠੀਕ ਹੈ, ਤਾਂ ਕਿ ਸਾਰੇ ਪਾਸੇ ਪੀਸ ਹੋ ਸਕੇ। ਹਾਂਜੀ, ਕੀ ਨਾਮ ਜੀ ਤੁਹਾਡਾ? ਜੀ ਮੇਰਾ ਨਾਮ ਜਸਵਿੰਦਰ ਬਾਜਵਾ, ਵੀ ਸਪੋਰਟ ਹੇਅਰ ਆਫ ਦਾ ਕਿਸਾਨ ਇਨ ਇੰਡੀਆ ਦੈਟ ਦੇ ਹੈਵ ਕਮ ਟੁਗੇਦਰ ਵੀ ਸਪੋਰਟ ਦੈਮ, ਜੋ ਉਹਨਾਂ ਦੇ ਜੋ ਲਾਅ ਹੈ ਜੋ ਪਾਸ ਕੀਤਾ ਬਗੈਰ ਪੁੱਛਣ ਤੋਂ, ਦੈਟ ਸ਼ੁੱਡ ਬੀ ਟੇਕਨ ਬੈਕ ਇਨ ਦ ਨਿਊ ਲਾਅ, ਜੋ ਹੈਲਪ ਕਰੇਗਾ ਫਾਰਮਰਸ ਨੂੰ, ਜੋ ਉਹਨੂੰ ਪ੍ਰੋਸਪਰਸ ਕਰੇਗਾ, ਇਟ ਸ਼ੁੱਡ ਬੀ ਟੇਕਨ ਇਨ ਟੂ ਐਡਵਾਈਸ। ਥੈਂਕ ਯੂ, ਟੇਕ ਕੇਅਰ। ਓਕੇ, ਥੈਂਕ ਯੂ ਵੈਰੀ ਮਚ। ਹਾਂਜੀ ਦਰਸ਼ਕੋ, ਤੁਸੀਂ ਦੇਖ ਰਹੇ ਹਾਂ ਵੀ ਹਰ ਬੰਦਾ ਚਾਹੁੰਦਾ ਮੇਰੇ ਵੀ ਵਿਚਾਰ ਦਿੱਤੇ ਜਾਣ, ਮੈਂ ਵੀ ਕੁਛ ਨਾ ਕੁਛ ਕਹਿਣਾ ਚਾਹੁੰਦਾ, ਅਤੇ ਆਪਾਂ ਕੋਸ਼ਿਸ਼ ਕਰਦੇ ਹਾਂ ਹਰ ਇੱਕ ਦੀ ਗੱਲ ਜਿਹੜੀ ਤੁਹਾਡੇ ਤੱਕ ਪਹੁੰਚਦੀ ਕਰੀਏ। ਸੋ ਹੈਲੋ ਜੀ, ਹਾਂਜੀ ਕਿਹਦੇ ਵੱਲੋਂ ਆਏ ਤੁਸੀਂ? ਅਸੀਂ ਇਲਫੜ ਤੋਂ ਆਏ ਆ। ਅੱਛਾ, ਮੇਰਾ ਨਾਮ ਮਾਈਕ ਫੜੋ। ਹਾਂਜੀ, ਮੇਰਾ ਨਾਮ ਕੁਲਵੀਰ ਸਿੰਘ ਆ। ਅੱਛਾ, ਇਲਫੜ ਤੋਂ ਆਏ, ਅਸੀਂ ਫਾਰਮਰ ਆ। ਓਕੇ, ਹਾਂਜੀ ਅਸੀਂ ਕਿਸਾਨਾਂ ਵਾਸਤੇ ਆਏ ਆ, ਤੇ ਅਸੀਂ ਇੱਥੇ ਵੀ ਲੜਾਂਗੇ ਕਿਸਾਨਾਂ ਵਾਸਤੇ, ਅਸੀਂ ਇੰਡੀਆ ਵੀ ਲੜਾਂਗੇ ਜਾ ਕੇ। ਜੇ ਸੰਘਰਸ਼ ਲੰਬਾ ਹੋ ਜਾਂਦਾ, ਅੱਜ ਤਾਂ ਸਰਕਾਰ 9 ਤਰੀਕ ਨੂੰ ਮੀਟਿੰਗ ਰੱਖੀ ਆ, ਲੰਮਾ ਮਤਲਬ ਸਾਲ ਲਈ ਚੱਲ ਜਾਂਦਾ, ਤੇ ਤੁਹਾਡਾ ਲੱਗਦਾ ਕਿ ਤੁਸੀਂ ਇੱਥੋਂ ਉੱਥੇ ਜਾ ਕੇ ਦਿੱਲੀ ਮੋੜ? ਹਾਂਜੀ ਹਾਂਜੀ, ਅਸੀਂ ਜਾਵਾਂਗੇ, ਅਸੀਂ ਜਾਵਾਂਗੇ। ਜਿੱਦਾਂ ਇੱਥੇ ਸਰਕਾਰ ਹੁਣ ਅੰਬੈਸੀ ਮੁਰੇ ਆ, ਜਿੱਦਾਂ ਇੱਥੋਂ ਦੀ ਆਪਾਂ ਲੰਘੇ ਆ, ਜਾਂ ਭਾਰਤੀ ਅੰਬੈਸੀ ਨੂੰ ਕੀ ਕਹਿਣਾ ਚਾਹੁੰਦੇ ਆ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ? ਅਸੀਂ ਇਹੋ ਹੀ ਕਹਿਣਾ ਚਾਹੁੰਦੇ ਆ, ਸਾਨੂੰ ਕਿਸਾਨਾਂ ਨੂੰ ਹੱਕ ਦਿੱਤਾ ਜਾਵੇ। ਇਹ ਮੋਦੀ ਜੋ ਕਰ ਰਿਹਾ ਇਹ ਗਲਤ ਕਰ ਰਿਹਾ ਆ, ਮੋਦੀ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ, ਇਹ ਰੋਂਗ ਕਰ ਰਿਹਾ ਆ। ਇਹ ਗੱਲ ਤੇ ਕੱਲੀ ਪੰਜਾਬ ਦੀ ਨਹੀਂ ਗੀ, ਲੇਕਿਨ ਪੰਜਾਬ ਦੇ ਲੋਕ ਜ਼ਿਆਦਾ ਉੱਠੇ ਆ। ਹਾਂਜੀ ਹਾਂਜੀ, ਪੰਜਾਬ ਦੇ ਕਾਰਨ ਇਹਦਾ ਕਾਰਨ ਇਹ ਹੈ, ਕਿਉਂਕਿ ਅਸੀਂ ਪੰਜਾਬੀ, ਅਸੀਂ ਫਾਰਮਰ, ਅਸੀਂ ਇਹਨਾਂ ਨੂੰ ਫੂਡ ਦਿੰਦੇ ਹਾਂ ਦਿੱਲੀ ਵਾਲਿਆਂ ਨੂੰ, ਦਿੱਲੀ ਵਾਲਿਆਂ ਨੂੰ, ਮੋਦੀ ਨੂੰ ਕੋਈ ਹੱਕ ਨਹੀਂ ਹੈਗਾ ਸਾਡੇ ਨਾਲ ਇੱਦਾਂ ਕਰਨ ਵਾਸਤੇ। ਠੀਕ ਆ, ਹਾਂਜੀ। ਤੇ ਬਹੁਤ ਲੋਕੀ ਜਿੱਦਾਂ ਇੱਦਾਂ ਵੀ ਚਾਹੁੰਦੇ ਆ ਵੀ ਸਾਡਾ ਵੱਖਰਾ ਦੇਸ਼ ਚਾਹੀਦਾ ਸਾਨੂੰ, ਇੰਡੀਆ ਕੇ ਇਹ ਜਿਹੜੇ ਪਿੰਡਾਂ ਦੀ ਗੱਲ ਹੀ ਨਹੀਂ ਕਰਨੀ ਚਾਹੀਦੀ, ਵੀ ਸਾਨੂੰ ਵੱਖਰਾ ਦੇਸ਼ ਬਣਾ ਲੈਣਾ ਚਾਹੀਦਾ, ਪਰ ਜਿਹੜੇ ਉੱਥੇ ਕਿਸਾਨ ਬੈਠੇ ਉਹ ਕਹਿੰਦੇ ਵੀ ਅਸੀਂ ਗੱਲ ਸਿਰਫ ਪਿੰਡਾਂ ਦੀ ਕਰਨੀ ਆ, ਹੋਰ ਨਹੀਂ ਕਰਨੀ, ਉਹਨੂੰ ਲੈ ਕੇ ਤੁਸੀਂ ਕਿੱਦਾਂ ਸੋਚਦੇ ਆ? ਮੈਂ ਐਕਚੁਅਲੀ ਚਾਹੁੰਦੀ ਹਾਂ ਸਾਨੂੰ ਵੱਖਰਾ ਕਰ ਲੈਣਾ ਚਾਹੀਦਾ ਪੰਜਾਬ ਨੂੰ, ਸਾਨੂੰ ਖਾਲਿਸਤਾਨ ਬਣਾਉਣਾ ਚਾਹੀਦਾ ਆ, ਸਾਨੂੰ ਇਹਨਾਂ ਦੇ ਨਾਲ ਨਹੀਂ ਰਹਿਣਾ ਚਾਹੀਦਾ, ਕਿਉਂਕਿ ਇਹਨਾਂ ਨੇ ਹੁਣ ਇਹਨਾਂ ਨੇ ਬਿੱਲ ਪਾਸ ਕੀਤੇ, ਥੋੜੇ ਟਾਈਮ ਬਾਅਦ ਇਹਨਾਂ ਨੇ ਕਿਹਾ ਅਸੀਂ ਸਾਰਾ ਹੀ ਹਿੰਦੁਸਤਾਨ ਕਰ ਲਈਏ। ਜਦੋਂ ਆਪਾਂ ਵੱਖਰੇ ਦੇਸ਼ ਦੀ ਗੱਲ ਕਰਾਂਗੇ ਉਹਦੇ ਲਈ ਤੁਹਾਨੂੰ ਪਤਾ ਵੀ ਤਕਲੀਫਾਂ ਵੀ ਝੱਲਣੀਆਂ ਪੈਣਗੀਆਂ। ਹਾਂਜੀ ਹਾਂਜੀ, ਅਸੀਂ ਝੱਲਾਂਗੇ ਜੇ ਝੱਲਣੀਆਂ ਪੈਣਗੀਆਂ। ਠੀਕ ਆ, ਹਾਂਜੀ, ਧੰਨਵਾਦ ਜੀ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਮੇਰਾ ਨਾਮ ਹਰਜੋਤ ਸਿੰਘ ਆ, ਅਸੀਂ ਕਿਸਾਨ ਆ, ਸਾਡੇ ਪੇਰੈਂਟਸ ਵੀ ਕਿਸਾਨ ਆ, ਅਤੇ ਅਸੀਂ ਫਾਰਮਰ ਦੇ ਨਾਲ ਖੜ੍ਹੇ ਹਾਂ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਮੋਦੀ ਨੂੰ ਕਿ ਜਲਦੀ ਤੋਂ ਜਲਦੀ ਬਿੱਲ ਰੱਦ ਕਰ ਦੇਵੇ, ਜੇ ਉਹ ਬਿੱਲ ਰੱਦ ਨਹੀਂ ਕਰਦਾ ਤਾਂ ਅਸੀਂ ਕਿਸਾਨਾਂ ਦੇ ਸੰਘਰਸ਼ ਵਿੱਚ ਉਹਨਾਂ ਦੇ ਨਾਲ ਦਿੱਲੀ ਵੀ ਜਲਦੀ ਤੋਂ ਜਲਦੀ ਪਹੁੰਚ ਰਹੇ ਹਾਂ। 9 ਤਰੀਕ ਤੋਂ ਬਾਅਦ ਹੋਰ ਕੋਈ ਵੀ ਤਰੀਕ ਨਹੀਂ ਲਾਈ ਜਾਊਗੀ, ਅਤੇ 9 ਤਰੀਕ ਤੋਂ ਬਾਅਦ ਵਿੱਚ ਅਸੀਂ ਇਲਫੋਰਟ ਤੋਂ ਆਏ ਹਾਂ ਜੀ। ਅਸੀਂ ਮੈਂ ਆਪਣੀ ਪੂਰੀ ਫੈਮਿਲੀ ਦੇ ਨਾਲ ਆਇਆ, ਬੱਚੇ ਨਾਲ ਆ, ਮੇਰੇ ਬੱਚੇ ਨਾਲ ਗੱਡੀ ਦੇ ਵਿੱਚ ਆ, ਅਤੇ ਮੇਰੀ ਵਾਈਫ ਵੀ ਨਾਲ ਆ, ਅਤੇ ਅਸੀਂ ਆਪਣੀਆਂ ਜਾਨਾਂ ਤੱਕ ਵਾਰ ਦੇਵਾਂਗੇ, ਪਰ ਅਸੀਂ ਕਿਸੇ ਵੀ ਹੋਰ ਅਡਾਨੀ ਨੂੰ ਆਪਣੀ ਜ਼ਮੀਨ ਵਿੱਚ ਪੈਰ ਨਹੀਂ ਰੱਖਣ ਦੇਵਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਵਾਹਿਗੁਰੂ ਜੀ। ਸਰਕਾਰ ਜਿਹੜੇ ਆ ਜਿੱਦਾਂ ਕਿਸਾਨਾਂ ਦੇ ਕਹਿਣ 'ਤੇ ਜਿਹੜੇ 3 ਬਿੱਲ ਆ ਰੱਦ ਕਰ ਦਿੰਦੀ ਆ, ਫਿਰ ਤੁਸੀਂ ਸੈਟਿਸਫਾਈ? ਅਸੀਂ ਫਿਰ ਸੈਟਿਸਫਾਈ ਹਾਂ, ਅੱਗੇ ਦਾ ਜੋ ਵੀ ਸੰਘਰਸ਼ ਹੋਊਗਾ, ਜੋ ਵੀ ਰਣਨੀਤੀ ਬਣਾਈ ਜਾਊਗੀ, ਉਹ ਕਿਸਾਨ ਏਕਤਾ ਦੇ ਜਿਹੜੇ ਮੋਹਦਵਾਰ ਬੰਦੇ ਆ ਉਹ ਅੱਗੇ ਦਾ ਦੇਖਿਆ ਜਾਊਗਾ, ਅਸੀਂ ਉਹਨੂੰ, ਹਾਂਜੀ, ਉਹਨੂੰ ਫੋਲੋ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ। ਦਰਸ਼ਕੋ, ਇਹ ਨੌਜਵਾਨਾਂ ਦੇ ਵਿਚਾਰ ਆ, ਅਸੀਂ ਹਰ ਇੱਕ ਦੇ ਵਿਚਾਰ ਜਿੱਦਾਂ ਤੁਹਾਡੇ ਅੱਗੇ ਪੇਸ਼ ਕਰ ਰਹੇ ਹਾਂ। ਇੱਧਰ ਆਪਾਂ ਜਿਹੜਾ ਹਾਈ ਕਮਿਸ਼ਨਰ ਆ ਉਹਦੇ ਅੱਗੇ ਵੀ ਜਾ ਰਹੇ ਹਾਂ, ਆਹ ਦੇਖ ਲਓ ਬੀਬੀਆਂ ਵੀ ਆਈਆਂ, ਅਤੇ ਹਰ ਬੰਦਾ ਜਿੱਦਾਂ ਮਤਲਬ ਆਇਆ ਹੋਇਆ ਇਸ ਮੋਰਚੇ ਦੇ ਵਿੱਚ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੱਲ ਕਰਨੀ ਚਾਹੁੰਦੇ? ਓਕੇ, ਥੈਂਕ ਯੂ। ਸਤਿ ਸ਼੍ਰੀ ਅਕਾਲ ਜੀ, ਗੱਲ ਕਰਨੀ ਚਾਹੁੰਦੇ? ਕਰ ਲਓ। ਹਾਂਜੀ, ਸਪੋਰਟ ਕਰਦੇ? ਪੂਰੀ ਕਰਦੇ ਸਪੋਰਟ ਜੀ। ਓਕੇ, ਠੀਕ ਹੈ। ਹਾਂਜੀ,
हाँ जी हाँ असी जिहड़ा हाई कमिश्नर आ भारतीय हाई कमिश्नर उहदे अगे आ चुके हैं। इत्थे भी आ तुसीं देख लो भी भरिया पिया आ ढोल ढमका हर तरह की चीज़ जिहड़ी इत्थे हैगी आ ते की कहिंदे आ भी दूर दूर रहो पर दूर दूर कितने इतने तो लागे लागे ही है सारे। सो आज हाँ जी आ इंडिया हाउस के सामने आ बिल्कुल जी जीकाल जी की हाल चाल है ठीक ठाक हो कि बस इदा ही हाँ जी आ तुसी देख सकते हैं लोग मतलब किसानों की रैली के पूरी दुनिया तो नाल है हाँ जी भाई खालसा फतेह आ जाओ एक मिनट गल कर वाहेगुरु जी का खालसा वाहेगुरु फतेह भाई कुलदीप सिंह भाई कुलदीप सिंह जी जरूर जेडे ट्रेडिशन रुके थे आगू हैं उन्होंने आप गल करते हैं। हाँ जी अज का जो प्रोग्राम की है क्यों कर रहे हैं। हाँ जी जो पंजाब है पंजाब तो बाहर सारे हिंदुस्तान किसानों के जो बिल थोपे गए आ जिहड़े किसान मारू नीतियां दे तहत वो किसानां नूं होर थले करन वास्ते जिहड़े उत्ते कानून बनाए उन्हां नूं रद्द करवाउण वास्ते पंजाब अते होर सूबियां वल्लों जो उत्ते संघर्ष किया जा रहा उहदी हिमायत करन लई इह प्रोटेस्ट अज्ज रखा गया जिहड़ा कि सारी दुनिया विच सारी दुनिया दे जो पंजाबी फार्मरां दे नाल असीं भी यूके विच इह प्रोटेस्ट कर रहे हां जो पंजाब का तो पंजाब तो बाहर फार्मर आ उन्होंने सपोर्ट में ताकि मोदी सरकार जोड़े उन्होंने बिल धक्के ना पास करके किसानों के थोपने की कोशिश की रद्द करवाई जा। वाहेगुरु जी का खालसा वाहेगुरु जी की फतेह धन्यवाद जी। हुण आपां वाहेगुरु जी की फतेह क्यों हो भाई रघबीर सिंह जी तकरीबन सितंबर तो जिहड़ा भारत की मोदी सरकार ने खेती आर्डीनेंसा नूं कानून बनाता पंजाब की किसानी नूं तबाह करन वास्ते ते खत्म करन वास्ते उहदे रोस वजों पहलां पंजाब दे विच दो महीने संघर्ष आ ते हुण 26-27 तरीक तो दिल्ली दे विच साडे पंजाब दे निवासियां ने साडे पंजाब दे भैण भरावां ने दिल्ली दे विच जिहड़ा संघर्ष कर रहे ने कानून रद्द कर दिओ सरकार टस तो मस नहीं हो रही अपने पंजाब दे किसानां नूं समर्थन देण वास्ते असीं अज इंटरनेशनल पंथक दल वल्लों इत्थे पहुंचे हाँ। इत्थे लंडन दे विच बहुत वड्डा प्रोटेस्ट हो रहा इंडियन हाई कमिशन दे सामने उहदे नाल नौजवानों वल्लों कार रैली आ मैं चाहुंदा तुसीं विखा दो ये कार रैली भी नाल चल रही आ इस वेले लंडन मेन जिहड़ा वा सेंट्रल लंडन वो ब्लॉक होया पिया जी नौजवान बजुर्ग बीबियां छोटे छोटे बच्चे इस रैली दे विच शामिल होए ने प्रोटेस्ट दे विच शामिल होए ने भी कानूनां नूं जिहड़ा उह रद्द कर दिओ क्योंकि कानून मारू ने जिहड़ी सरकार आ उह अबेसलेपन कर रही आ किसानां दे नाल मीटिंगां करके
कोई सही सिटा नहीं कढ रही। किसान लगातार मीटिंगां कर रहे ने पर किसानां नूं विदेशां चों समर्थन देण वास्ते ये जिहड़ा अज दा प्रोटेस्ट जिहड़ा हो रहा उहदे नाल जिथे इंटरनेशनल पंथक दल अज इंग्लैंड प्रोटेस्ट च पहुंचिया जदों दा संघर्ष चल रहा किसान बचाऊ मोर्चा इंटरनेशनल पंथक दल उदों दा 31 जथेबंदियां दे नाल संघर्ष कर रहा और साढ़े पंजाब प्रधान भाई कृपा सिंह जी नथूवाला वो जिन्नियां 31 जथेबंदियां दीआं मीटिंगां सरकार नाल हो रही ने वो सारिया मीटिंगों के शामिल हो रहे ने उदे नाल जथेबंदी उत्थे मैडिकल कैंप लवा के बैठी है उदे नाल नाल असी दो तिना महीनों तो जिथे इंडिया च पंजाब च संघर्ष कर रहे हैं तो असी इंटरनेशनल पंथक दल इंग्लैंड भी संघर्ष कर रहे अज जे कह लिए तो असी पंजवीं रैली के पंजवें प्रोटेस्ट के इतने शामिल होए हैं। भाई कप्तान सिंह जी कह रही मीडिया च आता कि इतने प्रोटेस्ट करने का की मतलब आ अज विश्व पद्धर दे उपर दुनिया दे पूरे दुनिया दे विच साडी ए आवाज जिहड़ी जा रही असीं इकट्ठे क्यों है मेरे हाल बीबी जी कुछ कहना चाहुंदे आ। हां जी अज अज जिहड़ा ना इह किसानां दा संघर्ष हो रहा जिहड़ी मोदी सरकार ने कानून बना के पंजाब की किसानी नूं नहीं भारत की किसानी नूं खत्म करके ते जिहड़े कारपोरेट घराने ने जां अंबानियां जां अडानियां उहदे हत्थ सारा कुछ देण वास्ते जिहड़ा कर रही है भारत की सरकार उहदा विरोध करन वास्ते इत्थे जिहड़े उह असीं पहुंचे हां और भारत का जिहड़ा हैगा खेतीबाड़ी मंत्री उहदे मूंहों वी इह गल निकल गई है भी अज तुसीं आए हो कानून रद्द कराउण वास्ते ते जे अंबानी ते अडानी कहणगे कानून बना दिओ ते सरकार साडी कित्थे जाऊगी असीं कित्थे जावांगे उहदे मूंह चों निकली इस लफ्ज़ ने भारत दी सरकार नूं भौंचल पाती आ हरचल मच गई आ क्योंकि इह सरकार ही जिहड़ा सारा कुछ कर करा रही आ इस करके इह जिहड़े कानून ने इह रद्द होणे चाहीदे ने जिहड़ा किसान आ उहदी मर्जी चाहीदी आ वो अपनी फसल बीजे अपनी फसल वेचे इस करके व्यापारी घराणियां नूं किसानां दे उत्ते थोप के नौजवानां नूं पुछ लो आपां जी बिल्कुल बिल्कुल वड्डी पद्धर ते जिहड़े नौजवान पहुंचे आ वेखो जिदां भी इह किसानां दा साथ दे रहे ने लोकां ने जिवें पोस्टर बनाए ने और वेखो संगतां इत्थे किद्दां जिहड़ियां आप महारे इह संगतां जिहड़ियां उह पहुंचियां होईयां ने सो असीं जतन करदे आ जरूर संगतां नूं पुछदे वी आपां इधर देख सकदे आ आपां लोकां ने जिहड़े पोस्टर फड़े होए ने आ वेखो नौजवान जिहड़ा इंटरनेशनल पंथक दल जथेबंदी वालों इन्हां पोस्टर जिहड़ा फड़िया होया। हाँ जी भाई साहब जी कुछ कहना चाहुंदे कल लई आए अज मैं पंजाब दे किसानां या सारे भारत दे किसानां दी जो हालत इस समय हैगी है क्योंकि जिहड़े बिल मोदी सरकार ने पास किए वो किसानां दे हित विच नहीं हैगे इस करके किसानां दी मंग हैगी कि वह रद्द होने चाहिए हैं तो किसान जिहड़ा हैगा शांतमई धरना सारे दिल्ली दे आले दुआले और भारत दीआं अंबैसीज जिते जिते भी हैगीआं उत्थे उत्थे कर रहे हैं तो किसानां दी मंग पूरी होनी चाहिए है किसानां दी मंग पूरी होनी चाहिए है इस तरह इंडियन वर्क एसोसिएशन ग्रेट ब्रिटेन वालों अं पूरा सपोर्ट करते हैं अपने फार्मर्स का किसानों का संघर्ष हिंदुस्तान की हुकूमत पूरा मेरा सरबिंदर ढिल्लों इंडियन वर्क एसोसिएशन ग्रेट ब्रिटेन तो बड़े बहादुरी नाल संघर्ष आ रहा और सारे एकता दिखा रहे हैं किसान मजदूर ट्रेड यूनियनस होरना सूबिया तो भी हूँ तो फार्मर उठ के नाल जुड़ रहे हैं तो अं पूरी उम्मीद रखते भी जी मैस मूवमेंट है मैस स्ट्रगल आ ये जरूर अपनी कामयाब होगी जस्टिस फॉर द फार्मर्स और जो मल्टीनैशनल की चाल हैगी साडे पंजाब दे फार्मर दे गोडे लवाने अंबानी होना दी हिंदुस्तान सरकार दी ये उन्होंने कंडेम करते हैं देखो जी सरकार नूं ये कानून अलग करना चाहिए और सगों जिहड़ी अपने अगे बहुत मुश्किल है पंजाब दे फार्मरां नूं वह भी नज़र आ के दूर करनिया चाहिए भी हर वेले फेयर प्राइस मिले मंडी के अपना आप सही उन्होंने प्राइस मिल सके ना वो मल्टीनैशनल के शिकार बन जी। सो इधर जोड़ा है वो स्टैंड विद दी फार्मर्स ऑफ पंजाब जय जवान जय किसान किसान मजदूर एकता जिंदाबाद
ਕਿਸਾਨਾਂ ਦੇ ਖਿਲਾਫ ਭਾਰਤ ਸਰਕਾਰ ਵੱਲੋਂ ਬਣਾਏ ਕਾਲੇ ਕਾਨੂੰਨਾਂ ਦਾ ਅਸੀਂ ਸਖ਼ਤ ਵਿਰੋਧ ਕਰਦੇ ਹਾਂ। ਇੰਟਰਨੈਸ਼ਨਲ ਪੰਥਕ ਦਲ UK, ਕਿਸਾਨ ਬਚਾਓ ਮੋਰਚਾ, ਇੰਟਰਨੈਸ਼ਨਲ ਪੰਥਕ ਦਲ ਪੰਜਾਬ ਔਰ ਇੰਟਰਨੈਸ਼ਨਲ ਪੰਥਕ ਦਲ ਦੇ ਆਗੂ ਬਲਬੀਰ ਸਿੰਘ ਜੀ ਰੰਧਾਵਾ ਜਿਹੜੇ ਉਹ ਸਾਡੇ ਨਾਲ ਖੜ੍ਹੇ ਨੇ। ਰੰਧਾਵਾ ਜੀ ਕੀ ਕਹਿਣਾ ਚਾਹੁੰਦੇ ਨੇ, ਕੱਲ੍ਹ ਵੀ ਅੱਜ ਇੱਕ ਇੰਗਲੈਂਡ ਦੀਆਂ ਸੜਕਾਂ 'ਤੇ ਆਏ ਜੀ? ਅਸੀਂ ਜੋ ਸਾਰੇ ਭਾਰਤ ਦੇ ਵਿੱਚ ਕਿਸਾਨਾਂ ਨੇ ਨਾ ਦਿੱਲੀ ਮੋਰਚਾ ਲਾਇਆ ਆ, ਉਹਨਾਂ ਦੀ ਸਪੋਰਟ 'ਤੇ ਆਏ ਹਾਂ ਅਤੇ ਅਸੀਂ ਸਾਰਾ ਲੰਡਨ ਨੂੰ ਇੱਥੇ ਜਿਹੜੀ ਭਾਰਤ ਦੀ ਐਮਬੈਸੀ ਆ ਇੱਥੇ ਇੰਡੀਆ ਹਾਊਸ ਦੇ ਸਾਹਮਣੇ ਖੜ੍ਹੇ ਹਾਂ ਅਤੇ ਅਸੀਂ ਉਹਨਾਂ ਦੀ ਪੰਜਾਬ ਵਾਲਿਆਂ ਦੀ ਸਾਰਿਆਂ ਦੀ ਭਾਰਤ ਦੀ ਸਾਰਿਆਂ ਦੀ ਸਪੋਰਟ ਕਰਨ 'ਤੇ ਇੱਥੇ ਅੱਜ ਦਿਨ ਰੱਖਿਆ ਜੀ, ਉੱਥੇ ਪਹੁੰਚੇ ਹੋਏ ਹਾਂ। ਮੰਗ ਉਹ ਤਿੰਨੇ ਜਿਹੜੇ ਬਿੱਲ ਆ ਸਰਕਾਰ ਨੇ ਸਾਡੇ 'ਤੇ ਕਾਲੇ ਕਾਨੂੰਨ ਪਾਸ ਕੀਤੇ ਆ ਉਹ ਰੱਦ ਕਰਨੇ ਚਾਹੀਦੇ ਉਹਨਾਂ ਨੂੰ। ਸਰਕਾਰ ਇਹ ਰੱਦ ਕਰ ਦਿੰਦੀ ਆ ਤਾਂ ਫਿਰ ਤੁਸੀਂ ਉਹਦੇ ਨਾਲ ਸਹਿਮਤ ਹੋ ਸਕਦੇ? ਨਹੀਂ, ਸਹਿਮਤ ਤਾਂ ਹੋਵਾਂਗੇ, ਪਹਿਲਾਂ ਸਰਕਾਰ ਰੱਦ ਕਰੇ ਨਾ, ਫਿਰ ਬਾਅਦ ਦੇ ਵਿੱਚ ਤਾਂ ਬਾਅਦ ਦੀ ਗੱਲ ਕਰਾਂਗੇ। ਅਸੀਂ ਤਾਂ ਸਹਿਮਤ, ਅਸੀਂ ਤਾਂ 2.5-3 ਮਹੀਨਿਆਂ ਤੋਂ ਉਹਨਾਂ ਤੋਂ ਇਹ ਮੰਗ ਰੱਖਦੇ ਹਾਂ ਵੀ ਇਹ ਕਾਨੂੰਨ ਸਾਡੇ 'ਤੇ ਕਿਉਂ ਥੋਪੇ ਗਏ ਆ। ਠੀਕ ਆ ਜੀ, ਸੋ ਆਓ ਤੁਹਾਨੂੰ ਵਿਖਾਉਂਦੇ ਹਾਂ। ਹਾਂਜੀ, ਇਹ ਗੁਰਦੀਪ ਸਿੰਘ ਜੀ ਕੀ ਕਹਿੰਦੇ? ਇਹ ਜੀ ਪੁੱਛ ਲੈ ਭਰਾਵਾ, ਗੁਰਦੀਪ ਸਿੰਘ ਜੀ ਸਾਡੇ ਪੁਰਾਣੇ ਆਵਾਜ਼ ਦੇ ਪਹਿਲੇ ਵਾਹਿ ਖਾਲਸਾ ਵਾਹਿ ਫਤਿਹ। ਕਿਸਾਨਾਂ, ਪੰਜਾਬ ਦੇ ਕਿਸਾਨਾਂ ਦੇ ਹੱਕ ਵਿੱਚ ਅੱਜ ਦਾ ਇਹ ਮਹਾਨ ਔਰ ਵੱਡਾ ਪ੍ਰਦਰਸ਼ਨ ਇਸ ਗੱਲ ਦਾ ਗਵਾਹ ਹੈ ਕਿ ਹਿੰਦੁਸਤਾਨ ਦੀ ਆਜ਼ਾਦੀ ਲਈ ਅਸੀਂ 92% ਕੁਰਬਾਨੀਆਂ ਦਿੱਤੀਆਂ। ਅੱਜ ਸਾਡੀਆਂ ਕੁਰਬਾਨੀਆਂ ਨੂੰ ਭੁਲਾ ਕੇ ਸਾਡੇ ਪੰਜਾਬ ਦੇ ਪਹਿਲਾਂ 3-4 ਟੋਟੇ ਕੀਤੇ ਗਏ, ਅੱਧਾ ਪੰਜਾਬ ਪਾਕਿਸਤਾਨ 'ਚ, ਅੱਧਾ ਹਿਮਾਚਲ ਹਰਿਆਣਾ ਅਤੇ ਪੰਜਾਬ, ਸਾਡੀ ਪੰਜਾਬੀ ਬੋਲੀ ਖੋਈ ਗਈ। ਅਸੀਂ ਇਹਨਾਂ ਦੀ ਰੱਖਿਆ ਕੀਤੀ ਹੈ ਪਾਕਿਸਤਾਨ ਦੀਆਂ 2 ਜੰਗਾਂ ਤੋਂ, ਚਾਈਨਾ ਦੀ ਲੜਾਈ ਤੋਂ। ਉਸ ਤੋਂ ਉਪਰੰਤ ਅਸੀਂ ਆਪਣੀਆਂ ਹੱਕੀ ਮੰਗਾਂ ਲਈ ਮੋਰਚਾ ਲਾਇਆ। ਇਹਨਾਂ ਨੇ ਸਾਡੇ ਪੰਜਾਬ ਦੇ 3 ਲੱਖ ਗੱਭਰੂ ਮਾਰ ਕੇ ਇਹਨਾਂ ਨੇ ਸਾਡਾ ਖਾਤਮਾ ਕਰਨਾ ਚਾਹਿਆ। ਹੁਣ ਜੋ ਮਾੜਾ ਮੋਟਾ ਬਚਿਆ ਸਾਡੇ ਕੋਲ, ਸਾਡਾ ਵਿਰਸਾ ਖਤਮ ਕਰਨਾ ਚਾਹੁੰਦੇ ਆ, ਸਾਡਾ ਕਲਚਰ ਖਤਮ ਕਰਨਾ ਚਾਹੁੰਦੇ ਆ, ਸਾਡਾ ਧਰਮ ਖਤਮ ਕਰਨਾ ਚਾਹੁੰਦੇ ਆ। ਸਾਡਾ ਵਿਰਸਾ ਔਰ ਕਲਚਰ ਕਿਸਾਨੀ ਆ, ਅਸੀਂ ਕਿਸਾਨਾਂ ਦੇ ਪੋਤੇ ਹਾਂ ਔਰ ਕਿਸਾਨਾਂ ਨਾਲ ਡਟ ਕੇ ਖੜ੍ਹੇ ਹਾਂ। ਔਰ ਇਹਨਾਂ ਦਾ ਬਿਲਕੁਲ ਕੋਈ ਵੀ ਜੋ ਹੈ ਮਨਸੂਬਾ ਪੰਜਾਬ ਨੂੰ ਖਤਮ ਕਰਨ ਦਾ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ। ਅਸੀਂ ਤਨ ਮਨ ਧਨ ਦੇ ਨਾਲ ਆਪਣੇ ਪੰਜਾਬੀਆਂ ਨਾਲ, ਆਪਣੇ ਸਿੱਖ ਭਰਾਵਾਂ ਨਾਲ ਅਸੀਂ ਡਟ ਕੇ ਖੜ੍ਹੇ ਹਾਂ। ਅਸੀਂ ਹਰਿਮੰਦਰ ਸਾਹਿਬ ਦੇ ਰਾਖੇ ਹਾਂ, ਸਾਡੇ 10 ਗੁਰੂ ਸਾਡੇ ਨਾਲ ਨੇ। ਇਹਨਾਂ ਸ਼ਬਦਾਂ ਨਾਲ ਸਾਡੇ ਮਹਾਨ ਜਰਨੈਲ ਮਹਾਂਪੁਰਖ ਜਿਨ੍ਹਾਂ ਦਾ ਪੂਰੇ ਹਿੰਦੁਸਤਾਨ 'ਚ ਨਾਂ ਚੱਲਦਾ, ਅਸੀਂ ਉਹਨਾਂ ਦੇ ਵਾਰਸ ਹਾਂ। ਤੋ ਮੋਦੀ ਨੂੰ ਉਹਨਾਂ ਮਨ ਮਰਜ਼ੀਆਂ ਨਹੀਂ ਕਰਨ ਦੇਵਾਂਗੇ ਅਤੇ ਨਾਲ ਹੀ ਬਾਦਲ ਵਰਗੇ ਗੱਦਾਰਾਂ ਨੇ ਕੌਮ ਦਾ ਨੁਕਸਾਨ ਕਰ ਦਿੱਤਾ ਜਿਹੜਾ ਕਦੀ ਵੀ ਪੂਰਾ ਨਹੀਂ ਕੀਤਾ ਜਾ ਸਕਦਾ। ਇਸ ਮਨਸੂਬੇ ਦੇ ਪਿੱਛੇ ਵੀ ਉਹੀ ਨੇ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਤੁਸੀਂ ਸੁਣ ਰਹੇ ਹੋ ਜਿਹੜੇ ਇਹ ਅੱਜ ਪ੍ਰੋਟੈਸਟ ਜਿਹੜਾ ਹੋ ਰਿਹਾ, ਔਰ ਨੌਜਵਾਨ ਵੱਡੀ ਗਿਣਤੀ ਜਿਹੜਾ ਪਹੁੰਚੇ ਆ, ਵੇਖੋ ਜਿਹੜੇ ਨੌਜਵਾਨ ਆ ਕਿਸਾਨਾਂ ਦੇ ਹੱਥ ਵਿੱਚ। ਮੇਰਾ ਨਾਂ ਗੁਰਮੁਖ ਸਿੰਘ ਆ, ਮੈਂ ਜਲੰਧਰ ਤੋਂ ਹਾਂ। ਆਹ ਕਾਲੇ ਕਾਨੂੰਨਾਂ ਨੂੰ ਵਾਪਸ ਕਰਵਾਉਣ ਲਈ ਆਏ ਹਾਂ ਇੱਥੇ, ਕਿਉਂਕਿ ਠੋਂਪੇ ਗਏ ਆ। ਕੋਈ ਵੀ ਸਿਚੁਏਸ਼ਨ ਨਹੀਂ ਸੀ ਉਹਦੇ ਬਾਰੇ, ਕੁਛ ਵੀ ਉਹਨਾਂ ਨੇ ਨਾ ਪੁੱਛਿਆ ਨਾ, ਕਿਉਂਕਿ ਜੇ ਕਿਸਾਨਾਂ ਲਈ ਆ ਤਾਂ ਕਿਸਾਨਾਂ ਦਾ ਆਪਾਂ ਹੋਣਾ ਚਾਹੀਦਾ ਨਾ ਉਹਦੇ ਵਿੱਚ। ਉਹ ਸਾਰਾ ਉਹਨਾਂ ਨੇ ਦੂਜਿਆਂ ਲਈ ਕੀਤਾ ਮੋਦੀ। ਇਹ ਨੌਜਵਾਨ ਅੱਜ ਕਿਸਾਨਾਂ ਦੇ ਹੱਕ ਵਿੱਚ ਪ੍ਰਦਰਸ਼ਨ ਕਰਨ ਇੱਥੇ ਜਿਹੜਾ ਪਹੁੰਚੇ ਆ, ਇਹ ਵੱਡਾ ਪ੍ਰਦਰਸ਼ਨ ਆ। ਸੋ ਕਿਸਾਨ ਮਜ਼ਦੂਰ ਏਕਤਾ ਜਿਹੜਾ ਉਹ ਜਿੰਦਾਬਾਦ। ਮੇਰਾ ਨਾਮ ਹਰਜੀਤ ਸਿੰਘ ਜੀ, ਅਸੀਂ ਆਏ ਹਾਂ ਕਿਸਾਨਾਂ ਵਾਸਤੇ, ਆਏ ਇੱਥੇ ਜ਼ਿਮੀਂਦਾਰਾਂ ਵਾਸਤੇ। ਉਹਨਾਂ ਨੂੰ ਹੱਕ ਮਿਲਣਾ ਚਾਹੀਦਾ ਹੈਗਾ, ਕਿਉਂ ਮੋਦੀ ਗੌਰਮੈਂਟ ਤੋਂ ਥੱਲਾ ਵੇਚੀ ਜਾਂਦੀ, ਸਾਰਾ ਕੁਝ ਥੱਲਾ ਲਾਈ ਜਾਂਦੀ ਆ, ਉਹਨਾਂ ਨੂੰ ਹੱਕ ਮਿਲਿਆ ਜਾਵੇ, ਬਸ ਇਹੀ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ। ਕਾਨੂੰਨ ਰੱਦ ਕਰਾਉਣ ਵਾਸਤੇ ਅਤੇ ਕਿਸਾਨਾਂ ਨੂੰ ਜਿਹੜਾ ਹੱਕ ਮਿਲੇ ਉਹਦੇ ਵਾਸਤੇ ਜਿਹੜੇ ਪਹੁੰਚੇ ਆ। ਸੋ ਇਹ ਵੇਖੋ ਅੱਜ ਜਿੱਦਾਂ ਬਜ਼ੁਰਗ ਸਾਰੇ ਵੀਰ ਇੱਥੇ ਪਹੁੰਚੇ ਨੇ। ਭਾਈ ਸਾਹਿਬ ਜੀ, ਆਪਣਾ ਨਾਂ ਦੱਸੋ ਜੀ। ਮੇਰਾ ਨਾਂ ਸੁਰਿੰਦਰ ਸਿੰਘ ਜੀ। ਸੁਰਿੰਦਰ ਸਿੰਘ ਜੀ, ਅੱਜ ਇੱਥੇ ਆਪਾਂ ਕਾਹਦੇ ਵਾਸਤੇ ਆਏ ਹਾਂ, ਕੀ ਕਹਿਣਾ ਚਾਹੁੰਦੇ? ਸਰ ਜੀ, ਇਹ ਆਪਾਂ ਸਾਰੇ ਵਾਸਤੇ, ਸਾਰੀ ਦੁਨੀਆ ਨੂੰ, ਸਾਰੇ ਵਰਲਡ ਨੂੰ ਪਤਾ ਕਿ ਮੋਦੀ ਸਰਕਾਰ ਨੇ ਸਾਡੇ 'ਤੇ ਗਲਤ ਨੀਤੀਆਂ, ਕਾਲੇ ਕਾਨੂੰਨ ਲੈ ਕੇ ਆਏ ਆ, ਜਿਹਦਾ ਅਸੀਂ ਜ਼ੋਰਦਾਰ ਵਿਰੋਧ ਕਰਦੇ ਹਾਂ।
ਅੱਜ ਤੁਸੀਂ ਇੱਥੇ ਦੇਖੋ ਇੰਗਲੈਂਡ ਵਿੱਚ ਕਿੱਡਾ ਵੱਡਾ ਇਕੱਠ ਹੋ ਰਿਹਾ, ਕਿੱਡਾ ਵੱਡਾ ਪ੍ਰੋਟੈਸਟ ਹੋ ਰਿਹਾ ਇਹ ਕਾਲੇ ਕਾਨੂੰਨਾਂ ਦੇ ਖਿਲਾਫ਼, ਕਿ ਸਾਨੂੰ ਇਹ ਕਾਲੇ ਕਾਨੂੰਨ ਪਸੰਦ ਨਹੀਂ ਗਏ। ਅਸੀਂ ਆਪਣੇ ਪਿਤਾ ਪੁਰਖਿਆਂ ਦਾਦਿਆਂ ਪੜਦਾਦਿਆਂ ਦੀ ਜਾਇਦਾਦ ਨੂੰ ਬਰਕਰਾਰ ਐਡੀ 'ਚ ਰੱਖਣਾ ਚਾਹੁੰਦੇ ਹਾਂ, ਸਾਨੂੰ ਇਹ ਕਾਨੂੰਨ ਨਹੀਂ ਮਨਜ਼ੂਰ। ਅਸੀਂ ਪੀਸਫੁਲੀ ਪ੍ਰੋਟੈਸਟ ਕਰਦੇ ਹਾਂ, ਸਾਡੇ ਭੈਣ ਭਰਾ, ਸਾਡੇ ਬਜ਼ੁਰਗ, ਸਾਡੇ ਬੱਚੇ ਇੰਡੀਆ ਵਿੱਚ ਬਹੁਤ ਵੱਡੇ ਸਕੇਲ 'ਤੇ ਪ੍ਰੋਟੈਸਟ ਕਰ ਰਿਹਾ। ਸਿਰਫ ਇੱਕੋ ਇੱਕ ਸਾਨੂੰ ਨਿਸ਼ਾਨਾ ਕਿ ਸਾਨੂੰ ਤੁਹਾਡੇ ਕਾਲੇ ਕਾਨੂੰਨ ਪਸੰਦ ਨਹੀਂ। ਅੱਜ ਤੁਸੀਂ ਦੇਖੋ, ਅੱਜ ਸਾਡੇ ਬੱਚੇ ਜਿਹੜੇ ਇੱਥੇ ਦੇ ਜੰਮੇ ਪਲੇ ਆ, ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਕੀ ਪਤਾ ਕਿ ਸਾਡੇ 'ਤੇ ਕਾਲੇ ਕਾਨੂੰਨ ਥੱਬੇ ਜਾ ਰਹੇ ਆ, ਜਿਹੜਾ ਦੇ ਅਸੀਂ ਪੁਰਜ਼ੋਰ ਨਿਖੇਧੀ ਕਰਦੇ ਹਾਂ। ਇੰਡੀਆ ਗੌਰਮੈਂਟ ਨੂੰ ਅਪੀਲ ਕਰਦੇ ਹਾਂ, ਭਾਈ ਸਾਹਿਬ ਇਹ ਕਾਨੂੰਨ ਵਾਪਸ ਲਓ, ਸਾਨੂੰ ਇਹ ਕਾਨੂੰਨ ਪਸੰਦ ਨਹੀਂ ਗਏ। ਕਿਸਾਨ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਇਹ ਸਨ ਸੁਰਿੰਦਰ ਸਿੰਘ ਜੀ, ਜਿਹੜੇ ਕਹਿੰਦੇ ਨੇ ਵੀ ਸਰਕਾਰ ਦੇ ਬਣਾਏ ਕਾਨੂੰਨ ਜਿਹੜੇ ਸਾਨੂੰ ਪਸੰਦ ਨਹੀਂ ਗਏ, ਇਹਨਾਂ ਨੂੰ ਜਿਹੜਾ ਹੈ ਉਹ ਵਾਪਸ ਲਓ। ਸੋ ਵੱਡੀ ਗਿਣਤੀ 'ਚ ਲੋਕ ਪਹੁੰਚੇ ਨੇ। ਭਾਈ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਇਸ ਰੈਲੀ ਦੇ ਆਏ? ਭਾਈ ਇਹ ਨਾ ਜਿਹੜੇ ਕਾਲੇ ਕਾਨੂੰਨ ਬਣਾਏ ਆ ਨਾ, ਇਹਨਾਂ ਨੂੰ ਵਾਪਸ ਲੈਣਾ ਪੈਣਾ, ਇਹਨਾਂ ਨੂੰ ਲੈਣਾ ਚਾਹੀਦੇ ਨੇ। ਜਿਹੜੇ ਕਾਲੇ ਕਾਨੂੰਨ ਨੇ ਉਹ ਵਾਪਸ ਇਹਨਾਂ ਨੂੰ ਲੈਣੇ ਚਾਹੀਦੇ ਨੇ, ਔਰ ਕਾਲੇ ਕਾਨੂੰਨ ਇਹਨਾਂ ਨੂੰ ਵਾਪਸ ਜਿਹੜੇ ਉਹ ਲੈਣੇ ਪੈਣੇ ਨੇ। ਇਹ ਹਰ ਇੱਕ ਪੰਜਾਬੀ ਦੀ ਜਿਹੜਾ ਹੈ ਜ਼ੁਬਾਨ ਦੇ ਉੱਪਰ ਹੈ। ਸੋ ਦੇਖ ਸਕਦੇ ਹੋ ਜਿਹੜਾ ਇਹ ਕਹਿੰਦੇ ਸਾਡਾ ਸਟੈਂਡ ਜਿਹੜਾ ਹੈ ਉਹ ਕਿਸਾਨਾਂ ਦੇ ਨਾਲ ਆ, ਅਤੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕੁਛ ਕਹਿਣਾ ਚਾਹੁੰਦੇ ਹੋ ਅੱਜ ਦੇ? ਜੀ ਬਿਲਕੁਲ, ਅਸੀਂ ਸਾਰੇ ਕਿਸਾਨਾਂ ਦੇ ਨਾਲ, ਪ੍ਰਵੀਨ ਕੌਰ, ਹਾਂਜੀ, ਅਤੇ ਅਸੀਂ ਸਾਰੇ ਕਿਸਾਨਾਂ ਦੇ ਨਾਲ ਹਨ। ਉਹਨਾਂ ਦੇ ਨਾਲ ਬਹੁਤ ਨਾਇਨਸਾਫੀ ਹੋ ਰਹੀ ਆ, ਉਹਨਾਂ ਨੂੰ ਉਹਨਾਂ ਦੇ ਹੱਕ ਮਿਲਣੇ ਚਾਹੀਦੇ ਆ। ਔਰ ਜਿੰਨੇ ਵੀ ਕਿਸੇ ਵੀ ਧਰਮ ਦੇ ਲੋਕ ਆ, ਉਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਫੂਡ ਕਿੱਥੋਂ ਆਉਂਦਾ ਹੈ, ਉਹਨਾਂ ਨੂੰ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਕਿਸਾਨਾਂ ਦੀ। ਧੰਨਵਾਦ ਜੀ। ਸੋ ਇਹ ਕਿਸਾਨਾਂ ਨੂੰ ਜਿਹੜੇ ਹੱਕ ਮਿਲਣੇ ਚਾਹੀਦੇ ਆ, ਉਹਦੇ ਸਾਰਾ ਲੋਕ ਇਕੱਠੇ ਹੋਏ ਨੇ, ਔਰ ਵੱਡੀ ਪੱਧਰ ਦੇ ਉੱਪਰ ਜਿਹੜਾ ਹੈ ਇੱਥੇ ਵੇਖੋ ਤੁਸੀਂ ਬਹੁਤ ਵੱਡਾ ਜਿਹੜਾ ਹੈ ਉਹ ਸੰਘਰਸ਼ ਹੋ ਰਿਹਾ ਹੈ। ਸੋ ਜਿੱਥੇ ਨੌਜਵਾਨ ਨੇ ਉੱਥੇ ਬੀਬੀਆਂ, ਬੱਚੇ, ਨੌ ਯੰਗ ਜਨਰੇਸ਼ਨ ਵੀ ਜਿਹੜੀ ਇੱਥੇ ਪਹੁੰਚੀ ਹੋਈ ਹੈ। ਜਸਟਿਸ ਫੋਰ ਫਾਰਮਰਸ, ਵੀ ਫਾਰਮਰਸ ਜਿਹੜੇ ਉਹਨਾਂ ਨੂੰ ਜਿਹੜਾ ਹੈ ਜਸਟਿਸ ਮਿਲਣਾ ਚਾਹੀਦਾ ਹੈ। ਜੋ ਫਾਰਮਰਾਂ ਨੂੰ ਫ੍ਰੀ ਕਰੋ ਇੰਡੀਆ ਜਿਹੜਾ ਉਹਨਾਂ ਨੂੰ ਉੱਤੇ ਲਾਇਆ। ਤੁਸੀਂ ਕੁਛ ਕਹਿਣਾ ਚਾਹੁੰਦੇ ਅੱਜ ਕਾਹਦੇ ਵਾਸਤੇ ਆਏ? ਅਸੀਂ ਆਏ ਹਾਂ ਕਿ ਅਸੀਂ ਫਾਰਮਰਾਂ ਨੂੰ ਚੋਇਸ ਹੈ ਨਹੀਂ ਅਤੇ ਉਹ ਪੈਸੇ ਖਰਚੀ ਜਾਂਦੇ ਹਾਂ। ਧੰਨਵਾਦ ਜੀ। ਅਸੀਂ ਆਏ ਕਿਸਾਨਾਂ ਲਈ, ਅਤੇ ਕਿਸਾਨਾਂ ਨੂੰ ਜਸਟਿਸ ਮਿਲਣਾ ਚਾਹੀਦਾ, ਤਾਂ ਮੋਦੀ ਨੂੰ ਦੇਖਣਾ ਚਾਹੀਦਾ ਕਿ ਉਹਨੇ ਕੀ ਕੁਛ ਕੀਤਾ। ਤਾਂ ਜਿਹੜੇ ਉਹਨੇ ਕੁਛ ਕੀਤਾ ਵਾਟਰ ਕੈਨਨਸ ਫਾਇਰ ਕਰਕੇ, ਉਹ ਗਲਤ ਕੀਤਾ, ਬਹੁਤ ਗਲਤ ਕੀਤਾ ਉਹਨਾਂ ਨੇ ਸਿੱਖਾਂ ਦੇ। ਧੰਨਵਾਦ ਜੀ। ਸੋ ਕਿਸਾਨਾਂ ਵਾਸਤੇ ਜਿਹੜਾ ਬਹੁਤ ਗਲਤ ਕੀਤਾ। ਹਾਂਜੀ, ਸਾਡੇ ਨਾਲ ਨੇ ਭਾਈ ਜਰਨੈਲ ਸਿੰਘ ਜੀ। ਜਰਨੈਲ ਸਿੰਘ ਜੀ, ਅੱਜ ਲੰਡਨ ਦੇ ਵਿੱਚ ਇੱਥੇ ਹਾਈ ਕਮਿਸ਼ਨ ਦੇ ਸਾਹਮਣੇ ਵੱਡੀ ਗਿਣਤੀ 'ਚ ਇੰਗਲੈਂਡ ਦਾ ਸਿੱਖ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇੱਥੇ ਅੱਜ ਪਹੁੰਚੇ ਨੇ। ਕੀ ਕਹਿਣਾ ਚਾਹੁੰਦੇ ਆ ਸਾਰੇ ਬਾਰੇ, ਵੀ ਇੱਥੇ ਕਾਹਦੇ ਵਾਸਤੇ ਆਏ ਹਾਂ ਅਤੇ ਸਾਡੀ ਮੰਗ ਕੀ? ਅਸੀਂ ਜੀ ਗੁਜਰਾਤ ਦੇ ਦੋ ਖੋਤਿਆਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਖਾਲਸਾ ਕੌਮ ਹੈ, ਤੂੰ ਅਡਾਨੀ ਬਾਨੀ ਦਾ ਨਾਂ ਬਣ। ਤੁਸੀਂ ਗਊ ਨੂੰ ਇੰਨਾ ਪੂਜਦੇ ਆ ਜਿਹੜਾ ਤੁਹਾਨੂੰ ਇੱਕ ਦੁੱਧ ਦਿੰਦੀ ਆ, ਕਿਸਾਨ ਇੰਨਾ ਕੁਛ ਦਿੰਦਾ, ਗਾਜਰਾਂ, ਟਮਾਟਰ, ਆਲੂ, ਆਟਾ, ਸਾਰਾ ਕੁਛ ਅਸੀਂ ਉਹਦਾ ਖਾਂਦੇ ਹਾਂ, ਗਊ ਸਾਰਾ ਕੁਛ ਉਹਦਾ ਖਾ ਕੇ ਦੁੱਧ ਮਿਲਦਾ। ਅਤੇ ਇਹਨਾਂ ਨੂੰ ਪਤਾ ਨਹੀਂ ਕਿਹਨੇ ਮੋਢੀ ਬਣਾ ਕੇ ਅਡਾਨੀਆਂ ਬਾਨੀਆਂ ਨੇ, ਅਤੇ ਅਡਵਾਨੀ ਉਹਨਾਂ ਨੂੰ ਪਿੱਛੇ ਛੱਡਦਾ, ਇਹਨਾਂ ਦੀ ਆਸਮੇ ਘਰ ਦੇ ਵਿੱਚ ਕਿੰਨੀ ਨਹੀਂ ਬਣਦੀ। ਪਰ ਸਾਡੇ ਇਹ ਚੰਗੀ ਗੱਲ ਹੋਈ ਆ ਜਿਹੜਾ ਮੋਦੀ ਨੇ ਕਾਨੂੰਨ ਲਿਆਂਦਾ, ਅਤੇ ਸਾਡੇ ਸਿੱਖ ਭਰਾ ਅਤੇ ਭਾਰਤ ਇਕੱਠਾ ਹੋ ਗਿਆ। ਹੁਣ ਸਾਨੂੰ ਮੱਤ ਆਉਣੀ ਚਾਹੀਦੀ ਆ, ਜਿਨ੍ਹਾਂ ਨੂੰ ਸਾਨੂੰ ਅਮਲੀ ਕਹਿੰਦੇ ਸੀ, ਅੱਜ ਉਹ ਐਨ ਗਿੱਜਦੇ ਵੱਜਦੇ ਪੁਰਾਣੀ ਹਿਸਟਰੀ ਕਾਇਮ ਕਰੀ ਜਾ ਰਹੇ ਆ। ਜਿਹੜੀ ਬਾਬਾ ਬਘੇਲ ਸਿੰਘ, ਅਤੇ ਉਹਨਾਂ ਨੇ 18 ਵੇਲੇ ਦਿੱਲੀ 'ਤੇ ਕਬਜ਼ਾ ਕੀਤਾ ਸੀ, ਅੱਜ ਫਿਰ ਸਿੱਖ ਬੈਠੇ ਆ। ਇਹ ਸਿੱਖਾਂ ਨੇ ਪਾਇਆ, ਅਤੇ ਜੇ ਸਿੱਖਾਂ ਨੂੰ ਰਾਜ ਦੇ ਦੇਣੇ ਚੰਗੇ ਰਹਿਣਗੇ ਸਾਰੇ ਇੰਡੀਆ ਵਾਲੇ, ਅਤੇ ਇਹਨਾਂ ਤੋਂ ਖਹਿੜਾ ਛਡਾ ਲੈਣ। ਅੱਜ ਤੋਂ ਬਾਅਦ ਮੌਕਾ ਨਹੀਂ ਆਉਣਾ, ਇਹ ਆਪਦੀ ਗਊ ਮਾਤਾ ਨੂੰ ਨਹੀਂ ਸਾਂਭ ਸਕੇ, ਸੜਕਾਂ 'ਤੇ ਐਕਸੀਡੈਂਟ ਹੁੰਦੇ ਆ, ਅਤੇ ਹੋਰ ਕੀ ਦੇਸ਼ ਨੂੰ ਕਿਵੇਂ ਸਾਂਭ ਲੈਣਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਦੇਸ਼ ਨੂੰ ਕਿੱਦਾਂ ਸਾਂਭਣਗੇ ਤੁਸੀਂ? ਹਾਂਜੀ, ਅਸੀਂ ਕਹਿੰਦੇ ਵੀ ਇਹ ਤਿੰਨੇ ਕਾਨੂੰਨ ਰੱਦ ਹੋਣੇ ਚਾਹੀਦੇ, ਇਹ ਮਾੜੇ ਕਾਨੂੰਨ ਹੈ, ਇਹ ਸਾਡੇ ਹੱਕ ਦੇ ਨਹੀਂ ਹੈਗੇ, ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਆ, ਖੜ੍ਹੇ ਰਵਾਂਗੇ। ਇਹ ਕਾਨੂੰਨ ਬੰਦ ਹੋਣੇ ਚਾਹੀਦੇ ਆ, ਇਹ ਮੋਦੀ ਪ੍ਰਧਾਨ ਮੰਤਰੀ ਚੰਗਾ ਨਹੀਂ, ਇਹ ਖੋਤਾ ਪ੍ਰਧਾਨ ਮੰਤਰੀ ਹੈ। ਇਹ ਕਾਨੂੰਨ ਰੱਦ ਹੋਣੇ ਚਾਹੀਦੇ ਆ। ਵੇਖੋ ਛੋਟੇ ਛੋਟੇ ਜਿਹੜੇ ਬੱਚੇ ਨੇ ਉਹ ਵੀ ਇੱਥੇ ਪਹੁੰਚੇ ਨੇ, ਉੱਥੇ ਬਜ਼ੁਰਗ ਮਾਤਾ ਵੀ ਪਹੁੰਚੀਆਂ ਨੇ। ਕੁਛ ਕਹਿਣਾ ਚਾਹੁੰਦੇ ਆ? ਹਾਂਜੀ, ਅਸੀਂ ਆਏ ਹਾਂ ਕਿਸਾਨਾਂ ਵੱਲ ਹੀ, ਅਸੀਂ ਆਪ ਕਿਸਾਨ ਹਾਂ, ਅਸੀਂ ਕਿਸਾਨਾਂ ਵਾਸਤੇ ਕਿਸਾਨਾਂ ਦੇ ਮਗਰ ਆਏ ਹਾਂ। ਕਿਸਾਨਾਂ ਵਾਸਤੇ ਆਏ ਉੱਥੇ ਮੇਰੀਆਂ, ਉੱਥੇ ਜਿਹੜੀਆਂ ਨੇ ਉਹ ਜੰਗ ਬੀਬੀਆਂ
ਜਿੱਥੇ ਜੰਗ ਸਾਡੀ ਜਨਰੇਸ਼ਨ ਆ, ਸਾਡੀਆਂ ਜੰਗ ਕੁੜੀਆਂ ਵੀ ਇੱਥੇ ਪਹੁੰਚੀਆਂ ਨੇ, ਤੁਸੀਂ ਕੁਛ ਕਹਿਣਾ ਚਾਹੁੰਦੇ ਹੋ? ਵੀ ਜਸਟ ਕਮ ਹੇਅਰ ਫੋਰ ਫਾਰਮਰਸ, ਯਾ ਵੀ ਸਟਾਰਟ ਵਿਦ ਫਾਰਮਰਸ ਮੋਦੀ ਹਾਈ ਹਾਈ ਮੋਦੀ ਹਾਈ ਹਾਈ ਯਾ ਕਿਸਾਨਾਂ ਦੀ ਸਪੋਰਟ ਵਾਸਤੇ ਜਿਹੜੇ ਨੇ ਉਹ ਪਹੁੰਚੇ ਨੇ। ਸੋ ਜਿੱਥੇ ਨਾਲ ਬੱਚੇ ਵੀ ਵੇਖੋ, ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਇੱਥੇ ਇਹਦੇ 'ਚ ਪਹੁੰਚੇ ਆਏ ਨੇ। ਸੋ ਇਹ ਬਿਸਕਿਟ ਲੈ ਕੇ ਆਇਆ ਵੀ ਨਾਲ ਬਿਸਕਿਟ ਵੀ ਵੰਡਣੇ, ਹੁਣ ਪਤਾ ਨਹੀਂ ਆਪ ਖਾਂਦਾ ਕਿ ਜਾਂ ਵੰਡਦਾ ਸਾਰਿਆਂ ਨੂੰ। ਸੋ ਹਾਂਜੀ ਕਾਕਾ ਜੀ, ਨਾਂ ਕੀ ਬੜਾ ਆਪਣਾ? ਗੁਰਜੋਤ ਸਿੰਘ ਕਲਾਰ। ਗੁਰਜੋਤ ਸਿੰਘ ਕਲਾਰ, ਕਲਾਰ ਜੀ ਅੱਜ ਕੀ ਕਹਿਣਾ ਚਾਹੁੰਦੇ? ਅੱਜ ਆਪਾਂ ਲੰਡਨ ਦੀ ਹਾਈ ਕਮਿਸ਼ਨ ਦੇ ਸਾਹਮਣੇ ਆਏ ਹਾਂ, ਕਿਸਾਨਾਂ ਨੂੰ ਬੜੀ ਪ੍ਰੋਬਲਮ ਪਈ ਆ, ਕੀ ਕਹੋਗੇ? ਇਹ ਕਾਨੂੰਨ ਹੋਣਾ ਨਹੀਂ, ਅਸੀਂ ਇੱਥੇ ਰਹਿਣਾ, ਇੱਥੋਂ ਕਾਨੂੰਨ ਹੋਣਾ ਨਹੀਂ। ਓਕੇ ਹਾਂਜੀ, ਕਾਨੂੰਨ ਬਣ ਨਹੀਂ ਦੇਣਾ। ਸੋ ਦੇਖੋ ਛੋਟੇ ਛੋਟੇ ਬੱਚੇ ਵੀ ਇੱਥੇ ਪਹੁੰਚੇ ਨੇ, ਜਕਾਰਾ ਲਾ ਰਹੇ ਸ੍ਰੀ ਅਕਾਲ। ਅਜੇ ਬਿਸਕੁਟਾਂ ਦਾ ਪੈਕਟ ਬੰਦਿਆ ਖੋਲਿਆ ਨੀ, ਇਹ ਖਾ ਕੇ ਤੇ ਫਿਰ ਜਕਾਰਾ ਲਾਊਗਾ ਨੌਜਵਾਨ ਸਾਡਾ। ਸੋ ਆਪਾਂ ਦੇਖ ਸਕਦੇ ਹਾਂ ਵੱਡੀ ਪੱਧਰ 'ਤੇ ਦੁਨੀਆ ਜਿਹੜੀ ਆ, ਲੋਕ ਇੱਥੇ ਜਿਹੜਾ ਹੈ ਉਹ ਪਹੁੰਚੇ ਹੋਏ ਨੇ। ਸੋ ਬਹੁਤ ਵੱਡੀ ਗਿਣਤੀ 'ਚ ਪਹੁੰਚੇ ਹੋਏ ਨੇ। ਮੇਰੇ ਨਾਲ ਇਸ ਵੇਲੇ ਢਿੱਲੋਂ ਜੀ ਹੁਣੀ ਬਣੇ ਨੇ, ਸੋ ਜਿਨ੍ਹਾਂ ਨੂੰ ਤੁਸੀਂ ਸੰਗਤ ਟੈਲੀਵਿਜ਼ਨ ਰਾਹੀਂ ਵੀ ਜਿਹੜਾ ਉਹ ਦੇਖਦੇ ਰਹਿੰਦੇ ਹੋ। ਢਿੱਲੋਂ ਜੀ ਵਾਜੇ ਕੌਮ ਟੀ ਵੀ 'ਤੇ ਲਾਈਵ ਜੇ, ਅਤੇ ਅੱਜ ਵੱਡਾ ਪ੍ਰਦਰਸ਼ਨ ਜਿਹੜਾ ਵਾ ਉਹ ਇੱਥੇ ਲੰਡਨ 'ਚ ਹੋ ਰਿਹਾ, ਕੀ ਕਹਿਣਾ ਚਾਹੁੰਦੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿੰਨਾ ਇਹ ਪ੍ਰਦਰਸ਼ਨ ਇੱਥੇ ਅੱਜ ਲੰਡਨ ਦੀਆਂ ਸਟਰੀਟਾਂ ਦੇ ਵਿੱਚ ਹੋ ਰਿਹਾ ਆ, UK ਦੇ ਵਿੱਚ ਹੋ ਰਿਹਾ ਆ, ਕਿਸਾਨ ਮੋਰਚੇ ਦੇ ਪਹਿਲਾਂ ਵੀ ਬਹੁਤ ਲੱਗੇ ਨੇ, ਪਰ ਜੋ ਕਿਸਾਨ ਮੋਰਚੇ ਨੂੰ ਸਕਸੈਸਫੁਲ ਇਸ ਵਾਰ ਮਿਲ ਰਹੀ ਆ, ਕਿਉਂਕਿ ਗੁਰੂਆਂ ਦੀ ਧਰਤੀ ਤੋਂ ਸ਼ੁਰੂ ਹੋਇਆ ਇਹ ਕਿਸਾਨ ਮੋਰਚਾ, ਭਾਵੇਂ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਫੈਲਿਆ ਹੋਇਆ, ਪਰ ਜੋ ਇਹਦੀ ਲੀਡ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਲੇਵਾ ਨੇ ਲਈ ਆ, ਉਹਨਾਂ ਨੂੰ ਕਿਸੇ ਗੱਲ ਦੀ ਕੋਈ ਘਾਟ ਨਹੀਂ, ਕੋਈ ਇਹੋ ਜਿਹਾ ਕੋਈ ਲੰਗਰ ਪਾਣੀ ਦੀ ਸੇਵਾ ਨਹੀਂ। ਜਦੋਂ ਕਿਸੇ ਨਾਲ ਕਿਸੇ ਤੁਸੀਂ ਫਾਰਮਰ ਨਾਲ ਗੱਲ ਕਰਦੇ ਵੀ ਇਹ ਜੇ ਇੱਥੇ 8 ਦਿਨ ਜਾਂ 10 ਦਿਨ ਜਾਂ 4 ਦਿਨ ਲੱਗ ਗਏ ਕੀ ਕਰੋਗੇ, ਉਹ ਕਹਿੰਦੇ ਅਸੀਂ 6-6 ਮਹੀਨਿਆਂ ਦਾ ਅਸੀਂ ਪ੍ਰੋਗਰਾਮ ਬਣਾ ਕੇ ਆਏ ਹਾਂ, ਅਤੇ ਸਾਡੀ ਇਹ ਮੋਦੀ ਹੋਰਾਂ ਨੇ ਸ਼ਾਇਦ ਸਮਝਿਆ ਵੀ ਅਸੀਂ ਚੌਲ ਇਧਰੋਂ ਲੈ ਲਏ, ਉਧਰੋਂ ਕੁਛ ਕਰ ਲਿਆ, ਅਤੇ 1-2 ਦਿਨ ਤੱਕ ਇਹ ਵੇਟ ਕਰਨਗੇ। ਜਿੰਨੀ ਠੰਡ ਉੱਥੇ ਪੈ ਰਹੀ ਆ, ਜਿੰਨੀਆਂ ਉੱਥੇ ਪਰੇਸ਼ਾਨੀਆਂ ਕੀਤੀਆਂ ਗਈਆਂ ਨੇ ਸਰਕਾਰ ਵੱਲੋਂ, ਉਹਨਾਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰਕੇ ਵੀ ਜੋ ਕਿਸਾਨ ਅੱਜ ਉੱਥੇ ਇੰਨੀ ਠੰਡ ਦੇ ਵਿੱਚ ਬੈਠਾ ਹੋਇਆ ਆ, ਮੈਂ ਨਾ ਇੱਕ ਮੋਦੀ ਹੋਣਾਂ ਦੇ ਮੂੰਹ 'ਤੇ ਇੱਕ ਬੜਾ ਵੱਡਾ ਤਮਾਚਾ ਆ, ਅਤੇ ਮੋਦੀ ਹੋਣਾਂ ਨੂੰ ਬਿਨਾਂ ਵਜ੍ਹਾ ਔਰ ਕਿੰਨੀਆਂ ਮੀਟਿੰਗਾਂ ਉੱਦਾਂ ਦੀਆਂ ਹੋ ਚੁੱਕੀਆਂ ਨੇ, ਉਹਨਾਂ ਵਿੱਚ ਕੀ ਚਰਚਾ ਕਰਨੀ ਆ? ਮੋਦੀ ਤੈਨੂੰ ਨਹੀਂ ਪਤਾ ਵੀ ਤੂੰ ਕੀ ਪਾਇਆ ਇਹਨਾਂ ਬਿੱਲਾਂ ਦੇ ਵਿੱਚ, ਜਾਂ ਕਿਸਾਨਾਂ ਨੂੰ ਨਹੀਂ ਪਤਾ? ਪਰ ਉਹਦੇ ਇਹਦੇ ਹੁਣ ਕਿਵੇਂ ਖਾਮ ਖਾਈ ਉਹ ਟਿੰਡ ਜਕਾਨਾ ਪਾ ਕੇ ਬੈਠੇ ਆ ਨਾ ਵੀ ਆਪੇ ਮੁੜ ਜਾਣਗੇ, ਮੋਦੀ ਮੁੜਨਾ ਇਹਨਾਂ ਨੇ ਨਹੀਂ ਹੋਣ, ਜਦ ਤੱਕ ਉਹ ਕਾਲੇ ਬਿੱਲ ਜਿਹੜੇ ਨੇ ਇਹਨਾਂ ਦੇ ਉੱਤੇ ਮੜ ਰਹੇ ਆ, ਜਦ ਤੱਕ ਉਹਨਾਂ ਤੂੰ ਖਤਮ ਨਹੀਂ ਕਰਦਾ ਇਹਨਾਂ ਨੇ ਵਾਪਸ ਨਹੀਂ ਜਾਣਾ। ਔਰ ਪਿਛਲੇ ਵੀ ਤੇਰੇ ਨਾਲ ਬਿੱਲਾਂ ਦੇ ਹਿਸਾਬ ਕਿਤਾਬ ਸਾਰੇ ਹੋਣ ਵਾਲੇ ਆ, ਜੋ ਤੁਸੀਂ ਪੰਜਾਬ ਦੇ ਨਾਲ ਅਤੇ ਜੋ ਤੁਸੀਂ ਕੌਮ ਦੇ ਨਾਲ ਇੰਨੀਆਂ ਵੱਡੀਆਂ ਵਧੀਕੀਆਂ ਕੀਤੀਆਂ ਨੇ ਨਾ, ਜੋ ਆਏ ਦਿਨ ਤੁਸੀਂ ਸਾਨੂੰ ਨਿਤ ਨਵਿਆਂ ਮਸਲਿਆਂ ਦੇ ਵਿੱਚ ਕੁਝ ਉਲਝਾ ਰਹੇ ਜੇ, ਉਹ ਸਾਰੇ ਮਸਲਿਆਂ ਵੀ ਅਜੇ ਭਜੇ ਤਾਂ ਅਜੇ ਤੇਰੇ ਨਾਲ ਸਾਰੀਆਂ ਜਿਹੜੀਆਂ ਪਿਛਲੀਆਂ ਵੀ ਕਰਨੀਆਂ ਪੈਣਗੀਆਂ ਗੱਲਾਂ, ਇਹਦੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ ਭਵਿੰਦਰ ਸਿੰਘ ਬੋਲੋ। ਹਾਂਜੀ ਭਾਈ ਦਲਵੰਤ ਸਿੰਘ ਜੀ ਠੀਕ ਆ, ਮੈਂ ਕਹਿੰਦਾ ਫੜੋ ਤੁਸੀਂ ਲੈ ਕੇ ਫੜੋ ਸੇਵਾਦਾਰ ਆ ਫੜੋ ਇੱਕ ਮਿੰਟ। ਹਾਂਜੀ ਆ ਮਾਈਕ ਫੜੋ। ਵਾਹਿਗੁਰੂ ਜੀ ਕਾ ਖਾਲਸਾ। ਅਸੀਂ ਇਸ ਵੇਲੇ ਐਸ ਕੇ ਜਗਦੀ ਭਾਈ ਦਲਵੰਤ ਸਿੰਘ ਪਿੰਡਰ ਗੁਰਦੁਆਰਾ ਸਿੰਘ ਸਭਾ ਸੰਸਥਾ ਉਹ ਜੁੜਿਆ ਕਮਾਂਡਰ ਜੀ, ਅੱਜ ਨਜ਼ਾਰਾ ਕਿਉਂ ਹੋ ਰਿਹਾ? ਨਜ਼ਾਰਾ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਜੋ ਭਾਰਤ ਦੇ ਵਿੱਚ ਕਿਸਾਨ ਲੋਕ ਨੇ, ਪੇਂਡੂ ਲੋਕ ਨੇ ਜਾਂ ਮਜ਼ਦੂਰ ਨੇ, ਉਹ ਹਿੰਦੁਸਤਾਨ ਦੀ ਸਰਕਾਰ ਜੇ ਉਹਨਾਂ ਦੇ ਕਾਨੂੰਨ ਕੁਛ ਬਣਾਏ ਨੇ ਐਸੇ ਗਲਤ, ਉਹਨਾਂ 3 ਆਰਡੀਨੈਂਸ ਕੱਢੇ ਨੇ, ਉਹ ਕਿਸਾਨਾਂ ਵਾਸਤੇ ਮਾਰੂ ਨੇ, ਅਤੇ ਸਾਰਾ ਜਿਹੜਾ ਹਿੰਦੁਸਤਾਨ ਉਹ ਜਾਗ ਚੁੱਕਾ ਕਿਸਾਨਾਂ ਦੀ ਮਦਦ ਕਰ ਰਿਹਾ, ਅਤੇ ਇਸ ਕਰਕੇ ਦੁਨੀਆ ਭਰ 'ਚ ਜਿੱਥੇ ਜਿੱਥੇ ਵੀ ਕੋਈ ਇੰਜੀਨੀਅਰ ਰਹਿੰਦਾ ਉਹ ਸਾਰੇ ਇਹਨਾਂ ਕਾਨੂੰਨਾਂ ਨੂੰ ਰੱਦ ਕਰਵਾਉਣ ਵਾਸਤੇ ਇਹ ਭਾਵਨਾ ਰੱਖਦੇ ਨੇ, ਕਿਸਾਨਾਂ ਦੀ ਮਦਦ ਕਰ ਰਹੇ ਨੇ, ਇਸ ਕਰਕੇ ਜਿਹੜੀ ਆ ਲੰਡਨ ਹੋ ਰਹੀ ਆ, ਅਤੇ ਅਸੀਂ ਅੱਜ ਸਾਰੇ ਚਾਹੁੰਦੇ ਜਿੰਨੇ ਵੀ ਇੱਥੇ ਆਏ ਨੇ ਕਿ ਇਹ ਕਾਨੂੰਨ ਜਿਹੜੇ ਨੇ ਤੁਰੰਤ ਰੱਦ ਹੋਣੇ ਚਾਹੀਦੇ ਆ, ਹਿੰਦੁਸਤਾਨ ਦੀ ਸਰਕਾਰ ਜਿਹੜੀ ਆ ਉਹਨੂੰ ਲੋਕਾਂ ਦੀਆਂ ਭਾਵਨਾਵਾਂ ਸਮਝਣੀਆਂ ਚਾਹੀਦੀਆਂ, ਲੋਕਾਂ ਨੇ ਵੋਟਾਂ ਪਾ ਕੇ ਬਣਾਇਆ, ਉੱਥੋਂ ਦੇ ਕਰੋੜਾਂ ਲੋਕ ਅੱਜ ਕਹਿ ਰਹੇ ਆ ਵੀ ਕਾਨੂੰਨ ਜਿਹੜੇ ਨੇ ਵਾਪਸ
ਉਹਨੂੰ ਇਸ ਤਰ੍ਹਾਂ ਵਾਪਸ ਲੈ ਚਾਹੀਦੇ। ਮੋਟਰਸਾਈਕਲ ਦੀ ਰੈਲੀ ਜਿਹੜੀ ਜਾ ਰਹੀ ਆ ਅਤੇ ਉੱਧਰ ਕਾਰਾਂ 'ਚ ਜਾ ਰਹੀ ਆ ਰੈਲੀ। ਆ ਜਾਓ ਕੋਲ, ਆ ਤੁਸੀਂ ਮੈਂਡ ਕੇ ਫੜਿਓ, ਮੈਂ ਕੈਪਸ਼ਨ ਲਿਖ ਦੇਵਾਂ। ਸੋ ਇਹ ਅੱਜ ਜਿਹੜਾ ਹੈ ਵੱਡਾ ਪ੍ਰੋਟੈਸਟ ਇੰਗਲੈਂਡ ਦੀਆਂ ਸੰਗਤਾਂ ਵੱਲੋਂ ਹਾਈ ਕਮਿਸ਼ਨ ਦੇ ਸਾਹਮਣੇ ਜਿਹੜਾ ਹੈ, ਉਹ ਨੌਜਵਾਨ ਵੇਖੋ, ਬਜ਼ੁਰਗ, ਬੱਚੇ ਸਾਰੇ ਇਹਦੇ ਵਿੱਚ ਸ਼ਾਮਿਲ ਹੋਏ ਨੇ। ਸੋ ਇਹ ਕਾਨੂੰਨ ਵਾਪਸ ਕਰੋ, ਇਹ ਸਕਦੇ ਹੋ ਅੱਜ ਵਿਦੇਸ਼ਾਂ ਦੀ ਧਰਤੀ 'ਤੇ ਵੀ ਜਿਹੜਾ ਚੱਲਦਾ ਪਿਆ ਹੈ। ਸੋ ਬਹੁਤ ਵੱਡਾ ਅੱਜ ਸੰਘਰਸ਼ ਹੈ ਜਿਹੜਾ ਇਹ ਅੱਜ ਚੱਲਦਾ ਪਿਆ ਹੈ। ਸੋ ਆਪਾਂ ਦੇਖ ਸਕਦੇ ਹਾਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਜਿਹੜੇ ਉਹ ਪਹੁੰਚੇ ਨੇ ਇਸ ਸੰਘਰਸ਼ ਨੂੰ ਕਰਨ ਵਾਸਤੇ, ਆਪਣਾ ਰੋਸ ਜ਼ਾਹਰ ਕਰਨ ਵਾਸਤੇ। ਸੋ ਜਿਹੜਾ ਸਰਕਾਰ ਦੇ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਵਾਪਸ ਕਰਾਉਣ ਵਾਸਤੇ ਅੱਜ ਇੰਗਲੈਂਡ ਦੇ ਸਿੱਖਾਂ ਨੇ ਵੱਡਾ ਜਿਹੜਾ ਪ੍ਰਦਰਸ਼ਨ ਕੀਤਾ। ਇਹ ਕੇਵਲ ਪੰਜਾਬ ਦੇ ਲੋਕਾਂ ਤੱਕ ਸੀਮਤ ਨਹੀਂ ਰਹਿ ਗਿਆ, ਔਰ ਅਸੀਂ ਜਿਹੜਾ ਹੈ ਸਰਕਾਰ ਨੂੰ ਇਹ ਕਹਿੰਦੇ ਹਾਂ ਕਾਨੂੰਨ ਜਿਹੜੇ ਵਾਪਸ ਕਰੋ। ਜਿੱਥੇ ਅਸੀਂ ਇੰਗਲੈਂਡ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਹਾਂ, ਉੱਥੇ ਇੰਟਰਨੈਸ਼ਨਲ ਪੰਥਕ ਦਲ ਕਿਸਾਨ ਬਚਾਓ ਮੋਰਚਾ 31 ਜਥੇਬੰਦੀਆਂ ਦੇ ਨਾਲ ਵੱਡਾ ਸੰਘਰਸ਼ ਦਿੱਲੀ ਦੇ ਵਿੱਚ ਜਿਹੜਾ ਹੋ ਰਿਹਾ ਹੈ। ਸੋ 9 ਤਰੀਕ ਨੂੰ ਜੇ ਸਰਕਾਰ ਆਪਣੇ ਕਾਨੂੰਨ ਵਾਪਸ ਨਹੀਂ ਰਹਿੰਦੀ ਤਾਂ ਕਿਸਾਨਾਂ ਦੀ ਅਗਲੀ ਰਣਨੀਤੀ ਦੇ ਉੱਪਰ ਭਾਰਤ ਅਤੇ ਵਿਦੇਸ਼ਾਂ ਦੇ ਸਿੱਖ ਆਪਣਾ ਸਟੈਂਡ ਜਿਹੜਾ ਹੈ ਉਹ ਸਪਸ਼ਟ ਕਰਨਗੇ। ਧੰਨਵਾਦ ਜੀ। ਜਿਹੜਾ ਸਰਕਾਰ ਦੇ ਉੱਤੇ ਦਬਾਅ ਬਣਾਉਣ ਵਾਸਤੇ ਇਸੇ ਤਰ੍ਹਾਂ ਹੀ ਇਹ ਜਿਹੜਾ ਅੰਬੈਸੀਆਂ ਮੁਹਰੇ ਜੇ ਅੱਜ ਅਸੀਂ ਇਹ ਪ੍ਰਦਰਸ਼ਨ ਕਰ ਰਹੇ ਹਾਂ ਅੰਬੈਸੀ ਦੇ ਮੁਹਰੇ, ਤਾਂ ਜੇ ਸਾਨੂੰ ਦੁਬਾਰਾ ਲੋੜ ਪੈਂਦੀ ਹੈ ਤਾਂ ਆਪਾਂ ਦੁਬਾਰਾ ਵੀ ਇਸ ਤਰ੍ਹਾਂ ਦਾ ਪ੍ਰਦਰਸ਼ਨ ਜਿਹੜਾ ਦੁਬਾਰਾ ਵੀ ਕਰਾਂਗੇ, ਰੋਸ ਮੁਜ਼ਾਹਰਾ ਦੁਬਾਰਾ ਵੀ ਕਰਾਂਗੇ, ਤਾਂ ਜੋ ਜਿਹੜੇ ਸਾਡੇ MP ਆ ਉਹ ਜਿਹੜੇ ਇੱਥੇ ਇੰਗਲੈਂਡ ਦੇ ਵਿੱਚ ਜਿਹੜੇ ਸਾਡੇ MP ਉਹ ਆਪਣੇ ਉਹ ਆਲਰੇਡੀ ਜਿਹੜਾ ਉਹ ਕਰ ਰਹੇ ਆ, ਉਹਨਾਂ ਨੇ ਆਵਾਜ਼ ਜਿਹੜੀ ਆ ਉਹ ਉਠਾਈ ਹੋਈ ਹੈ, ਪਰ ਫਿਰ ਵੀ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਹੜਾ ਬਾਕੀਆਂ ਨੂੰ ਵੀ ਜਿੱਥੇ ਅਜੇ ਤੱਕ ਇਹ ਮੁਜ਼ਾਹਰੇ ਨਹੀਂ ਹੋਏ ਹੈਗੇ ਜਿਸ ਤਰ੍ਹਾਂ ਇਟਲੀ ਦੇ ਵਿੱਚ ਆ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਇਟਲੀ ਜਾਂ ਫਰਾਂਸ ਹੋਰ ਜਿੱਥੇ ਵੀ ਆਪਣੇ ਜਿਹੜੇ ਕਿਸਾਨੀ ਦੇ ਨਾਲ ਹੀ ਤਕਰੀਬਨ ਆਪਾਂ ਸਾਰੇ ਰਿਲੇਟਡ ਇਹਨਾਂ ਮੁਲਕਾਂ ਦੇ ਵਿੱਚ ਵੱਸ ਰਹੇ ਹਾਂ, ਤਾਂ ਜੇ ਕਿਸਾਨ ਹੀ ਨਹੀਂ ਬਚਿਆ ਤਾਂ ਸਮਝ ਲਓ ਆਪਾਂ ਸਮਝ ਸਕਦੇ ਹਾਂ, ਜੇ ਕਿਸਾਨ ਨਹੀਂ ਬਚੂਗਾ ਤਾਂ ਜਵਾਨ ਵੀ ਨਹੀਂ ਬਚੂਗਾ ਅਤੇ ਖਪਤਕਾਰ ਵੀ ਨਹੀਂ ਬਚੂਗਾ। ਸੋ ਇਸ ਕਰਕੇ ਆਪਾਂ ਨੂੰ ਚਾਹੀਦਾ ਇਹ ਸਾਰੇ ਸੇ ਸੰਘਰਸ਼ ਦਾ ਜਿਹੜਾ ਉਹ ਆਪਾਂ ਹਿੱਸਾ ਬਣੀਏ, ਕਿਉਂਕਿ ਜਿਨ੍ਹਾਂ ਵੀ ਸਟੇਟਾਂ ਦੇ ਵਿੱਚ ਆਪਾਂ ਨੂੰ ਇਹ ਪਤਾ, ਜਿਨ੍ਹਾਂ ਅੱਗੇ ਭਾਰਤ ਦੀਆਂ ਹੋਰ ਸਟੇਟਾਂ ਦੇ ਵਿੱਚ ਜਿੱਥੇ ਇਹ ਕਾਨੂੰਨ ਲਾਗੂ ਹੋਏ ਸੀ ਉੱਥੇ ਦੇ ਲੋਕ ਦੂਜੀਆਂ ਸਟੇਟਾਂ ਦੇ ਵਿੱਚ ਜਾ ਕੇ ਦਿਹਾੜੀ ਕਰਨ ਲਈ ਮਜਬੂਰ ਹੋ ਗਏ ਆ। ਸੋ ਇਸ ਕਰਕੇ ਸਿੱਕੇ ਜਿਹੜੀ ਆ ਇਹ ਸਰਕਾਰ ਦੀ ਬੜੀ ਸਾਜਿਸ਼ ਆ, ਕੋਪਰੇਟ ਜਿਹੜੇ ਘਰਾਣੇ ਆ ਉਹਨਾਂ ਨੂੰ ਤਕਰੀਬਨ ਵੇਚਣ ਦੀ ਤਿਆਰੀ ਉਸ, ਇਸ ਕਰਕੇ ਸਾਨੂੰ ਸਾਰਿਆਂ ਨੂੰ ਹੀ, ਭਾਵੇਂ ਸਾਡੀ ਜ਼ਮੀਨ ਹੈਗੀ ਆ ਜਾਂ ਨਹੀਂ ਹੈਗੀ, ਪਰ ਸਾਰਿਆਂ ਨੂੰ ਰਲ ਮਿਲ ਕੇ ਇਸ ਸੰਘਰਸ਼ ਦਾ ਜਿਹੜਾ ਉਹ ਹਿੱਸਾ ਬਣਨਾ ਚਾਹੀਦਾ ਜੀ। ਜੇ ਕਿਸਾਨ ਨਹੀਂ ਬਚੂਗਾ ਤਾਂ ਜਵਾਨ ਨਹੀਂ ਬਚੂਗਾ ਅਤੇ ਫਿਰ ਜਿਹੜਾ ਹੈ ਉਹ ਸੰਸਾਰ ਵੀ ਨਹੀਂ ਬਚੂਗਾ, ਕਿਉਂਕਿ ਹਰ ਇੱਕ ਜਿਹੜੀ ਚੀਜ਼ ਹੈ ਉਹ ਫੂਡ ਤੋਂ ਚੱਲਦੀ ਹੈ, ਜੇ ਫਾਰਮਰ ਨਹੀਂ ਤਾਂ ਫੂਡ ਨਹੀਂ। ਸੋ ਇਸ ਕਰਕੇ ਵੇਖੋ ਜਿਹੜੇ ਬੈਨਰ ਆ ਉਹ ਲੋਕਾਂ ਨੇ ਲਿਖੇ ਹੋਏ ਨੇ, ਸਿਰਫ ਕਿਸਾਨਾਂ ਦੇ ਹੱਕ ਦੇ ਵਿੱਚ ਆ, ਕਿਸਾਨਾਂ ਵਾਸਤੇ ਸੰਘਰਸ਼ ਜਿਹੜਾ ਹੈ ਦੁਨੀਆ ਭਰ ਦੇ ਸਿੱਖ ਜਿੱਥੇ ਵਿਦੇਸ਼ਾਂ ਦੀਆਂ ਕੰਟਰੀਆਂ 'ਚ ਕਰ ਰਹੇ ਨੇ। ਸੋ ਅੱਜ ਸੈਂਟਰਲ ਲੰਡਨ ਦੇ ਵਿੱਚ ਜਿਹੜਾ ਹੈ ਉਹ ਵੱਡਾ ਸੰਘਰਸ਼ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਸੋ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਇੱਥੇ ਸ਼ਾਮਿਲ ਹੋਏ ਨੇ, ਵੇਖੋ ਬਹੁਤ ਵੱਡੀ ਗਿਣਤੀ 'ਚ ਦੁਨੀਆ ਜਿਹੜੀ ਹੈ ਉਹ ਲੋਕ ਜਿਹੜੇ ਨੇ ਇੱਥੇ ਪਹੁੰਚੇ। ਸੋ ਜਿੱਥੇ ਪ੍ਰਦਰਸ਼ਨ ਹੋ ਰਿਹਾ ਮੇਰੇ ਨਾਲ ਸਿੱਖ ਫੈਡਰੇਸ਼ਨ ਦੇ ਜਿਹੜੇ ਸਲਾਹਕਾਰ ਨੇ ਦਵਿੰਦਰਜੀਤ ਸਿੰਘ ਜੀ। ਸੋ ਦਵਿੰਦਰਜੀਤ ਸਿੰਘ ਜੀ ਜਿਹੜੇ ਨੇ ਉਹ ਸਿੱਖ ਫੈਡਰੇਸ਼ਨ ਵੱਲੋਂ, ਦਵਿੰਦਰਜੀਤ ਸਿੰਘ ਜੀ ਅੱਜ ਇਹ ਪ੍ਰਦਰਸ਼ਨ ਜਿਹੜਾ ਹੋ ਰਿਹਾ ਤਕਰੀਬਨ ਜਿਹੜਾ ਅੱਜ ਪੂਰਾ ਇੰਗਲੈਂਡ ਦਾ ਸਿੱਖ ਪਹੁੰਚਿਆ, ਕੀ ਕਹਿਣਾ ਚਾਹੁੰਦੇ ਹੋ, ਆਪਾਂ ਕਾਹਦੇ ਵਾਸਤੇ ਇੱਥੇ ਆਏ ਹਾਂ ਪਹਿਲਾਂ? ਭਾਈ ਆਪਾਂ ਦੇਖੋ ਕਿਸਾਨਾਂ ਦੇ ਮਸਲੇ ਇਹ ਸਿਰਫ ਸਿੱਖਾਂ ਦੇ ਮਸਲੇ ਨਹੀਂ, ਸਿਰਫ ਪੰਜਾਬੀਆਂ ਦੇ ਮਸਲੇ ਨਹੀਂ, ਇਹ ਸਾਰੇ ਕਿਸਾਨਾਂ ਦੇ ਮਸਲੇ ਆ। ਅਤੇ ਜਿਹੜਾ ਕਾਨੂੰਨ ਇੰਡੀਆ ਸਰਕਾਰ ਨੇ ਬਣਾਇਆ ਜਿਹਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਉੱਥੇ ਲੋਕ ਦਿੱਲੀਆਂ 'ਚ ਪਹੁੰਚੇ ਆ, ਬੱਚੇ, ਬਜ਼ੁਰਗ, ਬੀਬੀਆਂ, ਤਾਂ ਜਿਹੜੇ ਇੰਗਲੈਂਡ ਵਿੱਚ ਪਹਿਲੀ ਵਾਰ ਮੈਂ ਕਹਿੰਦਾ ਐਡਾ ਵਾਲਾ ਇਕੱਠ ਹੋਇਆ ਜਦੋਂ ਦਾ ਕਿਸਾਨ ਦਾ ਮਸਲਾ ਸ਼ੁਰੂ ਹੋਇਆ,
ਕਿ 2 ਤਰੀਕ ਇੱਥੇ ਲੋਕਡਾਊਨ ਸੀ, ਪ੍ਰੋਟੈਸਟ ਹੋ ਨਹੀਂ ਸਕਦੇ ਸੀ। ਆਹ ਜਿਹੜੀ ਪ੍ਰੋਟੈਸਟ ਦੀ ਇਜਾਜ਼ਤ ਦਿੱਤੀ ਸੀ ਪੁਲਿਸ ਨੇ ਅਤੇ ਵੈਸਟਮਿੰਸਟਰ ਕੌਂਸਲ ਨੇ, ਪਰ ਜਿੰਨੀਆਂ ਆਪਾਂ ਗੱਡੀਆਂ ਦੇਖ ਰਹੇ ਹਾਂ, ਰੋਡਾਂ ਤਕਰੀਬਨ ਸਾਰੀਆਂ ਲੰਡਨ ਨੂੰ ਬਲੌਕ ਆ। ਕੁਝ ਆਮ ਲੋਕਾਂ ਨੇ ਸਿਰਫ ਕਿਸਾਨਾਂ ਦੇ ਨਾਲ ਸੋਲੀਡੈਰਿਟੀ ਦਿਖਾਲਣ ਨੂੰ ਪਹੁੰਚੇ ਆ। ਭਾਈ ਦੇਖੋ, ਜਿਹੜੀ ਤਾਂ ਮੰਗ ਉੱਥੇ ਕਿਸਾਨਾਂ ਦੀ ਆ ਵੀ ਇੰਡੀਆ ਸਰਕਾਰ ਨੇ ਕਾਨੂੰਨ ਬਣਾ ਦਿੱਤਾ ਤਾਂ ਉਹ ਚਾਹੁੰਦੇ ਸੀ ਕਾਨੂੰਨ ਉਹ ਵਾਪਸ ਲੈਣ। ਦੇਖੋ, ਆਪਣੇ ਦਾ ਫਰਜ਼ ਬਣਦਾ ਉਹਨਾਂ ਨੂੰ ਸਪੋਰਟ ਕਰੀਏ। ਆਪਾਂ ਇੱਥੇ ਰਹੇ ਹਾਂ ਕੈਨੇਡਾ ਵਿੱਚ, ਵੈਂਕੂਵਰ, ਟੋਰੋਂਟੋ, ਕੈਲੀਫੋਰਨੀਆ, ਨਿਊਯਾਰਕ, ਸਾਰੇ ਥਾਂ 'ਤੇ ਮਜ਼ਾਰੇ ਹੋ ਰਹੇ ਆ, ਪੋਲੀਟੀਕਲ ਪ੍ਰੈਸ਼ਰ ਪੈ ਰਿਹਾ ਆ। ਤਾਂ ਮੈਨੂੰ ਲੱਗਦਾ ਆਹ ਵੀ ਇੱਕ ਇਕੱਠ ਅੱਜ ਹੋ ਰਿਹਾ, ਪਰ ਹੋ ਸਕਦਾ ਵੀ ਆਉਣ ਵਾਲੇ ਦਿਨਾਂ ਮਹੀਨਿਆਂ ਵਿੱਚ ਜਿੱਦਾਂ ਉੱਥੇ ਲੋਕ ਇਕੱਠੇ ਹੋਏ ਆ, ਫਿਰ ਆਪਾਂ ਨੂੰ ਬਾਹਰਲੇ ਦੇਸ਼ਾਂ 'ਚ ਵੀ ਇੱਦਾਂ ਇਕੱਠੇ ਹੋ ਕੇ ਮਜ਼ਾਰਾ ਕਰਨੇ ਪੈਣੇ। ਇੰਡੀਆ ਗਵਰਨਮੈਂਟ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਉਹਨੂੰ ਕਿਸਾਨਾਂ ਦੇ ਨਾਲ ਇਹਦਾ ਸਮਝੌਤਾ ਕਰਕੇ ਰੱਦ ਕਰ ਦੇਣਾ ਚਾਹੀਦਾ? ਪਹਿਲੀ ਚੀਜ਼ ਆ ਭਾਈ ਵੀ ਜਿਹੜਾ ਉਹਨਾਂ ਨੇ ਧੱਕਾ ਕੀਤਾ ਸੀ ਕਿਸਾਨਾਂ 'ਤੇ ਵੀ ਉਹਨਾਂ ਨੂੰ ਪਹਿਲੋਂ ਕਹਿ ਲਓ ਟੇ ਗਿਆ ਸ਼ਾ ਲਾਠੀ ਚਾਰਜ ਹੋਏ, ਪਹਿਲਾਂ ਤਾਂ ਉਹ ਗਲਤ ਆ ਵੀ ਕਿਸੇ ਦਾ ਵੀ ਹੱਕ ਬਣਦਾ ਪੀਸਫੁਲੀ ਪ੍ਰੋਟੈਸਟ ਕਰਨਾ। ਦੂਸਰਾ ਆ ਵੀ ਜਿਹੜੀ ਮੰਗ ਬਹੁਤ ਸਿੰਪਲ ਆ, ਬਹੁਤ ਲੋਕ ਕਹਿੰਦੇ ਕਾਨੂੰਨਾਂ ਬਾਰੇ ਪਤਾ ਹੋਣਾ, ਬਹੁਤ ਸੌਖੀ ਗੱਲ ਆ। ਜਿੰਨੇ ਵੀ ਉੱਥੇ ਲੀਡ ਕਰ ਰਹੇ ਉਹ ਕਹਿੰਦੇ ਸਰਕਾਰ ਕਾਨੂੰਨ ਵਾਪਸ ਲਵੇ। ਇਹ ਬਹੁਤ ਵੱਡੀ ਚੀਜ਼ ਆ ਵੀ ਲੋਕ ਪ੍ਰੋਟੈਸਟ ਕਰਕੇ ਸਰਕਾਰ ਨੂੰ ਬਹਿਣਾ ਪਿਆ ਉਹਨਾਂ ਨਾਲ, ਇਹ ਵੀ ਇੱਕ ਬਹੁਤ ਵੱਡੀ ਚੀਜ਼ ਹੁੰਦੀ ਆ। ਪਰ ਸਰ ਬੈਠਣ ਦੀ ਗੱਲ ਨਹੀਂ, ਉਹ ਅੜੇ ਆਪਣੀ ਮੰਗ 'ਤੇ ਵੀ ਕਾਲੇ ਕਾਨੂੰਨ ਵਾਪਸ ਲਓ। ਧੰਨਵਾਦ ਜੀ। ਇਹ ਸਨ ਦਵਿੰਦਰਜੀਤ ਸਿੰਘ ਜੀ, ਔਰ ਮੇਰੇ ਨਾਲ ਸਿੱਖ ਪ੍ਰਚਾਰਕ ਜਿਹਨਾਂ ਨੂੰ ਤੁਸੀਂ ਧਾਰਮਿਕ ਸਟੇਜਾਂ 'ਤੇ ਵੇਖਦੇ ਹੋ, ਭਾਈ ਨਿਰਮਲਜੀਤ ਸਿੰਘ ਜੀ। ਭਾਈ ਨਿਰਮਲਜੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਪ੍ਰੋਟੈਸਟ ਬਾਰੇ, ਕਿਉਂਕਿ ਤੁਸੀਂ ਵੀ ਮੀਡੀਆ 'ਚ ਜੇ? ਮੈਂ ਸਵਾਲ ਤੁਹਾਨੂੰ ਨਹੀਂ ਕਰਨਾ, ਜਵਾਬ ਹੀ ਲੈਣਾ ਤੁਹਾਡੇ। ਬਸ ਇਹਨਾਂ ਜੀ ਕਿ ਜੋ ਕੁਝ ਮੋਦੀ ਸਰਕਾਰ ਕਰ ਰਹੀ ਹੈ ਉਹ ਕਿਸਾਨੀ ਨੂੰ ਖਤਮ ਕਰਨ ਵਾਸਤੇ ਕਰ ਰਹੀ ਹੈ, ਅਤੇ ਆਹੋ ਉਹ ਕਿਸਾਨ ਕਿਸਾਨਾਂ ਨੂੰ ਖਤਮ ਕਰਨਾ ਚਾਹੁੰਦੀ ਆ, ਅਤੇ ਅਸੀਂ ਖਤਮ ਹੋਣਾ ਨਹੀਂ। ਅਸੀਂ ਸਰਕਾਰ ਦੇ ਖਿਲਾਫ਼ ਉਹਨਾਂ 'ਚ ਰਹਾਂਗੇ ਜਿੰਨਾ ਚਿਰ ਕਿਸਾਨ ਦੇ ਖਿਲਾਫ਼ ਮੋਦੀ ਸਰਕਾਰ ਜ਼ਬਰਦਸਤੀ ਕਰਦੀ ਆ। ਇੱਥੇ ਨਹੀਂ, ਸਾਰੀ ਦੁਨੀਆ 'ਚ ਮੁਰਾਏ ਹੁੰਦੇ ਰਹਿਣਗੇ ਅਤੇ ਉਹਨਾਂ 'ਚ ਹੋਣਗੇ ਜਿੰਨਾ ਚਿਰ ਆਪਣੇ ਬਿੱਲ ਵਾਪਸ ਨਹੀਂ ਲੈ ਲੈਂਦੇ ਅਤੇ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਲੈਂਦੇ। ਉਹ 10 ਮੰਗਾਂ ਨੇ। ਧੰਨਵਾਦ ਜੀ। ਸੋ ਮੈਂ ਚਾਹੁੰਦਾ ਮੇਜਰ ਸਿੰਘ, ਜਿਹਨਾਂ ਨੂੰ ਤੁਸੀਂ ਮੀਡੀਆ 'ਤੇ ਆਪਣਾ ਮੀਡੀਆ ਦੇ ਉੱਪਰ ਪੰਜਾਬੀ ਪੰਜਾਬੀ ਜੈਕਸ਼ਨ ਰੇਲਾਂ ਬੜੀਆਂ ਚਲਾਉਂਦੇ ਆ, ਕਿਉਂਕਿ ਜੈਕਸ਼ਨ 'ਤੇ ਰੇਲਾਂ ਰੁਕ ਜਾਂਦੀਆਂ ਨੇ। ਅੱਜ ਮੈਂ ਚਾਹੁੰਦਾ ਵੀ ਆਪਾਂ ਲੰਡਨ ਦੀਆਂ ਸੜਕਾਂ 'ਤੇ ਰੁਕੇ ਹਾਂ ਅਤੇ ਇਹ ਕਾਨੂੰਨ ਕਦੋਂ ਰੋਕੋਗੇ ਸਰਕਾਰ, ਜਾਂ ਕੀ ਕਹਿਣਾ ਚਾਹੁੰਦੇ? ਵੇਖੋ ਜੀ, ਗਲ 'ਚ ਅੰਗੂਠਾ ਅੜ ਗਿਆ, ਕਹਿੰਦੇ ਸੱਪ ਦੇ ਮੂੰਹ 'ਚ ਕੋੜ ਕਿਰਲੀ ਹੈ, ਅਤੇ ਜੇ ਖਾਵੇ ਸੱਪ ਤਾਂ ਵੀ ਮਰੇ ਅਤੇ ਜੇ ਛੱਡੇ ਤਾਂ ਵੀ ਮਰੇ। ਮੋਦੀ ਦੇ ਗਲ 'ਚ ਐਸਾ ਅੰਗੂਠਾ ਆਇਆ ਇਸ ਅੜੀਅਲ ਬੰਦੇ ਨੇ, ਕਦੇ ਸੋਚਿਆ ਨਹੀਂ ਸੀ ਕਿ ਮੇਰਾ ਪੰਗਾ ਐਡੇ ਵੱਡੇ ਲੈਵਲ 'ਤੇ ਇਹਨਾਂ ਪੰਜਾਬੀਆਂ ਨਾਲ ਪੈ ਜੂਗਾ। ਸੰਘਰਸ਼ ਪੰਜਾਬ ਤੋਂ ਸ਼ੁਰੂ ਹੋਇਆ, ਪੰਜਾਬ ਤੋਂ ਸ਼ੁਰੂ ਹੋ ਕੇ ਇਹ ਸੰਘਰਸ਼ ਜਿਹੜਾ ਇਹ ਸਾਰੇ ਇੰਡੀਆ 'ਚ ਫੈਲਿਆ, ਇੰਡੀਆ ਤੋਂ ਬਾਅਦ ਫਿਰ ਇਹ ਵਿਦੇਸ਼ਾਂ 'ਚ ਤੁਹਾਡੇ ਵਰਗੇ ਵੀਰ ਇਕੱਠੇ ਹੋ ਕੇ ਜਦੋਂ ਐਨ ਪੂਰੀ ਵੇਵ ਚਲਾਈ ਤਾਂ ਇਹ ਉੱਥੇ ਪਹੁੰਚ ਗਿਆ, ਨਿਊਯਾਰਕ ਪਹੁੰਚ ਗਿਆ, ਵਾਈਟ ਹਾਊਸ ਪਹੁੰਚ ਗਿਆ, ਲੰਡਨ ਅੰਬੈਸੀ ਪਹੁੰਚ ਗਿਆ, ਹੌਲਬੋਰਨ ਦੇ ਵਿੱਚ ਅੱਜ ਖੜ੍ਹੇ ਹਾਂ, ਤੁਸੀਂ ਦੇਖ ਰਹੇ ਹੋ। ਇਹ ਸਾਰੀ ਜਿਹੜੀ ਸਾਡੇ ਸੋਸ਼ਲ ਮੀਡੀਆ ਦੀ ਬਦੌਲਤ ਹੋਇਆ, ਅਤੇ ਪਰਮਾਤਮਾ ਕਰੇ ਕਿ ਕਿਸਾਨਾਂ ਨੂੰ ਐਂ ਲੱਗਣਾ ਚਾਹੀਦਾ ਹੁਣ ਕਿ ਇਹ ਦੁਨੀਆ ਦੇ ਵਿੱਚ ਜਿਸ ਦੇਸ਼ ਨੇ ਅੱਧੀ ਧਰਤੀ ਤੋਂ ਵੱਧ ਰਾਜ ਕੀਤਾ ਅਤੇ ਉੱਥੇ ਇੰਡੀਅਨ ਅੰਬੈਸੀ ਸਿੰਘਾਂ ਨੇ ਅੱਜ ਘੇਰ ਲਈ ਆ ਕੇ, ਅਤੇ ਹੁਣ ਮੋਦੀ ਦੇ ਕੰਨ 'ਤੇ ਜੂੰ ਜਿਹੜੀ ਨਹੀਂ ਸਰਕੀ ਤਾਂ ਹੁਣ ਸਰਕਣੀ ਚਾਹੀਦੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਬਹੁਤ ਮੈਟਰ ਕਰਦੀਆਂ ਕਿ ਧਰਤੀ ਦੇ ਉੱਤੇ ਜਿੱਥੇ ਕਿਤੇ ਵੀ ਪੰਜਾਬੀ ਜਾਂ ਇੰਡੀਅਨ ਬੰਦੇ ਸੀ ਕਿਸਾਨਾਂ ਦੀ ਸਪੋਰਟ ਦੇ ਵਿੱਚ ਖੜ੍ਹੇ ਹੋ ਗਏ ਨੇ। ਅਤੇ ਅਸੀਂ ਤੁਹਾਡੀ ਇਸ ਗੱਲੋਂ ਮਤਲਬ ਕਿ ਇੱਥੇ ਪ੍ਰਸ਼ੰਸਾ ਕਰਦੇ ਹਾਂ, ਤੁਸੀਂ ਕਿਸਾਨ ਉਹ ਲੀਡਰਾਂ ਨੂੰ ਅੱਗੇ ਕੱਢ ਕੇ ਲਿਆਂਦਾ ਜਿਨ੍ਹਾਂ ਦਾ ਲੋਕਾਂ ਨੂੰ ਪਤਾ ਨਹੀਂ ਜੀ, ਉਹ ਇਸ਼ੂ ਅੱਗੇ ਲਿਆਂਦੇ ਆ ਜਿਹੜੇ ਬਹੁਤ ਜ਼ਰੂਰੀ ਸੀਗੇ ਖਾਸ ਤੌਰ 'ਤੇ ਕਿਸਾਨੀ ਮੁੱਦਿਆਂ 'ਤੇ ਜੀ। ਕਿਸਾਨੀ ਦੇਖੋ ਜੀ, ਗੱਲ ਇੱਦਾਂ ਆ ਕਿ ਇਹ ਚੀਜ਼ਾਂ ਰਿਸਰਚ ਕਰਨੀਆਂ ਪੈਂਦੀਆਂ। ਮੈਂ ਇੱਕ ਕਿਸਾਨ ਦਾ ਪੁੱਤਰ ਹਾਂ, ਕਿਸਾਨ ਦੇ ਘਰੇ ਪੈਦਾ ਹੋਇਆ ਅਤੇ 23-24 ਸਾਲ ਲਗਾਤਾਰ ਖੁਰਪੇ ਅਤੇ ਦਾਤੀਆਂ ਨਾਲ ਸੰਘਰਸ਼ ਕਰਦੇ ਰਹੇ ਹਾਂ। 13-13, 14-14 ਭਾਰ ਬਰਸੀਨ 'ਤੇ ਵੱਢ ਕੇ ਗੱਡਾ ਵੀ ਨਹੀਂ ਸੀ ਹੁੰਦਾ, ਸਿਰਾਂ 'ਤੇ ਲੱਦ ਲੱਦ ਕੇ ਲਿਆ ਕੇ ਹੱਥਾਂ ਦੇ ਨਾਲ ਟੋਕਾ ਕਰਨਾ, ਅਤੇ ਮੈਨੂੰ ਪਤਾ ਕਿ ਕਿਸਾਨ ਦੀ ਟਰਬਲ ਕੀ ਹੈ। ਅਤੇ ਫਿਰ ਦੂਜੀ ਗੱਲ ਕਿ ਜਿਹੜੇ ਕਿਸਾਨ ਨੇ ਉਹਨਾਂ ਨੂੰ ਭੋਲੇ ਸਮਝਿਆ ਜਾਂਦਾ ਸੀ, ਜੇ ਅਸੀਂ ਪੜ੍ਹ ਲਿਖ ਗਏ ਹਾਂ, ਸਾਨੂੰ ਕਾਨੂੰਨ ਪਤਾ ਲੱਗ ਗਏ ਨੇ, ਤਾਂ ਖੋਜਾਂ ਕਰਕੇ ਕਿਸਾਨਾਂ ਨੂੰ ਇਸ ਚੀਜ਼ ਤੋਂ ਅਵੇਅਰ ਕਰਦੇ ਹਾਂ
ਜੇ ਅਸੀਂ ਪੁੱਤਰ ਹਾਂ ਕਿਸਾਨਾਂ ਦੇ, ਜੇ ਅਸੀਂ ਪੜ੍ਹ ਗਏ ਸਾਡੇ ਫਰਜ਼ ਜਿਹੜੇ 10 ਗੁਣਾ ਆਮ ਬੰਦੇ ਨਾਲ ਹੋਰ ਵੱਧ ਜਾਂਦੇ ਹੈ। ਅਤੇ ਪਰਮਾਤਮਾ ਕਰੇ ਕਿ ਇਹ ਮਸਲਾ ਇਕੱਲਾ ਕਿਸਾਨਾਂ ਦਾ ਹੀ ਨਹੀਂ, ਇਹ 80% ਲੋਕ ਜਿਹੜੇ ਕਿਸਾਨੀ ਨਾਲ ਜੁੜੇ ਆ ਉਹਨਾਂ ਦਾ ਮਸਲਾ ਹੈ। ਇਹ ਮੋਰਚਾ ਫਤਿਹ ਹੋਊਗਾ, ਅੱਜ ਤੁਸੀਂ ਦੇਖ ਰਹੇ ਹੋ ਇਹ ਮੋਰਚਾ। ਇਹ ਸਨ ਮੇਜਰ ਸਿੰਘ ਜੀ, ਕਹਿੰਦੇ ਮੋਰਚਾ ਫਤਿਹ ਹੋਏਗਾ। ਜਿਹੜੀਆਂ 31 ਕਿਸਾਨ ਜਥੇਬੰਦੀਆਂ ਜਿਹੜੀਆਂ ਸੰਘਰਸ਼ ਕਰ ਰਹੀਆਂ ਪੰਜਾਬ 'ਚ, ਮੇਰੇ ਭਰਾਓ ਅੱਜ ਇੰਗਲੈਂਡ ਦਾ ਸਿੱਖ ਜਿਹੜਾ ਉਹ ਤੁਹਾਡੇ ਨਾਲ ਖੜਾ ਜੇ, ਅੱਜ ਇੰਗਲੈਂਡ ਦਾ ਸਿੱਖ ਜਿਹੜਾ ਹੈ ਉਹ ਤੁਹਾਡੇ ਨਾਲ ਜਿਹੜਾ ਹੈ ਉਹ ਖੜਾ ਹੈ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇਸ ਗੱਲ ਤੋਂ ਕਦੀ ਘਬਰਾਇਓ ਨਾ, ਅਸੀਂ ਤੁਹਾਡੇ ਨਾਲ ਹਾਂ, ਅਸੀਂ ਤੁਹਾਡੇ ਨਾਲ ਹਾਂ, ਅਤੇ ਤੁਸੀਂ ਜ਼ਰੂਰ ਜਿਹੜਾ ਹੈ ਇਹ ਸਾਡਾ ਸਹਿਯੋਗ ਤੁਹਾਨੂੰ ਜਿਹੜਾ ਰਹੂਗਾ। ਸਾਡੇ ਨਾਲ ਹੀ ਤੁਰਨਾ, ਫਿਰ ਸਾਨੂੰ ਤੰਗ ਨਹੀਂ ਕਰਦੇ। ਠੀਕ ਹੈ, ਤੁਹਾਡੇ ਵਿੱਚ ਰਹੋਗੇ। ਆ ਜਾ ਆ ਜਾ। ਸੋ ਤੁਸੀਂ ਦੇਖ ਸਕਦੇ ਹੋ ਮੈਂ ਕਾਲੇ ਕਾਨੂੰਨਾਂ ਦਾ ਵਿਰੋਧ ਕਰਦਾ, ਔਰ ਖੇਤੀ ਦੇ ਜਿਹੜੇ ਖੇਤੀ ਸੁਧਾਰ ਲਈ ਕਾਲੇ ਕਾਨੂੰਨਾਂ ਦੇ ਰੋਸ ਵਜੋਂ ਕਿਸਾਨ ਬਚਾਓ ਅਤੇ ਪੰਜਾਬ ਬਚਾਓ, ਨੋ ਫਾਰਮਰਸ ਨੋ ਫੂਡ। ਅੱਜ ਜਿਹੜਾ ਵੱਡੀ ਪੱਧਰ 'ਤੇ ਜਿਹੜਾ ਹੈ ਇੱਥੇ ਨੌਜਵਾਨ ਪਹੁੰਚੇ ਨੇ। ਵੀਰ ਜੀ ਆਪਣਾ ਨਾਮ ਦੱਸੋ। ਪਰਮਜੀਤ ਸਿੰਘ। ਪਰਮਜੀਤ ਸਿੰਘ ਜੀ ਕੀ ਕਹਿਣਾ ਚਾਹੁੰਦੇ ਜੀ ਅੱਜ ਦੇ? ਮੈਂ ਕਹਿਣਾ ਚਾਹੁੰਦਾ ਇੱਥੇ ਇੰਨੀ ਦੁਨੀਆ ਇਕੱਠੀ ਹੋਈ ਆ, ਮੋਦੀ ਨੂੰ ਕਮ ਸੇ ਕਮ ਆਪਣੀ ਮਤ ਤੋਂ ਮਾੜਾ ਮੋਟਾ ਇਸਤੇਮਾਲ ਕਰਨਾ ਚਾਹੁੰਦਾ। ਇੰਨਾ ਵੀ ਬੁਝਦਲ ਬੰਦਾ ਨਹੀਂ ਹੋਣਾ ਚਾਹੀਦਾ ਜਿਹਨੂੰ ਬਿਲਕੁਲ ਪਤਾ ਨਹੀਂ ਲੱਗਦਾ। ਹਾਂਜੀ ਹਾਂਜੀ, ਇੰਨੀ ਦੁਨੀਆ ਇੱਥੇ ਇਕੱਠੀ ਹੋਈ ਆ, ਪੂਰੇ ਵਰਲਡ ਲੈਵਲ 'ਤੇ ਇਹ ਰੋਸ ਕਰਨ ਰਹੀ ਹੈ ਸਾਰੀ ਜਨਤਾ ਕਿ ਇਹ ਸਾਰੇ ਬੇਦਮਾਗੇ ਆ। ਇਹੀ ਇਕੱਲਾ ਦਿਮਾਗ ਵਾਲਾ ਬੰਦਾ ਜੰਮ ਪਿਆ ਇੱਥੇ ਸਾਰੀ ਦੁਨੀਆ ਦੇ ਵਿੱਚ। ਇਹਨੂੰ ਕਮ ਸੇ ਕਮ ਦੇਖਣਾ ਚਾਹੀਦਾ, ਉੱਥੇ ਐਡੇ ਵੱਡੇ ਬੁੱਤ ਬਣਾਉਣ ਡਿਆ, ਬੁੱਤਾਂ ਦੀ ਸਾਨੂੰ ਲੋਕ ਇੱਥੇ ਸਾਰੀ ਜਨਤਾ ਭੁੱਖੀ ਮਰਨ ਡਈ ਆ, ਹੈ ਨਾ? ਅਤੇ ਇਸੇ ਅਸੀਂ ਕਾਹਤੋਂ ਛੱਡ ਕੇ ਇੱਥੇ ਆਉਣ ਡਏ ਆ। ਉੱਥੇ ਵਿਚਾਰੇ ਜਿਹੜੇ ਮਾੜਾ ਮੋਟੇ ਹੈਗੇ ਆ, ਉਹ ਅਡਾਨੀ ਵਡਵਾਨੀ ਨੂੰ ਲੈ ਕੇ ਸਾਰਾ ਕੁਛ ਉਹਨਾਂ ਨੂੰ ਦੇਈ ਜਾ ਰਿਹਾ ਇਹ, ਹੈ ਨਾ? ਇਹਨੂੰ ਕਮ ਸੇ ਕਮ ਇਹਨੇ ਆਪਦੀ ਮੱਤ ਦਾ ਇਸਤੇਮਾਲ ਕਰਨਾ ਚਾਹੀਦਾ। ਇੰਨੇ ਲੋਕਾਂ ਦਾ ਰੋਸ ਆ, ਇਹ ਇੱਕ ਵਾਰੀ ਬਣ ਗਿਆ ਮੁੜ ਕੇ ਕਦੇ ਜ਼ਿੰਦਗੀ 'ਚ ਉੱਪਰ ਨਹੀਂ ਆਊਗਾ। ਇਹ ਤੋਂ ਵੱਡੇ ਵੱਡੇ ਜੰਪੇ ਜਿਹੜੇ ਸੀ ਸਿਕੰਦਰ ਵਰਗੇ ਸੀ ਉਹ ਵੀ ਤੁਰ ਗਏ, ਤੋਰ ਇਹਨੇ ਵੀ ਜਾਣਾ, ਪਰ ਇਹ ਕਾਲੇ ਕਾਨੂੰਨ ਇਹ ਲੈ ਕੇ ਚੱਲਿਆ, ਹੈ ਨਾ? ਇਹਦੀ ਕਾਲੀ ਕਿਸਮਤ ਆਪਣੀ ਹੈ ਇਹਦੀ, ਇਹਨੇ ਆਪ ਇਸ ਨੇ ਆਪਦੀ ਕਿਸਮਤ ਲਿਖੀ ਆ। ਮੁੜ ਕੇ ਕਦੇ ਬੀਜੇਪੀ ਉੱਪਰ ਨਹੀਂ ਆਊਗੀ ਇਸ ਤੌਰ 'ਤੇ। ਧੰਨਵਾਦ ਜੀ। ਇਹ ਸਨ ਕਾਲੇ ਕਾਨੂੰਨਾਂ ਦਾ ਜੀ, ਇਹ ਸਨ ਪਰਮਜੀਤ ਸਿੰਘ, ਕਹਿੰਦੇ ਕਾਲੇ ਕਾਨੂੰਨਾਂ ਦਾ ਅਸੀਂ ਜਿਹੜਾ ਉਹ ਵਿਰੋਧ ਕਰਦੇ ਹਾਂ। ਸੋ ਇਹ ਜਿਹੜੀ ਸਰਕਾਰ ਹੈ, ਸੋ ਇਹ ਇਸ ਵੇਲੇ ਜਿਹੜੀ ਹੈ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਜਿਹੜੀ ਭੁਗਤ ਰਹੀ ਹੈ, ਕਿਸਾਨਾਂ ਨੂੰ ਜਿਹੜਾ ਖਤਮ ਕਰਨਾ ਚਾਹੁੰਦੀ, ਕਿਸਾਨੀ ਜਿਹੜੀ ਖਤਮ ਕਰਨੀ ਚਾਹੁੰਦੀ ਹੈ। ਸੋ ਆਪਾਂ ਦੇਖ ਸਕਦੇ ਹਾਂ ਜਿੱਥੇ ਬਜ਼ੁਰਗ ਨੇ, ਬੱਚੇ ਨੇ, ਉੱਥੇ ਨੌਜਵਾਨ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹ ਪਹੁੰਚੇ ਨੇ। ਸੋ ਹਾਂਜੀ ਭਾਈ ਸਾਹਿਬ ਜੀ, ਕੀ ਕਹਿਣਾ ਚਾਹੁੰਦੇ? ਬਸ ਇਹੀ ਕਹਿਣਾ ਚਾਹੁੰਦੇ ਹਾਂ, ਮੋਦੀ ਦੀ ਮਕਾਨ ਦਿੰਦੇ ਆ, ਉਹਦੀ ਮਕਾਨ ਆ ਜਾ, ਬਸ ਇਹੀ ਆ। ਵਾਹ ਸ਼ੇਰਾ ਵਾਹ, ਵਾਹ ਸ਼ੇਰਾ ਵਾਹ। ਇਹ ਮਾਰਦਿਆਂ ਨੂੰ ਮਰ ਜਾਏ, ਉਹ ਸਿੰਘਾਂ ਨੂੰ ਨਾ ਤਾਂ ਕਰਨ, ਸਿੰਘ ਅੱਗੇ ਬਹੁਤ ਦੁਖੀ ਆ ਜੀ। ਇੱਥੇ ਲੋਕ ਜਿਹੜੇ ਨੇ ਉਹ ਭਾਰਤ ਸਰਕਾਰ ਦੇ ਵਹਿਣ ਪਾ ਰਹੇ ਨੇ, ਕਿਉਂਕਿ ਹਰ ਇੱਕ ਲੋਕ ਅੱਜ ਇੱਥੇ ਦੁਖੀ ਆ, ਕਿਉਂਕਿ ਉਸ ਕਿਸਾਨਾਂ ਦੇ ਦੁੱਖ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਇੱਥੇ ਅੱਜ ਜਿਹੜਾ ਹੈ ਉਹ ਕਿਸਾਨ ਦੇ ਹੱਕ ਵਿੱਚ ਇਹ ਲੋਕ ਅੱਜ ਸਾਰੇ ਇੱਥੇ ਜਿਹੜੇ ਉਹ ਪਹੁੰਚੇ ਨੇ, ਜਿੱਥੇ ਅੱਜ ਪੂਰਾ ਲੰਡਨ ਜਿਹੜਾ ਹੈ ਉਹ ਆਪਾਂ ਵੇਖ ਸਕਦੇ ਹਾਂ ਵੀ ਇਹ ਇੱਕ ਵਾਰੀ ਬੰਦ ਹੋਇਆ ਪਿਆ ਹੈ। ਸੋ ਇਹ ਸਾਰੇ ਲੋਕ ਕਿਸਾਨਾਂ ਦੇ ਹੱਕ ਵਿੱਚ, ਕਿਸਾਨ ਜਥੇਬੰਦੀਆਂ ਜਿਹੜਾ ਸੰਘਰਸ਼ ਕਰ ਰਹੀਆਂ ਉਹਨਾਂ ਵਾਸਤੇ ਇੱਥੇ ਲੋਕ ਜਿਹੜੇ ਪਹੁੰਚੇ ਨੇ। ਸੋ ਸਰਕਾਰ ਦੇ ਖਿਲਾਫ ਜਿਹੜੀ ਆ ਉਹ ਨਾਅਰੇਬਾਜ਼ੀ ਵੀ ਹੋ ਰਹੀ ਆ, ਵੱਡੀ ਗਿਣਤੀ 'ਚ ਲੋਕ ਪਹੁੰਚੇ ਨੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਮੇਰਾ ਨਾਂ ਜੀ ਸੁਖਦੀਪ ਸਿੰਘ ਸੰਧੂ, ਪਿੰਡ ਸਰੀ ਤੋਂ, ਜ਼ਿਲ੍ਹਾ ਜਲੰਧਰ। ਸੁਖਦੀਪ ਸਿੰਘ ਸੰਧੂ, ਏਰੀਆ ਆਪਾਂ ਨਕੋਦਰ ਜੇ ਕਹਿ ਲਈਏ, ਹਾਂਜੀ ਨਕੋਦਰ ਜਿਹੜਾ ਲਾਂਬੜੇ ਦਾ ਲਾਗਾ ਚਾਗਾ ਏਰੀਆ ਜਿਹੜਾ ਹੈ, ਔਰ ਦੁਆਬੇ ਦੇ ਵਿੱਚੋਂ ਇਹ ਵੀਰ ਅੱਜ ਇੰਗਲੈਂਡ 'ਚ ਵੀ ਜਿਹੜਾ ਪਹੁੰਚੇ ਨੇ। ਵੀਰ ਜੀ ਆਪਾਂ ਕਾਹਦੇ ਵਾਸਤੇ ਆਏ ਹਾਂ, ਕੀ ਕਹਿਣਾ ਚਾਹੁੰਦੇ? ਇੱਥੇ ਜਿਹੜੇ ਮੋਦੀ ਨੇ ਬੀਜੇਪੀ ਸਰਕਾਰ ਨੇ 3 ਕਾਨੂੰਨ ਕੱਢੇ ਆ ਫਾਰਮਿੰਗ ਬਾਰੇ, ਅਸੀਂ ਉਹਦਾ ਅਗੇਂਸਟ ਕਰਦੇ ਹਾਂ ਅਤੇ ਸਾਰਾ ਪੰਜਾਬ ਉਹਦੇ ਅਗੇਂਸਟ ਆ। ਇਹ ਮੋਦੀ ਸਰਕਾਰ ਪਤਾ ਨਹੀਂ ਕਾਹਤੋਂ ਇਹ ਬਿੱਲਾਂ ਦੇ ਹੱਕ ਵਿੱਚ ਆ, ਇਹਨਾਂ ਦੇ ਮਗਰ ਬਹੁਤ ਵੱਡੀਆਂ ਏਜੰਸੀਆਂ, ਪ੍ਰਾਈਵੇਟ ਬੰਦੇ ਜਿਹੜੇ ਆ, ਅੰਬਾਨੀ ਹੋ ਗਏ ਆ, ਅੰਡਾਨੀ ਹੋ ਗਏ, ਉਹਨਾਂ ਦਾ ਹੱਥ ਆ, ਪਰ ਕਿਤੇ ਨਾ ਕਿਤੇ ਇਹਨਾਂ ਨੂੰ ਝੁਕਣਾ ਪੈਣਾ ਆ।
ਬਿਲਕੁਲ ਜਿਵੇਂ ਵੀਰ ਜੀ ਤੁਸੀਂ ਕਿਹਾ ਬਾਨੀਆਂ ਡਾਨੀਆਂ ਦਾ ਹੱਥ ਆ ਇਹ ਤਾਂ ਸਾਬਤ ਕਰਦਾ ਜਿਹੜੀ ਕਿਸਾਨਾਂ ਦੀ ਮੀਟਿੰਗ ਹੋਈ ਆ ਭਾਰਤ ਦਾ ਖੇਤੀਬਾੜੀ ਦਾ ਮੰਤਰੀ ਜਿਹੜਾ ਤੋਮਰ ਉਹਦੇ ਮੂੰਹੋਂ ਇਹ ਗੱਲ ਨਿਕਲ ਗਈ ਆ ਵੀ ਅੱਜ ਤੁਸੀਂ ਕਹਿੰਦੇ ਰੱਦ ਕਰ ਦਿਓ ਜੇ ਅੰਬਾਨੀ ਤੇ ਡਾਨੀ ਆਣ ਕੇ ਸਾਨੂੰ ਕਹਿਣਗੇ ਬਣਾ ਦਿਓ ਤੇ ਅਸੀਂ ਕਿੱਧਰ ਨੂੰ ਜਾਵਾਂਗੇ ਬਿਲਕੁਲ ਜੀ ਮੈਂ ਇੱਥੇ ਬਾਹਰ ਵਿਦੇਸ਼ 'ਚੋਂ ਸੁਨੇਹਾ ਭੇਜਣਾ ਚਾਹੁੰਦਾ ਹਾਂ ਜਿੰਨੀਆਂ ਵੀ ਉੱਥੇ ਕਿਸਾਨ ਜਥੇ ਬੰਦੀਆਂ ਆ ਉਹ ਬਹੁਤ ਹੀ ਵਧਾਈ ਦੇ ਪਾਤਰ ਹਨ ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ ਬਹੁਤ ਵਧੀਆ ਯੋਜਨਾ ਬਣਾਈ ਆ ਉਹਨਾਂ ਨੇ 3 ਮਹੀਨਿਆਂ ਤੋਂ ਲੈ ਕੇ ਅੱਜ ਦੇ ਟਾਈਮ ਤੱਕ ਜੋ ਇੱਥੇ ਤੱਕ ਇਕੱਠ ਲੈ ਕੇ ਆਏ ਆ ਉਹਨਾਂ ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ ਆ ਸੋ ਇਹ ਸਨ ਸੁਖਦੀਪ ਸਿੰਘ ਜੀ ਹੁਣੀ ਇੱਧਰ ਵੇਖੋ ਵੀਰ ਹੋਣਾ ਨੇ ਪਕੌੜਿਆਂ ਦੇ ਲੰਗਰ ਜਿਹੜੇ ਉਹ ਲਾਤੇ ਆ ਵੇਖੋ ਇਹ ਕਿਸਾਨਾਂ ਨੂੰ ਮਾਰਨਾ ਚਾਹੁੰਦੇ ਆ ਤੇ ਇਹ ਵੇਖੋ ਮੇਰੇ ਵੀਰਾਂ ਨੇ ਪਕੌੜਿਆਂ ਦੇ ਲੰਗਰ ਕਦੇ ਚਾਹ ਦੇ ਲੰਗਰ ਵੰਡੇ ਜਾ ਰਹੇ ਇਹ ਵੀਰ ਜੀ ਤੁਸੀਂ ਇਹ ਪਕੌੜਿਆਂ ਦਾ ਲੰਗਰ ਕਿਉਂ ਲਾਇਆ ਅੱਜ ਇਸ ਕਰਕੇ ਜੀ ਬਸ ਕੇ ਇੱਥੇ ਸੰਗਤ ਆਉਣੀ ਆ ਤੇ ਸੰਗਤ ਨੂੰ ਥੋੜ੍ਹੇ ਠੰਡ ਆ ਇਸ ਕਰਕੇ ਥੋੜ੍ਹਾ ਜਿਹਾ ਚਾਹ ਪਕੌੜੇ ਨਾਲ ਕਿ ਸੰਗਤ ਛੱਕ ਸਕੇ ਇਹ ਇੰਡੀਆ ਬਰਾਤਾਂ ਦੇ ਵਿੱਚ ਭਾਰਤ ਜਦੋਂ ਬਰਾਤਾਂ ਆਉਂਦੀਆਂ ਤੇ ਪਨੀਰ ਦੇ ਪਕੌੜੇ ਮਿਲਦੇ ਆ ਤਾਂ ਅੱਜ ਬਰਾਤ ਹੀ ਮੇਰੇ ਹਿਸਾਬ ਨਾਲ ਆਈ ਆ ਮੋਦੀ ਹੋਣਾਂ ਦੇ ਘਰ ਦੇ ਸਾਹਮਣੇ ਤੇ ਅੱਜ ਵੀਰ ਮੈਨੂੰ ਲੱਗਦਾ ਪਕੌੜੇ ਤਾਂ ਹੀ ਵੰਡ ਰਹੇ ਬਿਲਕੁਲ ਜੀ ਬਿਲਕੁਲ ਇਸ ਕਰਕੇ ਵੰਡ ਰਹੇ ਪਕੌੜੇ ਧੰਨਵਾਦ ਜੀ ਜ਼ਰੂਰ ਜੀ ਜ਼ਰੂਰ ਨਹੀਂ ਤੁਸੀਂ ਲਓ ਮੈਂ ਵੀ ਲੈਂਦਾ ਸੋ ਇਹ ਜਿਹੜੇ ਜ਼ਰੂਰ ਅਸੀਂ ਜੇ ਸਾਡੇ ਵੀਰ ਲੈ ਕੇ ਆਏ ਨੇ ਤੇ ਅਸੀਂ ਜ਼ਰੂਰ ਛਕਦੇ ਹਾਂ ਤੇ ਇਹ ਉਹਨਾਂ ਚਿਰ ਅਸੀਂ ਜਿਹੜੀ ਆ ਕਿਤੇ ਗੱਲਬਾਤ ਵੀ ਕਰਾਂਗੇ ਤੇ ਜਿਹੜੀ ਨਾਲ ਨਾਲ ਅਸੀਂ ਗੱਲ ਵੀ ਕਰਾਂਗੇ ਉਹ ਇਹਨਾਂ ਨੂੰ ਵੀ ਖਵਾ ਦਿਓ ਪੁਲਿਸ ਵਾਲਿਆਂ ਨੂੰ ਜਿੱਦਾਂ ਉੱਥੇ ਲੰਗਰ ਛਕਣ ਦੇ ਤੇ ਇੱਥੇ ਵੀ ਇਹ ਲੰਗਰ ਜਿਹੜਾ ਉਹ ਛਕ ਲੈਣ ਸੋ ਵੇਖੋ ਨੌਜਵਾਨ ਬੱਚੇ ਬਜ਼ੁਰਗ ਆ ਸਾਰੇ ਹੀ ਇਸ ਸੰਘਰਸ਼ ਦੇ ਵਿੱਚ ਜਿਹੜੇ ਉਹ ਪਹੁੰਚੇ ਨੇ ਸੋ ਵੱਡੀ ਗਿਣਤੀ 'ਚ ਲੋਕ ਵੇਖੋ ਆਪਣਾ ਜਿਹੜਾ ਹੈ ਉਹ ਪ੍ਰਦਰਸ਼ਨ ਕਰ ਰਹੇ ਨੇ ਸੋ ਮੈਨੂੰ ਲੱਗਦਾ ਵੀ ਪਛਾਣੇ ਘੱਟ ਜਾਂਦੇ ਚਿੱਟੀ ਸਾਹਿਬ ਹੁਣੀ ਖਲੋਤੇ ਨੇ ਸੋ ਚਲੋ ਭਾਵੇਂ ਮਾਸਕ ਪਾਏ ਨੇ ਪਰ ਫਿਰ ਵੀ ਜਿੱਥੇ ਦਿੱਲੀ ਪਿਆਰ ਹੁੰਦਾ ਉੱਥੇ ਅੱਖਰ ਵਾਲੀ ਜਾਂਦੀ ਪਤਾ ਲੱਗ ਹੀ ਜਾਂਦਾ ਚਿੱਟੀ ਸਾਹਿਬ ਜੀ ਇਹ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਸਾਰਾ ਘਟਨਾਕ੍ਰਮ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਫੈਡਰੇਸ਼ਨ ਆਫ ਸਿੱਖ ਔਰਗੇਨਾਈਜੇਸ਼ਨ ਵੱਲੋਂ ਕਿਸਾਨਾਂ ਦੀ ਸਪੋਰਟ ਦੇ ਵਿੱਚ ਮੁਜ਼ਾਹਰਾ ਰੱਖਿਆ ਗਿਆ ਇੱਥੇ ਜਿਹੜਾ ਕਿ ਲੱਖਾਂ ਦੀ ਤਿਹਾਜ 'ਚ ਲੋਕ ਇੱਥੇ ਪਹੁੰਚ ਗਿਆ ਗੱਡੀਆਂ ਦਾ ਕੋਈ ਪਤਾ ਨਹੀਂ 300 ਗੱਡੀ ਕੌਫੀ 'ਤੇ ਖੜ੍ਹੀ ਹੈ ਇਹ ਸਾਰੀ ਕਿਸਾਨਾਂ ਨੂੰ ਸਪੋਰਟ ਆ ਕਿਸਾਨਾਂ ਨੇ ਪਿਛਲੇ 2 ਮਹੀਨੇ ਤੋਂ ਆਪਣਾ ਸੰਘਰਸ਼ ਆਰੰਭਿਆ ਹੋਇਆ ਆਰਡੀਨੈਂਸ ਵਾਪਸ ਕਰਾਉਣ ਲਈ 5 ਆਰਡੀਨੈਂਸ ਹੈ ਉਹ 3 ਕਿਸਾਨਾਂ ਦੇ ਸੰਬੰਧ 'ਚ ਹੈ ਇੱਕ ਲੇਬਰ ਦੇ ਹੱਕ 'ਚ ਹੈ ਇੱਕ ਪਰਾਲੀ ਦੇ ਸੰਬੰਧ 'ਚ ਇਹ ਸਾਰੇ ਕਾਨੂੰਨ ਜਦੋਂ ਤੱਕ ਵਾਪਸ ਨਹੀਂ ਹੁੰਦੇ ਉਹਨਾਂ ਦਾ ਤਾਂ ਸਾਰੇ ਹਿੰਦੁਸਤਾਨ ਦਾ ਜਿਹੜਾ ਕਿਸਾਨ ਆ ਉਹ ਇਕੱਠਾ ਹੋ ਗਿਆ ਇਸ ਗੱਲ ਲਈ ਜਦੋਂ ਤੱਕ ਇਹ ਸਾਰੇ ਵਾਪਸ ਨਹੀਂ ਹੁੰਦੇ ਬਾਹਰਲੇ ਮੁਲਕਾਂ ਵਿੱਚ ਵੀ ਇਸੇ ਤਰ੍ਹਾਂ ਹੀ ਉਹਨਾਂ ਦੀ ਸਪੋਰਟ ਹੁੰਦੀ ਰਹੀ ਗਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੰਨਾ ਚਿਰ ਵਾਪਸ ਨਹੀਂ ਹੁੰਦੇ ਇਹ ਸੰਘਰਸ਼ ਇੱਦਾਂ ਹੀ ਚੱਲੇਗਾ ਸੋ ਅਸੀਂ ਆਵਾਜ਼ੇ ਕੌਮ ਟੀਵੀ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਇਹ ਜਿਹੜਾ ਕਾਨੂੰਨ ਆ ਜਿਹੜੇ ਬਿੱਲ ਨੇ ਜਿਹੜਾ ਕਾਨੂੰਨ ਖੇਤੀਬਾੜੀ ਦਾ ਕਾਨੂੰਨ ਹੈ ਉਹਦੇ ਨਾਲ ਇੱਕ ਬਿਜਲੀ ਦਾ ਬਿੱਲ ਹੈ ਅਤੇ ਇੱਕ ਜਿਹੜਾ ਪਰਾਲੀ ਦਾ ਜਿਹੜਾ ਇਹਨਾਂ ਨੇ ਬਿੱਲ ਪਾਸ ਕੀਤਾ ਜਿਹਦੇ 'ਤੇ ਵੱਡੀ ਸਜ਼ਾ ਦੇ ਜੁਰਮਾਨੇ ਦਾ ਐਲਾਨ ਕੀਤਾ ਇਹ ਕਿਸਾਨ ਵਾਪਸ ਕਰਾਉਣਾ ਚਾਹੁੰਦੇ ਨੇ ਕਿਉਂਕਿ ਇਹ ਬੜਾ ਮਾਰੂ ਕੋਈ ਜਿਹੜਾ ਹੈ ਬਿੱਲ ਹੈ ਸੋ ਆਪਾਂ ਦੇਖ ਸਕਦੇ ਹਾਂ ਇਹ ਪ੍ਰਦਰਸ਼ਨ ਜਿਹੜਾ ਹੈ ਵੱਡੀ ਗਿਣਤੀ 'ਚ ਲੋਕਾਂ ਦਾ ਇਕੱਠ ਇੱਥੇ ਜਿਹੜਾ ਹੋਇਆ ਪ੍ਰਸ਼ਾਸਨ ਰੋਕ ਰਿਹਾ ਨਾਅਰੇਬਾਜ਼ੀ ਹੋ ਰਹੀ ਹੈ ਸੋ ਅਸੀਂ ਚਾਹੁੰਦੇ ਹਾਂ ਤੁਹਾਨੂੰ ਵਾਜੇ ਕੌਮ ਟੀਵੀ ਰਾਹੀਂ ਵਿਖਾਉਣਾ ਹਾਂਜੀ ਮੇਰੇ ਨਾਲ ਨੇ ਕਥਾਵਾਚਕ ਗੁਲਸ਼ਨ ਜੀ ਹੁਣੀ ਗੁਲਸ਼ਨ ਜੀ ਕੀ ਕਹਿਣਾ ਚਾਹੁੰਦੇ ਹੋ ਅੱਜ ਆਪਾਂ ਇੱਥੇ ਇੰਗਲੈਂਡ ਦੀ ਸੜਕਾਂ ਦੇ ਉੱਪਰ ਭਾਰਤੀ ਹਾਈ ਕਮਿਸ਼ਨ ਦੇ ਸਾਹਮਣੇ ਆਏ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬੜਾ ਕਾਲਾ ਦਿਨ ਹੈ ਜਦੋਂ ਸਿੱਖਾਂ ਨੂੰ ਪੰਜਾਬੀਆਂ ਨੂੰ ਦੇਸ਼ ਪ੍ਰਦੇਸ਼ ਵਿੱਚ ਵਸਣ ਵਾਲੇ ਸਾਰਿਆਂ ਨੂੰ ਸਰਕਾਰ ਦੇ ਵਿਰੁੱਧ ਪ੍ਰੋਟੈਸਟ ਕਰਨਾ ਪਿਆ ਮੋਦੀ ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜੇ ਇਹ 3 ਕਾਨੂੰਨ ਲੈ ਕੇ ਆਈ ਹੈ ਉਹਨਾਂ ਨੂੰ ਵਾਪਸ ਲਵੇ ਕਿਉਂਕਿ ਜਿਨ੍ਹਾਂ ਕਿਸਾਨਾਂ ਦੇ ਵਾਸਤੇ ਇਹ ਕਾਨੂੰਨ ਲਿਆਂਦੇ ਗਏ ਨੇ ਉਹ ਤੁਸੀਂ ਸਮਝਦੇ ਹੋ ਕਿਸਾਨਾਂ ਨੂੰ ਉਹ ਪ੍ਰਵਾਨ ਨਹੀਂ ਆਏ ਨੇ ਇਹ ਬੜੀ ਅਜੀਬ ਗੱਲ ਹੈ ਬਈ ਜਿਨ੍ਹਾਂ ਦੇ ਵਾਸਤੇ ਤੁਸੀਂ ਕਹਿ ਰਹੇ ਹੋ ਉਹਨਾਂ ਦੇ ਵਾਸਤੇ ਉਹ ਕਹਿੰਦੇ ਨੇ ਸਾਡੇ ਲਈ ਹੈ ਨਹੀਂ ਤਾਂ ਤੁਹਾਨੂੰ ਸਤਿਕਾਰ ਸਹਿਤ ਇਹ ਕਾਨੂੰਨ ਵਾਪਸ ਲੈਣੇ ਚਾਹੀਦੇ ਨੇ ਤਾਂ ਕਿ ਪੰਜਾਬ ਵੱਸਦਾ ਰਹੇ ਸਾਰਾ ਭਾਰਤ ਜਿਹੜਾ ਖੁਸ਼ਹਾਲ ਰਹੇ ਹੁਣ ਜਿਹੜੇ ਕਾਨੂੰਨ ਨੇ ਇਹ ਕੇਵਲ ਉਹਨਾਂ ਦਾ ਵਿਰੋਧ ਪੰਜਾਬ ਵਾਲੇ ਹੀ ਨਹੀਂ ਕਰਦੇ ਪਏ ਬਲਕਿ ਭਾਰਤ ਦੀਆਂ ਬਾਕੀ ਜਿਤਨੀਆਂ ਸਟੇਟਾਂ ਨੇ ਸੂਬੇ ਨੇ ਜਿੱਥੇ ਵੀ ਖੇਤੀ ਉਪਜਦੀ ਹੈ ਉਹ ਸਾਰੇ ਵਿਰੋਧ ਕਰਦੇ ਪਏ ਨੇ ਇਸ ਲਈ ਮੋਦੀ ਵਾਸਤੇ ਇਹ ਹਿੱਤ ਵਾਲੀ ਗੱਲ ਹੈ ਕਿ ਜਿੰਨੀ ਛੇਤੀ ਹੋ ਸਕਦਾ ਹੈ ਇਹ ਕਾਨੂੰਨ ਵਾਪਸ ਲਵੇ ਤਾਂ ਕਿ ਸਾਰਾ ਭਾਰਤ ਸ਼ਾਂਤੀ ਦੇ ਨਾਲ ਵਸਦਾ ਰਹੇ
कि ये मोदी इस कानूनों नूं वापस रहे, सारा भारत बसदा रहे। सो असीं जतन करदे आ इत्थे नौजवानां दा जिहड़ा इकट्ठ आ ते इह तुहानूं विखाउण दी जिहड़ा है। सो ये जिहड़े कानून ने उहदे नाल जिहड़े आर्डीनेंस ने खेती आर्डीनेंस ने उहनां नूं रद्द करवाउण वास्ते जिहड़ा है। सो सॉरी मैं वेखांगा इत्थे वड्डी गिणती दे विच नौजवान इत्थे जिहड़ा रोस मुजाहरा जिहड़ा कर रहे ने उपर करदे। सो देख सकते आप, सो ये अज का जोड़ा रोस प्रदर्शन है। ये जोड़े खेती कानून ने बिजली आर्डीनेंस और नाल जोड़ा है पराली का जोड़ा इन्होंने आर्डीनेंस लिया उन्होंने खत्म करने वास्ते अज सरकार के लए फैसले जोड़ा है किमें बख बख तरीकों के नाल ये लोग अपना जोड़ा है वह प्रदर्शन कर रहे हैं, बख बख तरीके अपने जोड़ा रोस है उन्होंने जाहिर किया जा रहा है, वख वख तरीके दे नाल इस प्रदर्शन नूं जिहड़ा है कीता जा रहा है। सो इन्नी मेहनत कीती उहनां बेचारे दिल्ली च बैठे आ, उहनां नूं मेहनत कीती जा रही है। गल करनी आ जी करना चाहो भाजी जी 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 हांजी कर ली। सो आपां देख सकते हाँ सो वड्डी गिणती दे विच अज इसे प्रदर्शनकारी पहुँचे ने जिहड़ा है यह प्रदर्शन कर रहे ने। सो वख वख बैनर लै के जिहड़ा है उत्थे लोग पहुँचे ने तां कि अपनी आवाज़ नूं सरकार दे कन्नां तक जिहड़ा वह पहुँचा सकन। हर एक बंदे नूं अपना रोस जाहिर करन दा हक है। सो इस करके अज इंग्लैंड दे सिख जिहड़े ने जी जी बिल्कुल भाई रघुवीर सिंह जी, ये इकट्ठ जिहड़ा सीगा इन्ना वध गया वा, ये पहला सैकड़ों की गिनती तो हजारों की गिनती से इकट्ठ हो गया। प्रशासन को मैनू लगता नहीं ये कंट्रोल होएगा, उन्हें बड़ा यतन किया भी लोगों सड़क च ना आने दिता जाए, फुटपाथ के उपर साइडा रहन दिता जाए, पर जिवें संगत इतने वधी है तो आप देख सकते हाँ भी ये हुण सड़क के विच प्रदर्शन हो के ते आ जिहड़ा एरिया ये पूरा एरिया ही जिहड़ा वो ब्लॉक हो जूगा। अज नौजवान आ बजुर्ग ने जिहड़े सज्जन सारे ही इत्थे अज प्रोटेस्ट करन वास्ते आए ने, आपो अपने तरीके का रोस जिहड़ा वो कर रहे ने। इस करके भारत सरकार नूं चाहीदा खेती कानून बिजली आर्डीनेंस दे पराली दा आर्डीनेंस जिहड़ा वो रद्द करके ते किसानां नूं अपने हक दे विच करे, नहीं ते जिहड़ा किसान हैगा जिहड़ी 9 तरीक दी मीटिंग आ उहदे विच पंजाब दीआं जिहड़ीआं जां भारत दीआं किसान जथेबंदियां ने कोई होर स्टैंड भी लै सकदियां, उहदे नाल असीं वाजे कौम टीवी राहीं पूरे भारत के बछिंदियां नूं बेनती करदे हां जिहड़ा 8 दसंबर का भारत बंद का जिहड़ा सद्दा किसान जथेबंदियां नूं दित्ता उहदे उत्ते सारियां संगतां समर्थन करन, शांतमई तरीके नाल नौजवान रह के भारत बंद के सद्दे नूं समर्थन जिहड़ा उह देण तां कि रोस पूरे भारत के विच जिहड़ा उह जा रिहा उह इक शांतमई जिहड़ा है किसानां दा साथ दित्ता जावे जी। सो इस वेले जिहड़ा प्रदर्शन आ ये बिल्कुल इस वेले आपां जे कहीए तो ये प्रशासन के हथों जिहड़ा वो बाहर निकल चुका, प्रशासन कर रहे अपनी सगताई पर लगता नहीं क्योंकि लोग वड्डी गिणती दे विच इत्थे आए ने। सो असीं नाल नाल आप नूं विखाउण दा यतन भी करांगे। ये सामने तुसीं वेख सकते हो हाई कमीशन का जिहड़ा है, ये हाई कमीशन है जिथे तुसीं भारत का झंडा देख रहे हो। सो भारत के झंडे के सामने केसरी निशान साहब अज इस स्ट्रीट के उत्ते लहराए ने संगतां ने और नाल वखो वखरे जिहड़े उन्होंने अपने बैनरां दे राहीं सो प्रदर्शन जिहड़ा है वह किया जा रहा है। सो हर तरह वेखो छोटे छोटे बच्चे बच्चियां भी जिहड़ियां ने वह भी इत्थे पहुँचियां ने, छोटे छोटे बच्चे भी इत्थे जिहड़े वह पहुँचे ने। सो हर उम्र का व्यक्ति कह लिए इंसान कह लिए इत्थे जिहड़ा वह पहुँचया होया है। सो वड्डा प्रदर्शन आ जी ये जिहड़ा अज किसानां दे हक च इत्थे हो रहा, इंटरनेशनल पंथक दल वड्डी गिणती च इत्थे पहुँचिआ और 31 जथेबंदियां दे विच किसान बचाओ जिहड़ा मोर्चा है इंटरनेशनल पंथक दल दा वह भी संघर्ष है दिल्ली दे विच किसानां दे नाल जथेबंदियां दे नाल जिहड़ा वह कर रहा है। जिहड़ा भारत दे विचों अडानी अंबानी नूं पूरे भारत दा कंट्रोल मोदी सरकार देना चाहुंदी है। सो जिहड़ा फिरोजपुर वां दे विच अडानियां दा सब तो वड्डा सैलर आ उहदा घराओ भी इंटरनेशनल पंथक दल ने पिछले 2-2.5 महीनों तो जिहड़ा है वह किया होया है क्योंकि वह लेबर भी दूजिया स्टेटा तो लिया रहे हैं, पंजाब की लेबर में भी उसे नहीं लगन दे रहे। इस करके
अडानी का जिहड़ा वड्डा सैलर है फिरोजपुर मां पिंड दे विच उहदा घराओ भी लगातार इंटरनेशनल पंथक दल वल्लों चल रहा। किसान बचाओ मोर्चा इंटरनेशनल पंथक दल जिहड़ा है वह दिल्ली दे विच कती जथेबंदियां दे विच भी अपनी शमूलीयत करके अपनी जिहड़ा योगदान वह पा रहा है। सो वड्डा जिहड़ा अज दा इह संघर्ष है, अज वड्डा इह रोस प्रदर्शन जिहड़ा है लंडन दे विचों खास करके जिन्नियां लहरां चलियां उहदे च इंग्लैंड दे सिखां दा बड़ा योगदान रहा, वड्डे पद्धर ते इंग्लैंड दे सिखां दा योगदान इन्हां संघर्षां च रहा। सो अज जिहड़ा लिमिटेड जिहा सद्दा सी पर वड्डा प्रदर्शन अज जिहड़ा है उह इत्थे इह हो चुका है। सो संगतां वड्डी गिणती दे विच ने, सो इस प्रदर्शन दियां तुसीं लाइव तस्वीरां लाइव सारा कुछ इंटरनेशनल पंथक दल भी जिहड़ा है शामिल है और आवाजे कौम टीवी आप नूं इह जिहड़ा है लाइव तस्वीरां विखा रहा है। सो इह नौजवान जिहड़े ने और इत्थे सिख ने इत्थों दे बछिंदे जिहड़े ने, सो वड्डी गिणती दे विच इत्थे पहुँचे ने, वड्डी गिणती दे विच जिहड़ा प्रदर्शन है इह जिहड़ा हो रहा है। सो तुसीं देख सकते हो, सो वड्डी गिणती च अज इत्थे जिहड़ा है ਉਹ ਪ੍ਰਦਰਸ਼ਨ ਕਿਸਾਨਾਂ ਦੇ ਹੱਕ ਦੇ ਵਿੱਚ ਕਿਸਾਨਾਂ ਦਾ ਸਾਥ ਦੇਣ ਲਈ, ਸੋ ਸਰਕਾਰ ਦੇ ਖਿਲਾਫ ਇੱਥੇ ਲੋਕ ਜਿਹੜੇ ਨੇ ਉਹ ਪਹੁੰਚੇ ਹੋਏ ਨੇ ਆਪਾਂ ਵੇਖ ਸਕਦੇ ਹਾਂ। ਸੋ ਰਵੀ ਜੀ ਹੁਣੇ ਵੀ ਆਪਣਾ ਪੂਰਾ ਸਾਜੋ ਸਮਾਨ ਲੈ ਕੇ ਅਤੇ ਲੱਗੇ ਹੋਏ ਨੇ। ਸੋ ਇਹ ਵੇਖ ਸਕਦੇ ਹੋ ਤੁਸੀਂ ਅੱਜ ਦਾ ਜਿਹੜਾ ਪ੍ਰਦਰਸ਼ਨ ਦੀਆਂ ਲਾਈਵ ਕਵਰੇਜ ਜ਼ੀਰੋ ਗਰਾਊਂਡ ਲੈਵਲ ਤੋਂ ਜਿਹੜਾ ਲੰਡਨ ਦੀ ਗਰਾਊਂਡ ਦੇ ਉੱਪਰ ਹੋ ਰਿਹਾ ਪ੍ਰਦਰਸ਼ਨ, ਭਾਰਤੀ ਕਿਸਾਨ ਯੂਨੀਅਨ ਏਕਤਾ, ਵੱਖ ਵੱਖ ਵੋਟ, ਨੌਜਵਾਨ ਵੱਡੀ ਗਿਣਤੀ ਦੇ ਵਿੱਚ ਵਾਜੇ ਕੌਮ ਟੀਵੀ ਲਾਈਵ ਕਵਰੇਜ ਗਰਾਊਂਡ ਦੇ ਉੱਪਰੋਂ ਤੁਹਾਨੂੰ ਵਿਖਾ ਰਿਹਾ ਹੈ। ਵੱਧ ਤੋਂ ਵੱਧ ਜਿਹੜੇ ਵੀਰ ਵੇਖ ਰਹੇ ਨੇ ਲਾਈਵ ਉਹਨਾਂ ਨੂੰ ਬੇਨਤੀ ਆ ਸ਼ੇਅਰ ਕਰ ਦਿਓ, ਜਿਹੜੇ ਬਾਅਦ 'ਚ ਵੀ ਵੇਖਣਗੇ ਸ਼ੇਅਰ ਜ਼ਰੂਰ ਨਾਲ ਜਿਹੜਾ ਉਹ ਕਰ ਦਿਓ ਜੀ, ਤਾਂ ਕਿ ਇਹ ਆਵਾਜ਼ ਉਹਨਾਂ ਸਰਕਾਰਾਂ ਤੱਕ ਜਿਹੜੀ ਪਹੁੰਚ ਸਕੇ। ਵੱਡਾ ਰੋਹ, ਵੱਡਾ ਪ੍ਰਦਰਸ਼ਨ ਨੌਜਵਾਨਾਂ ਦੇ ਵਿੱਚ ਆਪਾਂ ਜਿਹੜਾ ਵੇਖ ਸਕਦੇ ਹਾਂ। ਸੋ ਦੇਖ ਲਓ ਜੀ ਇਹ ਅੱਜ ਜਿਹੜਾ ਪ੍ਰਦਰਸ਼ਨ ਹੈ, ਸੋ ਪ੍ਰਸ਼ਾਸਨ ਜਿਹੜਾ ਪੁਲਿਸ ਜਿਹੜੀ ਆ ਪ੍ਰਸ਼ਾਸਨ ਇਹਨੂੰ ਰੋਕਣ ਦਾ ਯਤਨ ਕਰ ਰਿਹਾ। ਸੋ ਵੱਡਾ ਪ੍ਰੋਟੈਸਟ, ਵੱਡਾ ਪ੍ਰਦਰਸ਼ਨ ਅੱਜ ਜਿਹੜਾ ਉਹ ਇੰਗਲੈਂਡ ਦੇ ਵਿੱਚ ਜਿਹੜਾ ਹੋ ਰਿਹਾ।
ਸਮਰਥ। ਪਾਓ ਜੀ ਮਹਾਰਾਜ ਕੀ ਇੱਕ ਮਿੰਟ ਹੀ ਆ ਸਾਰੀ ਉਹਨਾਂ ਦੇ ਨਾਲ ਆ। ਇਹ ਸਿਰਫ ਇੱਕ ਇੰਗਲੈਂਡ ਗੌਰਮੈਂਟ ਨੂੰ ਦੱਸਣ ਲੱਗੇ ਹਾਂ ਵੀ ਸਾਡੀ ਜਿਹੜੀ ਕਮੇਟੀ ਨਾਲ ਧੱਕਾ ਹੋ ਰਿਹਾ ਉਹਦਾ ਥੋੜ੍ਹਾ ਜਿਹਾ ਖਿਆਲ ਕਰੋ, ਅਤੇ ਇਹੀ ਸਾਡੀ ਬੇਨਤੀ ਆ ਵੀ ਰਲ ਮਿਲ ਕੇ ਪੀਸਫੁਲੀ ਜਿੰਨਾ ਹੋ ਜਾਵੇ ਉਹਦੇ ਨਾਲ ਦੀ ਰੀਸ ਕੋਈ ਨਹੀਂ। ਹਾਂਜੀ ਮੈਂ ਉਹਨੂੰ ਸੁਨੇਹਾ ਕੇ ਦੇਣ, ਉਹਨੂੰ ਪਤਾ ਲੱਗ ਗਿਆ ਜੀ ਉਹ ਹੁਣ ਸਰੈਂਡਰ ਹੋ ਗਿਆ ਜੀ, ਹੈਂ ਹੁਣ ਇਹ ਪੰਜਾਬ ਜਿੱਤੂ ਜਿੱਤੂ ਜੋ ਮਰਜ਼ੀ ਹੋ ਜੇ। ਮਹਾਰਾਜ ਬਹੁਤ ਕਿਰਪਾ ਕਰੋ ਜੀ। ਰਘਬੀਰ ਸਿੰਘ ਥੈਂਕ ਯੂ ਜੀ, ਮਿਹਰਬਾਨੀ ਭਾਓ ਜੀ, ਮਿਹਰਬਾਨੀ। ਹਾਂਜੀ ਜਿਹੜੀ ਜਥੇਬੰਦੀ ਸਿੰਘ ਸਾਹਿਬ ਭਾਈ ਜਸਵੀਰ ਸਿੰਥ ਜੀ ਖਾਲਸਾ ਸਾਬਕਾ ਜਥੇਦਾਰ ਨੇ ਬਣਾਈ ਸੀਗੀ, ਉਸ ਇੰਟਰਨੈਸ਼ਨਲ ਸਿੱਖ ਯੂਥ ਫੈਡਰੇਸ਼ਨ ਦੇ ਪਹਿਲੇ ਜਿਹੜੇ ਸੀਨੀਅਰ ਮੀਤ ਪ੍ਰਧਾਨ ਸਨ ਉਹ ਭਾਊ ਜੀ ਹੁਣੀ ਸਨ, ਸੋ ਉਹਨਾਂ ਨੇ ਆਪਣੇ ਵਿਚਾਰ ਕੀਤੇ, ਅੱਜ ਵੀ ਸੰਘਰਸ਼ ਚੱਲ ਰਿਹਾ। ਹਾਂਜੀ ਬਹੁਤ ਸੋਹਣਾ, ਆਹ ਤਾਂ ਅਸੀਂ ਜਿਹੜਾ ਆਇਆ ਸੀ ਤਾਂ ਕੁਛ ਵੀ ਨਹੀਂ, ਜਿਹੜੇ ਮੇਰੇ ਭੈਣ ਭਰਾ ਉੱਥੇ ਪਿੱਛੇ ਬੈਠੇ ਆ ਉਹਨਾਂ ਵਾਸਤੇ ਤਾਂ ਕੁਛ ਵੀ ਨਹੀਂ ਹੈ, ਪਰ ਮੋਦੀ ਸਰਕਾਰ ਨੇ ਜੇ ਹੁਣ ਵੀ ਲਰਨ ਕੀਤਾ ਸਿੱਖਿਆ ਤਾਂ ਬਸ ਉਹ ਤਾਂ ਗਿਆ ਸਮਝ ਲਓ, ਸਿੱਖ ਇਕੱਠੇ ਹੋ ਗਏ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਜਿਹੜੇ ਸਾਰੇ ਸਿੱਖ ਪਰਿਵਾਰ। ਮੋਦੀ ਸਰਕਾਰ ਨੂੰ ਸਿਰਫ ਸਾਡਾ ਇਤਿਹਾਸ, ਹਾਂ ਦੇਖੋ ਪਰੌਂਠੇ ਵੀ ਛਕ ਲਏ ਸੀ ਜੀ, ਇਹ ਸੰਘਰਸ਼ ਕਿੱਦਾਂ ਫੇਲ ਹੋਣਗੇ, ਗੱਡੀਆਂ 'ਚ ਪਰੌਂਠੇ ਅਤੇ ਜੂਸ ਦੇ ਸਮਾਨ ਆ ਵਾਧੂ ਅਤੇ ਸਮੋਸੇ, ਅਤੇ ਇਹ ਰੈਲੀਆਂ ਇੱਦਾਂ ਹੀ ਚੱਲਦੀਆਂ ਰਹਿਣੀਆਂ, ਇਸ ਕਰਕੇ ਸਰਕਾਰ ਕਿਸਾਨਾਂ ਨੂੰ ਲਾ ਨਾ ਬਹੁਤੇ ਲਾ ਰਹੇ। ਹਾਂਜੀ ਮੋਦੀ ਸਰਕਾਰ ਤਾਂ ਬੋਲਾ ਆ, ਹੁਣ ਉੱਥੇ ਇੰਨੇ ਕਿਸਾਨ ਬੈਠੇ ਉਹਨੂੰ ਨਹੀਂ ਸੁਣਦਾ ਸਾਡੀ ਆਵਾਜ਼, ਉਹਨੂੰ ਕਿੱਥੇ ਸੁਣੂਗੀ, ਨਹੀਂ ਉਹਨੂੰ ਤਾਂ ਇਹੀ ਆ ਕਿ ਤੂੰ ਆਪਣੇ ਲਈ ਕੋਈ ਜਗ੍ਹਾ ਲੱਭ ਜਾ ਜਿੱਥੇ ਲੋਕਲ ਆ, ਤੇਰਾ ਕੋਈ ਹੁਣ ਬਚਾਅ ਨਹੀਂ ਹੈਗਾ, ਖੁਸ਼ੀਆਂ ਦਾ ਜਿਕਾਰਾ ਕੇ ਜਾਵੇ ਕਲ ਗੀਤਰ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ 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 ਜੀ, ਸੋ ਇਹ ਜਿਹੜੀ ਹੈ ਉਹ ਰੈਲੀ ਜਿਹੜੀ ਕਾਰ ਰੈਲੀ ਹੈ, ਇੱਕ ਪ੍ਰੋਟੈਸਟ ਹੋ ਰਿਹਾ ਇੱਥੇ ਤੇ ਇੱਕ ਕਾਰ ਰੈਲੀ ਜਿਹੜੀ ਹੈ ਉਹ ਵਾ ਵੇਖੋ ਵੱਡਾ ਕਾਫਲਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਅਸੀਂ ਜੀ ਹਿਸਟਨ ਤੋਂ ਆਏ ਆ ਕਿਸਾਨਾਂ ਦੇ ਮਾਮਲੇ ਵਾਸਤੇ, ਕਿਉਂਕਿ ਅਸੀਂ ਖੁਦ ਕਿਸਾਨ ਆ, ਅਸੀਂ ਇੰਡੀਆ ਤੋਂ ਬਿਲੋਂਗ ਕਰਦੇ ਹਾਂ, ਕਿਉਂਕਿ ਸਾਰੀ ਜੋ ਵੀ ਇੰਡੀਆ ਦਿੱਲੀ 'ਚ ਹੋ ਰਿਹਾ ਮੋਦੀ ਕਰ ਰਿਹਾ ਸਾਰੇ ਕਿਸਾਨਾਂ ਦੇ ਬਰਖਿਲਾਫ ਆ, ਮਜ਼ਦੂਰਾਂ ਦੇ ਬਰਖਿਲਾਫ ਆ, ਸਾਰੇ ਕਿਰਤੀ ਕਿਸਾਨ, ਸਾਰੇ ਹਿੰਦੂ ਮੁਸਲਿਮ ਭਾਈ ਸਿੱਖ ਸਾਰੇ ਇਸ ਚੀਜ਼ ਨਾਲ ਜੁੜੇ ਹੋਏ ਨੇ, ਅਸੀਂ ਜੀ ਫੁੱਲ ਸਪੋਰਟ ਕਰਦੇ ਹਾਂ। ਹਾਂਜੀ ਨੌਜਵਾਨ ਏਕਤਾ ਕਿਸਾਨ ਜਿੰਦਾਬਾਦ, ਸੋ ਇਹ ਹੈ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੋ ਅੱਜ ਜਿਹੜਾ ਹੈ ਉੱਥੇ ਵੱਡੀ ਗਿਣਤੀ 'ਚ ਲੋਕ ਇੱਥੇ ਜਿਹੜਾ ਪਹੁੰਚੇ ਨੇ, ਇਹ ਕਾਰ ਰੈਲੀ ਹੈ ਉਹਦੇ ਨਾਲ ਜਿਹੜਾ ਹੈ ਵੇਖੋ ਜੀ ਬਿਲਕੁਲ ਜਿਹੜਾ ਹੈ ਅਵਾਜ਼ ਕੌਮ ਟੀਵੀ, ਇਹ ਅੱਜ ਦੋ ਸੰਘਰਸ਼ ਹੋ ਰਹੇ ਜੀ ਇੰਗਲੈਂਡ ਦੀ ਧਰਤੀ ਤੇ ਭਾਈ ਰਘਬੀਰ ਸਿੰਘ ਜੀ, ਇੱਕ ਕਾਰ ਰੈਲੀ ਆ ਰੋਸ ਰੈਲੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਅਤੇ ਇੱਕ ਜਿਹੜਾ ਪ੍ਰੋਟੈਸਟ ਆ ਭਾਰਤੀ ਹਾਈ ਕਮਿਸ਼ਨ ਦੇ ਸਾਹਮਣੇ। ਸੋ ਅੱਜ ਦੋ ਪ੍ਰਦਰਸ਼ਨ ਲਗਾਤਾਰ ਜਿਹੜੇ ਨੇ ਇਕੱਠੇ ਦੋ ਪ੍ਰਦਰਸ਼ਨ ਜਿਹੜੇ ਨੇ ਸੋ ਉਹ ਇੱਥੇ ਹੋ ਰਹੇ ਨੇ। ਸੋ ਬਿਲਕੁਲ ਬਿਲਕੁਲ ਜੀ, ਇੱਧਰ ਵੀ ਵੇਖੋ ਜਿੱਦਾਂ ਹੁਣ ਪ੍ਰਸ਼ਾਸਨ ਜਿਹੜਾ ਕਿ ਇੱਥੇ ਨਹੀਂ ਆਉਣ ਦੇ ਰਿਹਾ, ਪਰ ਹੁਣ ਪ੍ਰਸ਼ਾਸਨ ਨੂੰ ਕੰਟਰੋਲ ਜਿਹੜਾ ਇਹਨਾਂ ਤੋਂ ਬਾਹਰ ਹੋ ਗਿਆ, ਅਤੇ ਜੀ ਜੀ ਮੀਡੀਆ ਨੂੰ ਵੀ ਸੜਕ 'ਚ ਆਉਣ ਤੋਂ ਰੋਕਿਆ ਜਾ ਰਿਹਾ ਸੀ, ਪਰ ਹੁਣ ਜਿਹੜਾ ਵਾ ਉਹ ਇਹਨਾਂ ਸਿੱਖਾਂ ਦਾ ਇਹਨਾਂ ਮਜ਼ਾਰਾਕਾਰੀਆਂ ਦਾ ਜਿਹੜਾ ਰੋਸ ਹੈ ਉਹ ਜ਼ਿਆਦਾ ਵੱਧ ਗਿਆ। ਸੋ ਇੱਥੇ ਫਿਰ ਅਸੀਂ ਬਲਬੀਰ ਸਿੰਘ ਜੀ ਰੰਧਾਵਾ, ਸੋ ਜਿਹੜੇ ਇੰਟਰਨੈਸ਼ਨਲ ਪੰਥਕ ਦਲ ਦੇ ਜਿਹੜੇ ਆਗੂ ਨੇ, ਔਰ ਤੁਸੀਂ ਬੈਨਰ ਵੇਖ ਰਹੇ ਹੋ ਕਿਸਾਨ ਬਚਾਓ ਮੋਰਚਾ IPD, ਭਾਈ ਬਲਬੀਰ ਸਿੰਘ ਜੀ ਇਹਦੇ ਬਾਰੇ ਦੱਸੋ। ਇਹ ਜਿਹੜੀ ਜਥੇਬੰਦੀ ਆ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਨੇ, ਇਹ ਜਥੇਬੰਦੀ ਪੰਜਾਬ ਦੇ ਵਿੱਚ ਹਿੰਦੁਸਤਾਨ ਪੱਧਰ 'ਤੇ ਇਹਨੂੰ ਨਾ ਮੁੜ ਕੇ ਆ ਪੰਜਾਬ ਦੇ ਵਿੱਚ ਜਿੰਨੇ ਵੀ ਸਿੱਖਾਂ ਦੇ ਮਸਲੇ ਆ, ਜਿੰਨੇ ਵੀ ਧਾਰਮਿਕ ਰਾਜਨੀਤਿਕ ਮਸਲੇ ਆ, ਉਹਨਾਂ ਲਈ ਇਹ ਕੰਮ ਕਰਦੀ ਆ। ਇਹਦਾ ਇੱਕ ਵਿੰਗ ਹੈਗਾ ਕਿਸਾਨ ਬਚਾਊ ਮੋਰਚਾ, ਅਤੇ ਇੱਕ ਵਿੰਗ ਹੈਗਾ ਧਾਰਮਿਕ ਵਿੰਗ, ਅਤੇ ਇਹ ਜਥੇਬੰਦੀ ਪੰਜਾਬ ਦੇ ਵਿੱਚ ਸਾਰੇ ਭਾਰਤ ਦੇ ਵਿੱਚ ਇਹ ਸਥਾਪਿਤ ਹੋਈ ਆ, ਉਹਦੀ ਬ੍ਰਾਂਚ ਇੱਕ ਲੰਡਨ ਦੇ ਵਿੱਚ ਵੀ ਆ, UK ਦੇ ਵਿੱਚ ਵੀ ਆ,
ਤੇ ਸਾਰੇ ਯੂਰਪ ਦੇ ਵਿੱਚ ਇਹ ਜਥੇਬੰਦੀ ਇੰਟਰਨੈਸ਼ਨਲ ਪੱਧਰ 'ਤੇ ਕੰਮ ਕਰ ਰਹੀ ਆ। ਹਾਂਜੀ, ਇਹ ਅੱਜ ਅਸੀਂ ਇੱਥੇ ਪਹੁੰਚੇ ਹਾਂ ਲੰਡਨ ਅੰਬੈਸੀ ਦੇ ਸਾਹਮਣੇ, ਅਤੇ ਆਪਣਾ ਜੋ ਯੋਗਦਾਨ ਪਾ ਸਕਦੇ ਹਾਂ ਦਿੱਲੀ ਦੇ ਵਿੱਚ ਜੋ ਮੋਰਚਾ ਲੱਗਾ ਉਹਦੀ ਸਪੋਰਟ ਲਈ ਅੱਜ ਇੱਥੇ ਪਹੁੰਚੇ ਹੋਏ ਹਾਂ। ਧੰਨਵਾਦ ਜੀ। ਸੋ ਕਿਸਾਨਾਂ ਦੀ ਸਪੋਰਟ ਵਾਸਤੇ ਜਿਹੜੇ ਹੈ ਉਹ ਇੱਥੇ ਪਹੁੰਚੇ ਹੋਏ, ਜਿੱਥੇ ਸਾਰੀਆਂ ਸੰਗਤਾਂ ਜਥੇਬੰਦੀਆਂ, ਉੱਥੇ ਇੰਟਰਨੈਸ਼ਨਲ ਪੰਥਕ ਦਲ ਜਿਹੜਾ ਹੈ ਜਿੱਥੇ ਪੰਜਾਬ ਦੇ ਵਿੱਚ ਕਿਸਾਨ ਬਚਾਓ ਮੋਰਚੇ ਦੇ ਤਹਿਤ ਸੰਘਰਸ਼ ਕਰ ਰਿਹਾ, ਉੱਥੇ ਅੱਜ ਜਿਹੜਾ ਹੈ ਇੱਥੇ ਵੀ ਇੰਗਲੈਂਡ ਦੇ ਵਿੱਚ ਸੰਘਰਸ਼ ਦੇ ਵਿੱਚ ਵੀ ਸ਼ਮੂਲੀਅਤ ਕੀਤੀ ਹੈ। ਸੋ ਇਹ ਪੰਜਵੀਂ ਰੈਲੀ ਆਪਾਂ ਕਹਿ ਸਕਦੇ ਹਾਂ ਜਿਹਦੇ ਵਿੱਚ ਸ਼ਮੂਲੀਅਤ ਕੀਤੀ ਹੈ। ਸੋ ਇਹ ਕਿਸਾਨਾਂ ਦੇ ਹੱਕ ਵਾਸਤੇ, ਹਾਂ, ਸੋ ਸਾਈਕਲਾਂ ਦੇ ਉੱਪਰ ਵੀ ਜਿਹੜੇ ਜਿਹੜੇ ਕਿਸੇ ਕੋਲ ਸਾਧਨ ਆ ਉਸ ਤਰੀਕੇ ਦੇ ਨਾਲ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ। ਸੋ ਆਹ ਨੌਜਵਾਨ ਵੀ ਜਿਹੜੇ ਨੇ ਉਹ ਵੇਖੋ, ਜੈ ਜਵਾਨ ਜੈ ਕਿਸਾਨ ਦਾ ਨਾਰਾ ਔਰ ਇੰਟਰਨੈਸ਼ਨਲ ਪੰਥਕ ਦਲ ਦਾ ਲੋਗੋ, ਯਾਨੀ ਕਿ ਵੱਡੀ ਗਿਣਤੀ 'ਚ ਨੌਜਵਾਨ ਬੱਚੇ ਬਜ਼ੁਰਗ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਸੋ ਵੱਡਾ ਪ੍ਰਦਰਸ਼ਨ ਅੱਜ ਜਿਹੜਾ ਹੈ ਉਹ ਜੇ ਆਪਾਂ ਕਹਿ ਲਈਏ ਵੀ ਅੱਜ ਦਾ ਵੱਡਾ ਪ੍ਰਦਰਸ਼ਨ, ਇੱਥੇ ਵੱਡਾ ਰੋਸ ਜਿਹੜਾ ਹੈ ਇੱਥੇ ਇੰਗਲੈਂਡ ਦੀ ਧਰਤੀ ਦੇ ਉੱਪਰ ਅੱਜ ਦਾ ਜਿਹੜਾ ਪ੍ਰਦਰਸ਼ਨ ਹੋ ਕੇ ਨਿਬੜ ਰਿਹਾ ਹੈ। ਸੋ ਇੱਕ ਵਾਰੀ ਇਹ ਸਾਰਾ ਜਿਹੜਾ ਰੋਡ ਹੈ ਉਹ ਜਾਮ ਕਰ ਦਿੱਤਾ ਗਿਆ। ਜਿਹੜੇ ਲੋਕ ਨੇ ਵੱਡੀ ਗਿਣਤੀ 'ਚ ਇੱਥੇ ਸ਼ਾਮਿਲ ਨੇ, ਨੌਜਵਾਨ ਬਜ਼ੁਰਗ ਸਾਰੇ ਹੀ ਇੱਥੇ ਜਿਹੜੇ ਉਹ ਪਹੁੰਚੇ ਹੋਏ ਨੇ। ਸੋ ਦੇਖ ਸਕਦੇ ਹੋ, ਸੋ ਵੱਡਾ ਪ੍ਰਦਰਸ਼ਨ ਅੱਜ ਇੱਥੇ ਜਿਹੜਾ ਕੀਤਾ ਜਾ ਰਿਹਾ। ਸੋ ਆਵਾਜ਼ ਕੌਮ ਰਾਹੀਂ ਤੁਸੀਂ ਦੇਖ ਰਹੇ ਹੋ ਅੱਜ ਦੇ ਸੰਘਰਸ਼ ਦੀਆਂ ਲਾਈਵ ਤਸਵੀਰਾਂ, ਲਾਈਵ ਕਵਰੇਜ ਗਰਾਊਂਡ ਉੱਪਰੋਂ। ਸੋ ਇੱਧਰ ਜਿਹੜਾ ਹੈ ਇਹ ਪ੍ਰਦਰਸ਼ਨ ਦੇ ਵਿੱਚ ਲੋਕ ਜਿਹੜੇ ਨੇ ਇਕੱਠੇ ਹੋਏ ਨੇ, ਸ਼ਾਮਿਲ ਹੋਏ ਨੇ। ਸੋ ਪੁਲਿਸ ਪ੍ਰਸ਼ਾਸਨ ਬੜੀ ਵੱਡੀ ਗਿਣਤੀ 'ਚ ਇੱਥੇ ਜਿਹੜਾ ਪਹੁੰਚ ਗਿਆ ਹੈ, ਕਿਉਂਕਿ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਅਮਰਜੀਤ ਸਿੰਘ ਫਰੋਮ ਰੈਡਿੰਗ। ਅਸੀਂ ਅੱਜ 'ਚ ਜੋ ਮੋਦੀ ਸਰਕਾਰ ਨੇ ਸਾਡੇ ਕਿਸਾਨਾਂ ਭਰਾਵਾਂ ਵਾਸਤੇ ਇਹ ਮਾੜੇ ਕਾਨੂੰਨ ਬਣਾਏ ਹਨ, ਜੋ ਕਿ ਮੋਦੀ, ਅਡਾਨੀ, ਅਬਾਨੀ ਅਤੇ ਹੋਰ ਜਿਹੜੀਆਂ ਸੰਸਥਾਵਾਂ ਵਾ ਇਹਨਾਂ ਦੀਆਂ ਰਿਚ ਘਰਾਣੇ ਜਿਹੜੇ ਆ ਉਹਨਾਂ ਨੂੰ ਇਹ ਤਗੜਿਆ ਕਰਨ ਵਾਸਤੇ, ਪੰਜਾਬ ਦੀ ਹੋਂਦ ਨੂੰ ਖਤਮ ਕਰਨ ਵਾਸਤੇ ਜਿਹੜੇ ਗੰਦੇ ਕਾਨੂੰਨ ਲੈ ਕੇ ਆਇਆ, ਅਸੀਂ ਉਹਦਾ ਡਟ ਕੇ ਵਿਰੋਧ ਕਰਦੇ ਹਾਂ। ਔਰ ਅਸੀਂ ਆਪਣੇ ਪੰਜਾਬ ਦੇ ਭਰਾਵਾਂ ਨੂੰ ਇਹ ਬੇਨਤੀ ਕਰਦੇ ਹਾਂ, ਤਗੜੇ ਹੋ ਜਾਓ। ਇਸ ਮੋਦੀ ਜਿਹੜਾ ਇਹਦੀਆਂ ਜੜ੍ਹਾਂ ਪੁੱਟ ਕੇ ਰੱਖ ਦਿਆਂਗੇ। ਇਹ ਜਿਹੜਾ ਪੰਜਾਬ ਦੇ ਵਿੱਚ ਹਿੰਦੁਸਤਾਨ 'ਚ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦਾ, ਇਹਦੀਆਂ ਜਿਹੜੀਆਂ ਸੋਚਾਂ ਅਸੀਂ ਉਹਨਾਂ ਨੂੰ ਕਦੀ ਕਾਮਯਾਬ ਨਹੀਂ ਹੋਣ ਦਿਆਂਗੇ। ਅਸੀਂ ਆਪਣੇ ਪੰਜਾਬ ਦੇ ਭਰਾਵਾਂ ਦੀ ਮਾਲੀ ਤੌਰ 'ਤੇ, ਧਨ 'ਤੇ, ਮਨ ਦੇ ਨਾਲ ਸਾਰੀਆਂ ਮਦਦਾਂ ਕਰਾਂਗੇ। ਮੋਦੀ ਨੂੰ ਕਹਿੰਦੇ ਬੰਦੇ ਦਾ ਪੁੱਤ ਬਣ ਜਾ, ਇਹਦਾ ਤੈਨੂੰ ਘੜੀਸਾਂਗੇ। ਅਸੀਂ ਸ਼ੇਰਾਂ ਦੇ ਪੋਤੇ ਹਾਂ, ਇਹ ਗਰਜਦੇ ਹਾਂ ਅਸੀਂ, ਧਿਆਨ ਰੱਖ ਆਪਣਾ। ਇਹ ਜਿਹੜੇ ਹਾਈ ਕਮਿਸ਼ਨਰ ਵਾਲੇ ਜਿਹੜੇ ਲੋਕੇ ਬੈਠੇ ਆ ਨਾ, ਬੰਦੇ ਬਣ ਕੇ ਉਹਨੂੰ ਕਹੋ, ਮੋਦੀ ਤੇਰੀਆਂ ਸੋਚਾਂ ਜਿਹੜੀਆਂ ਇਹਨਾਂ ਨੂੰ ਖਤਮ ਕਰ ਅਤੇ ਬੰਦ ਕਰ। ਅਸੀਂ ਸਾਡਾ ਤੇਰੇ ਨਾਲ ਕੋਈ ਵਿਰੋਧ ਨਹੀਂ ਗਾ, ਤੇਰੀ ਸੋਚ ਨਾਲ ਵਿਰੋਧ ਆ। ਖਾਲਸੇ ਦਾ ਵਿਰੋਧ ਅੱਜ ਤੋਂ 300 ਸਾਲ ਪਹਿਲਾਂ, 400 ਸਾਲ ਪਹਿਲਾਂ ਚੱਲਦਾ ਆ ਰਿਹਾ, ਗੁਰੂ ਨਾਨਕ ਦੇਵ ਜੀ ਤੋਂ ਚੱਲ ਪਿਆ। ਬੰਦਾ ਬਣ ਜਾ, ਸਾਡਾ ਖਹਿੜਾ ਛੱਡ। ਹਿੰਦੁਸਤਾਨ ਜੋ ਜਿਹਨੂੰ ਤੂੰ ਬਣਾਈ ਫਿਰਦਾ ਨਾ ਹਿੰਦੂ ਰਾਸ਼ਟਰ, ਉਹਨੂੰ ਜਿਹੜਾ ਭਾਰਤ ਦੇਸ਼ ਆ ਉਹਨੂੰ ਭਾਰਤ ਰਹਿਣ ਦੇ, ਅਤੇ ਅਸੀਂ ਸਾਨੂੰ ਸੁੱਖ ਦੀ ਨਹੀਂ ਸੌਣ ਦੇ। ਅਸੀਂ ਇੱਥੇ ਅਸੀਂ ਕੋਈ ਸੁੱਖ ਕਰਕੇ ਇੱਥੇ ਨਹੀਂ ਆਏ। ਇੰਗਲੈਂਡ ਦੀਆਂ ਸੜਕਾਂ ਅਸੀਂ ਬਲੌਕ ਕੀਤੀਆਂ, ਇਹ ਸੁੱਖ ਕਰਕੇ ਨਹੀਂ ਕੀਤੀਆਂ। ਅਸੀਂ ਰਹਿੰਦੇ ਹਾਂ, ਸਾਨੂੰ ਸਾਰੀਆਂ ਸੁਵਿਧਾਵਾਂ ਇੱਥੇ ਮਿਲੀਆਂ, ਅਸੀਂ ਇੱਥੇ ਐਸ਼ ਨਾਲ ਆਪਣੀ ਜ਼ਿੰਦਗੀ ਜੀਂਦੇ ਹਾਂ, ਸਾਨੂੰ ਕੋਈ ਸਾਡੇ 'ਤੇ ਰੋਕ ਠੋਕ ਨਹੀਂ। ਪੰਜਾਬ ਭਾਰਤ ਜਿਹੜਾ ਕਿਸਾਨਾਂ ਦਾ ਜਿਹੜਾ ਇਹ ਮੋਰਚਾ ਵਾ ਬਿਲਕੁਲ ਠੀਕ ਆ। ਮੋਦੀ ਆਪਣੇ ਕਾਲੇ ਕਾਨੂੰਨ ਵਾਪਸ ਲਵੇ ਅਤੇ ਜਿਹੜਾ ਜੋ ਉੱਥੇ ਦਾ ਮਾਹੌਲ ਆ ਉਹਨੂੰ ਸੁਧਾਰੇ। ਦਾਸ ਇਹਦੀਆਂ ਬੇਨਤੀਆਂ ਕਰਨੀਆਂ ਚਾਹੁੰਦਾ। ਧੰਨਵਾਦ ਜੀ। ਸੋ ਇਹਨਾਂ ਨੇ ਬਹੁਤ ਵਧੀਆ ਵਿਚਾਰ ਦਿੱਤੇ ਨੇ। ਮੋਦੀ ਨਾਮ ਹੈ ਅਡਾਨੀਆਂ ਦੀ ਗੋਦੀ, ਅਤੇ ਨਹੀਂ ਤਾਂ ਤੇਰੀ ਖਿਲਰ ਜਾਊਗੀ ਬੋਦੀ। ਸੋ ਇਸ ਕਰਕੇ ਇਹ ਜਿਹੜਾ ਸੰਘਰਸ਼ ਹੈ, ਸੋ ਆਪਾਂ ਦੇਖ ਰਹੇ ਹਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਲੋਕ ਇੱਥੇ ਜਿਹੜੇ ਆ ਉਹ ਪਹੁੰਚੇ ਨੇ। ਸੋ ਜਿੱਥੇ
ਵੱਡਾ ਜਿਹੜਾ ਸੰਘਰਸ਼ ਕੀਤਾ ਜਾ ਰਿਹਾ। ਸੋ ਉੱਥੇ ਵੇਖ ਸਕਦੇ ਹਾਂ ਸਾਰੇ ਸ਼ਹਿਰਾਂ ਤੋਂ ਆਏ ਨੇ, ਨੋਟੀਗਮ ਤੋਂ ਜਿਹੜਾ ਸਰਦਾਰ ਰਘਵੀਰ ਸਿੰਘ ਜੀ ਮਾਲੜੀ। ਸੋ ਇਹਨਾਂ ਨੇ ਤਾਂ ਮਾਸਕ ਹੀ ਜਿਹੜਾ ਰੋਸ ਦਾ ਜਿਹੜਾ ਲਾਇਆ, ਜਿਹੜਾ ਕਾਲਾ ਰੰਗ ਜਿਹੜਾ ਉਹ ਰੋਸ ਦਾ ਵਾ। ਅਤੇ ਸੋ ਭਾਈ ਰਘਵੀਰ ਸਿੰਘ ਜੀ ਕੀ ਕਹਿਣਾ ਚਾਹੁੰਦੇ ਹੋ, ਅੱਜ ਆਪਾਂ ਇੱਥੇ ਕਿਉਂ ਆਏ ਹਾਂ, ਅਤੇ ਤੁਸੀਂ ਜਥੇਬੰਦੀ ਵੱਲੋਂ ਕੀ ਕਹਿਣਾ ਚਾਹੁੰਦੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਇੰਟਰਨੈਸ਼ਨਲ ਪੰਥਕ ਦਲ ਕਿਸਾਨ ਵਿੰਗ ਕਿਸਾਨ ਬਚਾਅ ਮੋਰਚੇ ਵੱਲੋਂ ਅਸੀਂ ਇੱਥੇ ਹਾਜ਼ਰ ਹੋਏ ਹਾਂ। ਸੋ ਮੈਂ ਇਕੱਲਾ ਨਹੀਂ ਹੋਇਆ, ਸਾਡੀ ਸਾਰੀ ਜਥੇਬੰਦੀ ਅੱਜ ਇਸ ਮੁਜ਼ਾਹਰੇ 'ਤੇ ਇਕੱਠੀ ਹੋਈ ਆ। ਕਿ ਜੋ ਆਪ ਨੂੰ ਪਤਾ ਹੀ ਆ, ਜੋ ਭਾਰਤ ਦੇ ਵਿੱਚ ਜੋ ਇੰਡੀਆ ਦੇ ਵਿੱਚ ਜੋ ਕਿਸਾਨ ਪਿਛਲੇ 2-2.5 ਮਹੀਨੇ ਤੋਂ ਆਪਣਾ ਮੋਰਚਾ ਲਾ ਕੇ ਬੈਠੇ ਹੋਏ ਆ ਆਪਣੇ ਹੱਕਾਂ ਵਾਸਤੇ। ਸੋ ਜੋ ਸਰਕਾਰ ਨੇ ਜੋ ਹੱਕ ਨਹੀਂ ਦੇ ਰਹੇ, ਆਪ ਨੂੰ ਪਤਾ ਹੈ ਕਿ 3-4 ਮੀਟਿੰਗਾਂ ਉਹਨਾਂ ਨਾਲ ਹੋ ਵੀ ਹਟੀਆਂ, ਪਰ ਹਾਲੇ ਤੱਕ ਕੋਈ ਸਿੱਟਾ ਨਹੀਂ ਨਿਕਲਿਆ। ਉਮੀਦ ਹੈ ਜਿਹੜੀ ਆਉਣ ਵਾਲੀ 9 ਤਰੀਕ ਹੈ, ਸ਼ਾਇਦ ਉਹਦੇ ਵਿੱਚ ਕੋਈ ਨਾ ਕੋਈ ਸਿੱਟਾ ਜ਼ਰੂਰ ਨਿਕਲੂਗਾ। ਪਰ ਅਸੀਂ ਉਹ ਧੰਤਾਂ ਦੇ ਯੋਗ ਆ ਜਿਹੜੀਆਂ 30 ਜਥੇਬੰਦੀਆਂ, ਉਹਨਾਂ ਦੇ ਵਿੱਚ ਇੱਕ ਇੰਟਰਨੈਸ਼ਨਲ ਪੰਥਕ ਦਲ ਵੀ ਹੈ। ਅਤੇ ਜੋ ਉਹ ਇਸ ਵੇਲੇ ਆਪਣੇ ਪੂਰੇ ਅੜੇ ਹੋਏ ਆ ਉਸ ਜਿਹੜੀ ਚੱਲ ਰਹੀ ਆ ਗੱਲਬਾਤ ਦੇ ਵਿੱਚ, ਅਤੇ ਇਸ ਕਰਕੇ ਅਸੀਂ ਅਰਦਾਸ ਕਰਦੇ ਹਾਂ ਕਿ ਜਿੱਦਾਂ ਉਹਨਾਂ ਨੇ ਸਟੈਂਡ ਲਿਆ ਹੈ 30 ਜਥੇਬੰਦੀਆਂ ਨੇ ਰਲ ਕੇ, ਇਸੇ ਤਰ੍ਹਾਂ ਮਹਾਰਾਜ ਕਿਰਪਾ ਕਰਨੋ ਆਪਣੇ ਸਟੈਂਡ 'ਤੇ ਦ੍ਰਿੜ ਰਹਿਣ, ਅਤੇ ਹਾਸਲ ਜੋ ਆਪਣੀ ਜਿੱਤ ਵੱਲ ਆਪਾਂ ਵੱਧ ਰਹੇ ਹਾਂ, ਅਤੇ ਮਹਾਰਾਜ ਕਿਰਪਾ ਕਰਨ ਆਪਾਂ ਜਿੱਤ ਜ਼ਰੂਰ ਅਵਸ਼ ਕਰਾਂਗੇ, ਜਿੱਤ ਜ਼ਰੂਰ ਜਿਹੜੀ ਅਵਸ਼ ਕਰਾਂਗੇ। ਉੱਥੇ ਨਾਲ ਭੈਣ ਜੀ ਪਰਮਜੀਤ ਕੌਰ ਵੀ ਹੈਗੇ ਨੇ, ਅਤੇ ਇਹ ਵੀ ਮੈਂ ਇਹਨਾਂ ਨੂੰ ਇੰਨਾ ਹੀ ਕਹਿਣਾ ਚਾਹੁੰਦਾ ਵੀ ਇਹਨਾਂ ਵੀ ਭਾਰਤ ਅਤੇ ਪਾਕਿਸਤਾਨ ਦੀ ਵੰਡ ਵਾਂਗੂ ਇੱਕ ਜਿਹੜਾ ਕਾਲਾ ਮਾਸਕ ਆ ਅਤੇ ਭੈਣ ਜੀ ਦਾ ਨੀਲਾ ਮਾਸਕ ਆ, ਇਹ ਵੀ ਇਹਨਾਂ ਨੇ ਵੱਖੋ ਵੱਖਰੇ ਨਿਸ਼ਾਨ ਰੱਖੇ ਨੇ। ਅਤੇ ਇਸ ਕਰਕੇ ਕਿਉਂਕਿ ਇਹ ਇਸਤਰੀ ਵਿੰਗ ਵੱਲੋਂ ਆ, ਇਹ ਜਿਹੜੇ ਆ ਉਹ ਜੈਂਟਸ ਵਿੰਗ ਵੱਲੋਂ ਆ, ਇਸ ਕਰਕੇ ਇੰਨਾ ਕੁ ਡਿਫਰੈਂਸ ਰੱਖਿਆ ਲੱਗਦਾ। ਸੋ ਇਹ ਸਨ ਭਾਈ ਰਘਵੀਰ ਸਿੰਘ ਜੀ ਮਾਲੜੀ, ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ ਨੇ ਵੀ ਜਿੱਥੇ ਇੱਥੇ ਸੰਘਰਸ਼ ਕਰ ਰਹੇ ਉੱਥੇ 30 ਜਥੇਬੰਦੀਆਂ ਦੇ ਵਿੱਚ ਕਿਸਾਨ ਬਚਾਓ ਮੋਰਚਾ ਇੰਟਰਨੈਸ਼ਨਲ ਪੰਥਕ ਦਲ ਵੀ ਅਗਵਾਈ ਜਿਹੜਾ ਹੈ ਉਹ ਕਰ ਰਿਹਾ ਹੈ ਜੀ। ਪੁਲਿਸ ਬਾਹਰ ਕੱਢਣ ਲੱਗ ਪੈਂਦੀ ਮੈਂ ਸਿਰ ਤੋਂ। Very good. Thank you. ਜਿਹੜੀ ਪੁਲਿਸ ਆ ਪੂਰਾ ਘੇਰਾ ਪਾ ਕੇ ਖੜ੍ਹੀ ਆ, ਜਿਹੜੇ ਆਪਣੇ ਲੋਕ ਪ੍ਰੋਟੈਸਟ ਕਰ ਰਹੇ ਆ, ਅਤੇ ਉਹ ਆਉਣਾ ਚਾਹੁੰਦੇ ਆ ਅੱਗੇ ਇੰਡੀਆ ਹਾਊਸ ਵੱਲ ਨੂੰ, ਪਰ ਪੁਲਿਸ ਨੇ ਮੋਹਰੇ ਕੰਧ ਬਣਾਈ ਹੋਈ ਆ, ਆਉਣ ਨਹੀਂ ਦਿੰਦੇ। ਇਸ ਕਰਕੇ ਤੁਸੀਂ ਦੇਖ ਰਹੇ ਹਾਂ ਪੂਰਾ ਕੰਧ ਬਣਾ ਕੇ ਜਿਹੜਾ ਖੜ੍ਹੀ ਆ ਪੁਲਿਸ, ਅਤੇ ਦੂਸਰੇ ਪਾਸੇ ਜਿਹੜੀ ਕਾਰ ਰੈਲੀ ਆ ਉਹ ਵੀ ਜਾ ਰਹੀ ਆ।
ਪਤਾ ਨੌਜਵਾਨੋ ਕਿੱਦਾਂ ਆਉਣੇ ਹੋਏ ਇੱਥੇ ਭਾਈ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਤਾਂ ਹੋ ਰਿਹਾ ਆ ਕਿਉਂਕਿ ਇਹ ਸਾਰੀ ਸਰਕਾਰ ਦੀ ਇੱਕ ਬਹੁਤ ਗਿਣੀ ਮਿੱਥੀ ਸਾਜ਼ਿਸ਼ ਆ ਜਿਹਨੂੰ ਉਹ ਇਕਨੋਮਿਕ ਰੰਗ ਦੇਣਾ ਚਾਹੁੰਦੇ ਆ ਪਰ ਇਕਨੋਮਿਕ ਹੈ ਨਹੀਂ ਇਹਨਾਂ ਨੇ ਜਿੱਦਾਂ ਪਹਿਲੋਂ 50 ਸਾਲਾਂ ਤੋਂ ਸਾਡੀਆਂ ਪੀੜ੍ਹੀਆਂ ਨੂੰ ਪੰਜਾਬ 'ਚੋਂ ਬੜੇ ਗੁੱਝੇ ਤਰੀਕੇ ਦੇ ਨਾਲ ਬਾਹਰ ਕੱਢਿਆ ਆ ਇਸ ਕਰਕੇ ਅੱਜ ਇੱਥੇ ਪੰਜਾਬੀਆਂ ਦਾ ਇਕੱਠ ਆ ਕਿਉਂਕਿ ਇਹਨਾਂ ਨੇ ਸੋਨੇ ਦੀ ਚਿੜੀ ਸੋਨੇ ਦੀ ਰਹਿਣ ਨਹੀਂ ਦਿੱਤੀ ਅਤੇ ਹੁਣ ਵੀ ਉਹਦੇ ਵਿੱਚ ਇੱਕ ਹੋਰ ਇੱਕ ਇਹਨਾਂ ਦਾ ਕਦਮ ਆ ਅਤੇ ਇਹਦੇ ਖਿਲਾਫ਼ ਤੁਸੀਂ ਇਹ ਠਾਠਾ ਮਾਰਦਾ ਇਕੱਠ ਇਹ ਪੜ੍ਹੇ ਲਿਖੇ ਬਹੁਤ ਸਾਰੇ ਪ੍ਰੋਫੈਸ਼ਨਲ ਐਕਟੀਵਿਸਟ ਰਸਤੇ ਦੇ ਵਿੱਚ ਕਸ਼ਮੀਰ ਦੇ ਉੜੀਸਾ ਦੇ ਤੇਲੰਗਾਨਾ ਦੇ ਸਾਰੇ ਸੂਬਿਆਂ ਦੇ ਮਿਲੇ ਆ ਸੋ ਇਹ ਸਾਰਿਆਂ ਦਾ ਸਮੂਹਿਕ ਇੱਥੇ ਇੱਕ ਮੋਰਚਾ ਲੱਗਾ ਸੁਨੇਹਾ ਇਹੀ ਆ ਵੀ ਜਿੰਨੀ ਚਿਰ ਸਾਡੀ ਆਵਾਜ਼ ਹੋਰ ਬੁਲੰਦ ਨਹੀਂ ਹੁੰਦੀ ਕਿਉਂਕਿ ਉਹ ਸਰਕਾਰ ਇੱਦਾਂ ਘੁਮੰਡੀ ਹੋ ਚੁੱਕੀ ਆ ਬਹਿਰੀ ਹੋ ਚੁੱਕੀ ਆ ਉਹ ਸਾਡੀ ਗੱਲ ਨਹੀਂ ਸੁਣਨਾ ਚਾਹੁੰਦੀ ਹੈ ਇਹ ਬਹੁਤ ਵੱਡਾ ਇਕਨੋਮਿਕ ਮੁੱਦਾ ਆ ਪਰ ਸਾਡੀ ਹੋਂਦ ਹਸਤੀ ਦਾ ਮੁੱਦਾ ਆ ਕਿਉਂਕਿ ਸਾਡਾ ਧਰਮ ਅਤੇ ਖੇਤੀ ਦੋਵੇਂ ਇੱਕ ਦੂਜੇ ਦੇ ਨਾਲ ਇਹਨਾਂ ਦਾ ਅਟੁੱਟਵਾਂ ਰਿਸ਼ਤਾ ਆ ਪੂਰੇ ਭਾਰਤ ਦਾ ਮਸਲਾ ਆ ਔਰ ਭਾਰਤ ਦੇ ਵਿੱਚ ਰਹਿਣ ਵਾਲੇ ਗਰੀਬਾਂ ਦਾ ਮਸਲਾ ਆ ਔਰ ਜਿਹੜੀ ਬਹੁਤ ਗਿਣਤੀ ਆ 60 ਕਰੋੜ ਦੇ ਨੇੜੇ ਜਿਹਨਾਂ ਦੀ ਆਬਾਦੀ ਆ ਮੈਂ ਇਹ ਕਹਿਣਾ ਚਾਹੁੰਦਾ ਵੀ ਸਭ ਤੋਂ ਪਹਿਲਾਂ ਤਾਂ ਜੋ 1947 ਤੋਂ ਅੱਜ ਤੱਕ ਦੇਖ ਲਓ ਜਿੰਨੀਆਂ ਵੀ ਕੇਂਦਰ ਦੀਆਂ ਸਰਕਾਰਾਂ ਰਹੀਆਂ ਉਹਨਾਂ ਨੇ ਸਿੱਖਾਂ ਦੇ ਨਾਲ ਕੋਈ ਨਿਆਂ ਨਹੀਂ ਕੀਤਾ ਵੱਖਰੇ ਰਵੱਈਏ ਰੱਖੇ ਆ ਅਤੇ ਵੱਖਰੇ ਕਾਨੂੰਨ ਰੱਖੇ ਆ ਜੇ ਅੱਜ ਪੰਜਾਬ ਦੀ ਧਰਤੀ ਦੇ ਉੱਤੇ ਕੋਈ ਨੌਜਵਾਨ ਕਿਸੇ ਸਕੂਲ ਦੇ ਉੱਤੇ ਜਾਂ ਕਾਲਜਾਂ ਦੇ ਉੱਤੇ ਜਾਂ DC ਦਫ਼ਤਰ 'ਤੇ ਖਾਲਿਸਤਾਨ ਦਾ ਝੰਡਾ ਚੜ੍ਹਾਉਂਦਾ ਉਹਨੂੰ ਦੇਸ਼ ਧਰੋਹ ਕਿਹਾ ਜਾਂਦਾ ਉਹੀ ਇਹ ਹਿੰਦੂ ਆਪਣੇ ਰੋਸ ਵਜੋਂ ਕਿਤੇ ਹਾਈਕੋਰਟ 'ਤੇ ਚੜ੍ਹਾਉਂਦੇ ਆ ਤਾਂ ਉਹਨਾਂ 'ਤੇ ਕੋਈ ਪਰਚਾ ਦਰਜ ਨਹੀਂ ਹੁੰਦਾ ਇੱਥੋਂ ਹੀ ਸਾਬਤ ਹੋ ਜਾਂਦਾ ਅੱਜ ਦੇਖੋ ਜੀ ਘਰ ਬੈਠੇ ਲੋਕ ਬਹੁਤ ਆ ਜਿਨ੍ਹਾਂ ਨੇ ਤੁਸੀਂ ਕੋਈ ਚੰਗਾ ਕੰਮ ਕਰੋ ਉਹਨੂੰ ਵੀ ਅੜਿੱਕਾ ਬਣਨਾ ਹੀ ਬਣਨਾ ਫਾਇਦਾ ਹੁੰਦਾ ਹੁੰਦਾ ਕਿਉਂ ਨਹੀਂ ਜੇ ਅੱਜ ਇੱਥੋਂ ਪਿਛਲੇ ਆਪਾਂ ਪ੍ਰੈਸ਼ਰ ਲਏ ਆ ਪਾਏ ਇੱਥੋਂ ਸਰਕਾਰਾਂ ਹਿਲਦੀਆਂ ਆ ਇਹ ਉਹਨਾਂ 'ਚ ਜ਼ਰੂਰਤ ਨਹੀਂ ਹੈਗੀ ਵੀ ਕਾਨੂੰਨ ਨਾ ਰੱਦ ਕਰ ਸਕਣ ਬਾਹਰਲੇ ਪ੍ਰੈਸ਼ਰ ਦੇ ਨਾਲ ਹੀ ਜੇ ਹਿੰਦੁਸਤਾਨ ਅੱਜ ਆਜ਼ਾਦੀ ਵਾਲੀ ਗੱਲ ਚੱਲੀ ਤਾਂ ਬਾਹਰੋਂ ਪ੍ਰੈਸ਼ਰ ਪਿਆ ਸੀ ਜੇ ਅੱਜ ਵੀ ਆਜ਼ਾਦੀ ਦੀ ਗੱਲ ਚੱਲਦੀ ਆ ਸਿੱਖ ਫਾਰ ਜਸਟਿਸ ਨੇ ਜੇ ਫੈਸਲਾ ਲਿਆ ਵੀ ਪੰਜਾਬ ਦੇ ਵਿੱਚ ਰੈਫਰੈਂਡਮ ਕਰਾਉਣਾ ਬੇਸ਼ੱਕ ਉਹ ਵਿਦੇਸ਼ਾਂ ਤੋਂ ਲੰਡਨ ਦੀ ਧਰਤੀ ਤੋਂ ਗੱਲ ਚੱਲ ਰਹੀ ਆ ਇਹ ਜ਼ਰੂਰ ਹੈ ਵੀ ਲੋਕ ਉੱਥੇ ਦੇ ਜਿੰਨਾ ਹੁਣ ਉਹਨਾਂ ਦੇ ਵਿੱਚ ਚੇਤਨਾ ਆਈ ਆ ਉਹ ਸਾਰੇ ਚਾਹੁੰਦੇ ਵੀ ਉੱਥੇ ਰਹਿ ਕੇ ਹਰ ਰੋਜ਼ ਮਿਹਨਤਾਂ ਕਰਨੀਆਂ ਆਹ ਕਾਨੂੰਨ ਰੱਦ ਕਰ ਦਿਓ ਆਹ ਕਰ ਦਿਓ ਉਹਦੇ ਨਾਲੋਂ ਬਿਹਤਰ ਆ ਵੀ ਅੱਜ ਹਰ ਇੱਕ ਚਾਹੁੰਦਾ ਵੀ ਸਾਡੀ ਵੱਖਰੀ ਸਟੇਟ ਹੋਣੀ ਚਾਹੀਦੀ ਆ ਅਤੇ ਇੱਕੋ ਹੀ ਨਾਰਾ ਵੀ ਆਪਾਂ ਦਿੰਦੇ ਹਾਂ ਜੋ 15 ਅਗਸਤ ਤੋਂ ਲੰਡਨ ਦੇ ਵਿੱਚ ਸ਼ੁਰੂ ਹੋ ਰਹੀਆਂ ਇਲੈਕਸ਼ਨਾਂ 2020 ਰੈਫਰੈਂਡਮ ਦੀਆਂ ਉਹਨਾਂ ਦਾ ਵੀ ਸਾਥ ਦੇਈਏ ਇਹ ਆਜ਼ਾਦੀ ਹੀ ਇੱਕੋ ਹੱਲ ਆ ਇਹਨਾਂ ਦੀਆਂ ਮਿਹਨਤਾਂ ਕਰਨ ਨਾਲੋਂ ਤਾਂ ਆਪਾਂ ਇਹ ਆ ਵੀ ਆਪਾਂ ਆਜ਼ਾਦ ਮੁਲਕ ਜਿਹੜਾ ਆਪਣਾ ਪੰਜਾਬ ਆ ਉਹਨੂੰ ਆਪਾਂ ਆਜ਼ਾਦੀ ਵੱਲ ਵਧੀਏ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਆਹ ਤਾਂ ਦੇਖ ਲਓ ਜੀ ਲੰਡਨ ਦੇ ਵਿੱਚ ਇੰਡੀਅਨ ਹਾਈ ਕਮਿਸ਼ਨ ਦੇ ਸਾਹਮਣੇ
ਸ਼ਰਮ ਆਉਣੀ ਚਾਹੀਦੀ ਆ ਇਹਨਾਂ ਨੂੰ ਅੰਦਰ ਆ ਕੁੰਡੇ ਜਿੰਦੇ ਲਾ ਕੇ ਬੈਠੇ ਆ। ਆਹ ਮੋਦੀ ਨੂੰ ਅੱਖਾਂ ਖੋਲ੍ਹ ਲੈਣੀਆਂ ਚਾਹੀਦੀਆਂ ਆ ਕਿ ਆਹ ਜਿਹੜਾ ਨੌਜਵਾਨ ਇੱਥੇ ਛੋਟੇ ਛੋਟੇ ਬੱਚੇ ਵੀ ਚੰਡ 'ਚ ਧੂੰਆਂ ਛੱਡਿਆ ਨੌਜਵਾਨਾਂ ਨੇ, ਜਿਹੜਾ ਕੋਈ ਨੁਕਸਾਨ ਨਹੀਂ ਹੋਇਆ। ਪ੍ਰੋਟੈਸਟ ਕਰਨ ਆਏ ਆ ਜਿੰਨੇ ਵੀ ਵੀਰ, ਉਹਨਾਂ ਵੱਲੋਂ ਇਹ ਧੂੰਆਂ ਛੱਡ ਕੇ ਇੱਕ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਆ। ਅੱਜ ਦੇ ਇਸ ਮੁਜ਼ਾਹਰੇ ਦੇ ਵਿੱਚ ਇੰਗਲੈਂਡ ਦੇ ਭਾਰਤ ਵੱਖ ਵੱਖ ਕੋਨਿਆਂ ਦੇ ਉੱਤੋਂ ਸੰਗਤਾਂ ਪਹੁੰਚੀਆਂ ਆ। ਹਰ ਇੱਕ ਦੇ ਵਿੱਚ ਇਹ ਰੋਸ ਆ ਵੀ ਜੋ ਕਾਨੂੰਨ ਇਹਨਾਂ ਨੇ ਲਿਆਂਦੇ ਆ, ਕਿਸਾਨ ਮਾਰੂ ਨੀਤੀ ਆ, ਜਿੱਥੇ ਪਹਿਲਾਂ ਵੀ ਬਹੁਤ ਜ਼ੁਲਮ ਕੀਤੇ ਇਹਨਾਂ ਨੇ ਪੰਜਾਬ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਇਹਨਾਂ ਨੇ ਝੂਠੇ ਪੁਲਿਸ ਮੁਕਾਬਲਿਆਂ ਰਾਹੀਂ ਨੌਜਵਾਨਾਂ ਨੂੰ ਮਾਰਿਆ। ਅੱਜ ਤੱਕ ਕਿਸੇ ਵੀ ਇੱਕ ਪੁਲਿਸ ਵਾਲੇ ਨੂੰ ਨਹੀਂ ਫੜਿਆ। ਜੇ ਕਿਤੇ ਇੱਕ ਪਿੰਡ ਦੇ ਵਿੱਚ ਕੋਈ ਨੌਜਵਾਨ ਆਜ਼ਾਦੀ ਦੀ ਗੱਲ ਕਰਦਾ ਤਾਂ ਅੱਧਾ ਪਿੰਡ ਪੀੜ ਦਿੱਤਾ ਜਾਂਦਾ ਆ। ਇਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਸਾਰੀਆਂ ਗੱਲਾਂ ਵੀ ਇੱਕੋ ਹੀ ਮੁਲਕ ਦੇ ਵਿੱਚ ਦੋਹਰੇ ਕਾਨੂੰਨ ਅਪਣਾਏ ਜਾ ਰਹੇ ਆ। ਅੱਜ ਲੰਡਨ ਦੀ ਅੰਬੈਸੀ ਦੇ ਸਾਹਮਣੇ ਤੁਸੀਂ ਦੇਖ ਸਕਦੇ ਹਾਂ ਵੀ ਕਿੱਡਾ ਰੋਸ ਮੁਜ਼ਾਹਰਾ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜੋ ਇੱਥੇ 26 ਜਨਵਰੀ ਨੂੰ ਹਰ ਸਾਲ ਮੁਜ਼ਾਹਰਾ ਕੀਤਾ ਜਾਂਦਾ, ਉਹ ਵੀ ਇਸ ਸਾਲ ਵੀ ਕੀਤਾ ਜਾਵੇਗਾ। ਅਤੇ ਅੱਜ ਮੇਰਾ ਖਿਆਲ ਨਹੀਂ ਕੋਈ ਰਿਹਾ ਹੋਵੇ ਪਿੱਛੇ, ਬਹੁਤ ਸੰਗਤਾਂ ਇੱਥੇ ਪਹੁੰਚੀਆਂ ਆ। ਭਾਵੇਂ ਸਵੇਰੇ ਮੀਂਹ ਵੀ ਪੈਂਦਾ ਸੀ, ਉਹਦੇ ਬਾਵਜੂਦ ਵੀ ਸੰਗਤਾਂ ਦੇ ਵਿੱਚ ਇੱਥੇ ਕਾਫੀ ਉਤਸ਼ਾਹ ਆ, ਕਾਫੀ ਰੋਸ ਆ। ਆਪਾਂ ਇਹ ਗੱਲ ਕਰ ਲੈਂਦੇ ਹਾਂ ਵੀ ਜੇ 1947 ਤੋਂ ਅੱਜ ਤੱਕ ਦੀ ਗੱਲ ਕਰਦੇ ਹਾਂ, ਇੱਕੋ ਹੀ ਹਾਲ ਆ ਵੀ ਸਿੱਖਾਂ ਨੂੰ ਵੱਖਰੀ ਸਟੇਟ ਦੀ ਜੋ ਮੰਗ ਉੱਠਦੀ ਰਹੀ ਆ, ਅੱਜ ਵੀ ਜ਼ੋਰਾਂ ਦੇ ਉੱਤੇ ਆ, ਰੈਫਰੈਂਡਮ ਦੇ ਰਾਹੀਂ ਉਹਨੂੰ ਆਪਾਂ ਆਜ਼ਾਦ ਕਰਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਦੇਖ ਰਹੇ ਹਾਂ ਨਜ਼ਾਰਾ ਮੈਂ ਇੱਥੇ ਇੰਗਲੈਂਡ ਦਾ ਵੀ ਦੇਖ ਲਓ ਕਿੱਦਾਂ ਆ, ਕਾਰਾਂ ਦੇ ਸਾਰੀ ਸੰਗਤ
ਪਹਿਲਾਂ ਕਹਿੰਦੇ ਸੀ ਗੱਡੀਆਂ ਹੀ ਆਉਣੀਆਂ, ਪਰ ਦੇਖੋ ਮਹਾਰਾਜ ਨੇ ਕਿੰਨੇ ਰੰਗ ਲਾਏ ਹੋ ਆ। चैनल लैके भाई रघुवीर सिंह जी जरा जो प्रदर्शन आ काले कानून जेड़े वापस लाए जान ते किसानां दा हक किसानां नूं दित्ता जावे ये बेनती आ। जे कर लूगा नहीं तो खालसे कदी हारे नहीं, अपने हक उन्हां वापस लैणे आउंदे आ। बाजा वाले की कौम आ, बाजा वाले दे वारस आ। अज का जोड़ा ये प्रोटेस्ट आ, ये दो प्रोटेस्ट जोड़े ने अज लंडन दे विच हो रहे हैं, दो प्रोटेस्ट हो रहे हैं ते कैप्टन जी हुणी साडे नाल खड़े ने। सो अज भाई साहब जी अपना पिता दा पूरा नाम दसो सानू। मैं कैप्टन तजिंदर सिंह साउथ हाल तो, मैं अज इत्थे किसान प्रोटेस्ट दे विच शामिल होने वास्ते आया। जो इंडिया सरकार साडे नाल धक्का कर रही है, इंडिया दे विच मजदूर किसान हर वर्ग नूं उहने मारना तकिया होया, पर मोदी ये भुल गया कि असी बाबा बघेल सिंह ते सरदार बाबा बंदा सिंह बहादुर दे वारस हाँ, जिन्हां ने सानू मुगलों तो जमीना खो के उस जमीना दे मालक बनाया। तो ये भुल जावे कि मैं जबरदस्ती इन्हां दे नाल कोई ऑर्डिनेंस जां कोई भी कानून लागू कर दांगा। कानून बनाने नूं बनाई जावे, अंदर बैठा जो मर्जी करे, पर वो लागू नहीं कर सकता। तो भलाई इस विच ही है कि वह ये कानून और ऑर्डिनेंस वापस लवे, नहीं तो फिर अपनी नुकसान का जिम्मेवार खुद होएगा। जी कैप्टन साहब, जिवें तुसीं दस्या भी मोदी कानून बनाई जाए, पंजाब एक सरहदी सूबा,
1965 ਜਾਂ 71 ਦੀ ਲੜਾਈ 'ਚ ਪੰਜਾਬ ਦੇ ਵਸਨੀਕਾਂ ਨੇ ਆਮ ਪਿੰਡੂ ਲੋਕਾਂ ਨੇ ਪਰੌਂਠੇ ਬਣਾ ਬਣਾ ਕੇ ਚਾਹਵਾਂ ਦੇ ਨਾਲ ਇੱਥੋਂ ਤੱਕ ਗੋਲੇ ਵੀ ਭਾਰਤ ਸਰਕਾਰ ਜਿਹੜੀ ਫੌਜ ਸੀ ਉਹਨੂੰ ਫੜਾ ਫੜਾ ਕੇ ਹੈਲਪ ਕੀਤੀ ਸਰਹੱਦੀ ਲੋਕਾਂ ਦੇ ਉੱਤੇ ਇੰਨਾ ਜ਼ੁਲਮ ਢਾਉਣਾ ਤੁਸੀਂ ਜਾਇਜ਼ ਅਭੀ ਦੇਣ ਹਰ 3 ਬੰਦੇ ਦੇ ਪਿੱਛੇ 2 ਪੰਜਾਬੀ ਜਿਹੜੇ ਆ ਰੋਜ਼ ਨੌਜਵਾਨ ਸ਼ਹੀਦ ਹੁੰਦੇ ਆ ਅਤੇ ਅੱਜ ਉਹਨਾਂ ਦੇ ਮਾਂ ਬਾਪ ਭੈਣ ਭਰਾ ਉੱਥੇ ਦਿੱਲੀ ਦੇ ਵਿੱਚ ਇੰਨੀ ਠੰਡ ਦੇ ਵਿੱਚ ਪ੍ਰੋਟੈਸਟ ਕਰਨ ਲਈ ਮਜਬੂਰ ਨੇ ਇਹਨੂੰ ਸੋਚਣਾ ਚਾਹੀਦਾ ਅਗਰ ਇੰਡੀਆ ਆਰਮੀ ਦੇ ਵਿੱਚ ਸਿੱਖ ਆਰਮੀ ਨੂੰ ਮਾਈਨਸ ਕਰ ਦਿਓ ਅਤੇ ਇਹਨੂੰ ਤਾਂ ਜੁੱਤੀਆਂ ਮਾਰ ਮਾਰ ਕੇ ਢਾ ਲੈਣਾ ਉਹਨਾਂ ਨੇ ਸੋ ਇਹ ਇੱਥੇ ਅੱਜ ਜਿਹੜੇ ਨੇ ਵੱਖੋ ਵੱਖਰੇ ਵਿਚਾਰ ਜਿਹੜੇ ਉਹ ਦਿੱਤੇ ਜਾ ਰਹੇ ਨੇ ਸੋ ਹਾਂਜੀ ਮਹਾਰਾਜ ਹਾਂਜੀ ਜੀ ਹਾਂਜੀ ਕੈਪਟਨ ਸਾਹਿਬ ਜੀ ਹੁਣ ਗੱਲ ਜਿਹੜਾ ਰਾਜਨੀਤਿਕ ਪਾਰਟੀਆਂ 'ਤੇ ਆ ਗਿਆ ਭਾਵੇਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਕਾਨੂੰਨ ਬਣੇ ਉਦੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਸਨ ਪੰਜਾਬੀਆਂ ਖੇਤੀਬਾੜੀ ਵਾਸਤੇ ਵਧੀਆ ਕਾਨੂੰਨ ਨੇ ਪਰ ਹੁਣ ਉਹਨਾਂ ਆਪਣਾ ਸਨਮਾਨ ਵੀ ਜਿਹੜਾ ਵਾਪਸ ਕਰ ਦਿੱਤਾ ਵਾ ਮੇਰੇ ਹਿਸਾਬ ਨਾਲ ਜਿੱਥੇ ਕਿਸਾਨਾਂ ਦੇ ਅੱਗੇ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਝੁੱਗੀਆਂ ਦਿੱਲੀ ਵੀ ਝੁੱਕੂਗੀ ਅਤੇ ਅਕਾਲੀ ਦਲ ਬਾਰੇ ਕੀ ਕਹਿਣਾ ਚਾਹੁੰਦੇ ਕਿ ਉਹਨਾਂ ਨੇ ਸਟੈਂਡ ਲੇਟ ਲਿਆ ਸ਼੍ਰੋਮਣੀ ਅਕਾਲੀ ਦਲ ਦੇਰ ਆਏ ਦਰੁਸਤ ਆਏ ਲੈ ਤਾਂ ਲਿਆ ਨਾ ਕੋਈ ਅੱਜ ਪਿੰਡ ਦੀ ਪੰਚੀ ਛੱਡਣ ਨੂੰ ਤਿਆਰ ਨਹੀਂ ਗੁਰਦੁਆਰੇ ਦੀ ਮੈਂਬਰੀ ਦੇ ਦਿਓ ਉਹ ਛੱਡਣ ਨੂੰ ਤਿਆਰ ਨਹੀਂ ਅਕਾਲੀ ਦਲ ਨੇ ਫਿਲਮ ਇੰਡਸਟਰੀ ਛੱਡ ਕੇ ਆ ਕੇ ਬੈਠ ਕੇ ਨਾਲ ਖੜੇ ਤਾਂ ਹੈ ਨਾ ਚਾਹੇ ਲੇਟ ਖੜੇ ਚਾਹੇ ਖੜੇ ਤਾਂ ਹੈ ਨਾ ਪਰ ਜਦੋਂ ਪਾਸ ਕੀਤਾ ਉਦੋਂ ਸਾਈਨ ਵੀ ਕਰ ਬੈਠੇ ਪਹਿਲਾਂ ਦੇਖੋ ਜੀ ਇਹ ਕਾਨੂੰਨ ਦੇ ਵਿੱਚ ਬਹੁਤ ਕੁਛ ਹੁੰਦਾ ਪਰ ਫਿਰ ਵੀ ਦੇਰ ਹੈ ਦਰੁਸਤ ਹੈ ਮੈਂ ਤਾਂ ਕਹਿੰਦਾ ਜੇ ਉਹਨਾਂ ਨੇ ਸਨਮਾਨ ਵਾਪਸ ਕੀਤਾ ਆ ਥੈਂਕ ਯੂ ਉਹਨਾਂ ਦਾ ਬਹੁਤ ਚੰਗੀ ਗੱਲ ਹੈ ਬਾਕੀ ਪਬਲਿਕ ਹੁਣ ਸਿਆਣੀ ਹੋ ਗਈ ਹੈ ਜੇ ਨਹੀਂ ਚੰਗਾ ਕਰਦੇ ਤਾਂ ਕਿਸੇ ਹੋਰ ਨੂੰ ਚੁਣ ਲੈਣ ਜੀ ਬਿਲਕੁਲ ਆਪਾਂ ਚਲੋ ਜਿਹੜੀ ਹਾਸ ਰਸ ਪਾਉਣ ਦਾ ਯਤਨ ਕੀਤਾ ਪਰ ਆਪਾਂ ਸੀਰੀਅਸ ਮੁੱਦੇ 'ਤੇ ਆਉਂਦੇ ਹਾਂ ਅਕਾਲੀ ਦਲ ਜਿਹੜਾ ਪੰਥਕ ਪਾਰਟੀ ਰਿਹਾ ਵਾ ਇਹ ਹੁਣ ਪੰਜਾਬੀ ਪਾਰਟੀ ਵੀ ਬਣ ਗਿਆ ਰਵਾਇਤਾਂ ਤੋਂ ਉਖੜਿਆ ਲੰਮਾ ਸੰਘਰਸ਼ ਜਿਹੜਾ 2017 ਤੋਂ ਲੈ ਕੇ ਇਹਨਾਂ ਨੂੰ 17 ਜਿਹੜਾ ਖਮਿਆਨਾ ਵੀ ਭੁਗਤਣਾ ਪਿਆ ਕੀ ਤੁਸੀਂ ਚਾਹੁੰਦੇ ਹੋ ਵੀ ਅਕਾਲੀ ਦਲ ਨੂੰ ਫਿਰ ਜਿਹੜਾ ਮੁੜ ਸੁਰਜੀਤ ਕਰਨਾ ਚਾਹੀਦਾ ਅਤੇ ਆਪਣੇ ਪੰਥਕ ਮੁੱਦਿਆਂ 'ਤੇ ਆਉਣਾ ਚਾਹੀਦਾ ਦੇਖ ਲਓ ਸ਼੍ਰੋਮਣੀ ਕਮੇਟੀ ਇੱਕ ਧਾਰਮਿਕ ਜਥੇਬੰਦੀ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਇਹ ਪੋਲੀਟੀਕਲ ਵਿੰਗ ਹੈ ਜੀ ਇਹਦੇ ਵਿੱਚ ਪੋਲੀਟੀਕਲ ਵਿੰਗ ਦੇ ਵਿੱਚ ਹਰ ਧਰਮ ਦਾ ਬੰਦਾ ਉਹਦੇ ਵਿੱਚ ਹਿੰਦੂ ਭਰਾ ਵੀ ਨੇ ਨਹੀਂ ਪਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਸੁਧਾਰ ਲਹਿਰ 'ਚੋਂ ਨਿਕਲਿਆ ਔਰ ਇਹ ਗੁਰਦੁਆਰਾ ਪ੍ਰਬੰਧਕ ਦੇ ਥੱਲੇ ਜਿਹੜਾ ਇਹਨੇ ਚੱਲਣਾ ਸੀਗਾ ਪਰ ਇਹਨੇ ਗੁਰਦੁਆਰਿਆਂ ਨੂੰ ਹੀ ਆਪਣੇ ਥੱਲੇ ਚਲਾਉਣਾ ਸ਼ੁਰੂ ਕਰ ਦਿੱਤਾ ਰਾਜਨੀਤਿਕ ਵਿੰਗ ਹੈ ਪਰ ਇਹ ਵਾਰਡ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਤੇ ਹੁਣ ਇਲੈਕਸ਼ਨਾਂ ਆ ਰਹੀਆਂ ਅਤੇ ਲੋਕ ਨਹੀਂ ਲਾਇਕ ਕਰਦੇ ਚੇਂਜ ਕਰ ਦਿਓ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਥੋੜ੍ਹੇ ਦਿਨਾਂ ਤਾਂ ਹੀ ਹੋ ਰਹੀਆਂ ਅਸੀਂ ਕੈਪਟਨ ਸਾਹਿਬ ਇਹ ਨਹੀਂ ਕਹਿੰਦੇ ਚੇਂਜ ਕਰ ਦਿਓ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਨਨਕਾਣਾ ਸਾਹਿਬ ਦੇ ਸਾਕਿਆਂ 'ਚੋਂ ਨਿਕਲਿਆ ਜੋ ਕਹਿੰਦੇ 20 ਵਾਰ ਲੱਖ ਮਾੜਾ ਕਹਿ ਜਾਓ ਜੋ ਬਾਦਲ ਸਾਹਿਬ ਨੇ ਕੀਤਾ ਬਿਜਲੀ ਜੇ ਅੱਜ ਕਿਸਾਨ ਫ੍ਰੀ ਲੈ ਰਹੇ ਤਾਂ ਬਾਦਲ ਸਾਹਿਬ ਦੀ ਕੀਤੀ ਹੋਈ ਲੈ ਰਹੇ ਨੇ ਜੇ ਉਹਨਾਂ ਨੇ ਆਪਣੇ ਬਲੂ ਕਾਰਡ ਬਣਾਏ ਸੀ ਗਰੀਬਾਂ ਨੂੰ 1 ਰੁਪਈਏ 'ਚ ਆਟਾ ਦਾਲ ਸਕੀਮ ਚਲਾਈ ਉਹ ਉਹਨਾਂ ਨੇ ਚਲਾਈ ਮੈਡੀਕਲ ਉਹਨਾਂ ਨੇ ਫ੍ਰੀ ਕਰਵਾਏ ਹੈ ਨਾ ਰਜਿਸਟਰੀ ਔਨਲਾਈਨ ਸਰਵਿਸ ਬਾਦਲ ਦੇ ਟਾਈਮ 'ਤੇ ਹੋਈ ਜਿਹੜੀਆਂ ਸੜਕਾਂ ਬਣੀਆਂ ਉਹਦੇ ਟਾਈਮ 'ਚ ਹੋਈਆਂ ਜਦੋਂ ਪੋਲੀਟੀਕਲ ਬੰਦਾ ਕਿਸੇ ਪਾਵਰ 'ਚ ਹੁੰਦਾ ਤੇ ਉਹ ਕੰਮ ਕਰਦਾ ਉਹ ਤੋਂ ਗਲਤੀਆਂ ਹੋਣੀਆਂ ਉਮੂਮਨ ਹੈ ਕਿ ਹੁੰਦੀਆਂ ਆ ਕਿਸਾਨਾਂ ਨੇ ਬਾਦਲ ਨੂੰ ਇਸ ਕੰਮ ਦੇ ਯੋਗ ਬਣਾਇਆ ਇਹ ਵੀ ਨਾਲਿਆਂ ਨਾਲ ਨਹੀਂ ਕਿਸਾਨ ਬਣਾਉਣਗੇ ਹੁਣ ਵੀ ਬਣਾਉਣਗੇ ਬਾਕੀ ਕਿਸਾਨ ਦੇਖੋ ਮੈਂ ਇਹ ਕਹਿੰਦਾ ਕਿ ਪਬਲਿਕ ਅੱਜ ਬਹੁਤ ਸਿਆਣੀ ਆ ਪੜ੍ਹੀ ਲਿਖੀ ਆ ਮੈਂ ਤਾਂ ਕਹਿੰਦਾ ਸੰਘਰਸ਼ ਚੱਲਿਆ ਨੌਜਵਾਨ ਆਏ ਇਸ ਨੌਜਵਾਨੀ 'ਚੋਂ ਆਪਣੀ ਜਿਹੜੀ ਲੀਡਰਸ਼ਿਪ ਸ਼ਾਂਤ ਕਰੋ ਉਹਨੂੰ ਅੱਗੇ ਲੈ ਕੇ ਆਓ ਕੋਈ ਜ਼ਰੂਰੀ ਨਹੀਂ ਹੈ ਕਿ ਪੁਰਾਣੇ ਵੋਟ ਖੁੰਡੀ ਹੁਣ ਬੈਠੇ ਰਹਿਣਗੇ ਨਵੇਂ ਮੈਂ ਤਾਂ ਇਹ ਕਹਿੰਦਾ ਨੌਜਵਾਨੀ 'ਚੋਂ ਅੱਗੇ ਪਰ ਜਿਹੜੇ ਮੈਂ ਹੋਰ ਕਹਿਣਾ ਚਾਹੁੰਦਾ ਜਿਹੜੇ ਸੰਤ ਮਹਾਤਮਾ ਮਹਾਂਪੁਰਖ ਬੈਠੇ ਨੇ ਜਿਹੜੇ ਆ ਕੇ ਕਮੇਟੀਆਂ ਦੇ ਵਿੱਚ ਇੱਥੋਂ ਆ ਕੇ ਲੱਖਾਂ ਪਾਉਂਡ ਲਾਉਂਦੇ ਨੇ ਇੰਡੀਆ ਦੇ ਵਿੱਚ ਸਾਡੇ ਕਿਸਾਨ ਘਰਾਂ ਤੋਂ ਲਿਆਉਂਦੇ ਆ ਅੱਜ ਮੈਂ ਕੋਈ ਵੀ ਸੰਤ ਮਹਾਤਮਾ ਕੋਈ ਵੀ ਮੋਹਰੇ ਫਰੰਟ ਲਾਈਨ ਤੇ ਆ ਕੇ ਲੜਦਾ ਨਹੀਂ ਦੇਖਿਆ ਪਿੱਛੇ ਸਪੋਰਟ ਕਰ ਰਹੇ ਆ ਦਿੱਲੀ ਆਣ ਕੇ ਬੈਠੇ ਵੀ ਨੇ ਫਰੰਟ ਤੇ ਸਿਰਫ ਉਹਨਾਂ ਕਿਸਾਨ ਉੱਤੇ ਪਾਸਪੋਰਟ ਦਾ ਬਾਦਲ ਵੀ ਫਿਰ ਕਰ ਰਿਹਾ ਜਿਵੇਂ ਬਾਬਾ ਨਰਿੰਦਰ ਸਿੰਘ ਜੀ ਹਜੂਰ ਸਾਹਿਬ ਵਾਲੇ ਨਿਹੰਗ ਸਿੰਘ ਜਥੇਬੰਦੀਆਂ 25,000 ਨਿਹੰਗਾਂ ਦੇ ਨਾਲ ਉਹਨਾਂ ਨੇ ਸਿੰਘੂ ਬਾਰਡਰ ਘੇਰ ਲਿਆ ਆਣ ਕੇ ਮਤਲਬ ਉਹਨਾਂ ਨੇ ਕਿਸਾਨਾਂ ਨੂੰ ਕਿਹਾ ਵੀ ਲੀਡ ਤੁਸੀਂ ਕਰੋ ਅਸੀਂ ਤੁਹਾਡੇ ਪਿੱਛੇ ਵਾੜ ਆ ਨਹੀਂ ਮੈਂ ਤੇ ਅੱਜ ਇਹ ਕਹਿਣਾ ਕਿ ਲੋਕ ਸਨਮਾਨ ਵਾਪਸ ਕਰਦੇ ਮੈਂ ਕਹਿਣਾ ਕਿ ਬਹੁਤ ਚੰਗੀ ਹੈ ਕਿ ਰਾਜਨੀਤਿਕ ਫਰੰਟ ਲਾਈਨ ਤੇ ਨਹੀਂ ਹੈਗੇ ਨਹੀਂ ਤੇ ਇਹ ਹੁਣ ਨੂੰ ਇਹ ਜਿਹੜਾ ਸੰਘਰਸ਼ ਹੈ ਖਤਮ ਹੋ ਜਾਣਾ ਸੀਗਾ ਸਵਾਲ ਕਰਨਾ ਚਾਹੁੰਦੇ ਸੀ ਇਹ ਹੁਣ ਨੂੰ ਇਹ ਖਤਮ ਹੋ ਜਾਣਾ ਸੀਗਾ ਜਿਹੜਾ ਅਕਾਲੀ ਦਲ ਦਾ ਮੈਨੀਫੈਸਟੋ ਉਹ ਤੋਂ ਕਿਤੇ ਨਾ ਕਿਤੇ ਪਾਰਟੀ ਨਹੀਂ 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 ਇਹ ਗੱਲ
ਗੱਲ ਤਾਂ ਹੁਣ ਤੁਸੀਂ ਨਾ ਮੇਰੇ ਮੂੰਹੋਂ ਕਢਾਓ, ਇਹ ਚੰਗੀ ਤਰ੍ਹਾਂ ਜਾਣਦੇ ਨੇ, ਇਹ ਵੀ ਉਹਨਾਂ ਦੇ ਕੋਲ ਹੀ ਜਾ ਕੇ ਰਹਿੰਦੇ, ਇਹਨਾਂ ਨੂੰ ਜ਼ਿਆਦਾ ਪਤਾ ਹੋਣਾ ਮੇਰੇ ਨਾਲ। ਅਸੀਂ ਜਿਹੜਾ ਵਾ ਉਹ ਪੰਜਾਬ ਦੇ ਹੱਕਾਂ ਵਾਸਤੇ ਕੋਈ ਵੀ ਰਾਜਨੀਤਿਕ ਪਾਰਟੀ ਆ ਉਹਨੂੰ ਜ਼ਰੂਰ ਅਸੀਂ ਕਹਿੰਦੇ ਹਾਂ ਜੀ। ਮੈਂ ਕਹਿੰਦਾ ਕਿ ਕੋਈ ਵੀ ਰਾਜਨੀਤਿਕ ਪਾਰਟੀ ਆ, ਚੰਗੀ ਗੱਲ ਹੈ, ਇਹ ਬਹੁਤ ਚੰਗਾ ਹੋਇਆ ਕਿ ਕਿਸੇ ਨੂੰ ਫਰੰਟ ਲਾਈਨ ਤੇ ਨਹੀਂ ਆਉਣ ਦੇ ਰਹੇ, ਨਾ ਆਉਣ ਦੇਣਾ ਚਾਹੀਦਾ ਹੈ। ਅਗਰ ਕੋਈ ਵੀ ਪੋਲੀਟੀਕਲ ਪਾਰਟੀ ਦੇ ਹੱਥ 'ਚ ਇਹੋ ਕਮਾਂਡ ਹੁੰਦੀ ਤਾਂ ਹੁਣ ਵਿਕ ਜਾਣੇ ਸੀ ਜੀ। ਸੋ ਇਹ ਸਨ ਕੈਪਟਨ ਸਾਹਿਬ ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ ਨੇ, ਉਹਨਾਂ ਨੇ ਕਿਹਾ ਦੇਰ ਆਏ ਦਰੁਸ਼ਟ ਆਏ। ਜਿੱਥੇ ਤਕਰੀਬਨ ਅਕਾਲੀ ਦਲ ਇਸ ਵੇਲੇ ਖੂੰਜੇ ਲੱਗ ਗਿਆ ਸੀ, ਉੱਥੇ ਜਿਵੇਂ ਸਿਆਣਿਆਂ ਦੀ ਕਹਾਵਤ ਆ ਵੀ ਬਾਪੂ ਬੁੱਢੇ ਨੂੰ ਸੰਦੂਕ 'ਚ ਪਾ ਕੇ ਵੀ ਲੈ ਜਾਣਾ ਚਾਹੀਦਾ, ਔਰ ਉਸ ਬਜ਼ੁਰਗ ਨੇਤਾ ਨੇ, ਸੋ ਥੋੜ੍ਹੀ ਜਿਹੀ ਅਕਾਲੀ ਦਲ ਨੂੰ ਰਾਹਤ ਇਸ ਕਰਕੇ ਮਿਲੀ ਆ ਵੀ ਉਹਨਾਂ ਨੇ ਆਪਣਾ ਸਨਮਾਨ ਜਿਹੜਾ ਹੈ ਉਹ ਵਾਪਸ ਕੀਤਾ ਹੋਇਆ। ਸੋ ਜਿੱਥੇ ਲੋਕ ਪਹੁੰਚੇ ਨੇ ਉੱਥੇ ਸਾਡੇ ਨਾਲ ਜਿਹੜੇ ਨੇ ਵਕੀਲ ਨੇ, ਸੋਲਿਸਟਰ ਨੇ, ਸੋ ਹਰ ਵਰਗ ਦੇ ਲੋਕ ਇੱਥੇ ਪਹੁੰਚੇ ਨੇ। ਸੋ ਇਹਨਾਂ ਦੀ ਬਹੁਤ ਵੱਡੀ ਮਹਾਰਤ ਆ ਸੋਲਿਸਟਰ ਲੈਣ ਦੇ ਵਿੱਚ, ਵਕਾਲਤ ਦੇ ਵਿੱਚ। ਸੋ ਮੈਂ ਚਾਹੁੰਦਾ ਵੀ ਇਹ ਵੀ ਕੁਛ ਸ਼ਬਦ ਅੱਜ ਆਪਾਂ ਕਾਹਦੇ ਵਾਸਤੇ ਆਏ ਹਾਂ ਇਹ ਜਿਹੜਾ ਦੁਨੀਆ ਨੂੰ ਪਤਾ ਲੱਗੇ ਨਾ ਕਿ ਤੰਗੀ ਸਾਨੂੰ ਹੋ ਰਹੀ ਹੈ ਉਹਦੇ ਇੰਡੀਆ ਦੇ ਵਿੱਚ, ਆਪਾਂ ਤਾਂ ਇੱਥੇ ਆ ਹੀ ਸਕਦੇ ਹਾਂ, ਅਸੀਂ ਦੁੱਖ ਤਾਂ ਦੇਖ ਹੀ ਸਕਦੇ ਹਾਂ ਬਟ ਚੱਲ ਨਹੀਂ ਸਕਦੇ। ਅਲੀਟ ਜਿੱਦਾਂ ਸਰਕਾਰ ਕਹਿੰਦੀ ਕਾਨੂੰਨ ਬਹੁਤ ਚੰਗੇ ਆ, ਤੁਸੀਂ ਕਿੱਦਾਂ ਸੋਚਦੇ ਆ ਚੰਗੇ ਆ? ਕੋਈ ਨਹੀਂ ਚੰਗੇ ਹੋਊਗੇ, ਬਟ ਸਾਡੇ ਜਿਹੜੇ ਆਮ ਜਿਹੜੇ ਫਾਰਮਰ ਆ ਉਹ ਵਾਲੇ ਤਾਂ ਚੰਗੇ ਨਹੀਂ ਹੈ ਨਾ। ਹਾਂਜੀ ਤੁਸੀਂ ਭਾਜੀ ਕਿਵੇਂ ਗੱਲ ਕਹਿਣੀ ਆ ਅਤੇ ਜਿਹੜੇ ਸਾਡੇ ਜਿੱਦਾਂ ਸਾਡਾ ਹੋਇਆ ਸਾਡੀ ਹਿਸਟਰੀ ਵਿੱਚ, ਅਸੀਂ ਇਹੀ ਚਾਹੁੰਦੇ ਹਾਂ ਸਾਡਾ ਫਾਰਮ ਨੂੰ ਸਾਰਾ ਕੁਛ ਮਿਲ ਜਾਵੇ, ਇਨਸਾਫੀ ਹੋਵੇ, ਪਰ ਸਾਨੂੰ ਆਪਣਾ ਦੇਸ਼ ਦੀ ਲੋੜ ਆ, ਅਤੇ ਸਾਨੂੰ ਆਪਣੀ ਦੇਸ਼ ਦੀ ਲੋੜ ਹੋ ਜਾਵੇ ਮਿਲ ਜਾਵੇ ਸਭ ਕੁਛ ਠੀਕ ਹੋ ਜੂਗਾ। ਸਾਨੂੰ ਹੁਣ ਸਾਰਿਆਂ ਨੂੰ ਖੜਨਾ ਚਾਹੀਦਾ, ਅਚੇਤਾ ਨਹੀਂ ਭਲਾਈ ਦਾ, ਆਹ ਮਿਲ ਜਾਵੇ ਠੀਕ ਯਾਰ, ਪਰ ਅੱਗੇ ਵੀ ਜਾਣਾ ਅਤੇ ਸਾਡਾ ਮੁਲਕ ਚਾਹੀਦਾ ਆ। ਸੋ ਇੱਥੇ ਜਿਹੜਾ ਹੈ ਹਾਂਜੀ ਆਇਓ ਜੀ, ਹਾਂਜੀ ਬਸ ਖਾਲਸਾ ਵੇਖ ਦੀ ਕੀ ਕਹਿਣਾ ਚਾਹੁੰਦੇ ਅੱਜ ਆਪਾਂ ਇੱਥੇ ਪ੍ਰੋਟੈਸਟ ਆਏ ਹਾਂ। ਇਹ ਮਾੜੇ ਕਾਨੂੰਨ ਬਣਾ ਕੇ ਸਿੱਖਾਂ ਦੀ ਹੋਂਦ ਹੀ ਖਤਮ ਕਰਨ ਲੱਗਾ, ਸਭ ਤੋਂ ਮਾੜੇ ਕਾਨੂੰਨ, ਸਭ ਤੋਂ ਮਾੜੇ ਕਾਨੂੰਨ ਇਹਨੇ ਬਣਾਏ ਆ ਆਪਾਂ ਨੂੰ ਖਤਮ ਕਰਨ ਨੂੰ, ਸਿੱਖਾਂ ਨੂੰ ਖਤਮ ਕਰਨ ਦੇ ਆਹ ਲਾਸਟ ਚਾਂਸ ਆ, ਜੇ ਬਚ ਗਿਆ ਬਚ ਗਿਆ। ਧੰਨਵਾਦ ਜੀ। ਸੋ ਜਿਹੜੇ ਮਾੜੇ ਕਾਨੂੰਨ ਬਣਾਏ ਨੇ ਉਹਨਾਂ ਨੂੰ ਖਤਮ ਕਰਨ ਵਾਸਤੇ ਜਿਹੜੇ ਆ ਉਹ ਇੱਥੇ ਅੱਜ ਆਏ ਨੇ। ਸੋ ਵੱਡਾ ਪ੍ਰੋਟੈਸਟ ਜਿਹੜਾ ਹੈ ਉੱਥੇ ਜਿੱਥੇ ਨੌਜਵਾਨ ਜਥੇਬੰਦੀਆਂ ਸੋ ਆਈਆਂ ਨੇ, ਸੋ ਨੌਜਵਾਨ ਕਿਸਾਨ ਏਕਤਾ ਹੈ ਫਾਰਮਰਾਂ ਵਾਸਤੇ ਜਿਹੜਾ ਹੈ ਉਹ ਉਹਨਾਂ ਦੀ ਆਜ਼ਾਦੀ ਦੀ ਜਿਹੜੀ ਹੈ ਉਹ ਮੰਗ ਕਰ ਰਹੇ ਹਾਂ। ਸੋ ਹਾਂਜੀ ਭੈਣ ਜੀ ਕੀ ਕਹਿਣਾ ਚਾਹੁੰਦੇ ਅੱਜ ਜਿਹੜਾ? ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਮੋਦੀ ਸਰਕਾਰ ਨੂੰ ਕਿ ਤੁਸੀਂ ਸਾਡੇ ਕਿਸਾਨਾਂ ਦੇ ਹੱਕ ਦਿਓ, ਅਸੀਂ ਇੱਥੇ ਲੰਡਨ ਦੇ ਵਿੱਚ ਮੁਜ਼ਾਹਰਾ ਕਰ ਰਹੇ ਹਾਂ ਕੁੱਤੀ ਸਰਕਾਰ ਦਾ, ਅਸੀਂ ਇਹਨਾਂ ਤੋਂ ਬਹੁਤ ਦੁਖੀ ਹਾਂ, ਇਹ ਸਾਡੇ ਜਿਹੜੇ ਵੱਡਿਆਂ ਵਡੇਰਿਆਂ ਦੀਆਂ ਜ਼ਮੀਨਾਂ ਦੇ ਹੱਕ ਖੋ ਕੇ ਬੈਠੀਏ, ਛੇਤੀ ਤੋਂ ਛੇਤੀ ਉਹਨਾਂ ਨੂੰ ਦੇਵੇ। ਧੰਨਵਾਦ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨਾਂ ਨੂੰ ਉਹਨਾਂ ਦੇ ਜਿਹੜੇ ਨੇ ਉਹ ਹੱਕ ਮਿਲਣੇ ਚਾਹੀਦੇ ਨੇ। ਸੋ ਵੱਡਾ ਸੰਘਰਸ਼ ਜਿਹੜਾ ਹੈ ਉਹ ਹੋ ਰਿਹਾ ਹੈ ਲੰਡਨ ਦੀ ਧਰਤੀ ਦੇ ਉੱਪਰ। ਸੋ ਅਸੀਂ ਵੇਖ ਸਕਦੇ ਹਾਂ ਜਿੱਥੇ ਬਜ਼ੁਰਗ ਬੱਚੇ ਬੀਬੀਆਂ ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਉਹ ਆਏ ਨੇ। ਸੋ ਇਹ ਇੱਕ ਸੰਘਰਸ਼ ਦੀ ਰੂਪਰੇਖਾ ਹੈ ਆਪਣੇ ਕਿਸਾਨਾਂ ਨੂੰ ਸਾਥ ਦੇਣ ਵਾਸਤੇ। ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਸੰਗਤਾਂ ਜਿਹੜੀਆਂ ਨੇ ਉਹ ਸ਼ਾਮਿਲ ਨੇ ਆ। ਸੋ ਵੱਡਾ ਪ੍ਰਦਰਸ਼ਨ ਹੋ ਕੇ ਨਿਬੜਿਆ। ਸੋ ਜਿਹੜਾ ਹੈ ਆਪਾਂ ਵੇਖ ਸਕਦੇ ਹਾਂ ਵੱਡੀ ਗਿਣਤੀ 'ਚ ਲੋਕ ਇੱਥੇ ਜਿਹੜੇ ਨੇ ਉਹ ਸ਼ਾਮਿਲ ਹੋਏ ਨੇ। ਸੋ ਇਸ ਸੰਘਰਸ਼ ਨੇ ਜਿਹੜਾ ਹੈ ਇਹ ਸਾਬਤ ਕਰ ਦਿੱਤਾ ਹੈ ਕਿ ਅੱਜ ਜਿਹੜਾ ਵਿਦੇਸ਼ਾਂ ਦਾ ਸਿੱਖ ਆ ਉਹ ਵੀ ਆਪਣੇ ਪੰਜਾਬ ਦੇ ਕਿਸਾਨ ਭਰਾਵਾਂ ਦੇ ਨਾਲ ਹੈ। ਉਹਨਾਂ ਦਾ ਕੇਵਲ ਮਾਇਕ ਤੌਰ 'ਤੇ ਹੀ ਨਹੀਂ ਫਿਜ਼ੀਕਲ ਤੌਰ 'ਤੇ ਸਰੀਰਕ ਤੌਰ 'ਤੇ ਵੀ ਅੱਜ ਇਸ ਪ੍ਰਦਰਸ਼ਨ ਦੇ ਵਿੱਚ ਜਿਹੜਾ ਹੈ। ਸੋ ਆਪਾਂ ਹੁਣ ਜਿਹੜਾ ਵਾ ਇਹ ਦੂਸਰਾ ਪਾਸਾ ਵਿਖਾਉਣ ਦਾ ਯਤਨ ਕਰਦੇ ਹਾਂ ਆਪਣੇ ਸਰੋਤਿਆਂ ਨੂੰ। ਸੋ ਅਸੀਂ ਆਵਾਜ਼ੇ ਕੌਮ ਸੋ ਬਹੁਤ ਵੱਡਾ ਇਕੱਠ ਜਿਹੜਾ ਹੈ ਅੱਜ ਇੱਥੇ ਹੋ ਕੇ ਨਿਬੜਿਆ ਹੈ। ਸੋ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਜਿਹੜੀਆਂ ਪਹੁੰਚੀਆਂ ਜਿੱਥੇ ਨੌਜਵਾਨ ਬਜ਼ੁਰਗ ਲੋਕ ਜਿਹੜੇ ਨੇ ਉਹ ਵੇਖੋ ਵੱਖੋ ਵੱਖਰਾ ਪ੍ਰਦਰਸ਼ਨ ਆ ਜਿਹੜਾ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਆਪਣਾ ਰੋਸ ਜਿਹੜਾ ਉਹ ਜ਼ਾਹਰ ਕਰ ਰਹੇ ਨੇ। ਸੋ ਇਹ ਇੱਕ ਵੱਡਾ ਪ੍ਰਦਰਸ਼ਨ ਵੱਡਾ ਰੋਸ ਲੰਡਨ ਅੰਬੈਸੀ ਦੇ ਸਾਹਮਣੇ ਜਿਹੜਾ ਹੈ ਉਹ ਕਿਸਾਨਾਂ ਵੱਲੋਂ
ਸੋ ਫਾਰਮਰ ਸਪੋਰਟ ਵਾਸਤੇ ਜਿਹੜੇ ਇੱਥੇ ਉਹ ਪਹੁੰਚੇ ਨੇ ਸੋ ਬਹੁਤ ਵੱਡਾ ਅੱਜ ਦਾ ਜਿਹੜਾ ਪ੍ਰਦਰਸ਼ਨ ਅੱਜ ਦਾ ਜਿਹੜਾ ਰੋਸ ਮੁਜ਼ਾਹਰਾ ਜਿੱਥੇ ਨਾਲ ਕਾਰ ਰੈਲੀ ਸੀਗੀ ਨਾਲ ਜਿਹੜਾ ਇਹ ਪ੍ਰੋਟੈਸਟ ਸੀਗਾ ਸੋ ਵੱਡਾ ਪ੍ਰਦਰਸ਼ਨ ਉਹ ਨਿਬੜਿਆ ਅੱਜ ਦਾ ਇਹ ਰੋਸ ਰੈਲੀ ਰੋਸ ਪ੍ਰਦਰਸ਼ਨ ਸੋ ਤੁਸੀਂ ਵੱਖ ਵੱਖ ਤਸਵੀਰਾਂ ਜਿਹੜੀਆਂ ਨੇ ਲਾਈਵ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ ਦੇਖ ਰਹੇ ਹੋ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਸੋ ਬਹੁਤ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਵੇਖੋ ਨਗਾਰੇ ਵੀ ਉੱਧਰਲੇ ਬੰਨੇ ਜਿਹੜੇ ਨੇ ਉਹ ਵੱਜ ਰਹੇ ਨੇ ਸੋ ਵੱਡਾ ਪ੍ਰਦਰਸ਼ਨ ਜਿਹੜਾ ਹੈ ਉਹ ਚੱਲ ਰਿਹਾ ਹੈ ਸੋ ਸਾਡਾ ਨੌਜਵਾਨ ਵੀਰ ਵੀ ਜਿਹੜਾ ਆਇਆ ਹੋਇਆ ਹੈ ਪੰਜਾਬੀ ਨੇਸ਼ਨ ਕਪਤਾਨ ਭਾਅ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਖੁਸ਼ੀ ਹੋਈ ਤੁਹਾਨੂੰ ਦੇਖ ਕੇ ਬਾਬਾ ਚਿਰਾਂ ਬਾਅਦ ਅਸੀਂ ਵੀ ਮੇਨ ਗੱਲ ਆਹੀ ਕਹਿਣਾ ਚਾਹੂੰਗੇ ਕਿ ਸਾਡੇ ਵਰਗੇ ਇੰਟਰਨੈਸ਼ਨਲ ਵਿਦਿਆਰਥੀ ਪੰਜਾਬ ਤੋਂ ਬਾਹਰ ਆਉਂਦੇ ਆ ਪੰਜਾਬ 'ਚ ਮਹਾਰਾਜ ਦੀ ਕਿਰਪਾ ਨਾਲ ਮੈਨੂੰ ਕੁਛ ਨਹੀਂ ਪਤਾ ਸੀਗਾ ਬਾਹਰ ਆ ਕੇ ਗੁਰੂ ਸਾਹਿਬ ਦੀ ਕਿਰਪਾ ਨਾਲ ਅੰਮ੍ਰਿਤ ਛਕਿਆ ਮਹਾਰਾਜ ਦੇ ਲੜ ਲੱਗੇ ਸੋ ਗੱਲ ਇਹ ਆ ਕਿ ਜਿਹੜਾ ਗੋਦੀ ਮੀਡੀਆ ਆ ਹੋਰ ਚੀਜ਼ਾਂ ਭਾਅ ਜੀ ਜਿਹੜੀਆਂ ਫਿਲਮਾਂ ਵੀ ਆ ਉੱਥੇ ਹੈ ਨਾ ਸਾਡਾ ਦਿਮਾਗ ਭ੍ਰਸ਼ਟ ਕਰ ਦਿੰਦੀਆਂ ਸੋ ਮੇਨ ਗੱਲ ਮੈਂ ਆਹੀ ਕਹਿਣਾ ਚਾਹੂੰਗਾ ਨੌਜਵਾਨੋ ਤਿਆਰ ਹੋ ਜਾਓ ਗੱਲਾਂ ਸ਼ੁਰੂ ਹੋ ਗਈਆਂ 84 ਵਾਲੀਆਂ ਫੇ ਜੋ 78 'ਚ ਹੋਇਆ ਜੋ 82 'ਚ ਹੋਇਆ ਜੋ 84 'ਚ ਇਹਨਾਂ ਨੇ ਕਰਨਾ ਹੁਣ ਸਾਨੂੰ ਆਪਣੀਆਂ ਜ਼ਮੀਰਾਂ 'ਚ ਗਾਉਣੀਆਂ ਪਾਉਂਗੀਆਂ ਇੱਕ ਜਪਜੀ ਸਾਹਿਬ ਵੱਧ ਕਰਦੀ ਹੈ ਅਸੀਂ ਆਪਣੇ ਨਿਤਨੇਮ ਦੇ ਵਿੱਚ ਸੋ ਇਹ ਬਹੁਤ ਜ਼ਰੂਰਤ ਆ ਇਹ ਕਿਸਾਨੀ ਮੋਰਚਾ ਜੇ ਇਹਨੇ ਸਾਡੀ ਜ਼ਮੀਨਾਂ ਹੀ ਖੋਲੀਆਂ ਸਾਡੇ ਕੋਲ ਕੀ ਰਹਿ ਗਿਆ ਸੋ ਅਸੀਂ ਵਿਦਿਆਰਥੀ BCU ਸਿੱਖ ਸੁਸਾਇਟੀ ਬ੍ਰਿਟਿਸ਼ ਔਰਗਨਾਈਜੇਸ਼ਨ ਆਫ ਸਿੱਖ ਸਟੂਡੈਂਟਸ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਤੁਹਾਡਾ ਦਰਦ ਸਾਡਾ ਦਰਦ ਆ ਭਾਵੇਂ ਅਸੀਂ ਬਾਹਰ ਬੈਠੇ ਹਾਂ ਸਾਨੂੰ ਦਰਦ ਆ ਸਾਡੀ ਮਾਂ ਧਰਤੀ ਦਾ ਭਾਅ ਜੀ ਬਹੁਤ ਬਹੁਤ ਧੰਨਵਾਦ ਸੋ ਇਹ ਨੌਜਵਾਨ ਵੀਰ ਜਿੱਥੇ ਬਾਣੀ ਬਾਣੇ ਦੇ ਨਾਲ ਵਾਹਿਗੁਰੂ ਜੀ ਕੀ ਫਤਿਹ ਜਿੱਥੇ ਬਾਣੀ ਬਾਣੇ ਦੇ ਨਾਲ ਜੁੜੇ ਨੇ ਉੱਥੇ ਸਿੱਖੀ ਦਰਦ ਰੱਖਦੇ ਨੇ ਕਿਸਾਨਾਂ ਦਾ ਦਰਦ ਰੱਖਦੇ ਨੇ ਸੋ ਵੇਖੋ ਅੱਜ ਵੱਡਾ ਸੰਘਰਸ਼ ਆ ਬਹੁਤ ਜ਼ਿਆਦਾ ਸੰਗਤਾਂ ਜਿਹੜੀਆਂ ਨੇ ਇੱਥੇ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਜਿਹੜੇ ਪਹੁੰਚੇ ਹੋਏ ਨੇ ਪ੍ਰਸ਼ਾਸਨ ਜਿਹੜਾ ਉਹ ਆਪਣੀਆਂ ਕੋਸ਼ਿਸ਼ਾਂ ਕਰ ਰਿਹਾ ਪਰ ਪ੍ਰਸ਼ਾਸਨ ਦੇ ਕੰਟਰੋਲ ਤੋਂ ਅੱਜ ਦਾ ਜਿਹੜਾ ਪ੍ਰੋਟੈਸਟ ਆ ਇਹ ਪ੍ਰਸ਼ਾਸਨ ਕੋਲੋਂ ਵੀ ਜਿਹੜਾ ਵਾ ਇਹ ਬਾਹਰ ਹੋ ਗਿਆ ਇੱਕ ਹਿਸਾਬ ਨਾਲ ਆਪਾਂ ਕਹਿ ਸਕਦੇ ਇੰਨੀ ਗਿਣਤੀ ਦੇ ਵਿੱਚ ਸੰਗਤਾਂ ਅਤੇ ਲੋਕ ਇੱਥੇ ਜਿਹੜਾ ਉਹ ਪਹੁੰਚੇ ਨੇ ਸੋ ਇਹ ਦੂਸਰੇ ਬੰਨੇ ਰੋਡਾਂ ਦੇ ਦੋਵਾਂ ਬੰਨੇ ਜਿਹੜਾ ਹੈ ਉਹ ਲੋਕ ਲੱਗੇ ਹੋਏ ਨੇ ਸੋ ਆਪ ਜੀ ਆਵਾਜ਼ੇ ਕੌਮ ਟੀ ਵੀ ਰਾਹੀਂ ਅੱਜ ਪੂਰਾ ਆਵਾਜ਼ੇ ਕੌਮ ਟੀ ਵੀ ਰਾਹੀਂ ਤੁਸੀਂ ਜਿਹੜਾ ਹੈ ਅੱਜ ਦਾ ਜਿਹੜਾ ਮੰਜ਼ਰ ਹੈ ਉਹ ਦੇਖ ਸਕਦੇ ਹੋ ਪਹਿਲਾਂ ਪੁਲਿਸ ਬਹੁਤ ਘੱਟ ਸੀਗੀ ਬਿਰਲੀ ਪਰ ਹੁਣ ਪੁਲਿਸ ਨੇ ਇੱਕ ਕੰਧ ਬਣਾ ਕੇ ਖੜ੍ਹ ਗਈ ਹੈ ਕਿਉਂਕਿ ਵੱਡੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਪਹੁੰਚਿਆ ਸੋ ਆ ਨੌਜਵਾਨ ਵੀਰ ਕੁਛ ਕਹਿਣਾ ਚਾਹੁੰਦੇ ਵੀਰ ਜੀ ਆਪਣਾ ਨਾਮ ਦੱਸੋ ਪਹਿਲਾਂ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਮਲਵਿੰਦਰ ਸਿੰਘ ਲੰਡਨ ਪਾਰਕਿੰਗ ਤੋਂ ਮੈਂ ਮੋਦੀ ਦੀ ਸਰਕਾਰ ਨੂੰ ਇਹ ਅਪੀਲ ਕਰਨਾ ਚਾਹੁੰਦਾ ਹਾਂ ਕਿ ਜਿਹੜੇ ਉਹਨੇ ਇਹ 3 ਕਾਲੇ ਕਾਨੂੰਨ ਕਿਸਾਨੀ ਵਿਰੁੱਧ ਦਿੱਤੇ ਆ ਉਹਨਾਂ ਨੂੰ ਜਲਦ ਤੋਂ ਜਲਦ ਵਾਪਸ ਲਵੇ ਅਤੇ ਹੁਣ ਤੁਸੀਂ ਜਿੱਦਾਂ ਦੇਖ ਸਕਦੇ ਹੋ ਕਿ ਇੱਥੇ ਲੰਡਨ ਅਸੀਂ ਭਾਰਤੀ ਹਾਈ ਕਮਿਸ਼ਨ ਦੇ ਸਾਹਮਣੇ ਇੱਥੇ ਰੋਸ ਪ੍ਰਦਰਸ਼ਨ ਕਰਦੇ ਪਏ ਹਾਂ ਅਤੇ ਇਹ ਇਸੇ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਆਪਣੇ ਅਮੈਰੀਕਾ ਕੈਨੇਡਾ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਵੀ ਹੋਇਆ ਹੈ ਅਤੇ ਮੋਦੀ ਸਰਕਾਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਜਦੋਂ ਤੱਕ ਇਹ 3 ਕਾਲੇ ਕਾਨੂੰਨ ਵਾਪਸ ਨਹੀਂ ਲਏਗਾ ਉਦੋਂ ਤੱਕ ਇਹੋ ਜਿਹੇ ਰੋਸ ਪ੍ਰਦਰਸ਼ਨ ਹੁੰਦੇ ਰਹਿਣਗੇ ਮੋਦੀ ਇਹ ਨਾ ਸਮਝੇ ਕਿ ਅਸੀਂ ਜਸਟ ਇੱਕ ਦਿਨ ਲਈ ਇੱਥੇ ਆਏ ਹਾਂ ਅਤੇ ਇੱਕ ਦਿਨ ਤੋਂ ਬਾਅਦ ਚੁੱਪ ਕਰ ਜਾਵਾਂਗੇ ਇਹ ਇੱਦਾਂ ਹੀ ਚੱਲਦੇ ਰਹਿਣਗੇ ਅਸੀਂ ਮੁੜ ਕੇ ਫਿਰ ਆਵਾਂਗੇ ਅਤੇ ਫਿਰ ਇਹੋ ਜਿਹੇ ਰੋਸ ਮੁਜ਼ਾਹਰੇ ਕਰਾਂਗੇ ਅਤੇ ਇਹਨੂੰ ਜਿੰਨੀ ਜਲਦੀ ਤੋਂ ਜਲਦੀ ਇਹ ਆਪਣੇ ਕਾਨੂੰਨ ਵਾਪਸ ਲਏਗਾ ਓਨਾ ਹੀ ਚੰਗਾ ਉਹਦੇ ਲਈ ਹੈ ਅਤੇ ਸਾਰਿਆਂ ਦੇ ਲਈ ਹੈ ਹੁਣ ਤੁਸੀਂ ਦੇਖ ਸਕਦੇ ਹੋ ਉੱਥੇ ਇੰਡੀਆ 'ਚ ਕਿਸਾਨ ਕਿੰਨੇ ਟਾਈਮ ਦੇ ਪ੍ਰਦਰਸ਼ਨ ਕਰਦੇ ਪਏ ਹੈ ਅਤੇ ਕਿਸਾਨ ਹਾਂਜੀ ਜ਼ਰੂਰ ਜੀ ਜ਼ਰੂਰ ਕਿਸਾਨਾਂ ਦੀ ਜੇ ਇਹ ਸੰਘਰਸ਼ ਨੂੰ ਹੋਰ ਕਾਮਯਾਬ ਕਰਨ ਦੇ ਲਈ ਜੇ ਸਾਨੂੰ ਪੰਜਾਬ ਵੀ ਜਾਣਾ ਪਿਆ ਅਸੀਂ ਪੰਜਾਬ ਵੀ ਜਾਵਾਂਗੇ ਅਤੇ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਜ਼ਿੰਦਾਬਾਦ ਸੋ ਇਹ ਵੀਰ ਸਨ ਜਿਹੜੇ ਕਹਿੰਦੇ ਨੇ ਵੀ ਜਿੰਨਾ ਚਿਰ ਕਾਨੂੰਨ ਵਾਪਸ ਨਹੀਂ ਲਏ ਜਾਂਦੇ ਸੰਘਰਸ਼ ਜਿਹੜੇ ਆ ਉਹ ਇੱਦਾਂ ਹੀ ਚੱਲਣਗੇ ਇੱਦਾਂ ਹੀ ਜਿਹੜੇ ਉਹ ਚੱਲਦੇ ਰਹਿਣਗੇ ਔਰ ਸਾਨੂੰ ਜੇ ਪੰਜਾਬ ਜਾਣਾ ਪਿਆ ਤਾਂ ਅਸੀਂ ਪੰਜਾਬ ਵੀ ਜਾਵਾਂਗੇ ਇਸ ਕਰਕੇ ਜੋਸ਼ ਆ ਨੌਜਵਾਨਾਂ ਦੇ ਵਿੱਚ ਸੋ ਵੱਡਾ ਇਕੱਠ ਆਪਾਂ ਜਿਹੜਾ ਉਹ ਵੇਖ ਸਕਦੇ ਹਾਂ ਔਰ ਪੁਲਿਸ ਪ੍ਰਸ਼ਾਸਨ ਬੜੀ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜਾ ਉਹ ਪਹੁੰਚਿਆ ਹੈ ਪਰ ਇਹ ਜਿਹੜਾ ਪ੍ਰੋਟੈਸਟ ਹੈ ਇਹ ਬਿਲਕੁਲ ਅੱਜ ਇਹ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਜਿਹੜੀ ਇੱਕ ਕਾਰ ਰੈਲੀ ਨਿਕਲ ਰਹੀ ਹੈ ਉਹਦੇ ਨਾਲ ਇਹ ਪ੍ਰੋਟੈਸਟ ਜਿਹੜਾ ਹੈ ਲੰਡਨ ਦੇ ਵਿੱਚ ਭਾਰਤੀ ਅੰਬੈਸੀ ਦੇ ਸਾਹਮਣੇ
ਸੋ ਅੱਜ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਕੇਵਲ ਸਰਕਾਰ ਨੂੰ ਦੱਸਣ ਵਾਸਤੇ ਵੀ ਇਹ ਕਾਨੂੰਨ ਵਾਪਸ ਲਏ ਜਾਣ, ਕਾਨੂੰਨ ਰੱਦ ਕੀਤੇ ਜਾਣ। ਸੋ ਫੋਰਸ ਵੱਡੀ ਗਿਣਤੀ 'ਚ ਫੋਰਸ ਜਿਹੜੀ ਉਹ ਪਹੁੰਚ ਰਹੀ ਹੈ ਔਰ ਇਹ ਲੱਗਦਾ ਵੀ ਜਿਵੇਂ ਇਹਨਾਂ ਨੂੰ ਇਸ ਇਕੱਠ ਦੇ ਉੱਤੋਂ ਭੈ ਭੀਤ ਨੇ ਜਾਂ ਸਰਕਾਰਾਂ ਜਾਂ ਸੋ ਵੱਡੀ ਗਿਣਤੀ ਦੇ ਵਿੱਚ ਜਿਹੜੀ ਫੋਰਸ ਆ ਇਹ ਇੱਥੇ ਜਿਹੜੀ ਉਹ ਲੱਗ ਚੁੱਕੀ ਆ। ਸੋ ਹਾਂਜੀ ਨੌਜਵਾਨ ਵੀਰ ਜੀ ਕੀ ਕਹਿਣਾ ਚਾਹੁੰਦੇ ਅੱਜ ਆਪਾਂ ਇੱਥੇ ਪਹੁੰਚੇ? ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਕਿਸਾਨਾਂ ਦੇ ਨਾਲ ਹੈ, ਕਿਉਂਕਿ ਅਸੀਂ ਆਪ ਖੁਦ ਕਿਸਾਨ ਹੈ, ਅਸੀਂ ਕਿਸਾਨ ਦੇ ਪੁੱਤਰ ਹਾਂ ਅਤੇ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ ਅਤੇ ਉਹਨਾਂ ਨੂੰ ਹੱਕ ਦਵਾ ਕੇ ਛੱਡਾਂਗੇ। ਅਤੇ ਹੋਰ ਸਾਡੇ ਕਿਸਾਨ ਵੀਰ ਸਾਡੇ ਪਿੰਡਾਂ ਤੋਂ ਸ਼ਹਿਰਾਂ ਤੋਂ ਸਾਰੇ ਦਿੱਲੀ ਪਹੁੰਚੇ ਹੋਏ ਨੇ, ਮੋਰਚੇ 'ਤੇ ਬੈਠੇ ਹੈ ਅਤੇ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਉਹਨਾਂ ਨੂੰ ਯਕੀਨ ਦਵਾਉਂਦੇ ਹਾਂ ਕਿ ਸਾਰੇ ਬਾਹਰਲੇ ਵਿਦੇਸ਼ੀ ਹਾਂਜੀ ਇਹ ਕਾਨੂੰਨ ਖਤਮ ਕਰਨਾ ਚਾਹੀਦਾ ਆ, ਕਿਉਂਕਿ ਜੇ ਇਹ ਨਾ ਖਤਮ ਹੋਇਆ ਤਾਂ ਕਿਸਾਨ ਖਤਮ ਹੋ ਜਾਣਗੇ। ਜੇ ਕਾਨੂੰਨ ਖਤਮ ਨਾ ਆਇਆ ਤਾਂ ਕਿਸਾਨ ਖਤਮ ਹੋ ਜਾਣਗੇ, ਇਹ ਜਿਹੜਾ ਹੈ ਅੱਜ ਨੌਜਵਾਨਾਂ ਦਾ ਵੀ ਜਿਹੜਾ ਕਹਿਣਾ ਹੈ। ਸੋ ਵੱਖੋ ਵੱਖਰੇ ਜਿਹੜੇ ਬੈਨਰ ਨੇ ਪੋਸਟਰ ਨੇ ਸੋ ਉਹ ਨੌਜਵਾਨਾਂ ਨੇ ਜਿਹੜਾ ਹੈ ਉਹ ਅੱਜ ਲਾ ਕੇ ਬੈਠੇ ਨੇ। ਸੋ ਭਾਈ ਸਾਹਿਬ ਜੀ ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ। ਮੇਰਾ ਨਾਮ ਪਰਮਜੀਤ ਸਿੰਘ ਜੀ। ਪਰਮਜੀਤ ਸਿੰਘ ਜੀ ਕੀ ਕਹਿਣਾ ਚਾਹੁੰਦੇ ਹੋ ਅੱਜ ਭਾਰਤੀ ਅੰਬੈਸੀ ਦੇ ਸਾਹਮਣੇ ਆਪਾਂ ਖੜੇ ਹਾਂ, ਵੱਡੀ ਗਿਣਤੀ 'ਚ ਨੌਜਵਾਨ ਬਜ਼ੁਰਗ ਬੱਚੇ ਇੱਥੇ ਪਹੁੰਚੇ ਆ, ਕਾਹਦੇ ਵਾਸਤੇ ਆਪਾਂ ਆਏ ਤਾਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ? ਮੋਦੀ ਨੂੰ ਲਾਣ ਤਾਂ ਪਾਉਂਦੇ, ਹੋਰ ਅਸੀਂ ਕੀ ਕਰਨਾ ਭਾਅ ਜੀ? ਹਾਂਜੀ ਆਪਣੇ ਕਾਨੂੰਨ ਵਾਪਸ ਜਿਹੜੇ ਮਾੜੇ ਬਣਾਏ ਵਾਪਸ ਕਰੇ ਅਤੇ ਅਸੀਂ ਆਪਦੇ ਘਰਾਂ ਨੂੰ ਜਾਈਏ ਅਤੇ ਇੱਥੇ ਮਕਾਨ ਲਾਉਣ ਆਏ ਅਸੀਂ ਦੀ ਕੰਜਰ ਦੀ। ਜਿਹੜੇ ਕਾਨੂੰਨ ਨੇ ਉਹ ਵਾਪਸ ਕੀਤੇ ਜਾਣ ਅਤੇ ਇੱਧਰ ਨਿਹੰਗ ਸਿੰਘ ਜਥੇਬੰਦੀਆਂ ਜਿੱਥੇ ਨਾਲ ਨੀਲੇ ਨਿਸ਼ਾਨ ਝੁੱਲ ਰਹੇ ਨੇ ਉੱਥੇ ਨਗਾਰੇ ਵੀ ਜਿਹੜੇ ਵੱਜ ਰਹੇ ਨੇ। ਇਹ ਨਿਹੰਗ ਸਿੰਘ ਬਾਣੇ ਦੇ ਵਿੱਚ ਸਿੰਘ ਜਿਹੜੇ ਨੇ ਉਹ ਜਕਾਰੇ ਲਾ ਰਹੇ ਨੇ। ਸੋ ਇਹ ਜਿਹੜਾ ਹੈ ਨਾਲ ਨਗਾਰਾ ਜਿਹੜਾ ਉਹ ਵੱਜ ਰਿਹਾ, ਤੁਸੀਂ ਵੇਖ ਸਕਦੇ ਹੋ। ਫੌਜਾਂ ਨਿਹੰਗ ਸਿੰਘ ਫੌਜਾਂ। ਸੋ ਅਸੀਂ ਆਵਾਜ਼ੇ ਕੌਮ ਟੀਵੀ ਰਾਹੀਂ ਜਿਹੜੇ ਦੇਸ਼ ਵਿਦੇਸ਼ ਦੇ ਸਰੋਤੇ ਵੇਖ ਰਹੇ ਉਹਨਾਂ ਨੂੰ ਦੱਸ ਦਈਏ ਪੁਲਿਸ ਪ੍ਰਸ਼ਾਸਨ ਨੇ ਆਪਣਾ ਘੇਰਾ ਜਿਹੜਾ ਵਧਾ ਦਿੱਤਾ। ਪੁਲਿਸ ਵੱਡੀ ਗਿਣਤੀ ਦੇ ਵਿੱਚ ਵੱਡੀ ਨਫਰੀ ਦੇ ਵਿੱਚ ਪੁਲਿਸ ਇੱਥੇ ਜਿਹੜੀ ਆ ਉਹ ਪਹੁੰਚ ਚੁੱਕੀ ਆ ਔਰ ਹੋਰ ਪੁਲਿਸ ਇੱਥੇ ਆ ਰਹੀ ਆ ਔਰ ਵੱਡੀਆਂ ਵੱਡੀਆਂ ਵੈਨਾਂ ਲਿਆ ਕੇ ਵੱਡਾ ਘੇਰਾ ਜਿਹੜਾ ਪ੍ਰਸ਼ਾਸਨ ਨੇ ਪਾਇਆ ਕੋਵਿਡ ਦੇ ਚੱਲਦਿਆਂ ਹੋਇਆ। ਕੋਵਿਡ ਦੀ ਮਹਾਂਮਾਰੀ ਚੱਲ ਰਹੀ ਆ, ਲੋਕ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਵੀ ਇਸ ਬਿਮਾਰੀ ਨਾਲ ਜਿੱਥੇ ਜੂਝਿਆ ਜਾ ਰਿਹਾ ਉਹਦੇ ਨਾਲੋਂ ਜੇ ਸਾਨੂੰ ਹੱਕ ਨਹੀਂ ਮਿਲਦੇ ਤੇ ਇੱਦਾਂ ਮਰ ਜਾਣਾ ਚੰਗਾ, ਇਹ ਅੱਜ ਨੌਜਵਾਨਾਂ ਦੀ ਸੋਚ ਆ। ਕੋਵਿਡ ਦੇ ਚੱਲਦਿਆਂ ਹੋਇਆਂ ਵੱਡੀ ਗਿਣਤੀ 'ਚ ਲੋਕ ਪਹੁੰਚੇ ਨੇ, ਕਿਸੇ ਨੂੰ ਆਪਣੀ ਜਿਹੜੀ ਜ਼ਿੰਦਗੀ ਦਾ ਜਾਂ ਉਹਦੇ ਨਾਲ ਕੋਈ ਇਹ ਖਦਸ਼ਾ ਨਹੀਂ ਵੀ ਕੋਵਿਡ ਕਿਸੇ ਨੂੰ ਹੋ ਸਕਦਾ, ਪਰ ਇਸ ਸੰਘਰਸ਼ ਵਾਸਤੇ ਉਹ ਪਹੁੰਚੇ ਨੇ। ਸੋ ਜਿਹੜਾ ਪੁਲਿਸ ਪ੍ਰਸ਼ਾਸਨ ਆ ਇਹ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚਿਆ। ਅੱਜ ਜਿਹੜਾ ਇਹ ਰੋਡ ਆ ਇਹਨੂੰ ਪੂਰਾ ਜਿਹੜਾ ਉਹ ਜਾਮ ਕੀਤਾ ਹੋਇਆ। ਸੋ ਆਪਾਂ ਦੇਖ ਸਕਦੇ ਹਾਂ ਜਿੱਥੇ ਬੀਬੀਆਂ ਬੱਚੇ ਬਜ਼ੁਰਗ ਜਿਹੜੇ ਉਹ ਪਹੁੰਚੇ ਨੇ, ਵੇਖੋ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਵੀ ਇੱਥੇ ਆਪਣਾ ਪ੍ਰੋਟੈਸਟ ਕਰਨ ਵਾਸਤੇ ਪ੍ਰਦਰਸ਼ਨ ਕਰਨ ਵਾਸਤੇ ਪਹੁੰਚੇ ਨੇ। ਇੱਧਰ ਛੋਟੀ ਜਿਹੀ ਬੱਚੀ ਹੈ, ਇਹ ਦੋਵੇਂ ਭੈਣ ਭਰਾ ਵੇਖੋ ਇਹ ਵੀ ਆਪਣਾ ਇੱਕ ਪ੍ਰਦਰਸ਼ਨ ਜਿਹੜਾ ਉਹ ਕਰ ਰਹੇ ਨੇ। ਇਹ ਇੱਕ ਰੋਸ ਆ ਜਿੱਥੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਅੱਜ ਸੜਕਾਂ ਦੇ ਉੱਪਰ ਰੁੜ ਰਿਹਾ। ਇਸ ਕਰਕੇ ਸਰਕਾਰ ਨੂੰ ਜਿਹੜਾ ਹੈ ਇਹ ਕਾਨੂੰਨ ਜਿਹੜੇ ਰੱਦ ਕਰ ਦੇਣੇ ਚਾਹੀਦੇ ਨੇ। ਹਾਂਜੀ ਭਾਈ ਸਾਹਿਬ ਜੀ ਆਪਣਾ ਨਾਮ ਦੱਸੋ ਜੀ। ਮੇਰਾ ਨਾਮ ਰਘਵੀਰ ਸਿੰਘ, ਅਸੀਂ ਆਏ ਹਾਂ ਪਾਰਕਿੰਗ ਸਾਈਡ। ਹਾਂਜੀ ਕੀ ਕਹਿਣਾ ਚਾਹੁੰਦੇ ਆ? ਅਸੀਂ ਕਹਿਣਾ ਇਹ ਚਾਹੁੰਦੇ ਹਾਂ ਵੀ ਜੋ ਇਹ ਹਾਲਾਤ ਬਣਾਏ ਆ ਸਰਕਾਰਾਂ ਨੇ ਇਹ ਨਹੀਂ ਹੋਣੇ ਚਾਹੀਦੇ, ਜੋ ਕਾਨੂੰਨ ਬਣਾਏ ਆ ਉਹ ਨਹੀਂ ਹੋਣੇ ਚਾਹੀਦੇ, ਰੱਦ ਕਰਨੇ ਚਾਹੀਦੇ ਉਹਨਾਂ ਨੂੰ, ਕਿਉਂਕਿ ਇੰਡੀਆ ਦੇ ਵਿੱਚ ਵੀ ਸਿਆਣੇ ਨਿਆਣੇ ਜੋ ਕਿਸਾਨ ਆ ਉਹ ਠੰਡ ਦੇ ਵਿੱਚ ਛੱਡਦੇ ਆ, ਔਰ ਉਹਨਾਂ ਦੇ ਜੇ ਅਗਰ ਉਹ ਇੰਨੇ ਅਮੀਰ ਹੋਣ ਤਾਂ ਉਹ ਕਾਹਤੇ ਆਤਮ ਹੱਤਿਆ ਕਰਨ, ਕਿਉਂਕਿ ਹਰ ਦਿਨ ਚੜ੍ਹਦੇ ਦਿਨ ਉਹ ਆਪਣਾ ਸਭ ਕੁਛ ਲੂਜ਼ ਕਰ ਰਹੇ ਆ। ਇਸ ਕਰਕੇ ਉਹਨਾਂ ਨੂੰ ਕਿਸਾਨਾਂ ਦਾ ਜੋ ਕਾਲੇ ਕਾਨੂੰਨ ਲਏ ਆ ਉਹ ਵਾਪਸ ਕਰਨੇ ਚਾਹੀਦੇ ਆ। ਧੰਨਵਾਦ।
हाँ जी, जो है जी ये मोदी सरकार नूं किसानां दे बारे वध तों वध सोच के अपने काले कानून नूं वापस करना चाहिए। सो सारियां संगतां जिहड़ी इहो आवाज़ कर रही कि जिहड़े काले कानून ने ये वापस करने चाहिए ने। सो आपां वेख सकते हैं इत्थे नौजवान जिहड़े आ ओह भी अपना प्रोटेस्ट कर रहे ने। सो उन्होंने जिहड़े आ पोस्टर लिखे होए ने गलां च पाए ने, इंडियन गवर्नमेंट हाय हाय, इंडियन गवर्नमेंट हाय हाय, काले कानून काले कानून काले कानून वाह, काले कानून अडानी अंबानी अडानी अंबानी अडानी अंबानी, गोदी मीडिया गोदी मीडिया गोदी मीडिया गोदी मीडिया, इंडियन गवर्नमेंट इंडियन गवर्नमेंट इंडियन गवर्नमेंट अडानी अंबानी अडानी अंबानी, किसान मजदूर एकता, भारतीय किसान यूनियन भारतीय किसान यूनियन भारतीय किसान यूनियन भारतीय किसान यूनियन, नौजवान एकता नौजवान एकता नौजवान एकता नौजवान एकता भारतीय किसान यूनियन, नो फार्मर नो फूड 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 नो, मोदी हाय हाय, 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 बीजेपी सरकार मुर्दाबाद, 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 साडे हक साडे हक। किसान जथेबंदियां जिहड़ा संघर्ष कर रही ने, अज इत्थे इंग्लैंड दे विच वी जिहड़ी रोस रैली हो रही आ, आपां अपने किसानां नूं सपोर्ट करन वास्ते जिहड़े आए आ, ते की कहना चाहुंदे आ वी सरकार नूं एक कानून जिहड़े आ, जिवें सरकार इह गल कह रही आ वी असीं इहदे सोधां कर सकदे आ, पर किसान कह रहे वी वापस होणे चाहीदे, की कहना चाहुंदे? देखो जी, इह साडी वड्डी प्राप्ति आ, जिन्नियां मीटिंगां अज तक कीतियां, पहलां तां मोदी सरकार इह गल कहिंदी सी, शर्तां ते मीटिंगां रखदी सीगी, पर उहनां ने हुण इह मन लिया वी हां इस विच असीं अमेंडमेंट कर देवांगे। पहला वो इस गल ते खड़े सीगे भी एक जे कानून हैगे आ बिल्कुल किसानां दे फेवर दे विच आ, पर जदों असीं उन्हां नूं दस्सिया, साडे किसान यूनियन ने उन्हां नूं दस्सिया भी भाई एक किसान जिहड़े जिहड़े तुहाडे अमेंडमेंट्स हैगे आ इन्हां नूं असीं नहीं मनना, ये जिहड़े कानून हैगे आ इन्हां नूं रद्द करो प्रॉपर तौर पर। हुण जिद्दां कल साडी मीटिंग हुई सी, उन्हां ने अद्धा घंटा असीं चुप रहे, मौन वर्त रखिया, वो इसे करके कि सानू कोई अमेंडमेंट ये नहीं चाहिए, असी प्रॉपर रद्द सानू ये कानून चाहिए है। बिल्कुल जी, उन्होंने जिस नौ दे फड़े सीगे, क्योंकि ये वड्डी प्राप्ति है किसान यूनियन की, अज तक ये मीडिया कहिंदा सी, असी थैंक यू करते तुहाडे मीडिया का कि तुसी इहदा साडी गल लोकां तक पहुँचा रहे हो, पर बहुत मीडिया उत्थे इदां दा हैगा जिहड़ा कि साडे फेवर दे विच ही नहीं हैगा, ईवन कि साडे किसानी वाले पक्ष तों सानू हिंदूवादी सानू पक्षवादी सानू अतवादी इदां दा साडे वास्ते नारे लगदे आ, पर साडा मुद्दा किसानी है, असी किसान दे पुत हाँ, किसान वास्ते खड़े हैंगे, साडा कोई दूसरा स्टैंड नहीं हैगा, असी सिर्फ किसान किसानी लई इत्थे आए होए हैं। सो असी सारे मेरे वीर भरावां उन्होंने थैंक यू करते जो इतने कट्ठे हुए हैं अपना कीमती टाइम इतने कट के, पर असी किसानों के फेवर चा, असी मोदी गवर्नमेंट न सिरे तो नकारते हैं भी जेडे काले कानून लेके आई है उन्होंने सिरे तो रद्द करो, सानू इस तो इलावा कोई और अमेंडमेंट नहीं चाहिए, सानू कोई नहीं चाहिए कानून वापस लैसे, कोई सोध नहीं चाहिए, कोई भी सोध वो चीज होंगी जो किसी फेरेमंद कुछ चीज़ा नहीं शोध होंगी, जो प्रोपरली काला कानून कोई सोध की गुंजाइश नहीं, तो ना ही सानू चाहिए। सो ये नौजवानों का कहना भी कोई भी सानू जी सोध आ वह नहीं चाहिए, ये कानून जरा खत्म करना चाहिए। हाँ जी, सानू सोध तो चाहिए नहीं गी, सानू जो कानून है सारे वापस लै जान, सानू जब कुर्ते पजामे असी राजी हाँ, असी पेंट कमीज करनी आ, ठीक है, असी तंग होवे असी बैठा नहीं उठा नहीं, साडा इस कानून ने जो गाले ही घुटना आ, तो असी इस कानून नूं चाहते नहीं वे साडे लागू होण। इस रैली वेख सकते हैं
ਜਿਹੜੀ ਨਾਲ ਨਾਲ ਰੈਲੀ ਚੱਲ ਰਹੀ ਆ, ਮੋਟਰਸਾਈਕਲ ਰੈਲੀ, ਸੋ ਕਾਰ ਰੈਲੀ ਮੋਟਰਸਾਈਕਲ ਰੈਲੀ ਵੀ ਜਿਹੜੀ ਨਾਲ ਨਾਲ ਚੱਲ ਰਹੀ ਆ। ਸੋ ਜਿੱਥੇ ਪ੍ਰਸ਼ਾਸਨ ਇਹ ਜਿਹੜਾ ਹੋ ਰਿਹਾ ਰੋਸ, ਉੱਥੇ ਆ ਰੈਲੀ, ਕਾਰ ਰੈਲੀ ਵੀ ਚੱਲ ਰਹੀ, ਲੋਕ ਕਾਰ ਰੈਲੀ ਦੇ ਵਿੱਚ ਵੀ ਜਿਹੜਾ ਉਹ ਆਪਣੀ ਸ਼ਮੂਲੀਅਤ ਕਰ ਰਹੇ ਨੇ। ਸੋ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਪ੍ਰਸ਼ਾਸਨ ਆ। ਸੋ ਸੋ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਉਹ ਸ਼ਾਮਲ ਨੇ। ਮੇਰਾ ਨਾਮ ਜੀ ਹਰਮਨ। ਸੋ ਵੱਡੀ ਗਿਣਤੀ 'ਚ ਲੋਕ ਜਿਹੜੇ ਇਹ 'ਚ ਸ਼ਾਮਲ ਨੇ ਅੱਜ ਦਾ ਜਿਹੜਾ ਪ੍ਰਦਰਸ਼ਨ ਆ। ਸੋ ਇਹ ਸਰਕਾਰ ਨੂੰ ਇਹੋ ਹੀ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜਾ ਵਾ ਉਹ ਤੁਸੀਂ ਇਹ ਜਿਹੜੇ ਕਾਨੂੰਨ ਆ ਇਹਨਾਂ ਨੂੰ ਰੱਦ ਕਰੋ, ਕਾਨੂੰਨ ਜਿਹੜੇ ਉਹ ਵਾਪਸ ਕਰੋ। ਆਪਾਂ ਵੇਖ ਸਕਦੇ ਹਾਂ ਵੱਡੀ ਗਿਣਤੀ 'ਚ ਲੋਕ ਅੱਜ ਸ਼ਾਮਲ ਆ। ਇਹ ਇੱਥੋਂ ਜਿਹੜੀ ਗਰਾਊਂਡ ਦੀ ਰਿਪੋਰਟ ਆ ਉਹ ਅਸੀਂ ਤੁਹਾਨੂੰ ਵਿਖਾਉਣ ਦਾ ਜਿਹੜਾ ਹੈ ਉਹ ਯਤਨ ਕਰ ਰਹੇ ਹਾਂ। ਉੱਥੇ ਨਾਲ ਵੱਡੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ ਆ, ਪੁਲਿਸ ਨੇ ਵੱਡੀ ਗਿਣਤੀ 'ਚ ਇੱਥੇ ਜਿਹੜੀਆਂ ਆਪਣੀਆਂ ਗਤੀਵਿਧੀਆਂ ਕੀਤੀਆਂ ਨੇ, ਪਰ ਇਹਦੇ ਬਾਵਜੂਦ ਵੀ ਜਿਹੜੇ ਲੋਕ ਨੇ, ਬਜ਼ੁਰਗ, ਨੌਜਵਾਨ, ਬੱਚੇ, ਸੋ ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਨੇ। ਬਹੁਤ ਵੱਡਾ ਇਕੱਠ ਜਿਹੜਾ ਹੈ ਉਹ ਅੱਜ ਇੱਥੇ ਜਿਹੜਾ ਲੰਡਨ ਦੇ ਵਿੱਚ ਹੋਇਆ, ਜਿਹੜੀਆਂ ਸਾਰੀਆਂ ਸੜਕਾਂ ਨੇ, ਸਾਰੀਆਂ ਸਟੀਟਾਂ ਜਿਹੜੀਆਂ ਨੇ ਉਹਦੇ 'ਤੇ ਹਰ ਬੰਨੇ ਜਿਹੜੇ ਲੋਕ ਖੜ੍ਹੇ ਨੇ। ਸੋ ਡਾਕਟਰ ਗੁਰਨਾਮ ਸਿੰਘ ਜੀ, ਭਾਈ ਰਘਵੀਰ ਸਿੰਘ ਜੀ ਖੜ੍ਹੇ ਨੇ, ਮੈਂ ਚਾਹੁੰਦਾ ਆਪਾਂ ਉਹਨਾਂ ਨੂੰ ਜ਼ਰੂਰ ਜਿਹੜਾ ਨਾ ਆਪਾਂ ਇੰਟਰਵਿਊ ਜਿਹੜਾ ਉਹ ਕਰੀਏ ਜਿੱਥੇ ਅੱਜ ਦਾ ਪ੍ਰਦਰਸ਼ਨ ਹੋ ਰਿਹਾ। ਸੋ ਸਾਡੇ ਨਾਲ ਨੇ ਡਾਕਟਰ ਗੁਰਨਾਮ ਸਿੰਘ ਜੀ, ਉਹਨਾਂ ਦੇ ਵਾਈਫ ਨਾਲ ਨੇ, ਜਿਨ੍ਹਾਂ ਨੂੰ ਤੁਸੀਂ ਵਨ ਸ਼ੋਅ ਦੇ ਜ਼ਰੀਏ ਜਿਹੜਾ ਮੀਡੀਆ ਦੇ ਉੱਪਰ ਦੇਖਦੇ ਹੋ। ਡਾਕਟਰ ਜੀ, ਅੱਜ ਕੀ ਕਹਿਣਾ ਚਾਹੁੰਦੇ ਹੋ ਇਹ ਜਿਹੜਾ ਪ੍ਰਦਰਸ਼ਨ ਜਿਹੜਾ ਹੋ ਰਿਹਾ ਇਹਦੇ ਬਾਰੇ ਤੁਸੀਂ ਖੁੱਲ੍ਹ ਕੇ, ਮੈਂ ਚਾਹੁੰਦਾ ਆਪਣੇ ਵਿਚਾਰ ਇਹਦੇ 'ਤੇ ਰੱਖੋ। ਕਪਤਾਨ ਸਿੰਘ, ਪਹਿਲਾਂ ਤੁਹਾਨੂੰ ਤਾਂ ਭਾਈ ਰਘਵੀਰ ਸਿੰਘ ਦਾ ਧੰਨਵਾਦ, ਜੋ ਤੁਸੀਂ ਬਹੁਤ ਵਧੀਆ ਕਵਰੇਜ ਕਰਦੇ ਮੀਡੀਆ ਦੀ, ਔਰ ਬਹੁਤ ਚਿਰ ਦੇ ਸੰਘਰਸ਼ ਨਾਲ ਜੁੜੇ ਹਾਂ। ਔਰ ਮੈਨੂੰ ਚੇਤਾ ਰਘਵੀਰ ਸਿੰਘ, ਤੁਹਾਨੂੰ ਚੇਤਾ ਹੁਣ 1984 ਦੇ ਵਿੱਚ ਜਦੋਂ ਉਦੋਂ ਹਮਲਾ ਹੋਇਆ ਸੀ ਦਰਬਾਰ ਸਾਹਿਬ, ਅਤੇ ਦਿਨਾਂ ਦੇ ਵਿੱਚ ਹੀ ਕਾਫਲੇ ਬਣ ਗਏ ਤਾਂ ਇੱਥੇ ਆਏ ਸੀ ਆਪਾਂ ਹਾਈਟ ਪਾਰਕ, ਲੱਖਾਂ ਦੀ ਗਿਣਤੀ ਦੇ ਵਿੱਚ। ਕੋਈ ਕੋਚ ਨਹੀਂ ਬੁੱਕ ਕੀਤਾ ਸੀ, ਕੋਈ ਸੱਦਾ ਨਹੀਂ ਸੀ, ਕੋਈ ਇਸ਼ਤਿਹਾਰ ਨਹੀਂ, ਕੋਈ ਸੋਸ਼ਲ ਮੀਡੀਆ ਹੈ ਨਹੀਂ ਸੀਗਾ। ਤਾਂ ਮੈਨੂੰ ਇੰਝ ਲੱਗਦਾ ਵੀ ਹੁਣ 37 ਸਾਲਾਂ ਬਾਅਦ ਅੱਜ ਉਹੀ ਨਜ਼ਾਰਾ ਦਿਸ ਰਿਹਾ। ਡਾਕਟਰ ਸਾਹਿਬ, ਉਦੋਂ ਤੁਸੀਂ ਨੌਜਵਾਨ ਸੀ, ਅੱਜ ਫਿਰ 36 ਸਾਲਾਂ ਦੀ ਨੌਜਵਾਨੀ ਰੋਡਾਂ 'ਤੇ ਆਈ ਆ। ਜਿਹੜਾ ਕਾਨੂੰਨ ਆ ਇਹ, ਮੈਂ ਚਾਹੁੰਦਾ ਜਿਹੜੇ ਕਾਨੂੰਨ ਸਰਕਾਰ ਨੇ ਬਣਾਏ ਆ ਤੇ ਸਰਕਾਰ ਕਹਿ ਰਹੀ ਹੈ ਕਾਨੂੰਨ ਕਿਸਾਨਾਂ ਦੇ ਹੱਕ ਦੇ ਵਿੱਚ ਆ, ਇਹਦੇ ਬਾਰੇ ਥੋੜਾ ਜਿਹਾ ਸੰਕਟ। ਕਾਨੂੰਨ ਕਿਸਾਨਾਂ ਦੇ ਹੱਕ, ਕੋਆਪਰੇਟ ਜਿਹੜੇ ਕੋਆਪਰੇਟ ਕੈਪੀਟਲਿਸਟ, ਕਿਉਂਕਿ ਜਿਸ ਤਰ੍ਹਾਂ ਬ੍ਰਿਟਿਸ਼ ਨੇ 2-300 ਸਾਲ ਪਹਿਲਾਂ ਈਸਟ ਇੰਡੀਆ ਕੰਪਨੀ ਬੰਗਾਲ ਤੋਂ ਸ਼ੁਰੂ, ਅੱਜ ਇਹ ਵੈਸਟ ਇੰਡੀਆ ਕੰਪਨੀ ਆ, ਇਹ ਅੱਜ ਗੁਜਰਾਤ ਤੋਂ ਸ਼ੁਰੂ ਹੋ ਰਹੀ ਆ ਅਬਾਨੀ ਅਡਾਨੀ ਵਰਗੇ, ਅਤੇ ਸਿਰਫ ਪੰਜਾਬ ਦੀ ਗੱਲ ਨਹੀਂ ਹੈਗੀ, ਕਿਉਂਕਿ ਜਿੰਨਾ ਭਾਰਤ ਆ ਦੇਸ਼ ਆ, ਅੱਜ ਵੀ 50% ਤੋਂ ਜ਼ਿਆਦਾ ਭਾਰਤੀ ਲੋਕ ਕਿਸਾਨ ਦੇ ਨਾਲ ਜੁੜੇ ਨੇ। ਬਿਲਕੁਲ, ਇਹ ਠੀਕ ਆ ਵੈਸਟਰਨ ਇੰਡਸਟਰੀਅਲਾਈਜ ਕੰਟਰੀਆਂ ਦੇ ਵਿੱਚ ਇਹ ਇੱਥੇ ਵੱਡੀ ਇੰਡਸਟਰੀਅਲ ਫਾਰਮਿੰਗ ਆ, ਪਰ ਇਹ 200-300 ਸਾਲਾਂ ਦੇ ਵਿੱਚ ਇਹਨਾਂ ਨੇ ਕੀਤਾ। ਅਜੇ ਵੀ ਫਾਰਮਰ ਜਿਹੜੇ ਹੈਗੇ ਉਹਨਾਂ ਨੂੰ ਸਬਸਿਡੀ ਮਿਲਦੀ ਆ, ਉਹਨਾਂ ਨੂੰ ਗੌਰਮੈਂਟ ਪੈਸੇ ਦਿੰਦੀ ਆ ਵੀ ਤੁਸੀਂ ਆਪਣੀ ਜਿਹੜੀ ਜ਼ਮੀਨਾਂ ਦੀ ਦੇਖਭਾਲ ਕਰੋ, ਪਰ ਇਹ ਰਾਤੋਂ ਰਾਤ ਸਾਨੂੰ ਨਸ਼ਟ ਕਰਨਾ ਚਾਹੁੰਦੇ ਆ। ਠੀਕ ਆ ਤੁਸੀਂ ਇੰਡਸਟਰੀ ਲਾਓ ਪੰਜਾਬ ਦੇ ਵਿੱਚ, ਤੁਸੀਂ ਹੋਰ ਕਮਰਸ਼ੀਅਲ ਲਾਓ, ਤੁਸੀਂ ਹੋਰ ਕੰਮ ਲਾਓ, 30-40 ਸਾਲਾਂ ਦੇ ਵਿੱਚ ਆਪਾਂ ਹੌਲੀ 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 ਰੁਜ਼ਗਾਰ ਦੇ ਸਕਦੇ ਹਾਂ, ਪਰ ਰਾਤੋਂ ਰਾਤ ਤਾਂ ਨਹੀਂ ਹੈਗਾ। ਇਹ ਤਾਂ ਪੰਜਾਬ ਨੂੰ ਖਤਮ ਕਰਨ ਵਾਲੀ ਗੱਲ ਹੈਗੀ ਆ, ਪਰ ਪੰਜਾਬ ਨਹੀਂ ਕਦੇ ਖਤਮ ਹੁੰਦਾ। ਕਪਤਾਨ, ਮੈਂ ਦੇਖ ਰਿਹਾ ਅੱਜ ਪੰਜਾਬ ਕਿਸਾਨ ਵੀ, ਹਰਿਆਣੇ ਵੀ ਰਾਜਸਥਾਨ, ਉਹ ਕਹਿੰਦੇ ਵੀ ਅਸੀਂ ਪੰਜਾਬੀ, ਅਸੀਂ ਤੁਸੀਂ ਸਾਡੇ ਵੱਡੇ ਭਰਾ ਹਾਂ। ਤਾਂ ਜਿਹੜਾ ਪੰਜਾਬ ਇਹ ਖਤਮ ਕਰਨਾ ਚਾਹੁੰਦੇ ਸੀ, ਅੱਜ ਪੰਜਾਬ ਵੱਡਾ ਹੋ ਰਿਹਾ, ਵਿਸ਼ਾਲ ਹੋ ਰਿਹਾ, ਔਰ ਪੰਜਾਬੀ ਸੋਚ ਸਾਰੇ ਭਾਰਤ ਦੇ ਵਿੱਚ ਜਾ ਰਹੀ ਆ। ਸੋ ਬਹੁਤ ਵਧੀਆ ਸੋਸ਼ਲ ਮੀਡੀਆ, ਕਿਉਂਕਿ ਜਿੰਨਾ ਵੀ ਮੇਨ ਸਟ੍ਰੀਮ ਮੀਡੀਆ ਵਿਕਾਊ ਆ ਤੁਹਾਨੂੰ ਪਤਾ ਆ, ਕਿਉਂਕਿ ਉਹ ਵੀ ਪ੍ਰਾਈਵੇਟਾਈਜ਼ ਆ, ਪਰ ਉਹ ਹੁਣ ਅਸਰ ਨਹੀਂ ਖਾਂਦਾ ਜਿੰਨਾ ਆਹ ਸੋਸ਼ਲ ਮੀਡੀਆ, ਕਿਉਂਕਿ ਆਹ ਸੱਚ ਆ, ਇਹਦੇ ਵਿੱਚ ਤੁਸੀਂ ਕੋਈ ਛਪਾਈ ਨਹੀਂ ਕੱਲ੍ਹ। ਔਰ ਨੌ ਇਹ ਵੀ ਕਹਿੰਦੇ ਆ ਵੀ ਅਸੀਂ ਹੁਣ ਪੜ੍ਹ ਲੋਕ ਆ, ਅਸੀਂ ਕਿਸਾਨ ਆ, ਅਸੀਂ PhDਆਂ ਕੀਤੀਆਂ, ਇੱਥੇ ਨੌਜਵਾਨ ਇਕੱਲੇ ਡਿਗਰੀਆਂ ਹੋਲਡਰ ਆ, ਕੋਈ ਪ੍ਰੋਫੈਸ਼ਨਲ ਆ, ਤੁਸੀਂ ਸਾਨੂੰ ਦੱਸੋ ਨਾ, ਸਾਨੂੰ ਨਹੀਂ ਸਮਝ ਆ ਰਹੀ, ਸਾਨੂੰ ਸਭ ਹੀ ਸਮਝ ਆ ਰਹੀ ਤੁਹਾਡੀਆਂ ਚਾਲਾਂ, ਮੋਦੀ ਹਿੰਦੁੱਤਵ RSS। ਡਾਕਟਰ ਸਾਹਿਬ, ਮੋਦੀ ਸਾਹਿਬ ਨੇ ਸਵਾਲ, ਮੇਰੇ ਕੋਲ ਹੈਗਾ ਮਾਈਕ, ਉਹਨਾਂ ਨੇ ਸਵਾਲ ਕੀਤਾ ਕਿਸਾਨਾਂ ਨੂੰ ਜਾਂ ਆਪਣੇ ਅਮਿਤ ਸ਼ਾਹ ਨੇ ਕਿ ਕਿਸਾਨਾਂ ਨੂੰ ਸਮਝਾਉਣਾ, ਉਹਨਾਂ ਨੂੰ ਸਮਝ ਨਹੀਂ ਲੱਗ ਰਹੀ। ਦੇਖੋ, ਕਿਸਾਨਾਂ ਨੇ ਤਾਂ ਤੁਹਾਨੂੰ ਸਮਝਾਉਣਾ, ਅੱਜ ਅਸੀਂ ਤੁਹਾਨੂੰ ਸਮਝਾ ਰਹੇ ਹਾਂ, ਆਪਾਂ ਨੂੰ ਬਿਆਨ ਕਰਨ ਦੀ ਲੋੜ ਨਹੀਂ। ਤੁਸੀਂ ਇਹਨਾਂ ਦੇ ਅੱਖਾਂ ਦੇ ਵਿੱਚ, ਚਿਹਰਿਆਂ ਦੇ ਵਿੱਚ ਦੇਖੋ, ਨੌਜਵਾਨ 20-20 ਸਾਲਾਂ ਦੀਆਂ ਬੱਚੀਆਂ, ਲੜਕੀਆਂ ਜਿਹੜੀਆਂ ਕਿ ਇੱਥੇ ਦੀ ਜੰਮ ਪਲਿਆ, ਅੱਜ ਇਹਨਾਂ ਦੇ ਵਿੱਚ ਵੀ ਪੰਜਾਬੀਅਤ ਮੁੜ ਕੇ ਜਾਗਰਤ ਕਰਦੀ ਆ। ਮੋਦੀ ਸਾਹਿਬ, ਤੇਰਾ ਧੰਨਵਾਦ ਆ, ਤੁਸੀਂ ਸਾਨੂੰ ਡੋਡਿਆਂ 'ਤੇ ਵੀ ਲਾਤਾ, ਫੀਮਾਂ 'ਤੇ ਵੀ ਲਾਤਾ, ਸਾਡੀਆਂ ਜ਼ਮੀਨਾਂ ਦੇ ਵਿੱਚ ਜਿਹੜਾ ਪਾਤੀਆਂ,
ਪਰ ਅੱਜ ਤੁਸੀਂ ਸਾਡੀਆਂ ਜ਼ਮੀਰਾਂ ਜਗਾਤੀਆਂ ਮੋਦੀ, ਹੁਣ ਤੁਹਾਨੂੰ ਅਸਲ ਨੂੰ ਬਖਸ਼ਣਾ। ਸਿੰਘਾਂ ਨੇ ਫਤਿਹ 20 ਵਾਰੀ ਫਤਿਹ ਕੀਤੀ ਸੀ ਬਘੇਲ ਸਿੰਘ ਨੇ, ਅੱਜ ਅਸੀਂ ਅੱਜ ਫਤਿਹ ਕੀਤੀ ਆ। ਅਸੀਂ ਦਿੱਲੀ ਜਾ ਸਕਦੇ, ਲਾਲ ਕਿਲ੍ਹੇ ਜਾ ਸਕਦੇ ਹਾਂ, ਪਰ ਅਸੀਂ ਤੁਹਾਡੀ ਹਿੱਕ 'ਤੇ ਬੈਠੇ ਹਾਂ। 6 ਰਾਹ ਹੁੰਦੇ ਦਿੱਲੀ ਦੇ ਵਿੱਚ, ਬਹੁਤ ਵੱਡੇ ਰੋਡ, ਉਹਨਾਂ ਦੇ ਵਿੱਚੋਂ 5 ਹੁਣ ਬੰਦ ਆ, 6ਵਾਂ ਵੀ ਬੰਦ ਹੋ ਜਾਊਗਾ। ਇੱਥੇ ਯੂਪੀ ਤੋਂ ਵੀ ਆਏ ਆ, ਗੁਜਰਾਤ ਤੋਂ ਵੀ ਆਏ ਆ, ਈਵਨ ਫਰੋਮ ਬਿਹਾਰ ਤੋਂ ਆਏ ਆ, ਮਹਾਰਾਸ਼ਟਰ ਤੋਂ ਆਏ ਆ, ਪੰਜਾਬ, ਹਰਿਆਣਾ, ਜਿੱਥੇ ਵੀ ਹੈਗਾ। ਹੁਣ ਮੋਦੀ ਤੇਰੇ ਲਈ ਕੋਈ ਰਾਹ ਹੈ ਨਹੀਂ, ਤੂੰ ਜਿੱਥੇ ਮਰਜ਼ੀ ਦੇਖ, ਤੈਨੂੰ ਨਹੀਂ ਅਸੀਂ ਬਖਸ਼ਣਾ। ਹੁਣ ਡਾਕਟਰ ਸਾਹਿਬ, ਤੁਸੀਂ ਪੁਰਾਣੇ ਜੁੜੇ ਹੋਏ ਸੰਘਰਸ਼ ਨਾਲ ਵੀ ਅਤੇ ਪੰਜਾਬ ਨਾਲ ਵੀ ਅਤੇ ਮੀਡੀਆ ਦੇ ਨਾਲ ਵੀ ਹਾਂ, ਅਤੇ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਲੈਕਚਰ ਵੀ ਕਰਦੇ ਹਾਂ। ਇਹ ਜਦੋਂ ਵੀ ਪ੍ਰੋਟੈਸਟ ਕਿਤੇ ਵੀ ਹੁੰਦਾ, ਮੈਂ ਇਹ ਦੇਖਦਾ ਜਿੱਦਾਂ ਮੀਡੀਆ ਮਤਲਬ ਜਰਨਲਿਸਟ ਹੋਣ ਦੇ ਨਾਤੇ ਕਿਤੇ ਵੀ ਮੋਮੈਂਟਮ ਨਹੀਂ ਦਿੱਤਾ ਜਾਂਦਾ, ਇਹਦਾ ਕੀ ਕਾਰਨ? ਦੇਖੋ ਜੀ, ਮੋਮੈਂਟਮ ਤਾਂ ਹੁਣ ਆਪ ਹੀ ਆ, ਹੁਣ ਹਰੇਕ ਕੋਈ ਜਰਨਲਿਸਟ ਹੈ। ਨਹੀਂ, ਬਿਲਕੁਲ ਚਾਹੀਦਾ। ਔਰ ਇੱਕ ਹੋਰ ਵੀ ਮੈਂ ਇਹਦੇ ਵਿੱਚੋਂ ਗੱਲ ਲਿਆਊਂਗਾ, ਕਰਕੇ ਕਈ ਮੇਰੇ ਵੀਰ ਕਹਿੰਦੇ ਵੀ ਸ਼ਾਇਦ ਇਹ ਖਾਲਿਸਤਾਨ ਸੰਘਰਸ਼ ਨੂੰ ਵੀ ਸੱਟ ਵੱਜ ਰਹੀ ਆ। ਨਹੀਂ, ਬਿਲਕੁਲ ਨਹੀਂ ਜੀ, ਸਾਡੀ ਸੰਘਰਸ਼ ਤਾਂ ਪੰਜਾਬ ਵਾਸਤੇ ਸੀ ਜੀ। ਅਨੰਦਪੁਰ ਸਾਹਿਬ ਦਾ ਮਤਾ ਜੋ ਉਹਦੇ ਵਿੱਚ ਪੰਜਾਬ ਦੀ ਵੱਧ ਅਧਿਕਾਰੀ, ਪੰਜਾਬ ਦੇ ਖੁਦ ਮੁਖਤਿਆਰੀ, ਪੰਜਾਬ ਦੇ ਅਧਿਕਾਰਾਂ ਵਾਸਤੇ, ਜਦੋਂ ਤੁਹਾਨੂੰ ਖੁਦ ਮੁਖਤਿਆਰੀ ਮਿਲ ਗਈ, ਤੁਸੀਂ ਨਾਂ ਜੋ ਮਰਜ਼ੀ ਰੱਖ ਲਓ, ਤੁਸੀਂ ਖਾਲਿਸਤਾਨ ਰੱਖਣਾ ਰੱਖ ਲਓ, ਤੁਸੀਂ ਹੋਰ ਕੋਈ ਨਾਂ ਰੱਖਣਾ ਰੱਖ ਲਓ, ਇਹ ਕੋਈ ਸਾਡੀ ਰੌਲਾ ਨਹੀਂ ਹੈਗਾ। ਸਾਡਾ ਤਾਂ ਰੌਲਾ ਹੈਗਾ ਸਾਡੀ ਜਿਹੜੀ ਬਾਦਸ਼ਾਹੀ ਆ, ਜਿਹੜੀ ਸਾਡੇ ਗੁਰੂਆਂ ਨੇ ਦਿੱਤੀ ਆ, ਅੱਜ ਇਹਨਾਂ ਨੇ ਸਾਡੀ ਬਾਦਸ਼ਾਹੀ 'ਤੇ ਹੱਥ ਪਾਇਆ ਤਾਂ ਅਸੀਂ ਭਾਜੀ ਮੋੜੀ ਆ। ਔਰ ਬਹੁਤ ਧੰਨਵਾਦ ਤੁਹਾਡਾ ਵੀ ਜੋ ਤੁਸੀਂ ਮੀਡੀਆ ਦੇ ਵਿੱਚ ਇਸ ਗੱਲ ਨੂੰ ਉਭਰਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਹੂੰਗੀ ਜਿੱਦਾਂ ਜੋ ਕਿਸਾਨਾਂ ਨਾਲ ਇਸ ਵੇਲੇ ਹੋ ਰਿਹਾ, ਸਾਨੂੰ ਵੀ ਜਾਗਤਾ ਦਿੱਤੀ ਉਹਨਾਂ ਨੂੰ। ਮੈਨੂੰ ਵੀ ਚੇਤਾ ਜਦੋਂ 1984 ਸੀਗਾ ਤਾਂ ਮੈਂ 21 ਸਾਲਾਂ ਦੀ ਸੀਗੀ, ਉਹੀ ਸਾਡੇ ਬੁਲਬੜਾ ਹੁਣ ਇਸ ਵੇਲੇ। ਬਿਲਕੁਲ ਜੀ, ਸਾਡੀ ਸ਼ਾਦੀ ਬਾਅਦ 'ਚ ਹੀ ਹੁੰਦੀ ਆ। ਹਾਂਜੀ, ਤਾਂ ਉਹੀ ਬੁਲਬੜਾ ਸਾਡੇ ਮਨਾਂ 'ਚ ਹੁਣ ਇਸ ਵੇਲੇ ਹੋ ਰਿਹਾ, ਉਹ ਜਿੱਦਾਂ ਫਲੈਸ਼ਬੈਕ ਨਹੀਂ ਹੁੰਦੀ, ਉਹੀ ਸਾਡੇ ਸਾਹਮਣੇ ਇਸ ਵੇਲੇ ਆ ਰਹੀ ਆ। ਤਾਂ ਸਾਨੂੰ ਇਹ ਕਦੇ ਭੁੱਲਣਾ ਨਹੀਂ ਹੈਗਾ, ਕਿਉਂਕਿ ਯਾਦੀ ਜਿਹੜੀ ਆ ਕਿਸਾਨਾਂ ਦੀ, ਅਸੀਂ ਵੀ ਕਿਸਾਨ ਇੱਕ ਲੋਕ ਆ, ਸਾਡੇ ਮਾਂ ਬਾਪ ਵੀ ਉੱਥੋਂ ਹੀ ਆਏ ਸੀਗੇ ਉਸੇ ਦੇਸ਼ ਤੋਂ, ਸਾਨੂੰ ਯਾਦੀ ਚਾਹੀਦੀ, ਸਾਨੂੰ ਫਰੀਡਮ ਚਾਹੀਦਾ, ਸਾਨੂੰ ਸਾਡੇ ਹੱਕ ਚਾਹੀਦੇ, ਸਾਨੂੰ ਅਸੀਂ ਹੋਰ ਕੁਛ ਨਹੀਂ ਮੰਗਦੇ। ਸਾਨੂੰ ਜਿੱਥੋਂ ਜਿੱਦਾਂ ਮੋਦੀ ਸਾਡੇ ਨਾਲ ਸਾਡਾ ਗਾਲ ਘੁੱਟ ਰਿਹਾ ਆ, ਉਹਨੂੰ ਸੋਚਣਾ ਪੈਣਾ ਵੀ ਸਾਨੂੰ ਜਿਹੜੇ ਸਾਡੇ ਵਰਗੇ ਤੁਹਾਡੇ ਸਾਹਮਣੇ ਨੌਜਵਾਨ ਲੜਕੇ, ਕੁੜੀਆਂ, ਮੁੰਡੇ, ਸਿਆਣੇ, ਉਹ ਇਹ ਸਾਡੇ ਇਹ ਇੱਕ ਹੱਕ ਅਸੀਂ ਮੰਗਦੇ, ਹੋਰ ਕੁਛ ਨਹੀਂ ਮੰਗਦੇ ਅਸੀਂ। ਵੀਰ ਸਿੰਘ ਜੀ, ਜਜ਼ਬਾਤੀ ਆਪਾਂ ਤਦੇ ਸਾਡੇ ਹੀ ਕਿਸਾਨ ਭਰਾ ਬਾਰਡਰਾਂ ਦੇ ਸ਼ਹੀਦੀਆਂ ਪਾ ਰਹੇ ਆ, ਉਹੀ ਸਾਡੇ ਭਰਾ ਉੱਥੇ ਦਿੱਲੀ ਦੇ ਉੱਥੇ ਬਾਰਡਰ ਤੇ ਬੈਠੇ ਠੰਡ ਦੇ ਵਿੱਚ, ਮੱਛਰ ਦੇ ਵਿੱਚ। ਔਰ ਮੋਦੀ ਸਾਨੂੰ ਕਹਿ ਰਹੇ ਅਸੀਂ ਅੱਤਵਾਦੀ ਆ, ਟੈਰੋਰਿਸਟ ਆ, ਦੇਸ਼ ਅਸੀਂ, ਸਾਨੂੰ ਗਦਾਰ, ਸਭ ਤੋਂ ਵੱਡਾ ਗਦਾਰ ਮੋਦੀ ਆ। ਰਾਜ ਮੁੜ ਕੇ ਲਿਆਉਣਾ ਚਾਹੁੰਦੇ, ਸਾਡਾ ਰਾਜਾ ਰਣਜੀਤ ਸਿੰਘ ਨੇ ਜਿੱਦਾਂ ਰਾਜ ਸਾਨੂੰ ਕਰਾਇਆ ਸੀਗਾ, ਤਾਂ ਅਸੀਂ ਵੀ ਉਹੀ ਮੁੜ ਕੇ ਉਹ ਰਾਜ ਮੁੜ ਕੇ ਲੈਣਾ ਚਾਹੁੰਦੇ ਹਾਂ, ਜਿੱਦਾਂ ਫਰੀਡਮ ਅਸੀਂ ਚਾਹੁੰਦੇ, ਹੋਰ ਕੁਛ ਨਹੀਂ ਅਸੀਂ ਚਾਹੁੰਦੇ। ਅਸੀਂ ਦੁਸ਼ਮਣ, ਅਸੀਂ ਗਰਾਊਂਡ ਤੇ ਜਾ ਕੇ ਕੰਮ ਕਰਨਾ, ਜਿਹੜੀਆਂ ਇੱਥੇ ਦੀਆਂ ਜਥੇਬੰਦੀਆਂ ਕਈ ਵਾਰੀ ਕਹਿੰਦੇ ਜੀ ਅਸੀਂ ਉੱਥੇ ਜਾ ਕੇ ਕੀ ਕਰਨਾ। ਮੈਂ ਆ ਪਿਛਲੇ 2-4 ਇੱਥੇ ਵੀ ਸੋਰੇ ਨਾਲ ਦੀ ਥੋੜ੍ਹੀ ਜਿਹੀ ਹੁਣ ਬਦਲੀ ਆ, ਭਾਈ ਅਮਰੀਕ ਸਿੰਘ ਦੇ ਨਾਲ ਵੀ ਗੱਲ ਹੋਈ ਸਿੱਖ ਫੈਡਰੇਸ਼ਨ UK, ਉਹ ਆਪ ਖੁਦ ਕਹਿ ਰਹੇ ਆ ਜਿੱਥੇ ਇਕੱਠ ਆ, ਜਿੱਥੇ ਕੋਈ ਸਾਂਝੀ ਗੱਲ ਹੁੰਦੀ ਉੱਥੇ ਸਾਂਝੀ ਗੱਲ ਕਰੋ, ਠੀਕ ਆ। ਆਪਾਂ ਖਾਲਿਸਤਾਨ ਤਾਂ ਉੱਥੇ ਲੋਕਾਂ ਨੇ ਬਣਾਉਣਾ, ਜੇ ਉਹ ਚਾਹੁੰਦੇ ਨੇ ਅਸੀਂ ਐਜੂਕੇਟ ਕਰ ਸਕਦੇ ਹਾਂ, ਪਰ ਅਸੀਂ ਥੋਪ ਨਹੀਂ ਸਕਦੇ। ਪਰ ਆਪਾਂ ਤਾਂ ਰਣਜੀਤ, ਸਾਡਾ ਰਾਜ ਸੀਗਾ, ਭਾਈ ਮਹਾਰਾਜ ਰਣਜੀਤ ਸਿੰਘ ਦਾ ਰਾਜ ਸੀਗਾ, ਆਪਾਂ ਨੂੰ ਉਹੀ ਮਿਲ ਜਾਵੇ ਤਾਂ ਸਾਨੂੰ ਬਹੁਤ ਆ। ਨਹੀਂ ਉਹ ਬਿਲਕੁਲ, ਪਰ ਅਸੀਂ ਤਾਂ ਆਜ਼ਾਦੀ ਮੰਗਦੇ ਹਾਂ, ਪਰ ਇਹ ਗੱਲ ਆ ਮਨਜੀਤ ਬਹੁਤ ਇੰਪੋਰਟੈਂਟ, ਰਾਜਸਥਾਨ ਦਾ ਜਾਟ ਉਹ ਕਹਿ ਰਿਹਾ ਜੇ ਅਸੀਂ ਹੱਕ ਮੰਗਣ ਲਈ ਅਸੀਂ ਖਾਲਿਸਤਾਨੀ ਹਾਂ, ਫਿਰ ਅਸੀਂ ਵੀ ਖਾਲਿਸਤਾਨੀ ਹਾਂ। ਤਾਂ ਇੱਕ ਲੜਕੀ ਸੀ ਹਿੰਦੂਆਂ ਦੀ ਲੜਕੀ, ਉਹ ਜਦੋਂ ਪਹਿਲੇ ਦਿਨ ਜਦੋਂ ਦਿੱਲੀ ਪਹੁੰਚਿਆ ਸੀ ਮੋਰਚਾ, ਤਾਂ ਉਹ ਆ ਰਹੀ ਸੀਗੀ ਸਕੂਲ, ਮੇਰੇ ਖਿਆਲ ਕਾਲਜ ਤੋਂ, ਉਹਨੇ ਦੇਖੀ ਭੀੜ, ਉਹ ਡਰ ਗਈ ਵੀ ਇੱਥੇ ਤਾਂ ਮੈਨੂੰ, ਕਿਉਂਕਿ ਤੁਹਾਨੂੰ ਪਤਾ ਉੱਥੇ ਆਮ ਲੜਕੀਆਂ ਦੀ ਐਕਸਪੀਰੀਅੰਸ ਕੀ ਹੋ ਰਹੀ। ਕਹਿੰਦੀ ਚਲੋ ਮੈਂ ਅਰਦਾਸ ਕਰਕੇ ਮੈਂ ਕਿਹਾ ਮੈਂ ਚਲ ਜਾਊਂਗੀ। ਕਹਿੰਦੇ ਜਦੋਂ ਮੈਨੂੰ ਜਾਂਦੀ ਮੈਂ ਸੋਚੀ ਗੁੰਡਿਆਂ ਨੇ ਮੈਨੂੰ ਗਾਲਾਂ ਕੱਢਣੀਆਂ ਜਾਂ ਮੇਰੇ ਹੱਥ ਪਾਉਣੇ, ਤਾਂ ਉਹ ਤਾਂ ਭੈਣ ਜੀ ਆਓ ਕੁਛ ਚਾਹੀਦਾ ਤੁਹਾਨੂੰ, ਦੇਵਤੇ ਮੈਨੂੰ ਦਿਸੇ। ਤਾਂ ਜਦੋਂ ਮੈਨੂੰ ਪਤਾ ਲੱਗਾ ਵੀ ਇਹ ਤਾਂ ਪੰਜਾਬ ਦੇ ਲੋਕ ਆ, ਇਹਨਾਂ ਨੂੰ ਖਾਲਿਸਤਾਨੀ ਕਹਿ ਰਿਹਾ, ਕਹਿੰਦੀ ਜੇ ਇਹ ਖਾਲਿਸਤਾਨੀ ਨੇ ਤਾਂ ਮੇਰੇ ਸਾਰੇ ਭਾਰਤ ਦੇ ਵਿੱਚ ਖਾਲਿਸਤਾਨ ਹੋਣਾ ਚਾਹੀਦਾ, ਉਹ ਲੜਕੀ ਨੇ ਕਿਹਾ। ਸੋ ਅੱਜ ਸਾਡਾ ਸਿੱਖਾਂ ਦਾ ਕਿਰਦਾਰ
ਪੰਜਾਬੀਆਂ ਦਾ ਕਰਜ਼ਾ ਅਸਲੀ ਬਿਆਨ ਹੋ ਰਿਹਾ। ਸਰਕਾਰ ਨੂੰ ਸਮਝ ਲੈਣਾ ਚਾਹੀਦਾ, ਬਿਲਕੁਲ ਸਮਝ ਲੈਣਾ ਚਾਹੀਦਾ। ਔਰ ਤੁਸੀਂ ਵੀ ਬਹੁਤ ਵਧੀਆ ਰੋਲ ਅਦਾ ਕਰ ਰਹੇ ਹੋ ਮੀਡੀਆ ਕਰਕੇ, ਇੱਥੇ ਕੋਈ ਦੋ ਰਾਵਾਂ ਹੈ ਨਹੀਂ, ਸੱਚ ਤਾਂ ਤੁਸੀਂ ਬਿਆਨ ਕਰਦੇ। ਹਾਂਜੀ, ਸੋ ਬਹੁਤ ਧੰਨਵਾਦ ਤੁਹਾਡਾ। ਇਹ ਸਨ ਡਾਕਟਰ ਗੁਰਨਾਮ ਸਿੰਘ ਜੀ, ਜਿਹਨਾਂ ਨੂੰ ਤੁਸੀਂ ਮੀਡੀਆ ਦੇ ਉੱਪਰ ਵੀ ਰੂਬਰੂ ਹੁੰਦੇ ਰਹਿੰਦੇ ਹੋ, ਸੋ ਅਸੀਂ ਯਤਨ ਕਰਾਂਗੇ ਆਪ ਜੀ ਨੂੰ ਵਿਖਾਉਣ ਦਾ, ਭਾਵੇਂ ਕਿ ਕਾਫੀ ਸਮਾਂ ਜਿਹੜਾ ਇਸ ਵੇਲੇ ਹੋ ਚੁੱਕਾ। 12 ਵਜੇ ਦਾ ਜਿਹੜਾ ਪ੍ਰੋਟੈਸਟ ਆ ਉਹ ਚੱਲਦਾ ਪਿਆ ਵਾ, ਪਰ ਵੱਡੀ ਗਿਣਤੀ 'ਚ ਸੰਗਤਾਂ ਜਿਹੜੀਆਂ ਨੇ, ਨੌਜਵਾਨ ਜਾਂ ਬਜ਼ੁਰਗ ਇੱਥੇ ਜਿਹੜੇ ਉਹ ਪਹੁੰਚੇ ਹੋਏ ਨੇ। ਪ੍ਰਸ਼ਾਸਨ ਨੇ ਵੀ ਪੂਰੀ ਜਿਹੜੀ ਆ ਘੇਰਾਬੰਦੀ ਕੀਤੀ ਪਈ ਆ, ਪ੍ਰਸ਼ਾਸਨ ਜਿਹੜਾ ਉਹ ਸ਼ਨਾਖਤ ਵੀ ਕਰ ਰਿਹਾ ਲੋਕਾਂ ਦੀ, ਕਿਉਂਕਿ ਹੋ ਸਕਦਾ ਜਿਹੜਾ ਫਰਾਈਡੇ ਪ੍ਰੋਟੈਸਟ ਹੋਇਆ ਉਹਦੇ 'ਚ ਕੁਛ ਲੋਕਾਂ ਨੂੰ ਪੁਲਿਸ ਨੇ ਅਰੈਸਟ ਵੀ ਕੀਤਾ, ਸੋ ਅੱਜ ਵੀ ਇਹ ਜਿਹੜਾ ਵਾ ਸ਼ਨਾਖਤ ਲੋਕਾਂ ਦੀ ਕਰਦੇ ਪਏ ਨੇ ਇਹਨਾਂ 'ਚੋਂ, ਜਾਂ ਕੀ ਐਕਸ਼ਨ ਇਹ ਲੈ ਸਕਦੇ ਨੇ। ਪਰ ਨਹੀਂ, ਉੱਧਰਲੇ ਬੰਦੇ ਪੰਜਾਬੀਆਂ ਦਾ ਸੰਘਰਸ਼ ਆ ਉਹ ਇਸ ਵੇਲੇ ਵਧੀਆ ਜਿਹੜਾ ਪ੍ਰਦਰਸ਼ਨ ਜਿਹੜਾ ਉਹ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ ਜਿਹੜੇ ਨੇ ਵੱਖ ਵੱਖ ਤਰੀਕਿਆਂ ਦੇ ਨਾਲ ਆਪਣਾ ਪ੍ਰਦਰਸ਼ਨ ਰੋਸ ਲੋਕ ਜ਼ਾਹਰ ਕਰ ਰਹੇ ਨੇ। ਸੋ ਮੇਰੇ ਖਿਆਲ ਹੁਣ ਸਮਾਪਤੀ ਹੋਣ ਵਾਲੀ ਆ ਜੀ, ਤੇ ਤੁਸੀਂ ਅੱਜ ਪੂਰੇ ਜਿੱਦਾਂ ਪ੍ਰੋਟੈਸਟ ਦੇ ਵਿੱਚ ਕੀ ਐਨਾਲਿਸਿਸ ਕਰਦੇ ਆ? ਭਾਈ ਰਘਵੀਰ ਸਿੰਘ ਜੀ, ਜਿਹੜਾ ਅੱਜ ਦਾ ਪ੍ਰੋਟੈਸਟ ਆ ਇਹ ਇੱਕ ਬਹੁਤ ਵੱਡੀ ਗਿਣਤੀ 'ਚ ਜਿਹੜਾ ਇੱਕ ਛੋਟਾ ਜਿਹਾ ਸੱਦਾ ਦਿੱਤਾ ਹੁੰਦਾ ਹੋਇਆ ਸੀ ਕੋਵਿਡ ਦੇ ਉੱਤੇ ਚੱਲਦਿਆਂ, ਪਰ ਵੱਡੀ ਗਿਣਤੀ 'ਚ ਲੋਕਾਂ ਦਾ ਆਪ ਮੁਹਾਰੇ ਇਕੱਠ ਇੱਥੇ ਉਮੜਿਆ ਵਾ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜਿਹੜਾ ਆਇਆ ਵਾ। ਔਰ ਇਹ ਚੀਜ਼ ਅੱਜ ਦਾ ਜੋਸ਼ ਇਹ ਸਾਬਤ ਕਰ ਰਿਹਾ ਵੀ ਜਿਵੇਂ ਦਿੱਲੀ 'ਚ ਕਿਸਾਨਾਂ ਦਾ ਸੰਘਰਸ਼ ਪੰਜਾਬ ਦਿੱਲੀ 'ਚ ਵੱਧਦਾ ਜਾ ਰਿਹਾ, ਜੇ ਕਾਨੂੰਨ ਵਾਪਸ ਨਾ ਆਏ ਤਾਂ ਵਿਦੇਸ਼ਾਂ ਦੇ ਵਿੱਚ ਵੀ ਇਹ ਸੰਘਰਸ਼ ਜ਼ੋਰ ਫੜੇਗਾ ਔਰ ਵੱਡੇ ਪ੍ਰੋਟੈਸਟ ਵੀ ਹੋ ਸਕਦੇ, ਭਾਵੇਂ ਕੋਵਿਡ ਚੱਲ ਰਿਹਾ, ਲੋਕਡਾਊਨ ਚੱਲ ਰਿਹਾ, ਭਾਵੇਂ ਕਿ ਜਿਹੜਾ ਨੈਸ਼ਨਲ ਲੋਕਡਾਊਨ ਸੀ ਉਹ ਖਤਮ ਹੋਇਆ 2 ਤਰੀਕ ਨੂੰ, ਪਰ ਅਜੇ ਵੀ Tier 3 ਤੇ ਚੱਲ ਰਿਹਾ ਵਾ, ਅਜੇ ਵੀ ਲੋਕਡਾਊਨ ਵਾਲੀਆਂ ਸ਼ਰਤਾਂ ਜਿਹੜੀਆਂ ਚੱਲ ਰਹੀਆਂ ਨੇ ਵੀ ਜਿਹੜੇ ਜ਼ਿਆਦਾ ਲੋਕ ਇਕੱਠੇ ਨਹੀਂ ਹੋ ਸਕਦੇ, ਲੋਕੀ ਆਪਣੀ ਜ਼ਿੰਦਗੀ ਮੌਤ ਦੀ ਲੜਾਈ ਤੋਂ ਉੱਪਰ ਉੱਠ ਕੇ ਅੱਜ ਇੱਥੇ ਪਹੁੰਚੇ ਨੇ। ਔਰ ਸਰਕਾਰ ਨੂੰ ਚਾਹੀਦਾ ਇਹ ਕਾਨੂੰਨ ਕਿਸਾਨਾਂ ਜਿੱਦਾਂ ਕਹਿ ਰਹੇ ਨੇ ਉਹ ਰੱਦ ਕਰ ਦਿੱਤਾ ਜਾਵੇ, ਜਿਵੇਂ ਕਿ ਜਿਹੜੇ ਭਾਜਪਾ ਦੇ ਲੀਡਰ ਨੇ ਉਹ ਕਹਿੰਦੇ ਸਾਨੂੰ ਕਮੀਆਂ ਦੱਸ ਦਿਓ, ਉਹਨਾਂ ਦੇ ਭੈਣੇ ਸੀ ਇਹ ਪੁਰਾਣੇ ਕਿਸਾਨ ਆਗੂ ਹੀ ਨੇ, ਬੜੇ ਅਨਪੜ੍ਹ ਜਿਹੜੇ, ਪਰ ਉਹਦੇ 'ਚ ਪੜ੍ਹੇ ਲਿਖੇ ਨੌਜਵਾਨਾਂ ਨੇ ਜਾਂ ਬਜ਼ੁਰਗ ਜਿਹੜੇ ਨੇ ਪੜ੍ਹੇ ਲਿਖੇ, ਉਹਨਾਂ ਨੇ ਕਮੀਆਂ ਇੰਨੀਆਂ ਕਿ ਉਹਨਾਂ ਦੇ ਗਾੜੀ ਰੱਖ ਦਿੱਤੀਆਂ, ਉਹਨਾਂ ਦੀ ਬੋਲਤੀ ਬੰਦ ਹੋ ਗਈ ਆ। ਔਰ ਇਸ ਨੂੰ ਯੈਸ ਜਾਂ ਨੋ ਦੇ ਕਿਸਾਨ ਜਥੇਬੰਦੀਆਂ ਉਹ ਅੜੀਆਂ ਨੇ, 9 ਤਰੀਕ ਨੂੰ ਜਿਹੜੀ ਮੀਟਿੰਗ ਆ ਉਹਦੇ ਉੱਤੇ ਸਾਰੇ ਹੀ ਦੁਨੀਆਂ ਦੇ ਲੋਕਾਂ ਦੀਆਂ, ਵਿਦੇਸ਼ਾਂ ਦੇ ਸਿੱਖਾਂ ਦੀਆਂ ਨਜ਼ਰਾਂ ਲੱਗੀਆਂ ਹੋਈਆਂ ਨੇ। 9 ਤਰੀਕ ਦਾ ਜਿਹੜਾ ਮੀਟਿੰਗ ਆ ਉਹਦੇ 'ਚ ਸਰਕਾਰ ਕੀ ਫੈਸਲਾ ਲੈਂਦੀ ਆ, ਨਹੀਂ ਤਾਂ ਹੋਰ ਵੱਡੇ ਪ੍ਰਦਰਸ਼ਨ, ਵੱਡੀਆਂ ਰੋਸ ਰੈਲੀਆਂ ਜਿਹੜੀਆਂ ਨੇ ਹੋ ਸਕਦੀਆਂ ਨੇ। ਇੰਟਰਨੈਸ਼ਨਲ ਪੰਥਕ ਦਲ ਵੱਲੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਰੈਲੀ ਦਾ ਜਿਹੜਾ ਆਯੋਜਨ ਹੋ ਸਕਦਾ, ਜੇ 9 ਤਰੀਕ ਨੂੰ ਸਰਕਾਰ ਕਿਸਾਨਾਂ ਦਾ ਜਿਹੜਾ ਇਹ ਬਿੱਲ ਰੱਦ ਨਹੀਂ ਕਰਦੀ ਜਾਂ ਕਿਸਾਨਾਂ ਦੇ ਨਾਲ ਉਹਨਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ। ਤੇ ਸੋ ਜਿੱਥੇ ਅੱਜ ਇਹ ਪ੍ਰਸ਼ਾਸਨ ਆ ਬਹੁਤ ਵੱਡੀ ਗਿਣਤੀ 'ਚ ਪਹੁੰਚਿਆ, ਲੋਕ ਜਿਹੜੇ ਨੇ ਅੱਜ ਕਿਸੇ ਸੱਦੇ ਦੇ ਉੱਪਰ, ਛੋਟੇ ਸੱਦੇ ਦੇ ਉੱਪਰ ਆਪਣੇ ਟਰਾਂਸਪੋਰਟਾਂ ਦੇ ਉੱਪਰ ਜਿਹੜਾ ਇੱਥੇ ਪਹੁੰਚੇ ਨੇ। ਜੀ ਵੇਖੋ, ਅੱਜ ਜਿਹੜਾ ਇਹ ਪ੍ਰੋਟੈਸਟ ਆਪਾਂ ਵੇਖ ਸਕਦੇ ਹਾਂ, ਜਿੱਦਾਂ ਨੌਜਵਾਨਾਂ ਨੇ ਵੀ ਦੱਸਿਆ ਇਹ ਪੰਜਾਬ ਦੇ ਕਿਸਾਨਾਂ ਦਾ ਸੰਘਰਸ਼ ਆ ਅਤੇ ਕਿਸਾਨਾਂ ਦੀ ਸਪੋਰਟ ਵਾਸਤੇ ਜਿਹੜੇ ਉਹ ਆਏ ਨੇ, ਅੱਜ ਇਹਦੇ ਵਿੱਚ ਕਿਸਾਨਾਂ ਨੂੰ ਬਚਾਉਣ ਵਾਸਤੇ, ਕਿਸਾਨਾਂ ਦੀਆਂ ਮੰਗਾਂ ਵਾਸਤੇ ਲੋਕ ਜਿਹੜੇ ਨੇ ਉਹ ਇਕੱਤਰ ਹੋਏ ਨੇ ਤਾਂ ਕਿ ਪੰਜਾਬ ਦੇ ਕਿਸਾਨਾਂ ਨੂੰ ਬਚਾਇਆ ਜਾ ਸਕੇ। ਠੀਕ ਆ, ਸਾਡੇ ਹੋਰ ਵੀ ਮੁੱਦੇ ਨੇ, ਸਾਡੀਆਂ ਹੋਰ ਵੀ ਮੰਗਾਂ ਨੇ, ਪਰ ਇਸ ਵੇਲੇ ਪੂਰੀ ਦੁਨੀਆ ਦੇ ਲੋਕ ਇਕੱਠੇ ਹੋ ਕੇ ਅਸੀਂ ਕਿਸਾਨਾਂ ਦੀ ਸਪੋਰਟ ਦੇ ਉੱਪਰ ਖੜ੍ਹੇ ਹਾਂ, ਕਿਸਾਨਾਂ ਦੇ ਹੱਕਾਂ ਦੇ ਉੱਤੇ ਖੜ੍ਹੇ ਹਾਂ। ਔਰ ਸਾਡਾ ਜਿਹੜਾ ਸੰਘਰਸ਼ ਆ ਉਹ 35 ਸਾਲਾਂ ਤੋਂ ਜਿਹੜਾ ਚੱਲ ਰਿਹਾ ਉਹ ਉੱਦਾਂ ਹੀ ਚੱਲਦਾ ਰਹੇਗਾ, ਪਰ ਇਸ ਵੇਲੇ ਜਿਹੜੀ ਸਾਡੀ ਸਪੋਰਟ ਆ ਉਹ ਕਿਸਾਨਾਂ ਦੇ ਹੱਕ ਵਿੱਚ ਆ, ਕਿਸਾਨੀ ਨੂੰ ਬਚਾਉਣ ਵਾਸਤੇ ਆ, ਕਿਸਾਨਾਂ ਵਾਸਤੇ ਆ। ਅੱਜ ਜਿਹੜਾ ਆਪਾਂ ਕਹਿ ਲਈਏ ਇੱਥੇ ਪੰਜਾਬ ਦਾ ਬੱਚਾ ਬੱਚਾ ਬਜ਼ੁਰਗ ਸਾਰੇ ਇੱਥੇ ਪਹੁੰਚੇ ਨੇ ਕਿਸਾਨਾਂ ਵਾਸਤੇ, ਕਿਉਂਕਿ ਜਿਹੜਾ ਕਿਸਾਨਾਂ ਦਾ ਸੰਘਰਸ਼ ਇਸ ਵੇਲੇ ਉਹ ਸਾਡਾ ਮੇਨ ਜਿਹੜਾ ਉਹ ਮੁੱਦਾ। ਸਰਕਾਰ ਸਾਨੂੰ ਜਿਹੜਾ ਹੈ ਉਹ ਵੱਖਵਾਦੀ ਕਹਿ ਕੇ, ਅੱਤਵਾਦੀ ਕਹਿ ਕੇ, ਖਾਲਿਸਤਾਨੀ ਕਹਿ ਕੇ, ਸਰਕਾਰ ਸਾਡੇ ਸੰਘਰਸ਼ ਨੂੰ ਕਿਸੇ ਬੰਨੇ ਨੂੰ ਮੋੜਨਾ ਚਾਹੁੰਦੀ ਆ, ਭੜਕਣਾ ਨਪਾਉਣਾ ਚਾਹੁੰਦੀ ਆ, ਦੂਸਰੇ ਸੂਬਿਆਂ ਦੇ ਲੋਕਾਂ ਨੂੰ, ਕਿਸਾਨਾਂ ਦੀਆਂ ਮੰਗਾਂ ਨੂੰ ਜਿਹੜਾ ਉਹ ਬੜਾ
गलत तरीके ना सरकार ने पेश किया, पर जो दूजे सूबे के लोग अज दिल्ली पहुंचे ने किसान जथेबंदियों के कोल, सो उन्होंने भी शंके निवृत्त होए ने। वड्डी गिणती दे विच हरियाणा अज पंजाब दे नाल खड़ा, नहीं तो इन्ने चिर दा हरियाणे ते पंजाब नूं एक दुश्मन देश बना के जिहड़ियां सरकारां वरत रहियां सन। अज खट्टर सरकार दी भी जिहड़ी है उह उत्थे लोकां ने दस दिता भी हरियाणे दे लोक भी जिहड़े उह नाल ने, इस करके रोस प्रदर्शन जिहड़े इह इक वड्डे संघर्ष दा रूप अख्तियार कर सकदा जे सरकार नहीं मनदी। वीर जी अज तुसीं वी इस संघर्ष च पहुंचे हो, की कहना चाहुंदे? देखो वीर जी, पूरी पहला तां साड़ी इंडिया दी किसान जथेबंदियां नूं, साड़ी कम्युनिटी नूं, सारयां नूं मैं वधाई देना वा कि उन्होंने अज भी पजा दित्ती। 19 वार दिल्ली पहले फतेह की सी, ते अज 20 वार दिल्ली फतेह हो चुकी है, 80% दिल्ली फतेह हो चुकी है। दूजी गल ए वे, इस टाइम साढ़े जी जथेबंदियां इंडिया दे विच ने, असी उन्हां दे नाल वा, जिन्ना तनो मनो तनो जिस तरह लोड़ होवे, पूरे यूके यूरोप अमेरिका कनेडा दी संगतां उहदा नाल ने, जिथे उन्हां नूं लोड़ होवे हर थां ते फौजां खड़न नूं तैयार ने, फतेह उन्हां दी रेडी है। साड़ी गलती एक ही है, मैं अगे भी कह चुका है मीडिया दे सामने, फिर कह रहा मैं कि जिहड़ा बंदा अपनी औरत नहीं संभाल सकिया, जिहड़ा बंदा अपने माँ बाप नहीं संभाल सकिया, जिहड़ा बंदा अपने बच्चे नहीं संभाल सकिया, जिहड़ा इंसान अपना घर नहीं संभाल सकिया, उस बंदे दे हाथ असी कंट्री अपना मुल्क पूरा दे के असी मुल्क दा बेड़ा गर्क कर लिया। अज साडे देश दा किसान जिमीदार भरा मजदूर कट्ठे हो के तुरे है, उन्होंने चाहिए एक वक्रा प्लेटफार्म बना के एक करप्ट सिस्टम के खिलाफ खड़े होण, खड़े हो के ये जिहड़ा मोर्चा पहला फतेह करन जा रहे हैं, इस तो अगे भी टाइम आना है इन्हां गंदे करप्ट सिस्टम के नाल उन्होंने लड़न वास्ते इन्हों कट्ठे होना पैना, कट्ठे होने वास्ते असी उन्होंने नाल हर टाइम जिवें उन्हें दिल्ली ब्लॉक की है। अगर गौरमेंट ये कानून वापस नहीं लेंदी तो 2-4 दिनों के उन्होंने दिल्ली कंप्लीटली ब्लॉक कर देनी चाहिए है, क्योंकि अज हरियाणे पंजाब के नाल हरियाणा भी रल गया, यूपी भी है, राजस्थान भी है, MP है, सारिया स्टेटा के जिमीदार आ चुके हैं, और सानू खुशी है कि सानू इस मोर्चे की अगवाई करन दा मौका मिलिया पंजाब नू, पंजाबियों नू। अज दुनिया के विच हर कंट्री के विच इह गल साडी जिहड़ी है पहुँच चुकी है, और कौम की चढ़दी कला हो चुकी है कि वाकया ही जिहड़ियां पहलों एक इतिहासक गल्लां सी उह अज प्रतख बन गईआं ने, प्रमाण बन गईआं ने दुनिया वास्ते कि वाकया ही सिखां ने 18 वारां दिल्ली फतेह की सी, और अज भी पुज रही है, और चढ़दी कला कौम की होएगी। सब वीरां नूं मेरा संदेशा है, चढ़दे रहो, चढ़दी कला च रहो, और जकारे बुलाउंदे रहो गुरु दे कृपा नाल। वाहिगुरु जी का खालसा, वाहिगुरु जी की फतेह। साहब जी, ये गुरु साहब की कृपा जी, पिछले 8-9 साल तो इंडिया दे विच अपनी संस्था चल रही है, जिदे विच अपने टीम मैंबर है, उत्थे इंडिया दे विच गरीब बच्चों की एजुकेशन की संस्था चला रहे हैं, तो अपने कोई 1500 के करीब बच्चा पढ़ता पाया इस टाइम, और गुरु साहब कृपा कर आने वाले समय च ये भी एक कौम का प्रोजेक्ट बनने जा रहा बहुत वड्डा। धन्यवाद जी। सो ये समाज सेवी वीर सन जिन्हां ने किसानां दा साथ दिता, और आपां वेख रहे हैं कि अज वड्डा प्रदर्शन जिहड़ा है वो हो के अज ये निबड़िया है। सो वड्डे प्रदर्शन दीआं तस्वीरां तुसीं वेख रहे हो, ये मेरा तो बिजनेस कार्ड है, कोई गल नहीं। ਹੁਣ ਜਿਹੜੀ ਆ ਮੋਰਚੇ ਦੀ ਮਤਲਬ ਆ ਇਹ ਕਹਿ ਸਕਦੇ ਹਾਂ ਪ੍ਰੋਟੈਸਟ ਦੀ ਸਮਾਪਤੀ ਆ, ਤਕਰੀਬਨ ਹੁਣ ਟਾਈਮ ਹੋ ਗਿਆ, ਤਾਂ ਜਿਹੜੇ ਪੁਲਿਸ ਵਾਲੇ ਜ਼ੋਰ ਪਾ ਰਹੇ ਆ ਵੀ ਹੁਣ ਤੁਸੀਂ ਬੋਲਦਾ ਨਹੀਂ, ਨਹੀਂ ਬੋਲਦਾ, ਫੋਨ ਵੀ ਨਹੀਂ ਫੜ ਸਕਦਾ, ਨਾਲ ਫੋਨ ਫੜ ਕੇ ਬੰਦਾ ਐਕਟੀਵਿਟੀ ਕਰਦਾ ਰਹਿੰਦਾ ਨਾਲ ਦੀ ਨਾਲ, ਇਹਦਾ ਥੋੜੀ ਮੋਰਚੇ ਫਤੇ ਹੁੰਦੇ ਆ, ਡੰਡਾ ਚੁੱਕਣਾ।
ਜਾਂਦੇ ਜਾਂਦੇ ਲੈ ਲਈਏ ਸਤਨਾਮ ਆ ਜਾ ਇੱਧਰ ਆ ਵੀ ਬਹੁਤ ਅਮਰੀਕ ਤੋਂ ਜਾਂਦਾ ਸੀ ਤੇ ਰਹਿਣ ਦੇ ਹੁਣ ਸਪੈਂਸਰ ਇਹ ਗਾਦਰ ਦੇ ਹਾਏ ਹਾਏ
चुप करके बैठ जाएंगे। ये सिंगा ने पहला भी 19 दिल्ली जित के छड़ी है। उस वक्त भी जो दिल्ली जीती गई सी अकाल तख्त साहब तो सदा आ गया सी, ता सिंह कहते कोई चक्कर नहीं, ये दिल्ली आ फिर जित लांगे, हुण 20 बार फिर जित के दिखावांगे। 10वें पातशाह दी फौज उत्थे पहुंच चुकी है घोड़ियां दे नाल हाथियां दे नाल। इस करके मोदी कदे तू धारा 370 बनाउणा आ कश्मीर दे विच, ओ चुप कर गए सी उत्थे साडी पंजाबी तू खत्म कर दित्ती, फिर भी उत्तों वाले सिंह चुप कर गए क्योंकि उत्थे सिंघां दी संख्या घट सीगी। हुण ये पंजाब नू चेक करके देखदा सी, हौली हौली निक्का निक्का टीका ला के देखदा सी, इहनू लगदा सी कि सिंघ चुप कर जाणगे पर नहीं, सारे रल मिल के इकट्ठे होवो, अज तो सपोर्ट करो, पिछे जाके पिछे भी अपने घरां नूं कहो जिन्ने भी घर विच बैठे आ भी जाके उत्थे सपोर्ट करो। वाहिगुरु जी का खालसा, वाहिगुरु जी की फतेह, सत श्री अकाल। हर वर्ग दे किसान यूनियन दा धन्नवाद करदे आ, सारे जिन्ने भी इंडिया दे विच मोर्चे ला के बैठे हन सारिआं दा धन्नवाद करदे आ। ਇਕਮੁੱਠ ਹੋ ਕੇ ਮੋਰਚਾ ਫਤਿਹ ਕਰਨ ਸਾਰੇ ਹਰਿਆਣੇ ਦੇ ਰਾਜਸਥਾਨ ਦੇ ਜੋ ਵੀ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜੋ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਿਸਾਨਾਂ ਨੇ ਰੱਖਿਆ ਹੈ ਸਾਰਾ ਟੱਕਾ ਹੈ, ਸੋ ਉਹਨਾਂ ਕੋਲੋਂ ਖੋ ਜਾ ਰਹੇ ਹਨ, ਉਹਨਾਂ ਦੀਆਂ ਜ਼ਮੀਨਾਂ ਉਹਨਾਂ ਕੋਲੋਂ ਖੋਈਆਂ ਜਾ ਰਹੀਆਂ ਸੀਗੀਆਂ। ਸੋ ਇਸ ਕਰਕੇ ਕਿਸਾਨਾਂ ਨੇ ਜਾ ਕੇ ਦਿੱਲੀ ਦੇ ਵਿੱਚ ਧਰਨਾ ਦੇ ਦਿੱਤਾ ਕਰਕੇ ਦਿਖਾ ਦਿੱਤਾ ਹੈ ਕਿ ਕਿਸਾਨ ਵੀਰ ਕਿੱਦਾਂ ਇਸ ਇਕੱਠ ਦੇ ਨਾਲ। ਅੱਜ ਪੂਰੇ 11 ਦਿਨ ਹੋ ਗਏ ਉਹਨਾਂ ਨੂੰ ਦਿੱਲੀ ਦੇ ਵਿੱਚ ਬੈਠਿਆਂ ਨੂੰ, ਪੂਰੇ 11 ਦਿਨ ਹੋ ਗਏ ਆ ਪਰ ਅਜੇ ਕਿਸੇ ਵੀ ਉਹਨਾਂ ਦਾ ਕੋਈ ਗੱਲ ਨਹੀਂ ਸੁਣਾਈ ਦਿੱਤੀ ਜਾ ਰਹੀ। ਸੋ ਅਸੀਂ ਸਾਰੇ ਲੰਡਨ ਦੇ ਵਿੱਚ ਸਾਰੇ ਅੱਜ ਇਕੱਠੇ ਹੋਏ ਸੀ, ਅਸੀਂ ਅਪੀਲ ਕਰਦੇ ਹਾਂ ਕਿ ਉਹਨਾਂ ਦੀ ਸੁਣਵਾਈ ਹੋਵੇ, ਉਹਨਾਂ ਦੇ ਬਣਦੇ ਹੱਕ ਉਹਨਾਂ ਨੂੰ ਦਿੱਤੇ ਜਾਣ। ਸੋ ਮੈਂ ਇਹੀ ਕਹਾਂਗਾ ਕਿ ਲਾਸਟ ਦੇ ਇੱਕ ਸ਼ੇਰ ਹੈ ਛੋਟਾ ਜਿਹਾ ਕਿ ਜੱਟਾਂ ਦੇ ਮੋਢਿਆਂ 'ਤੇ ਕਹੀ ਰਹਿਣ ਦਿਓ, ਜੱਟਾਂ ਦੇ ਮੋਢਿਆਂ 'ਤੇ ਕਹੀ ਰਹਿਣ ਦਿਓ, ਆ ਗਈ ਜੇ ਦਨਾਲੀ ਤਾਂ ਤੜ ਤੜ ਹੋਊਗੀ, ਆ ਗਈ ਜੇ ਦਨਾਲੀ ਤਾਂ ਤੜ ਤੜ ਹੋਊਗੀ, ਫਿਰ ਕਹਿਣਾ ਬਾਗੀ ਹੋ ਗਏ ਨਹੀਂ, ਇਹ ਤੁਹਾਡੀ ਰਾਜਨੀਤੀ ਜ਼ਿੰਮੇਵਾਰ ਹੋਊਗੀ। ਜੇ ਉਹ ਬਾਗੀ ਹੋ ਗਏ ਤਾਂ ਗੌਰਮੈਂਟ ਸਰਕਾਰ ਜ਼ਿੰਮੇਵਾਰ ਹੋਊਗੀ ਕਿਉਂਕਿ ਉਹਨਾਂ ਨੇ ਹੀ ਤੰਗ ਕੀਤਾ ਹੋਇਆ ਉਹਨਾਂ ਨੂੰ, ਉਹਨਾਂ ਨੇ ਹੀ ਉਹਨਾਂ ਦੇ ਹੱਕ ਖੋਏ ਆ।
ਸੋ ਬਲੇ ਸੋਨ ਹੋ ਕਿਸਾਨ ਏਕਤਾ ਕਿਸਾਨ ਏਕਤਾ ਕਿਸਾਨ ਸਰਕਾਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਦੇਖੋ ਉਹਨਾਂ ਦੇ ਬਣਦੇ ਹੱਕ ਉਹਨਾਂ ਨੂੰ ਦਿੱਤੇ ਜਾਣ। ਕਿਸਾਨ ਇੱਕ ਇੱਦਾਂ ਦਾ ਇਨਸਾਨ ਆ ਕਿ ਉਹਨੇ ਗਰੀਬ ਦਾ ਸਾਰੀ ਜਨਤਾ ਦਾ ਉਹ ਢਿੱਡ ਭਰ ਰਿਹਾ। ਜੇ ਕਿਸਾਨ ਇਹ ਖੇਤੀ ਨਾ ਕਰਨਗੇ, ਜੇ ਉਹਨਾਂ ਨੂੰ ਕੁਛ ਜ਼ਮੀਨਾਂ 'ਚੋਂ ਬਚਣਾ ਹੀ ਨਹੀਂ ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਕਿਸਾਨ ਖੇਤੀ ਕਰੂਗਾ। ਸੋ ਦੇਖੋ ਗਰੀਬਾਂ ਤੋਂ ਲੈ ਕੇ ਕਿੱਥੋਂ ਤੱਕ ਅੰਨ ਪਹੁੰਚਾ ਰਹੇ ਆ। ਜੇ ਅੱਜ ਉਹ ਦਿੱਲੀ ਦੀ ਧਰਤੀ 'ਤੇ ਆਏ ਤਾਂ ਕਿੰਨਾ ਦੁੱਖ ਹੋਇਆ। ਕਿਹੜੀ ਕੰਟਰੀ 'ਚ ਜਿੱਥੇ ਇਕੱਠ ਨਹੀਂ ਹੋ ਰਿਹਾ, ਕਿਉਂਕਿ ਇੱਥੇ ਕਿਸੇ ਧਰਮ ਦੀ, ਕਿਸੇ ਜਾਤ ਦੀ, ਕੋਈ ਖਾਲਿਸਤਾਨ ਦੀ ਗੱਲ ਨਹੀਂ ਹੋ ਰਹੀ, ਸਿਰਫ ਅੱਜ ਕਿਸਾਨ ਦੇ ਹੱਕਾਂ ਦੀ ਗੱਲ ਹੋ ਰਹੀ ਆ। ਸੋ ਕਿਸਾਨ ਦੇ ਹੱਕਾਂ ਲਈ ਉਹਨਾਂ ਨੂੰ ਹੱਕ ਦਿੱਤੇ ਜਾਣ। ਅਸੀਂ ਅਪੀਲ ਕਰਦੇ ਹਾਂ ਗੌਰਮੈਂਟ ਸਰਕਾਰ ਨੂੰ, ਜਿਹੜੀ ਵੀ ਸਰਕਾਰ ਆ ਉੱਥੇ ਦੀ, ਪਲੀਜ਼ ਉਹਨਾਂ ਦੇ, ਉਹਨਾਂ ਨੂੰ ਹੱਕ ਦਿੱਤੇ ਜਾਣ, ਉਹ ਖੁਸ਼ੀ ਖੁਸ਼ੀ ਆਪਣੇ ਘਰਾਂ ਨੂੰ ਜਾਣ। ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਕੋਈ ਵੀ ਇੱਦਾਂ ਦਾ ਉੱਥੇ ਹੰਗਾਮਾ ਹੋ ਜਾਵੇ ਕਿ ਜਿਹਦੀ ਸਰਕਾਰ ਜ਼ਿੰਮੇਵਾਰ ਹੋਊਗੀ ਜੇ ਕੁਛ ਇੱਦਾਂ ਦਾ ਹੋ ਗਿਆ। ਵੀਰ ਜੀ, ਜਿਹੜੀਆਂ ਸਰਕਾਰ ਨਾਲ ਮੀਟਿੰਗਾਂ ਹੋਈਆਂ ਉਹਨਾਂ ਨੇ ਅਜੇ ਟਾਲ ਮਟੋਲ ਕੀਤਾ, 9 ਤਰੀਕ ਨੂੰ ਕਿਸਾਨ ਜਥੇਬੰਦੀਆਂ ਦੀ ਸਰਕਾਰ ਦੀ ਫਿਰ ਮੀਟਿੰਗ ਆ। ਜੇ ਸਰਕਾਰ 9 ਤਰੀਕ ਨੂੰ ਵੀ ਕਿਸੇ ਫੈਸਲੇ 'ਤੇ ਨਹੀਂ ਲੱਗਦੀ ਅਤੇ ਜਿੱਥੇ ਪੰਜਾਬ ਦੇ ਕਿਸਾਨ ਸੰਘਰਸ਼ ਕਰ ਰਹੇ ਨੇ ਉੱਥੇ ਵਿਦੇਸ਼ਾਂ ਦੇ ਨੌਜਵਾਨਾਂ ਦਾ ਅਗਲਾ ਜਿਹੜਾ ਹੈ ਸਟੈਪ ਕੀ ਹੋਏਗਾ? ਹੋਰ ਵੀ ਰੈਲੀਆਂ ਪ੍ਰਦਰਸ਼ਨ ਇੰਗਲੈਂਡ 'ਚ ਹੋ ਸਕਦੇ ਹੋਣਗੇ, ਪਰ ਅੱਗੇ ਮੈਨੂੰ ਲੱਗਦਾ ਕਿ ਜੇ ਕੋਈ ਇੱਦਾਂ ਦਾ ਉੱਥੇ ਫੈਸਲਾ ਨਾ ਹੋਇਆ ਤਾਂ ਬਾਹਰਲੀਆਂ ਕੰਟਰੀਆਂ ਤੋਂ ਵੀ ਜਾ ਕੇ ਉੱਥੇ ਦਿੱਲੀ ਬਹਿ ਜਾਣਗੇ। ਉਹ ਬਹੁਤ ਵੱਡਾ ਇਕੱਠ ਕਰਨਗੇ, ਅਸੀਂ ਉਹਨਾਂ ਦੇ ਨਾਲ ਆ ਸਾਰੇ। ਅਤੇ ਅਸੀਂ ਜੇ ਕੋਈ ਵੀ ਇੱਦਾਂ ਦੀ ਮੰਗ ਨਾ ਹੋਈ ਤਾਂ ਬਾਹਰਲੀਆਂ ਕੰਟਰੀਆਂ ਤੋਂ ਵੀ ਉੱਥੇ ਬੰਦੇ ਪਹੁੰਚ ਜਾਣਗੇ। ਸੋ ਇਹ ਨੌਜਵਾਨ ਚਾਹੁੰਦੇ ਨੇ ਵੀ ਜੇ ਨਾ ਇਹ ਸਾਰਾ ਕੁਛ ਬੰਦ ਹੋਇਆ ਤੇ ਬਾਹਰਲੀਆਂ ਕੰਟਰੀਆਂ ਤੋਂ ਵੀ ਲੋਕੀ ਪਹੁੰਚ ਜਾਣਗੇ। ਧੰਨਵਾਦ ਵੀਰ ਜੀ। ਸੋ ਇੱਕ ਵਾਰੀ ਮੈਂ ਚਾਹੁੰਦਾ ਨੌਜਵਾਨ ਤੇ ਕਿਸਾਨ ਏਕਤਾ ਦੇ ਨਾਰੇ ਜਿਹੜੇ ਆ ਲਾ ਦਿੱਤੇ ਜਾਣ। ਨੌਜਵਾਨ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਨੌਜਵਾਨ ਕਿਸਾਨ ਏਕਤਾ ਜਿੰਦਾਬਾਦ। ਕਿਸਾਨੀ ਸਾਡਾ ਧਰਮ ਆ, ਸੋ ਸਾਡੇ ਧਰਮ ਦੇ ਉੱਤੇ ਹਰ ਬੰਦੇ ਨੇ, ਇਹ ਜਿਹੜਾ ਜਿੰਨੀਆਂ ਵੀ ਮੋਦੀ ਹੋ ਗਏ, ਅਡਾਨੀ ਹੋ ਗਏ, ਅੰਬਾਨੀ ਹੋ ਗਏ, ਅਸੀਂ ਕਿਸੇ ਦੇ ਥੱਲੇ ਨਹੀਂ, ਅਸੀਂ ਕਿਸੇ ਦੇ ਨੌਕਰ ਨਹੀਂ। ਇਹ ਹਮੇਸ਼ਾ ਸਾਨੂੰ ਦੱਬਦੇ ਆਏ ਆ, ਅਸੀਂ ਹਮੇਸ਼ਾ ਇਹਨੂੰ ਆਪਣਾ ਦੇਸ਼ ਸਮਝਿਆ, ਪਰ ਇਹਨਾਂ ਨੇ ਸਾਨੂੰ ਆਪਣੇ ਦੇਸ਼ ਤੋਂ ਭਟਕਾਇਆ। ਸਾਨੂੰ ਆਪਣੇ ਦੇਸ਼ 'ਚ ਆਪਣੀ ਕੈਪੀਟਲ ਸਿਟੀ 'ਚ ਜਾਣ ਵਾਸਤੇ ਪੁਲਿਸ ਦੀਆਂ ਛਿੱਤਰ ਖਾਣੇ ਪਏ, ਸਾਨੂੰ ਜਿਹੜੀਆਂ ਪਾਣੀ ਦੀਆਂ ਪਛਾੜਾਂ ਝੱਲਣੀਆਂ ਪਈਆਂ। ਕਿਉਂ? ਅਸੀਂ ਇਸ ਦੇਸ਼ ਦੇ ਵਾਸੀ ਨਹੀਂ? ਜੇ ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਫਿਰ ਕਹਿੰਦੇ ਖਾਲਿਸਤਾਨ ਦਾ ਨਾਰਾ ਉੱਠਦਾ, ਖਾਲਿਸਤਾਨ ਦਾ ਨਾਰਾ ਆਪੋ ਉੱਠੂ ਜਦੋਂ ਆਪਣੀ ਕੈਪੀਟਲ ਸਿਟੀ ਦੇ ਵਿੱਚ ਜਾਣ ਵਾਸਤੇ ਸਾਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਅੱਜ ਇੱਥੇ ਇਕੱਲੀ ਪੰਜਾਬ ਦੀ ਗੱਲ ਨਹੀਂ ਆ, ਇੱਥੇ ਕਿਸਾਨੀ ਦੀ ਗੱਲ ਆ। ਇੱਥੇ ਹਰਿਆਣੇ ਦੇ ਮੇਰੇ ਵੀਰ ਮੈਂ ਬਹੁਤ ਦੇਖੇ ਆ, ਹਰਿਆਣੇ ਤੋਂ ਆਇਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਆਪਣੇ ਉੱਤਰਾਖੰਡ ਤੋਂ ਮੈਨੂੰ ਥੋੜ੍ਹੇ ਵੀਰ ਮਿਲੇ ਆ, ਉੱਤਰਾਖੰਡ ਵਾਲੇ ਆ ਉਹਨਾਂ ਦੀ ਬੈਕਗਰਾਊਂਡ। ਸੋ ਬਹੁਤ ਵੀਰ ਮੇਰੇ ਇਕੱਠੇ ਹੋਏ ਆ ਇੱਥੇ, ਆਪਣੇ ਕਿਸੇ ਵੀ ਧਰਮ ਦੀ ਰਾਜਨੀਤੀ ਨਹੀਂ ਕਰਨੀ ਕਿਸੇ ਨੇ ਵੀ, ਇੱਥੇ ਆਪਾਂ ਸਿਰਫ ਕਿਸਾਨੀ ਦਾ ਹੀ ਨਾਰਾ ਮਾਰਨਾ, ਹਰ ਬੰਦਾ ਮਾਰ ਰਿਹਾ। ਸੋ ਜੋ ਕਿ ਦੇਖ ਕੇ ਬਹੁਤ ਖੁਸ਼ੀ ਦੇ ਪ੍ਰਤੀਕ, ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਜੋ ਤੁਸੀਂ ਸਾਰੇ ਇਕੱਠੇ ਹੋ ਕੇ ਕਿਸਾਨੀ ਦਾ ਨਾਰਾ ਮਾਰ ਰਹੇ ਹੋ। ਜਿੰਨੇ ਵੀ ਮੇਰੇ ਵੀਰ ਨੇ ਸਾਰੇ ਇਕੱਠੇ ਨੇ, ਇਸੇ ਤਰ੍ਹਾਂ ਹੀ ਆਪਣੀ ਇਕਾਗਰਤਾ ਬਣਾ ਕੇ ਰੱਖੋ, ਏਕਤਾ ਬਣਾ ਕੇ ਰੱਖੋ। ਪੀਸਫੁਲੀ ਆਪਾਂ ਪ੍ਰੋਟੈਸਟ ਇੱਥੇ ਵੀ ਕਰਨਾ, ਇੰਡੀਆ ਵੀ ਸਾਡੇ ਵੀਰਾਂ ਨੇ ਪੀਸਫੁਲੀ ਪ੍ਰੋਟੈਸਟ ਕੀਤਾ ਆ। ਇਹ ਹਮੇਸ਼ਾ ਸਾਨੂੰ ਇਹੀ ਸੋਚਦੇ, ਦੇਖੋ ਇਹਨਾਂ ਨੇ ਸਾਡੇ 'ਤੇ ਕਿੱਡਾ ਵੱਡਾ ਦਾਗ ਲਾਇਆ ਸੀ। ਹਰ ਬੰਦਾ ਕਹਿੰਦਾ ਜੀ ਪੰਜਾਬੀ 'ਚ, ਪੰਜਾਬ 'ਚ ਨੌਜਵਾਨ ਨਸ਼ੇ ਕਰਦਾ। ਮੈਂ ਦੱਸੋ ਮੈਨੂੰ, ਜਿਹੜਾ ਨੌਜਵਾਨ ਨਸ਼ੇ ਕਰਦਾ ਸੜਕਾਂ 'ਤੇ ਰਹਿੰਦਾ 3-3 ਹਫ਼ਤੇ, 4-4 ਹਫ਼ਤੇ, ਅਗਲੇ ਕਹਿੰਦੇ ਅਸੀਂ 6-6 ਮਹੀਨੇ ਨਹੀਂ ਉੱਠਣਾ। ਜਿਹੜਾ ਨੌਜਵਾਨ 'ਤੇ ਇਹਨਾਂ ਨੇ ਧੱਬਾ ਲਾਇਆ, ਉਹੀ ਨੌਜਵਾਨਾਂ ਨੇ ਜਿਹੜਾ ਇਹਨਾਂ ਦੇ ਪੱਟੇ ਪਏ ਸੀਗੇ ਨਾ, ਉਹਨਾਂ ਨੌਜਵਾਨਾਂ ਨੇ ਪੂਰੇ ਦਿਨਾਂ 'ਤੇ ਇਹਨਾਂ ਨੇ ਕਿਹਾ ਸੀ ਨਸ਼ਾ ਕਰਦੇ ਆ, ਇਹ ਨਸ਼ੇ ਵਾਲੇ ਨੌਜਵਾਨ ਪੰਜਾਬੀ ਨਹੀਂ, ਤੁਸੀਂ ਹਮੇਸ਼ਾ ਸਾਡੇ 'ਤੇ ਧੱਕਾ ਕਰਦੇ ਆਏ। ਸਾਡੇ ਨਾਲ ਪੰਜਾਬੀ ਬਣਾਤੀ ਇੱਕ ਉੜਤਾ ਪੰਜਾਬ, ਹਮੇਸ਼ਾ ਸਾਡਾ ਸਾਰਾ ਨੌਜਵਾਨ ਉਹਦੇ 'ਤੇ ਨਸ਼ਿਆਂ ਦੀ ਦਿਖਾਤਾ। ਇਹਨਾਂ ਨੇ ਪੁੱਛੋ ਨਸ਼ਿਆਂ, ਅਸੀਂ ਸਾਰੇ ਪੰਜਾਬੀ ਨਸ਼ਿਆਂ ਵਾਲੇ ਹੀ ਹਾਂ। ਹੁਣ ਮੇਰੇ ਭਰਾ ਇੱਥੇ ਖੜੇ, ਕਿੰਨੇ ਕੁ ਤੁਸੀਂ ਨਸ਼ੇ ਕਰਦੇ ਆ? ਕੋਈ ਕਰਦਾ ਸਾਡੇ ਤੋਂ ਨਸ਼ਾ? ਕੋਈ ਨਹੀਂ ਕਰਦਾ। ਸਾਡੇ ਵੀਰ ਦਾੜੀਆਂ ਵਾਲੇ ਇੱਥੇ ਖੜੇ, ਕੇਸਾਂ ਵਾਲੇ ਖੜੇ, ਅਸੀਂ ਨਸ਼ਿਆਂ ਵਾਲੇ ਹਾਂ। ਅਸੀਂ ਨਸ਼ਿਆਂ ਵਾਲੇ ਨਹੀਂ ਮੋਦੀ, ਅਸੀਂ ਨਦੀਆਂ ਵਾਲੇ ਨਹੀਂ ਹਾਂ। ਇਹ ਹਮੇਸ਼ਾ ਹਿੰਦੁਸਤਾਨ ਨੇ ਸਾਡੇ ਨਾਲ ਧੱਕਾ ਕੀਤਾ, ਅਸੀਂ ਇਹਨਾਂ ਦੇ ਨਾਲ ਖੜੇ ਹਾਂ, ਪਰ ਇਹ ਸਾਡੇ ਨਾਲ ਨਹੀਂ ਖੜੇ। ਜਦੋਂ ਕਿਤੇ ਜਿੱਥੇ ਜਾ ਕੇ ਦੇਸ਼ ਨੂੰ ਲੋੜ ਪਈ ਹੈ ਨਾ ਅੱਜ ਤੱਕ, ਹਾਂਜੀ ਜੀ, ਉੱਥੇ ਦੋਨੋਂ ਫੈਮਿਲੀ ਤੋਂ ਸ਼ਹੀਦੀਆਂ ਪਈ ਹੈ। ਕੌਣ ਸ਼ਹੀਦ ਦਿੰਦਾ ਜਾ ਕੇ? ਪੰਜਾਬੀ ਸ਼ਹੀਦੀਆਂ ਦਿੰਦੇ ਕਿਹੜੇ ਵਾਸਤੇ? ਦੇਸ਼ ਵਾਸਤੇ ਹਮੇਸ਼ਾ। ਔਰ ਜਦੋਂ ਆਪਣਾ ਹੱਕ ਮੰਗਦੇ ਹਾਂ ਉਦੋਂ ਅਸੀਂ ਖਾਲਿਸਤਾਨੀ, ਜਦੋਂ ਅਸੀਂ ਕੋਈ ਜਦੋਂ ਅਸੀਂ ਕਿਤੇ ਸ਼ਹੀਦ ਹੋਏ ਤਾਂ ਪੰਜਾਬੀ ਬਹੁਤ ਅੱਛੇ ਹੈ, ਖਾਲਸਾ ਏਡ ਵਾਲੇ ਵੀ ਬਹੁਤ ਅੱਛੇ ਹੈ। ਕਿਤੇ ਹੜ ਆ ਗਿਆ, ਖਾਲਸਾ ਏਡ ਵਾਲੇ ਲੰਗਰ ਲਾਤਾ, ਫਿਰ ਦੂਜੀਆਂ ਜਥੇਬੰਦੀਆਂ ਨੇ ਲੰਗਰ ਲਾਤਾ। ਹਮੇਸ਼ਾ ਸਾਡੀਆਂ ਜਥੇਬੰਦੀਆਂ ਨੇ ਕਦੇ ਇਹ ਨਹੀਂ ਸੋਚਿਆ
ਕਿਸੇ ਵੀ ਸਿੱਖ ਜਥੇਬੰਦੀ ਨੇ ਇਹ ਨਹੀਂ ਕਿਹਾ ਨਹੀਂ ਵੀ ਇਹ ਤੇ ਹਿੰਦੂ ਆ, ਇਹ ਤੇ ਮੁਸਲਮਾਨ, ਇਹ ਤੇ ਕ੍ਰਿਸਚਨ, ਕਦੀ ਕਿਸੇ ਨੇ ਨਹੀਂ ਕਿਹਾ। ਲੰਗਰ 'ਚ ਹਮੇਸ਼ਾ ਜੇ ਕਿਤੇ ਹੜ ਮਹਾਰਾਸ਼ਟਰ 'ਚ ਆਏ, ਮਹਾਰਾਸ਼ਟਰ 'ਚ ਕਿੰਨੇ ਕੁ ਸਰਦਾਰ ਵੱਸਦੇ ਆ, ਉਹ ਹਮੇਸ਼ਾ ਗਏ ਆ, ਹਮੇਸ਼ਾ ਅਸੀਂ ਦੇਸ਼ ਦੇ ਨਾਲ ਖੜੇ ਆ। ਹੁਣ ਦੇਸ਼ ਨੂੰ ਸਾਡੇ ਨਾਲ ਖੜਨ ਦੀ ਲੋੜ ਆ। ਅਸੀਂ ਮੈਂ ਸਾਰਿਆਂ ਦੇ ਅੱਗੇ ਇਹੀ ਰਿਕੁਐਸਟ ਕਰਦਾ ਕਿ ਜਿੰਨਾ ਵੀ ਦੇਸ਼ ਆ ਸਾਰਾ ਇਕੱਠਾ ਹੋ ਕੇ ਮੋਦੀ ਨੂੰ ਆਪਾਂ ਨੱਥ ਪਾਈਏ, ਨੱਥ ਨੂੰ ਪਾਈ। ਦੇਖੋ ਜੇ ਤੁਸੀਂ ਇਹ ਕਹਿੰਦੇ ਕਿ ਸਾਡੇ ਜਿਹੜੇ ਕਾਨੂੰਨ ਆ ਇਹ ਕਾਨੂੰਨ ਸਹੀ ਆ, ਠੀਕ ਹੈ ਜੀ, ਇਹਨੇ ਕੋਈ ਪਹਿਲਾਂ ਕਿਸਾਨਾਂ ਦੀ ਕੋਈ ਗੱਲ ਨਹੀਂ ਸੁਣੀ, ਕਿੰਨੇ ਚੱਕਰ ਦਿੱਲੀ ਨਹੀਂ ਘੇਰੀ, 25 ਤੋਂ 26 ਤੋਂ ਬਾਅਦ ਹੀ ਗੱਲ ਹੋਈ ਨਾ ਜੀ, ਬਾਅਦ 'ਚ ਗੱਲ ਹੋਈ ਹੈ ਨਾ। 25 ਤੋਂ 26 ਤੋਂ ਬਾਅਦ ਇਹਨਾਂ ਨੇ ਕਿਹਾ ਅਸੀਂ ਬਿੱਲਾਂ 'ਤੇ ਅਮੈਂਡਮੈਂਟ ਕਰ ਲਾਂਗੇ। ਅਮੈਂਡਮੈਂਟ ਕਾਹਤੇ ਕੀਤੀ ਜਾਂਦੀ ਆ? ਅਮੈਂਡਮੈਂਟ ਦਾ ਮਤਲਬ ਪੰਜਾਬੀ 'ਚ ਕੀ ਹੈ? ਸੁਧਾਰ। ਜੇ ਤੁਸੀਂ ਗਲਤੀ ਕੀਤੀ ਤਾਂ ਹੀ ਤੁਸੀਂ ਅਮੈਂਡਮੈਂਟ ਵਾਸਤੇ ਰੈਡੀ ਹੋਏ ਨਾ। ਕੱਲ੍ਹ ਦੀ ਮੀਟਿੰਗ ਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਅਮੈਂਡਮੈਂਟ ਕਰਾਂਗੇ, ਠੀਕ ਹੈ ਜੀ। ਅਮੈਂਡਮੈਂਟ ਜਦੋਂ ਤੁਸੀਂ, ਤੁਹਾਡਾ ਕਾਨੂੰਨ ਸਹੀ ਹੈ, ਫਿਰ ਤੁਸੀਂ ਅਮੈਂਡਮੈਂਟ ਕਿਉਂ ਕਰੋਗੇ? ਇਹਨਾਂ ਦਾ ਕਾਨੂੰਨ ਸਰਾਸਰ ਗਲਤ ਹੈ ਜੀ। ਇਹ 'ਚ ਦੇਖੋ MSP ਦੀ ਕੋਈ ਗਰੰਟੀ ਨਹੀਂ। ਜੇ MSP ਦੀ ਕੋਈ ਗਰੰਟੀ ਨਹੀਂ, ਪਹਿਲਾਂ ਸਾਡੀਆਂ ਜਿਹੜੀਆਂ ਸਬਜ਼ੀਆਂ ਉਹਨਾਂ 'ਚ ਕੋਈ MSP ਨਹੀਂ ਸੀਗੀ, ਠੀਕ ਹੈ ਜੀ। ਹੁਣ ਜਿਹੜੀਆਂ ਸਟੇਟਾਂ ਦੂਜੀਆਂ ਨੇ ਤਾਂ ਸਾਰੇ 'ਤੇ MSP ਹੈਗੀ ਆ। ਮੱਕੀ ਦੇ ਉੱਤੇ MSP ਨਹੀਂ ਸੀਗੀ, ਮੱਕੀ ਦੇ ਉੱਪਰ ਜਦੋਂ MSP ਨਹੀਂ ਸੀਗੀ, ਮੱਕੀ ਦਾ ਪਹਿਲਾਂ ਜਦੋਂ MSP ਹੁੰਦੀ ਸੀ ਉਦੋਂ 1800 ਰੁਪਈਆ ਮੱਕੀ ਦਾ ਰੇਟ ਸੀ MSP ਦਾ, ਅਤੇ ਹੁਣ ਇਸ ਟਾਈਮ ਮੱਕੀ ਦੀ ਜਿਹੜੀ MSP ਆ ਉਹ ਤਾਂ ਨਾ ਹੋਣ ਕਰਕੇ ਮੱਕੀ 400-500 ਕੁਇੰਟਲ ਨੂੰ ਰੁਲੀ ਆ ਮੰਡੀਆਂ 'ਚ। ਸੋ ਮੇਰੇ ਵੀਰੋ, ਮੇਰੀ ਸਾਰਿਆਂ ਨੂੰ ਇਹੀ ਰਿਕੁਐਸਟ ਆ ਕਿ ਤੁਸੀਂ ਸਾਰਿਆਂ ਨੇ ਰਲ ਕੇ ਰਹਿਣਾ। ਜਿੰਨੇ ਤੱਕ ਮੋਦੀ ਆਪਣੇ ਕਾਨੂੰਨ ਵਾਪਸ ਨਹੀਂ ਲੈਂਦਾ, ਆਪਾਂ ਅਕਾਦਰਤਾ ਬਣਾ ਕੇ ਰੱਖਣੀ, ਏਕਤਾ ਬਣਾ ਕੇ ਰੱਖਣੀ ਹੈ। ਸੋ ਇਹਨਾਂ ਗੱਲਾਂ ਨਾਲ ਮੈਂ ਤੁਹਾਡੇ ਤੋਂ ਸੋ ਕੋਈ ਮੈਂ ਕੋਈ ਗਲਤੀ ਬੋਲਿਆ ਗਿਆ ਹੋਵੇ ਉਹਦੇ ਵਾਸਤੇ ਮਾਫ਼ੀ। ਸੋ ਸਾਰੇ ਆਪ ਗੱਜ ਕੇ ਵੱਖੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿਸਾਨਾਂ ਦੇ ਖਿਲਾਫ ਕਾਲੇ ਕਾਨੂੰਨ ਬਣੇ ਨੇ ਉਹਨਾਂ ਨੂੰ ਰੱਦ ਕਰਾਉਣ ਵਾਸਤੇ ਭਾਰਤ ਦੀਆਂ 500 ਕਿਸਾਨ ਜਥੇਬੰਦੀਆਂ, ਜਿਹਦੇ ਵਿੱਚ ਪੰਜਾਬ ਦੀਆਂ 31 ਜਥੇਬੰਦੀਆਂ ਸੰਘਰਸ਼ ਜਿਹੜੀਆਂ ਕਰ ਰਹੀਆਂ ਨੇ, ਦਿੱਲੀ ਦੇ ਵਿੱਚ ਜਿਹੜਾ ਉਹ ਮੋਰਚਾ ਲੱਗਾ ਹੋਇਆ ਹੈ, ਅਸੀਂ ਆਪਣੇ ਕਿਸਾਨ ਭਰਾਵਾਂ ਦੇ ਨਾਲ, ਵਿਦੇਸ਼ਾਂ ਦੇ ਸਿੱਖ ਹਰ ਟਾਈਮ ਖੜ੍ਹੇ ਹਾਂ। ਅੱਜ ਬਹੁਤ ਵੱਡਾ ਪ੍ਰੋਟੈਸਟ ਜਿਹੜਾ ਲੰਡਨ ਦੇ ਵਿੱਚ ਕਿਸਾਨਾਂ ਦੇ ਹੱਕ ਦੇ ਵਿੱਚ ਹੋਇਆ ਵਾ। ਆਉਣ ਵਾਲੇ ਸਮੇਂ ਦੇ ਵਿੱਚ ਜੇ ਇੱਕ ਸਰਕਾਰ ਇਹ ਕਾਨੂੰਨ ਨਹੀਂ ਰੱਦ ਕਰਦੀ, ਆਉਣ ਵਾਲੇ ਸਮੇਂ 'ਚ ਹੋਰ ਵੀ ਪ੍ਰੋਟੈਸਟ ਅਤੇ ਰੋਸ ਰੈਲੀਆਂ ਸਾਰੇ ਸ਼ਹਿਰਾਂ ਦੇ ਵਿੱਚ, ਇੰਗਲੈਂਡ ਦੇ ਵਿੱਚ ਹੋ ਸਕਦੀਆਂ ਨੇ। ਇਸ ਕਰਕੇ ਸਰਕਾਰ ਨੂੰ ਕਿਸਾਨਾਂ ਦੀ ਗੱਲ ਸੁਣ ਕੇ ਇਹ ਕਾਲੇ ਕਾਨੂੰਨ ਰੱਦ ਕਰਨੇ ਚਾਹੀਦੇ ਨੇ। ਬਿਜਲੀ ਦਾ ਆਰਡੀਨੈਂਸ ਰੱਦ ਕਰਨਾ ਚਾਹੀਦਾ, ਪਰਾਲੀ ਦਾ ਜਿਹੜਾ ਆਰਡੀਨੈਂਸ ਬਿੱਲ ਆ ਉਹ ਰੱਦ ਕਰਨਾ ਚਾਹੀਦਾ, ਨਹੀਂ ਤਾਂ ਇਹ ਲੰਮਾ ਸੰਘਰਸ਼ ਚੱਲੇਗਾ। ਅਸੀਂ ਜਿੰਨੇ ਵੀ ਭੈਣ ਭਰਾ, ਬਜ਼ੁਰਗ, ਮਾਈ ਭਾਈ ਇੰਨੀ ਠੰਡ ਦੇ ਵਿੱਚ ਅੱਜ ਦੂਰ ਦਰੇਡਿਆਂ ਤੋਂ ਇਹ ਲੰਡਨ ਦੀਆਂ ਸੜਕਾਂ 'ਤੇ ਆਏ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਬੇਨਤੀ ਕਰਦੇ ਹਾਂ ਸਾਰੀਆਂ ਜਥੇਬੰਦੀਆਂ, ਸੰਪਰਦਾਵਾਂ, ਲੋਕ, ਉਹਨਾਂ ਕਿਸਾਨ ਜਥੇਬੰਦੀਆਂ ਦਾ ਸਾਥ ਦਈਏ, ਉਹਨਾਂ ਦੀ ਆਵਾਜ਼ ਬਣੀਏ, ਤਾਂ ਕਿ ਜਿਹੜਾ ਕਾਲਾ ਕਾਨੂੰਨ ਹੈ ਇਹ ਰੱਦ ਕਰਾਇਆ ਜਾ ਸਕੇ। ਜੇ ਇਹ ਕਾਨੂੰਨ ਨਹੀਂ ਰੱਦ ਹੁੰਦੇ, 9 ਤਰੀਕ ਦੀ ਮੀਟਿੰਗ ਤੋਂ ਬਾਅਦ ਦੇ ਵਿੱਚ ਸਰਕਾਰ ਕਿਸੇ ਬੰਨੇ ਨਹੀਂ ਲੱਗਦੀ। ਜੋ 30 ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਨੇ, ਜਿਹੜਾ ਵੀ ਉਹ ਸੁਨੇਹਾ ਲਾਉਣਗੀਆਂ, ਜਿਹੜਾ ਵੀ ਪ੍ਰੋਗਰਾਮ ਦੇਣਗੀਆਂ, ਅਸੀਂ ਵਿਦੇਸ਼ਾਂ ਦੇ ਸਿੱਖ ਉਹਨਾਂ ਦੇ ਨਾਲ ਹਾਂ, ਉਹਨਾਂ ਦਾ ਜਿਹੜਾ ਉਹ ਸਾਥ ਦੇਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ 9 ਤਰੀਕ ਨੂੰ ਜੇ ਸਰਕਾਰ ਕਿਸੇ ਬੰਨੇ ਨਹੀਂ ਲੱਗਦੀ, ਬੁਲਵਰ ਆਪਣ ਸ਼ਹਿਰ ਦੇ ਵਿੱਚ ਵੀ ਰੋਸ ਰੈਲੀ, ਕਾਰ ਰੈਲੀ ਜਿਹੜੀ ਉਹ ਕੱਢੀ ਜਾਏਗੀ ਇਸ ਸਰਕਾਰ ਨੂੰ ਜਗਾਉਣ ਵਾਸਤੇ। ਨੌਜਵਾਨ ਵੀਰਾਂ ਦਾ ਬਹੁਤ ਧੰਨਵਾਦ, ਨੌਜਵਾਨ ਬਹੁਤ ਆਪਣਾ ਯੋਗਦਾਨ ਪਾ ਰਹੇ ਨੇ। ਇਸ ਵੇਲੇ ਸਾਡਾ ਜਿਹੜਾ ਕਿਸਾਨੀ ਦਾ ਮੁੱਦਾ, ਅਸੀਂ ਕਿਸਾਨਾਂ ਅਤੇ ਜਥੇਬੰਦੀਆਂ ਦੇ ਨਾਲ ਆ। ਫਿਰ ਇੱਕ ਵਾਰੀ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਸਨ ਸਾਨੂੰ ਰੋਕ ਰਿਹਾ ਹੈ, ਅਸੀਂ ਜੰਗ ਜਾਰੀ ਰੱਖਾਂਗੇ। ਇਸ ਸਮੇਂ ਸਾਡੇ ਕੋਲ ਓਕੇ ਪ੍ਰਸ਼ਾਸਨ ਇਸ ਵੇਲੇ ਜਿਹੜਾ ਰੋਕ ਰਿਹਾ ਹੈ। ਇਹ ਜਿਹੜਾ ਬੜੇ ਪ੍ਰੋਟੈਸਟ ਪੁਲਿਸ ਰੋਕ ਰਹੀ, ਪਹਿਲਾਂ ਵੀ ਤੁਹਾਨੂੰ ਦਿਖਾਇਆ ਕਿ 84 ਹੋਵੇ, ਜਿੱਥੇ ਮਰਜ਼ੀ ਹੋਵੇ, ਇੰਗਲੈਂਡ ਵੇਲੇ ਭਾਰਤ ਸੋ ਜਿਹੜਾ ਪ੍ਰਸ਼ਾਸਨ ਆ ਉਹ ਇਸ ਵੇਲੇ ਇਹਦੀ ਸੰਪੂਰਨਤਾ ਕਰਨ ਨੂੰ ਜਿਹੜਾ ਕਹਿ ਰਿਹਾ, ਪਰ ਵੱਡੀ ਗਿਣਤੀ ਦੇ ਵਿੱਚ ਲੋਕ ਨੇ, ਵੱਖ ਵੱਖ ਮੀਡੀਆ
इधर आप के टीवी जो भी लाइव जो कर रहा है साढ़े वीर कुलवंत सिंह भी सेवा निभा रहा भी कुलवंत धन्यवाद है तेरा। सो सारिया संगत जी गिणती जी इतने जो पहुंचिया ने तुसी वेख सकते हो अज का जोड़ा ये रोस प्रदर्शन है। सो इस वे बहुत वही गिणती पुलिस प्रशासन पहुंचा। सो वह इस वे जो है वह थोड़ा जबरदस्ती भी जोड़ा करते आ गया। सो असी आवाजे कौम टीवी राही दसना चाहते हाँ सो 12 बजे ये भारत सरकार की अंबैसी के सामने कानूनों खत्म करने वास्ते इंग्लैंड का सिख इंग्लैंड का पंजाबी कोने कोने तो कोविड की मार हुंदिया होया भी इंग्लैंड दे विच लंडन अंबैसी दे विच जिहड़ा पहुंचिया अपना रोस जाहर करन वास्ते। असीं 31 किसान जथेबंदियां नूं किसानी मुद्दे दे उत्ते उहनां दे नाल हां, हर संभव जतन जिहड़े भी ओह करनगे उहनां दा जिहड़ा ओह साथ देंगे। सो अज दा जिहड़ा इह प्रोटेस्ट है वड्डी गिणती जिथे लोक जिहड़े पहुंचे ने कानून रद्द करवाउण वास्ते, मारू कानून ने, मारू बिल ने, इंडस्ट्रियां दा और जिहड़े व्हीकल ने उहनां दा प्रदूषण सारा साल चलदा ते किसान अपनी 20 दिन पराली नूं अग लाउंदा 5% उहदा पोल्यूशन है और करोड़ां रुपईआं दा जुर्माना ते वड्डीआं सजावां इस बिल च उहनां रखीआं। इह रद्द जिहड़े करने चाहीदे सरकार नूं। सो असीं सरकार नूं कहिंदे आं इह कानून रद्द करके किसानां दा जिहड़ा उह साथ जिहड़ा दित्ता जा सके। सो अज दा इह वड्डा प्रोटेस्ट ग्राउंड दे उत्तों जिहड़ा सीगा असीं आवाजे कौम टीवी राहीं पूरे दुनिया दे अपने स्रोतिआं ਨੂੰ ਜਿਹੜਾ ਵਿਖਾਇਆ ਹੈ। ਸੋ ਵੱਡੀ ਗਿਣਤੀ 'ਚ ਨੌਜਵਾਨ ਬੱਚੇ ਅਤੇ ਬਜ਼ੁਰਗ ਇੱਥੇ ਜਿਹੜੇ ਆ ਉਹ ਪਹੁੰਚੇ ਨੇ, ਬਹੁਤ ਵੱਡਾ ਇੱਥੇ ਇਕੱਠ ਉਮੜਿਆ, ਪ੍ਰਸ਼ਾਸਨ ਵੀ ਬੜੀ ਵੱਡੀ ਹਰਕਤ ਦੇ ਵਿੱਚ ਆਇਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਸ਼ਹਿਰਾਂ 'ਚ ਪ੍ਰਦਰਸ਼ਨ ਜਾਂ ਰੈਲੀਆਂ ਹੋਣਗੀਆਂ ਅਸੀਂ ਵਾਜੇ ਕੌਮ ਟੀਵੀ ਰਾਹੀਂ ਤੁਹਾਨੂੰ ਵਿਖਾਉਂਦੇ ਰਵਾਂਗੇ। ਸੋ ਮੇਰੇ ਨਾਲ ਭਾਈ ਰਘਵੀਰ ਸਿੰਘ ਜੀ ਹੋਣਾ ਬਹੁਤ ਸਾਥ ਦਿੱਤਾ, ਭਾਈ ਰਘਵੀਰ ਸਿੰਘ ਦਾ ਧੰਨਵਾਦ, ਭਾਈ ਮੱਖਣ ਸਿੰਘ ਜੀ ਇਰਾਨੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਅਸੀਂ ਸਮੁੱਚੇ ਪੰਜਾਬੀਆਂ ਦਾ ਜਿੰਨੇ ਇੱਥੇ ਪਹੁੰਚੇ ਨੇ ਇੰਨੀ ਠੰਡ ਵਿੱਚ ਸਮੁੱਚੇ ਪੰਜਾਬੀਆਂ ਦਾ ਅਦਾਰਾ ਵਾਜੇ ਕੌਮ ਵੱਲੋਂ ਦਿਲ ਦੀਆਂ ਗਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਆਪ ਜੀ ਨੂੰ ਜੋ ਵੀ ਵਿਦੇਸ਼ਾਂ ਦੀ ਖਬਰ ਹੈ ਉਹ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਸੋ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ ਬੜੀ ਸ਼ਾਂਤਮਈ ਤਰੀਕੇ ਦੇ ਨਾਲ ਇੰਗਲੈਂਡ ਦੇ ਸਿੱਖਾਂ ਨੇ ਜਿਹੜਾ ਹੈ ਉਹ ਕੀਤਾ ਔਰ ਸਾਨੂੰ ਹੋਰ ਵੀ ਯਤਨ ਜਿਹੜੇ ਕਰਦੇ ਰਹਿਣੇ ਚਾਹੀਦੇ ਨੇ। ਸੋ ਇੱਥੇ ਸਾਨੂੰ ਦਿਓ ਆਗਿਆ, ਅਸੀਂ ਯਤਨ ਕੀਤਾ ਗਰਾਊਂਡ ਤੋਂ ਰਿਪੋਰਟ ਤੁਹਾਨੂੰ ਵਿਖਾਉਣ ਦਾ। ਮਿਲਦੇ ਹਾਂ ਫਿਰ ਕਿਸੇ ਅਗਲੇ ਪ੍ਰੋਗਰਾਮ ਦੇ ਵਿੱਚ। ਦਾਸ ਕਪਤਾਨ ਸਿੰਘ, ਵਾਜੇ ਕੌਮ ਟੀਵੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।